ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ 34ਵੀਆਂ ਸਿੱਖ ਖੇਡਾਂ ਆਸਟ੍ਰੇਲੀਆ ਦੇ ਵਿੱਚ ਚੱਲ ਰਹੀਆਂ ਨੇ ਤੇ ਇਸ ਦੌਰਾਨ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰ ਗਈ। ਇਸ ਘਟਨਾ ਦੇ ਵਿੱਚ ਇੱਕ ਕਬੱਡੀ ਖਿਡਾਰੀ ਜਿਸ ਦਾ ਨਾਮ ਗੋਲਡੀ ਗਾਗੋਵਾਲ ਦੱਸਿਆ ਜਾ ਰਿਹਾ, ਉਸ ਦੀ ਲੱਤ ਟੁੱਟ ਗਈ ਹੈ। ਖੇਡ ਬੜੇ ਹੀ ਰੋਮਾਂਚਕ ਦੌਰ ਦੇ ਵਿੱਚ ਚੱਲ ਰਹੀ ਸੀ। ਫਾਈਨਲ ਮੁਕਾਬਲਾ ਕਬੱਡੀ ਦਾ ਚੱਲ ਰਿਹਾ ਸੀ ਤਾਂ ਇਸ ਮੁਕਾਬਲੇ ਦੌਰਾਨ ਗੋਲਡੀ ਗਾਗੋਵਾਲ ਆਪਣੀ ਰੇਡ ਪਾ ਰਿਹਾ ਸੀ। ਫਾਈਨਲ ਮੁਕਾਬਲੇ ਦੀ ਰੇਡ ਪਾਈ ਜਾ ਰਹੀ ਸੀ। ਪਾਲਾ ਜਲਾਲਪੁਰੀਆ ਜਿਹੜਾ ਕਿ ਬਹੁਤ ਵਧੀਆ ਖਿਡਾਰੀ ਆ, ਉਸ ਦੇ ਵੱਲੋਂ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਇਸ ਦੌਰਾਨ ਦੋਨੇ ਖਿਡਾਰੀ ਆਪਸ ਦੇ ਵਿੱਚ ਜੱਦੋ ਜਹਿਦ ਕਰਦੇ ਨਜ਼ਰ ਆ ਰਹੇ ਸੀ ਤਾਂ ਇਸ ਦੌਰਾਨ ਮੈਦਾਨ ਦੇ ਵਿੱਚ ਇੱਕ ਜ਼ੋਰਦਾਰ ਖੜਾਕ ਹੋਇਆ ਤੇ ਜਿਹੜਾ ਕਿ ਪਾਲੇ ਵਿੱਚ ਖੜੇ ਸਾਰੇ ਖਿਡਾਰੀਆਂ ਨੂੰ ਸੁਣਿਆ ਤੇ ਸਾਰੇ ਖਿਡਾਰੀਆਂ ਨੇ ਉਸ ਪਰਮਾਤਮਾ ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ। ਪਰਮਾਤਮਾ ਅੱਗੇ ਹੱਥ ਬੰਨਣੇ ਸ਼ੁਰੂ ਕਰ ਦਿੱਤੇ ਤੇ ਪਤਾ ਲੱਗਿਆ ਕਿ ਗੋਲਡੀ ਗਾਗੋਵਾਲ ਦੀ ਲੱਤ ਦਾ ਜ਼ੋਰਦਾਰ ਜਰਾਕਾ ਪੈ ਗਿਆ ਤੇ ਲੱਤ ਟੁੱਟ ਗਈ। ਖਿਡਾਰੀ ਮੈਦਾਨ ਦੇ ਵਿੱਚ ਉੱਥੇ ਹੀ ਢਹਿ ਢੇਰੀ ਹੋ ਗਿਆ। ਪਾਲਾ ਜਲਾਲਪੁਰੀਆ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਸ ਗੱਲ ਦਾ ਗੁਨਾਹਗਾਰ ਮੰਨਦਾ ਹੋਇਆ ਪਰਮਾਤਮਾ ਅੱਗੇ ਅਰਦਾਸ ਕਰਨ ਲੱਗਿਆ, ਮੱਥਾ ਟੇਕਣ ਲੱਗਿਆ। ਪਰ ਕਿਤੇ ਨਾ ਕਿਤੇ ਹਾਲਾਤ ਇਸ ਤਰ੍ਹਾਂ ਦੇ ਸੀ ਖੇਡ ਦੌਰਾਨ, ਕਿਉਂਕਿ ਅਸੀਂ ਪਹਿਲਾਂ ਵੀ ਬਹੁਤ ਵਾਰ ਦੇਖਿਆ ਕਿ ਖਿਡਾਰੀ ਜਾਂ ਤਾਂ ਨਸ਼ਿਆਂ ਦਾ ਸ਼ਿਕਾਰ ਹੁੰਦੇ ਆ ਜਾਂ ਗੋਲੀਆਂ ਦਾ ਸ਼ਿਕਾਰ ਹੋ ਜਾਂਦੇ ਆ। ਜਿਸ ਦੌਰਾਨ ਪਿਛਲੇ ਦਿਨੀ ਅਸੀਂ ਸਭ ਨੇ ਦੇਖਿਆ ਕਿ ਕਬੱਡੀ ਖਿਡਾਰੀ ਨੂੰ ਜਿਸ ਤਰੀਕੇ ਨਾਲ ਗੋਲੀਆਂ ਮਾਰੀਆਂ ਗਈਆਂ, ਸੰਦੀਪ ਨੰਗਲ ਅੰਬੀਆਂ ਸਾਡੇ ਤੋਂ ਦੂਰ ਹੋ ਗਿਆ ਤੇ ਉਸ ਤੋਂ ਬਾਅਦ ਸੱਟਾਂ ਵੀ ਇੱਕ ਇਸੇ ਤਰ੍ਹਾਂ ਦੀ ਸਥਿਤੀ ਰੱਖਦੀਆਂ ਕਿ ਕਬੱਡੀ ਖਿਡਾਰੀਆਂ ਵਾਸਤੇ ਬਹੁਤ ਮੰਦਭਾਗੀਆਂ ਸਾਬਤ ਹੋ ਸਕਦੀਆਂ। ਤੇ ਇਸੇ ਤਰੀਕੇ ਨਾਲ ਆਸਟ੍ਰੇਲੀਆ ਦੀਆਂ 34ਵੀਆਂ ਸਿੱਖ ਖੇਡਾਂ ਜੋ ਕਿ ਕੌਫ ਹਾਰਬਰ ਦੇ ਵਿੱਚ ਹੋ ਰਹੀਆਂ ਸਨ, ਇਸ ਦੌਰਾਨ ਗੋਲਡੀ ਗਾਗੋਵਾਲ ਨੂੰ ਗੰਭੀਰ ਸੱਟ ਦਾ ਜਿਹੜਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾਈ ਗਈ, ਸਿਹਤ ਕਰਮੀ ਬੁਲਾਏ ਗਏ ਤੇ ਇਸ ਖਿਡਾਰੀ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਹਸਪਤਾਲ ਲਈ ਰਵਾਨਾ ਕਰ ਦਿੱਤਾ ਗਿਆ। ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਗਿਆ। ਇੱਕ ਵਾਰ ਜਿਹੜਾ ਗਰਾਊਂਡ ਚੀਕਾਂ ਨਾਲ ਤੇ ਕਬੱਡੀ ਕਬੱਡੀ ਨਾਲ ਗੂੰਜ ਰਿਹਾ ਸੀ, ਉਸ ਗਰਾਊਂਡ ਦੇ ਵਿੱਚ ਪੂਰੀ ਤਰ੍ਹਾਂ ਨਾਲ ਸ਼ਾਂਤੀ ਛਾ ਗਈ, ਚੁੱਪ ਛਾ ਗਈ ਤੇ ਇਸ ਖਿਡਾਰੀ ਲਈ ਦਰਸ਼ਕਾਂ ਦੇ ਨਾਲ ਨਾਲ ਸਾਰੇ ਹੀ ਕਬੱਡੀ ਖਿਡਾਰੀ ਪਰਮਾਤਮਾ ਅੱਗੇ ਅਰਦਾਸ ਕਰ ਰਹੇ ਸਨ। ਲਗਭਗ ਸਾਰੇ ਹੀ ਖਿਡਾਰੀਆਂ ਦੀਆਂ ਅੱਖਾਂ ਨਮ ਨਜ਼ਰ ਆ ਰਹੀਆਂ ਸੀ। ਨਾਲ ਜੇ ਦਰਸ਼ਕਾਂ ਦੀ ਗੱਲ ਕਰੀਏ ਤਾਂ ਦਰਸ਼ਕ ਵੀ ਇੱਕ ਸਦਮੇ ਦੇ ਵਿੱਚ ਜਾਪ ਰਹੇ ਸਨ। ਲਗਾਤਾਰ ਕਮੈਂਟੇਟਰਾਂ ਵੱਲੋਂ ਇਹ ਬੇਨਤੀ ਕੀਤੀ ਜਾ ਰਹੀ ਸੀ ਕਿ ਇਸ ਖਿਡਾਰੀ ਦੀ ਮਦਦ ਕੀਤੀ ਜਾਵੇ, ਇਸ ਖਿਡਾਰੀ ਦੀ ਸਹਾਇਤਾ ਕੀਤੀ ਜਾਵੇ। ਪੰਜਾਬੀਆਂ ਦਾ ਸਦਕਾ ਇਸ ਗੱਲ ਤੋਂ ਦਿਖਦਾ ਕਿ ਇਸ ਮੈਦਾਨ ਵਿੱਚ ਖੜੇ ਖੜੇ ਹੀ ਲਗਭਗ 40,600 ਦੇ ਕਰੀਬ ਜਿਹੜਾ ਡਾਲਰ ਹੈ ਉਸ ਖਿਡਾਰੀ ਵਾਸਤੇ, ਗੋਲਡੀ ਗਾਗੋਵਾਲ ਵਾਸਤੇ ਪੰਜਾਬੀਆਂ ਨੇ ਆਪਣੀ ਖੁੱਲ੍ਹਦਿਲੀ ਦਿਖਾਉਂਦਿਆਂ ਹੋਇਆਂ ਉਸ ਦੀ ਝੋਲੀ ਪਾ ਦਿੱਤਾ, ਉਸ ਦੀ ਮਦਦ ਲਈ ਖੜਿਆ ਖੜਿਆ ਹੀ ਦੇ ਦਿੱਤਾ। ਸੋ ਇਹ ਕਬੱਡੀ ਦੇ ਉਹ ਪਲ ਸੀ ਜਿਸ ਪਲ ਪੂਰਾ ਗਰਾਊਂਡ ਜਿਸ ਸਮੇਂ ਚੀਕਾਂ ਨਾਲ ਗੂੰਜ ਰਿਹਾ ਸੀ, ਕਬੱਡੀ ਕਬੱਡੀ ਕਰ ਰਿਹਾ ਸੀ, ਤਾਂ ਇਸ ਖਿਡਾਰੀ ਦੇ ਫਾਈਨਲ ਮੈਚ ਦੇ ਵਿੱਚ ਜਦੋਂ ਕਿ ਕੁਝ ਕੁ ਸਮਾਂ ਹੀ ਬਾਕੀ ਸੀ ਇਸ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਦਾ ਵਾਪਰ ਜਾਣਾ ਕਬੱਡੀ ਵਾਸਤੇ, ਕਬੱਡੀ ਖਿਡਾਰੀ ਵਾਸਤੇ ਤੇ ਉਹਨਾਂ ਦਰਸ਼ਕਾਂ ਵਾਸਤੇ ਜਿਹੜੇ ਦਰਸ਼ਕ ਮੈਦਾਨ ਦੇ ਵਿੱਚ ਕਬੱਡੀ ਦਾ ਆਨੰਦ ਲੈਣ ਲਈ ਪਹੁੰਚੇ ਸਨ, ਜਿਹੜੇ ਦਰਸ਼ਕ ਕਬੱਡੀ ਨੂੰ ਦੇਖਣ ਵਾਸਤੇ ਪਹੁੰਚੇ ਸਨ, ਉਹਨਾਂ ਵਾਸਤੇ ਇੱਕ ਬੜੀ ਵੱਡੀ ਘਟਨਾ ਹੋ ਨਿਬੜਿਆ। ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ 34ਵੀਆਂ ਸਿੱਖ ਖੇਡਾਂ ਆਸਟ੍ਰੇਲੀਆ ਦੇ ਵਿੱਚ ਚੱਲ ਰਹੀਆਂ ਨੇ ਤੇ ਇਸ ਦੌਰਾਨ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰ ਗਈ। ਇਸ ਘਟਨਾ ਦੇ ਵਿੱਚ ਇੱਕ ਕਬੱਡੀ ਖਿਡਾਰੀ
ਜਿਸ ਦਾ ਨਾਮ ਗੋਲਡੀ ਗਾਗੋਵਾਲ ਦੱਸਿਆ ਜਾ ਰਿਹਾ, ਉਸ ਦੀ ਲੱਤ ਟੁੱਟ ਗਈ ਹੈ। ਖੇਡ ਬੜੇ ਹੀ ਰੋਮਾਂਚਕ ਦੌਰ ਦੇ ਵਿੱਚ ਚੱਲ ਰਹੀ ਸੀ। ਫਾਈਨਲ ਮੁਕਾਬਲਾ ਕਬੱਡੀ ਦਾ ਚੱਲ ਰਿਹਾ ਸੀ ਤਾਂ ਇਸ ਮੁਕਾਬਲੇ ਦੌਰਾਨ ਗੋਲਡੀ ਗਾਗੋਵਾਲ ਆਪਣੀ ਰੇਡ ਪਾ ਰਿਹਾ ਸੀ। ਫਾਈਨਲ ਮੁਕਾਬਲੇ ਦੀ ਰੇਡ ਪਾਈ ਜਾ ਰਹੀ ਸੀ। ਪਾਲਾ ਜਲਾਲਪੁਰੀਆ ਜਿਹੜਾ ਕਿ ਬਹੁਤ ਵਧੀਆ ਖਿਡਾਰੀ ਆ, ਉਸ ਦੇ ਵੱਲੋਂ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਇਸ ਦੌਰਾਨ ਦੋਨੇ ਖਿਡਾਰੀ ਆਪਸ ਦੇ ਵਿੱਚ ਜੱਦੋ ਜਹਿਦ ਕਰਦੇ ਨਜ਼ਰ ਆ ਰਹੇ ਸੀ ਤਾਂ ਇਸ ਦੌਰਾਨ ਮੈਦਾਨ ਦੇ ਵਿੱਚ ਇੱਕ ਜ਼ੋਰਦਾਰ ਖੜਾਕ ਹੋਇਆ ਤੇ ਜਿਹੜਾ ਕਿ ਪਾਲੇ ਵਿੱਚ ਖੜੇ ਸਾਰੇ ਖਿਡਾਰੀਆਂ ਨੂੰ ਸੁਣਿਆ ਤੇ ਸਾਰੇ ਖਿਡਾਰੀਆਂ ਨੇ ਉਸ ਪਰਮਾਤਮਾ ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ। ਪਰਮਾਤਮਾ ਅੱਗੇ ਹੱਥ ਬੰਨਣੇ ਸ਼ੁਰੂ ਕਰ ਦਿੱਤੇ ਤੇ ਪਤਾ ਲੱਗਿਆ ਕਿ ਗੋਲਡੀ ਗਾਗੋਵਾਲ ਦੀ ਲੱਤ ਦਾ ਜ਼ੋਰਦਾਰ ਜਰਾਕਾ ਪੈ ਗਿਆ ਤੇ ਲੱਤ ਟੁੱਟ ਗਈ। ਖਿਡਾਰੀ ਮੈਦਾਨ ਦੇ ਵਿੱਚ ਉੱਥੇ ਹੀ ਢਹਿ ਢੇਰੀ ਹੋ ਗਿਆ। ਪਾਲਾ ਜਲਾਲਪੁਰੀਆ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਸ ਗੱਲ ਦਾ ਗੁਨਾਹਗਾਰ ਮੰਨਦਾ ਹੋਇਆ ਪਰਮਾਤਮਾ ਅੱਗੇ ਅਰਦਾਸ ਕਰਨ ਲੱਗਿਆ, ਮੱਥਾ ਟੇਕਣ ਲੱਗਿਆ। ਪਰ ਕਿਤੇ ਨਾ ਕਿਤੇ ਹਾਲਾਤ ਇਸ ਤਰ੍ਹਾਂ ਦੇ ਸੀ ਖੇਡ ਦੌਰਾਨ, ਕਿਉਂਕਿ ਅਸੀਂ ਪਹਿਲਾਂ ਵੀ ਬਹੁਤ ਵਾਰ ਦੇਖਿਆ ਕਿ ਖਿਡਾਰੀ ਜਾਂ ਤਾਂ ਨਸ਼ਿਆਂ ਦਾ ਸ਼ਿਕਾਰ ਹੁੰਦੇ ਆ ਜਾਂ ਗੋਲੀਆਂ ਦਾ ਸ਼ਿਕਾਰ ਹੋ ਜਾਂਦੇ ਆ। ਜਿਸ ਦੌਰਾਨ ਪਿਛਲੇ ਦਿਨੀ ਅਸੀਂ ਸਭ ਨੇ ਦੇਖਿਆ ਕਿ ਕਬੱਡੀ ਖਿਡਾਰੀ ਨੂੰ ਜਿਸ ਤਰੀਕੇ ਨਾਲ ਗੋਲੀਆਂ ਮਾਰੀਆਂ ਗਈਆਂ, ਸੰਦੀਪ ਨੰਗਲ ਅੰਬੀਆਂ ਸਾਡੇ ਤੋਂ ਦੂਰ ਹੋ ਗਿਆ ਤੇ ਉਸ ਤੋਂ ਬਾਅਦ ਸੱਟਾਂ ਵੀ ਇੱਕ ਇਸੇ ਤਰ੍ਹਾਂ ਦੀ ਸਥਿਤੀ ਰੱਖਦੀਆਂ ਕਿ ਕਬੱਡੀ ਖਿਡਾਰੀਆਂ ਵਾਸਤੇ ਬਹੁਤ ਮੰਦਭਾਗੀਆਂ ਸਾਬਤ ਹੋ ਸਕਦੀਆਂ। ਤੇ ਇਸੇ ਤਰੀਕੇ ਨਾਲ ਆਸਟ੍ਰੇਲੀਆ ਦੀਆਂ 34ਵੀਆਂ ਸਿੱਖ ਖੇਡਾਂ ਜੋ ਕਿ ਕੌਫ ਹਾਰਬਰ ਦੇ ਵਿੱਚ ਹੋ ਰਹੀਆਂ ਸਨ, ਇਸ ਦੌਰਾਨ ਗੋਲਡੀ ਗਾਗੋਵਾਲ ਨੂੰ ਗੰਭੀਰ ਸੱਟ ਦਾ ਜਿਹੜਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾਈ ਗਈ, ਸਿਹਤ ਕਰਮੀ ਬੁਲਾਏ ਗਏ ਤੇ ਇਸ ਖਿਡਾਰੀ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਹਸਪਤਾਲ ਲਈ ਰਵਾਨਾ ਕਰ ਦਿੱਤਾ ਗਿਆ। ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਗਿਆ। ਇੱਕ ਵਾਰ ਜਿਹੜਾ ਗਰਾਊਂਡ ਚੀਕਾਂ ਨਾਲ ਤੇ ਕਬੱਡੀ ਕਬੱਡੀ ਨਾਲ ਗੂੰਜ ਰਿਹਾ ਸੀ, ਉਸ ਗਰਾਊਂਡ ਦੇ ਵਿੱਚ ਪੂਰੀ ਤਰ੍ਹਾਂ ਨਾਲ ਸ਼ਾਂਤੀ ਛਾ ਗਈ, ਚੁੱਪ ਛਾ ਗਈ ਤੇ ਇਸ ਖਿਡਾਰੀ ਲਈ ਦਰਸ਼ਕਾਂ ਦੇ ਨਾਲ ਨਾਲ ਸਾਰੇ ਹੀ ਕਬੱਡੀ ਖਿਡਾਰੀ ਪਰਮਾਤਮਾ ਅੱਗੇ ਅਰਦਾਸ ਕਰ ਰਹੇ ਸਨ। ਲਗਭਗ ਸਾਰੇ ਹੀ ਖਿਡਾਰੀਆਂ ਦੀਆਂ ਅੱਖਾਂ ਨਮ ਨਜ਼ਰ ਆ ਰਹੀਆਂ ਸੀ। ਨਾਲ ਜੇ ਦਰਸ਼ਕਾਂ ਦੀ ਗੱਲ ਕਰੀਏ ਤਾਂ ਦਰਸ਼ਕ ਵੀ ਇੱਕ ਸਦਮੇ ਦੇ ਵਿੱਚ ਜਾਪ ਰਹੇ ਸਨ। ਲਗਾਤਾਰ ਕਮੈਂਟੇਟਰਾਂ ਵੱਲੋਂ ਇਹ ਬੇਨਤੀ ਕੀਤੀ ਜਾ ਰਹੀ ਸੀ ਕਿ ਇਸ ਖਿਡਾਰੀ ਦੀ ਮਦਦ ਕੀਤੀ ਜਾਵੇ, ਇਸ ਖਿਡਾਰੀ ਦੀ ਸਹਾਇਤਾ ਕੀਤੀ ਜਾਵੇ। ਪੰਜਾਬੀਆਂ ਦਾ ਸਦਕਾ ਇਸ ਗੱਲ ਤੋਂ ਦਿਖਦਾ ਕਿ ਇਸ ਮੈਦਾਨ ਵਿੱਚ ਖੜੇ ਖੜੇ ਹੀ ਲਗਭਗ 40,600 ਦੇ ਕਰੀਬ ਜਿਹੜਾ ਡਾਲਰ ਹੈ ਉਸ ਖਿਡਾਰੀ ਵਾਸਤੇ, ਗੋਲਡੀ ਗਾਗੋਵਾਲ ਵਾਸਤੇ ਪੰਜਾਬੀਆਂ ਨੇ ਆਪਣੀ ਖੁੱਲ੍ਹਦਿਲੀ ਦਿਖਾਉਂਦਿਆਂ ਹੋਇਆਂ ਉਸ ਦੀ ਝੋਲੀ ਪਾ ਦਿੱਤਾ, ਉਸ ਦੀ ਮਦਦ ਲਈ ਖੜਿਆ ਖੜਿਆ ਹੀ ਦੇ ਦਿੱਤਾ। ਸੋ ਇਹ ਕਬੱਡੀ ਦੇ ਉਹ ਪਲ ਸੀ ਜਿਸ ਪਲ ਪੂਰਾ ਗਰਾਊਂਡ ਜਿਸ ਸਮੇਂ ਚੀਕਾਂ ਨਾਲ ਗੂੰਜ ਰਿਹਾ ਸੀ, ਕਬੱਡੀ ਕਬੱਡੀ ਕਰ ਰਿਹਾ ਸੀ, ਤਾਂ ਇਸ ਖਿਡਾਰੀ ਦੇ ਫਾਈਨਲ ਮੈਚ ਦੇ ਵਿੱਚ ਜਦੋਂ ਕਿ ਕੁਝ ਕੁ ਸਮਾਂ ਹੀ ਬਾਕੀ ਸੀ ਇਸ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਦਾ ਵਾਪਰ ਜਾਣਾ ਕਬੱਡੀ ਵਾਸਤੇ, ਕਬੱਡੀ ਖਿਡਾਰੀ ਵਾਸਤੇ ਤੇ ਉਹਨਾਂ ਦਰਸ਼ਕਾਂ ਵਾਸਤੇ ਜਿਹੜੇ ਦਰਸ਼ਕ ਮੈਦਾਨ ਦੇ ਵਿੱਚ ਕਬੱਡੀ ਦਾ ਆਨੰਦ ਲੈਣ ਲਈ ਪਹੁੰਚੇ ਸਨ, ਜਿਹੜੇ ਦਰਸ਼ਕ ਕਬੱਡੀ ਨੂੰ ਦੇਖਣ ਵਾਸਤੇ ਪਹੁੰਚੇ ਸਨ, ਉਹਨਾਂ ਵਾਸਤੇ ਇੱਕ ਬੜੀ ਵੱਡੀ ਘਟਨਾ ਹੋ ਨਿਬੜਿਆ। ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ 34ਵੀਆਂ ਸਿੱਖ ਖੇਡਾਂ ਆਸਟ੍ਰੇਲੀਆ ਦੇ ਵਿੱਚ ਚੱਲ ਰਹੀਆਂ ਨੇ ਤੇ ਇਸ ਦੌਰਾਨ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰ ਗਈ। ਇਸ ਘਟਨਾ ਦੇ ਵਿੱਚ ਇੱਕ ਕਬੱਡੀ ਖਿਡਾਰੀ ਜਿਸ ਦਾ ਨਾਮ ਗੋਲਡੀ ਗਾਗੋਵਾਲ ਦੱਸਿਆ ਜਾ ਰਿਹਾ, ਉਸ ਦੀ ਲੱਤ ਟੁੱਟ ਗਈ ਹੈ। ਖੇਡ ਬੜੇ ਹੀ ਰੋਮਾਂਚਕ ਦੌਰ ਦੇ ਵਿੱਚ ਚੱਲ ਰਹੀ ਸੀ। ਫਾਈਨਲ ਮੁਕਾਬਲਾ ਕਬੱਡੀ ਦਾ ਚੱਲ ਰਿਹਾ ਸੀ ਤਾਂ ਇਸ ਮੁਕਾਬਲੇ ਦੌਰਾਨ
ਗੋਲਡੀ ਗਾਗੋਵਾਲ ਆਪਣੀ ਰੇਡ ਪਾ ਰਿਹਾ ਸੀ। ਫਾਈਨਲ ਮੁਕਾਬਲੇ ਦੀ ਰੇਡ ਪਾਈ ਜਾ ਰਹੀ ਸੀ। ਪਾਲਾ ਜਲਾਲਪੁਰੀਆ ਜਿਹੜਾ ਕਿ ਬਹੁਤ ਵਧੀਆ ਖਿਡਾਰੀ ਆ, ਉਸ ਦੇ ਵੱਲੋਂ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਤਾਂ ਇਸ ਦੌਰਾਨ ਦੋਨੇ ਖਿਡਾਰੀ ਆਪਸ ਦੇ ਵਿੱਚ ਜੱਦੋ ਜਹਿਦ ਕਰਦੇ ਨਜ਼ਰ ਆ ਰਹੇ ਸੀ। ਤਾਂ ਇਸ ਦੌਰਾਨ मैदान ਦੇ ਵਿੱਚ ਇੱਕ ਜ਼ੋਰਦਾਰ ਖੜਾਕ ਹੋਇਆ ਤੇ ਜਿਹੜਾ ਕਿ ਪਾਲੇ ਵਿੱਚ ਖੜੇ ਸਾਰੇ ਖਿਡਾਰੀਆਂ ਨੂੰ ਸੁਣਿਆ ਤੇ ਸਾਰੇ ਖਿਡਾਰੀਆਂ ਨੇ ਉਸ ਪਰਮਾਤਮਾ ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ, ਪਰਮਾਤਮਾ ਅੱਗੇ ਹੱਥ ਬੰਨਣੇ ਸ਼ੁਰੂ ਕਰ ਦਿੱਤੇ ਤੇ ਪਤਾ ਲੱਗਿਆ ਕਿ ਗੋਲਡੀ ਗਾਗੋਵਾਲ ਦੀ ਲੱਤ ਦਾ ਜ਼ੋਰਦਾਰ ਜਰਾਕਾ ਪੈ ਗਿਆ ਤੇ ਲੱਤ ਟੁੱਟ ਗਈ। ਖਿਡਾਰੀ ਮੈਦਾਨ ਦੇ ਵਿੱਚ ਉੱਥੇ ਹੀ ਢਹਿ ਢੇਰੀ ਹੋ ਗਿਆ। ਪਾਲਾ ਜਲਾਲਪੁਰੀਆ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਸ ਗੱਲ ਦਾ ਗੁਨਾਹਗਾਰ ਮੰਨਦਾ ਹੋਇਆ ਪਰਮਾਤਮਾ ਅੱਗੇ ਅਰਦਾਸ ਕਰਨ ਲੱਗਿਆ, ਮੱਥਾ ਟੇਕਣ ਲੱਗਿਆ। ਪਰ ਕਿਤੇ ਨਾ ਕਿਤੇ ਹਾਲਾਤ ਇਸ ਤਰ੍ਹਾਂ ਦੇ ਸੀ ਖੇਡ ਦੌਰਾਨ, ਕਿਉਂਕਿ ਅਸੀਂ ਪਹਿਲਾਂ ਵੀ ਬਹੁਤ ਵਾਰ ਦੇਖਿਆ ਕਿ ਖਿਡਾਰੀ ਜਾਂ ਤਾਂ ਨਸ਼ਿਆਂ ਦਾ ਸ਼ਿਕਾਰ ਹੁੰਦੇ ਆ ਜਾਂ ਗੋਲੀਆਂ ਦਾ ਸ਼ਿਕਾਰ ਹੋ ਜਾਂਦੇ ਆ। ਜਿਸ ਦੌਰਾਨ ਪਿਛਲੇ ਦਿਨੀ ਅਸੀਂ ਸਭ ਨੇ ਦੇਖਿਆ ਕਿ ਕਬੱਡੀ ਖਿਡਾਰੀ ਨੂੰ ਜਿਸ ਤਰੀਕੇ ਨਾਲ ਗੋਲੀਆਂ ਮਾਰੀਆਂ ਗਈਆਂ, ਸੰਦੀਪ ਨੰਗਲ ਅੰਬੀਆਂ ਸਾਡੇ ਤੋਂ ਦੂਰ ਹੋ ਗਿਆ ਤੇ ਉਸ ਤੋਂ ਬਾਅਦ ਸੱਟਾਂ ਵੀ ਇੱਕ ਇਸੇ ਤਰ੍ਹਾਂ ਦੀ ਸਥਿਤੀ ਰੱਖਦੀਆਂ ਕਿ ਕਬੱਡੀ ਖਿਡਾਰੀਆਂ ਵਾਸਤੇ ਬਹੁਤ ਮੰਦਭਾਗੀਆਂ ਸਾਬਤ ਹੋ ਸਕਦੀਆਂ। ਤੇ ਇਸੇ ਤਰੀਕੇ ਨਾਲ ਆਸਟ੍ਰੇਲੀਆ ਦੀਆਂ 34ਵੀਆਂ ਸਿੱਖ ਖੇਡਾਂ ਜੋ ਕਿ ਕੌਫ ਹਾਰਬਰ ਦੇ ਵਿੱਚ ਹੋ ਰਹੀਆਂ ਸਨ, ਇਸ ਦੌਰਾਨ ਗੋਲਡੀ ਗਾਗੋਵਾਲ ਨੂੰ ਗੰਭੀਰ ਸੱਟ ਦਾ ਜਿਹੜਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾਈ ਗਈ, ਸਿਹਤ ਕਰਮੀ ਬੁਲਾਏ ਗਏ ਤੇ ਇਸ ਖਿਡਾਰੀ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਹਸਪਤਾਲ ਲਈ ਰਵਾਨਾ ਕਰ ਦਿੱਤਾ ਗਿਆ। ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਗਿਆ। ਇੱਕ ਵਾਰ ਜਿਹੜਾ ਗਰਾਊਂਡ ਚੀਕਾਂ ਨਾਲ ਤੇ ਕਬੱਡੀ ਕਬੱਡੀ ਨਾਲ ਗੂੰਜ ਰਿਹਾ ਸੀ, ਉਸ ਗਰਾਊਂਡ ਦੇ ਵਿੱਚ ਪੂਰੀ ਤਰ੍ਹਾਂ ਨਾਲ ਸ਼ਾਂਤੀ ਛਾ ਗਈ, ਚੁੱਪ ਛਾ ਗਈ ਤੇ ਇਸ ਖਿਡਾਰੀ ਲਈ ਦਰਸ਼ਕਾਂ ਦੇ ਨਾਲ ਨਾਲ ਸਾਰੇ ਹੀ ਕਬੱਡੀ ਖਿਡਾਰੀ ਪਰਮਾਤਮਾ ਅੱਗੇ ਅਰਦਾਸ ਕਰ ਰਹੇ ਸਨ। ਲਗਭਗ ਸਾਰੇ ਹੀ ਖਿਡਾਰੀਆਂ ਦੀਆਂ ਅੱਖਾਂ ਨਮ ਨਜ਼ਰ ਆ ਰਹੀਆਂ ਸੀ। ਨਾਲ ਜੇ ਦਰਸ਼ਕਾਂ ਦੀ ਗੱਲ ਕਰੀਏ ਤਾਂ ਦਰਸ਼ਕ ਵੀ ਇੱਕ ਸਦਮੇ ਦੇ ਵਿੱਚ ਜਾਪ ਰਹੇ ਸਨ। ਲਗਾਤਾਰ ਕਮੈਂਟੇਟਰਾਂ ਵੱਲੋਂ ਇਹ ਬੇਨਤੀ ਕੀਤੀ ਜਾ ਰਹੀ ਸੀ ਕਿ ਇਸ ਖਿਡਾਰੀ ਦੀ ਮਦਦ ਕੀਤੀ ਜਾਵੇ, ਇਸ ਖਿਡਾਰੀ ਦੀ ਸਹਾਇਤਾ ਕੀਤੀ ਜਾਵੇ। ਪੰਜਾਬੀਆਂ ਦਾ ਸਦਕਾ ਇਸ ਗੱਲ ਤੋਂ ਦਿਖਦਾ ਕਿ ਇਸ ਮੈਦਾਨ ਵਿੱਚ ਖੜੇ ਖੜੇ ਹੀ ਲਗਭਗ 40,600 ਦੇ ਕਰੀਬ ਜਿਹੜਾ ਡਾਲਰ ਹੈ ਉਸ ਖਿਡਾਰੀ ਵਾਸਤੇ, ਗੋਲਡੀ ਗਾਗੋਵਾਲ ਵਾਸਤੇ ਪੰਜਾਬੀਆਂ ਨੇ ਆਪਣੀ ਖੁੱਲ੍ਹਦਿਲੀ ਦਿਖਾਉਂਦਿਆਂ ਹੋਇਆਂ ਉਸ ਦੀ ਝੋਲੀ ਪਾ ਦਿੱਤਾ, ਉਸ ਦੀ ਮਦਦ ਲਈ ਖੜਿਆ ਹੀ ਦੇ ਦਿੱਤਾ। ਸੋ ਇਹ ਕਬੱਡੀ ਦੇ ਉਹ ਪਲ ਸੀ ਜਿਸ ਪਲ ਪੂਰਾ ਗਰਾਊਂਡ ਜਿਸ ਸਮੇਂ ਚੀਕਾਂ ਨਾਲ ਗੂੰਜ ਰਿਹਾ ਸੀ, ਕਬੱਡੀ ਕਬੱਡੀ ਕਰ ਰਿਹਾ ਸੀ, ਤਾਂ ਇਸ ਖਿਡਾਰੀ ਦੇ ਫਾਈਨਲ ਮੈਚ ਦੇ ਵਿੱਚ ਜਦੋਂ ਕਿ ਕੁਝ ਕੁ ਸਮਾਂ ਹੀ ਬਾਕੀ ਸੀ ਇਸ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਦਾ ਵਾਪਰ ਜਾਣਾ ਕਬੱਡੀ ਵਾਸਤੇ, ਕਬੱਡੀ ਖਿਡਾਰੀ ਵਾਸਤੇ ਤੇ ਉਹਨਾਂ ਦਰਸ਼ਕਾਂ ਵਾਸਤੇ ਜਿਹੜੇ ਦਰਸ਼ਕ ਮੈਦਾਨ ਦੇ ਵਿੱਚ ਕਬੱਡੀ ਦਾ ਆਨੰਦ ਲੈਣ ਲਈ ਪਹੁੰਚੇ ਸਨ, ਜਿਹੜੇ ਦਰਸ਼ਕ ਕਬੱਡੀ ਨੂੰ ਦੇਖਣ ਵਾਸਤੇ ਪਹੁੰਚੇ ਸਨ, ਉਹਨਾਂ ਵਾਸਤੇ ਇੱਕ ਬੜੀ ਵੱਡੀ ਘਟਨਾ ਹੋ ਨਿਬੜਿਆ। ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ 34ਵੀਆਂ ਸਿੱਖ ਖੇਡਾਂ ਆਸਟ੍ਰੇਲੀਆ ਦੇ ਵਿੱਚ ਚੱਲ ਰਹੀਆਂ ਨੇ ਤੇ ਇਸ ਦੌਰਾਨ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰ ਗਈ। ਇਸ ਘਟਨਾ ਦੇ ਵਿੱਚ ਇੱਕ ਕਬੱਡੀ ਖਿਡਾਰੀ ਜਿਸ ਦਾ ਨਾਮ ਗੋਲਡੀ ਗਾਗੋਵਾਲ ਦੱਸਿਆ ਜਾ ਰਿਹਾ, ਉਸ ਦੀ ਲੱਤ ਟੁੱਟ ਗਈ ਹੈ। ਖੇਡ ਬੜੇ ਹੀ ਰੋਮਾਂਚਕ ਦੌਰ ਦੇ ਵਿੱਚ ਚੱਲ ਰਹੀ ਸੀ। ਫਾਈਨਲ ਮੁਕਾਬਲਾ ਕਬੱਡੀ ਦਾ ਚੱਲ ਰਿਹਾ ਸੀ ਤਾਂ ਇਸ ਮੁਕਾਬਲੇ ਦੌਰਾਨ ਗੋਲਡੀ ਗਾਗੋਵਾਲ ਆਪਣੀ ਰੇਡ ਪਾ ਰਿਹਾ ਸੀ। ਫਾਈਨਲ ਮੁਕਾਬਲੇ ਦੀ ਰੇਡ ਪਾਈ ਜਾ ਰਹੀ ਸੀ। ਪਾਲਾ ਜਲਾਲਪੁਰੀਆ ਜਿਹੜਾ ਕਿ ਬਹੁਤ ਵਧੀਆ ਖਿਡਾਰੀ ਆ, ਉਸ ਦੇ ਵੱਲੋਂ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਇਸ ਦੌਰਾਨ
ਦੋਨੇ ਖਿਡਾਰੀ ਆਪਸ ਦੇ ਵਿੱਚ ਜੱਦੋ ਜਹਿਦ ਕਰਦੇ ਨਜ਼ਰ ਆ ਰਹੇ ਸੀ। ਤਾਂ ਇਸ ਦੌਰਾਨ ਮੈਦਾਨ ਦੇ ਵਿੱਚ ਇੱਕ ਜ਼ੋਰਦਾਰ ਖੜਾਕ ਹੋਇਆ ਤੇ ਜਿਹੜਾ ਕਿ ਪਾਲੇ ਵਿੱਚ ਖੜੇ ਸਾਰੇ ਖਿਡਾਰੀਆਂ ਨੂੰ ਸੁਣਿਆ ਤੇ ਸਾਰੇ ਖਿਡਾਰੀਆਂ ਨੇ ਉਸ ਪਰਮਾਤਮਾ ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ, ਪਰਮਾਤਮਾ ਅੱਗੇ ਹੱਥ ਬੰਨਣੇ ਸ਼ੁਰੂ ਕਰ ਦਿੱਤੇ ਤੇ ਪਤਾ ਲੱਗਿਆ ਕਿ ਗੋਲਡੀ ਗਾਗੋਵਾਲ ਦੀ ਲੱਤ ਦਾ ਜ਼ੋਰਦਾਰ ਜਰਾਕਾ ਪੈ ਗਿਆ ਤੇ ਲੱਤ ਟੁੱਟ ਗਈ। ਖਿਡਾਰੀ ਮੈਦਾਨ ਦੇ ਵਿੱਚ ਉੱਥੇ ਹੀ ਢਹਿ ਢੇਰੀ ਹੋ ਗਿਆ। ਪਾਲਾ ਜਲਾਲਪੁਰੀਆ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਸ ਗੱਲ ਦਾ ਗੁਨਾਹਗਾਰ ਮੰਨਦਾ ਹੋਇਆ ਪਰਮਾਤਮਾ ਅੱਗੇ ਅਰਦਾਸ ਕਰਨ ਲੱਗਿਆ, ਮੱਥਾ ਟੇਕਣ ਲੱਗਿਆ। ਪਰ ਕਿਤੇ ਨਾ ਕਿਤੇ ਹਾਲਾਤ ਇਸ ਤਰ੍ਹਾਂ ਦੇ ਸੀ ਖੇਡ ਦੌਰਾਨ, ਕਿਉਂਕਿ ਅਸੀਂ ਪਹਿਲਾਂ ਵੀ ਬਹੁਤ ਵਾਰ ਦੇਖਿਆ ਕਿ ਖਿਡਾਰੀ ਜਾਂ ਤਾਂ ਨਸ਼ਿਆਂ ਦਾ ਸ਼ਿਕਾਰ ਹੁੰਦੇ ਆ ਜਾਂ ਗੋਲੀਆਂ ਦਾ ਸ਼ਿਕਾਰ ਹੋ ਜਾਂਦੇ ਆ। ਜਿਸ ਦੌਰਾਨ ਪਿਛਲੇ ਦਿਨੀ ਅਸੀਂ ਸਭ ਨੇ ਦੇਖਿਆ ਕਿ ਕਬੱਡੀ ਖਿਡਾਰੀ ਨੂੰ ਜਿਸ ਤਰੀਕੇ ਨਾਲ ਗੋਲੀਆਂ ਮਾਰੀਆਂ ਗਈਆਂ, ਸੰਦੀਪ ਨੰਗਲ ਅੰਬੀਆਂ ਸਾਡੇ ਤੋਂ ਦੂਰ ਹੋ ਗਿਆ ਤੇ ਉਸ ਤੋਂ ਬਾਅਦ ਸੱਟਾਂ ਵੀ ਇੱਕ ਇਸੇ ਤਰ੍ਹਾਂ ਦੀ ਸਥਿਤੀ ਰੱਖਦੀਆਂ ਕਿ ਕਬੱਡੀ ਖਿਡਾਰੀਆਂ ਵਾਸਤੇ ਬਹੁਤ ਮੰਦਭਾਗੀਆਂ ਸਾਬਤ ਹੋ ਸਕਦੀਆਂ। ਤੇ ਇਸੇ ਤਰੀਕੇ ਨਾਲ ਆਸਟ੍ਰੇਲੀਆ ਦੀਆਂ 34ਵੀਆਂ ਸਿੱਖ ਖੇਡਾਂ ਜੋ ਕਿ ਕੌਫ ਹਾਰਬਰ ਦੇ ਵਿੱਚ ਹੋ ਰਹੀਆਂ ਸਨ, ਇਸ ਦੌਰਾਨ ਗੋਲਡੀ ਗਾਗੋਵਾਲ ਨੂੰ ਗੰਭੀਰ ਸੱਟ ਦਾ ਜਿਹੜਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾਈ ਗਈ, ਸਿਹਤ ਕਰਮੀ ਬੁਲਾਏ ਗਏ ਤੇ ਇਸ ਖਿਡਾਰੀ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਹਸਪਤਾਲ ਲਈ ਰਵਾਨਾ ਕਰ ਦਿੱਤਾ ਗਿਆ। ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਗਿਆ। ਇੱਕ ਵਾਰ ਜਿਹੜਾ ਗਰਾਊਂਡ ਚੀਕਾਂ ਨਾਲ ਤੇ ਕਬੱਡੀ ਨਾਲ ਗੂੰਜ ਰਿਹਾ ਸੀ, ਉਸ ਗਰਾਊਂਡ ਦੇ ਵਿੱਚ ਪੂਰੀ ਤਰ੍ਹਾਂ ਨਾਲ ਸ਼ਾਂਤੀ ਛਾ ਗਈ, ਚੁੱਪ ਛਾ ਗਈ ਤੇ ਇਸ ਖਿਡਾਰੀ ਲਈ ਦਰਸ਼ਕਾਂ ਦੇ ਨਾਲ ਸਾਰੇ ਹੀ ਕਬੱਡੀ ਖਿਡਾਰੀ ਪਰਮਾਤਮਾ ਅੱਗੇ ਅਰਦਾਸ ਕਰ ਰਹੇ ਸਨ। ਲਗਭਗ ਸਾਰੇ ਹੀ ਖਿਡਾਰੀਆਂ ਦੀਆਂ ਅੱਖਾਂ ਨਮ ਨਜ਼ਰ ਆ ਰਹੀਆਂ ਸੀ। ਨਾਲ ਜੇ ਦਰਸ਼ਕਾਂ ਦੀ ਗੱਲ ਕਰੀਏ ਤਾਂ ਦਰਸ਼ਕ ਵੀ ਇੱਕ ਸਦਮੇ ਦੇ ਵਿੱਚ ਜਾਪ ਰਹੇ ਸਨ। ਲਗਾਤਾਰ ਕਮੈਂਟੇਟਰਾਂ ਵੱਲੋਂ ਇਹ ਬੇਨਤੀ ਕੀਤੀ ਜਾ ਰਹੀ ਸੀ ਕਿ ਇਸ ਖਿਡਾਰੀ ਦੀ ਮਦਦ ਕੀਤੀ ਜਾਵੇ, ਇਸ ਖਿਡਾਰੀ ਦੀ ਸਹਾਇਤਾ ਕੀਤੀ ਜਾਵੇ। ਪੰਜਾਬੀਆਂ ਦਾ ਸਦਕਾ ਇਸ ਗੱਲ ਤੋਂ ਦਿਖਦਾ ਕਿ ਇਸ ਮੈਦਾਨ ਵਿੱਚ ਖੜੇ ਹੀ ਲਗਭਗ 40,600 ਦੇ ਕਰੀਬ ਜਿਹੜਾ ਡਾਲਰ ਹੈ ਉਸ ਖਿਡਾਰੀ ਵਾਸਤੇ, ਗੋਲਡੀ ਗਾਗੋਵਾਲ ਵਾਸਤੇ ਪੰਜਾਬੀਆਂ ਨੇ ਆਪਣੀ ਖੁੱਲ੍ਹਦਿਲੀ ਦਿਖਾਉਂਦਿਆਂ ਹੋਇਆਂ ਉਸ ਦੀ ਝੋਲੀ ਪਾ ਦਿੱਤਾ, ਉਸ ਦੀ ਮਦਦ ਲਈ ਖੜਿਆ ਹੀ ਦੇ ਦਿੱਤਾ। ਸੋ ਇਹ ਕਬੱਡੀ ਦੇ ਉਹ ਪਲ ਸੀ ਜਿਸ ਪਲ ਪੂਰਾ ਗਰਾਊਂਡ ਜਿਸ ਸਮੇਂ ਚੀਕਾਂ ਨਾਲ ਗੂੰਜ ਰਿਹਾ ਸੀ, ਕਬੱਡੀ ਕਰ ਰਿਹਾ ਸੀ, ਤਾਂ ਇਸ ਖਿਡਾਰੀ ਦੇ ਫਾਈਨਲ ਮੈਚ ਦੇ ਵਿੱਚ ਜਦੋਂ ਕਿ ਕੁਝ ਕੁ ਸਮਾਂ ਹੀ ਬਾਕੀ ਸੀ ਇਸ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਦਾ ਵਾਪਰ ਜਾਣਾ ਕਬੱਡੀ ਵਾਸਤੇ, ਕਬੱਡੀ ਖਿਡਾਰੀ ਵਾਸਤੇ ਤੇ ਉਹਨਾਂ ਦਰਸ਼ਕਾਂ ਵਾਸਤੇ ਜਿਹੜੇ ਦਰਸ਼ਕ ਮੈਦਾਨ ਦੇ ਵਿੱਚ ਕਬੱਡੀ ਦਾ ਆਨੰਦ ਲੈਣ ਲਈ ਪਹੁੰਚੇ ਸਨ, ਜਿਹੜੇ ਦਰਸ਼ਕ ਕਬੱਡੀ ਨੂੰ ਦੇਖਣ ਵਾਸਤੇ ਪਹੁੰਚੇ ਸਨ, ਉਹਨਾਂ ਵਾਸਤੇ ਇੱਕ ਬੜੀ ਵੱਡੀ ਘਟਨਾ ਹੋ ਨਿਬੜਿਆ। ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ 34ਵੀਆਂ ਸਿੱਖ ਖੇਡਾਂ ਆਸਟ੍ਰੇਲੀਆ ਦੇ ਵਿੱਚ ਚੱਲ ਰਹੀਆਂ ਨੇ ਤੇ ਇਸ ਦੌਰਾਨ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰ ਗਈ। ਇਸ ਘਟਨਾ ਦੇ ਵਿੱਚ ਇੱਕ ਕਬੱਡੀ ਖਿਡਾਰੀ ਜਿਸ ਦਾ ਨਾਮ ਗੋਲਡੀ ਗਾਗੋਵਾਲ ਦੱਸਿਆ ਜਾ ਰਿਹਾ, ਉਸ ਦੀ ਲੱਤ ਟੁੱਟ ਗਈ ਹੈ। ਖੇਡ ਬੜੇ ਹੀ ਰੋਮਾਂਚਕ ਦੌਰ ਦੇ ਵਿੱਚ ਚੱਲ ਰਹੀ ਸੀ। ਫਾਈਨਲ ਮੁਕਾਬਲਾ ਕਬੱਡੀ ਦਾ ਚੱਲ ਰਿਹਾ ਸੀ ਤਾਂ ਇਸ ਮੁਕਾਬਲੇ ਦੌਰਾਨ ਗੋਲਡੀ ਗਾਗੋਵਾਲ ਆਪਣੀ ਰੇਡ ਪਾ ਰਿਹਾ ਸੀ। ਫਾਈਨਲ ਮੁਕਾਬਲੇ ਦੀ ਰੇਡ ਪਾਈ ਜਾ ਰਹੀ ਸੀ। ਪਾਲਾ ਜਲਾਲਪੁਰੀਆ ਜਿਹੜਾ ਕਿ ਬਹੁਤ ਵਧੀਆ ਖਿਡਾਰੀ ਆ, ਉਸ ਦੇ ਵੱਲੋਂ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਇਸ ਦੌਰਾਨ ਦੋਨੇ ਖਿਡਾਰੀ ਆਪਸ ਦੇ ਵਿੱਚ ਜੱਦੋ ਜਹਿਦ ਕਰਦੇ ਨਜ਼ਰ ਆ ਰਹੇ ਸੀ। ਤਾਂ ਇਸ ਦੌਰਾਨ ਮੈਦਾਨ ਦੇ ਵਿੱਚ ਇੱਕ ਜ਼ੋਰਦਾਰ ਖੜਾਕ ਹੋਇਆ ਤੇ ਜਿਹੜਾ ਕਿ
ਪਾਲੇ ਵਿੱਚ ਖੜੇ ਸਾਰੇ ਖਿਡਾਰੀਆਂ ਨੂੰ ਸੁਣਿਆ ਤੇ ਸਾਰੇ ਖਿਡਾਰੀਆਂ ਨੇ ਉਸ ਪਰਮਾਤਮਾ ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ। ਪਰਮਾਤਮਾ ਅੱਗੇ ਹੱਥ ਬੰਨਣੇ ਸ਼ੁਰੂ ਕਰ ਦਿੱਤੇ ਤੇ ਪਤਾ ਲੱਗਿਆ ਕਿ ਗੋਲਡੀ ਗਾਗੋਵਾਲ ਦੀ ਲੱਤ ਦਾ ਜ਼ੋਰਦਾਰ ਜਰਾਕਾ ਪੈ ਗਿਆ ਤੇ ਲੱਤ ਟੁੱਟ ਗਈ। ਖਿਡਾਰੀ ਮੈਦਾਨ ਦੇ ਵਿੱਚ ਉੱਥੇ ਹੀ ਢਹਿ ਢੇਰੀ ਹੋ ਗਿਆ। ਪਾਲਾ ਜਲਾਲਪੁਰੀਆ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਸ ਗੱਲ ਦਾ ਗੁਨਾਹਗਾਰ ਮੰਨਦਾ ਹੋਇਆ ਪਰਮਾਤਮਾ ਅੱਗੇ ਅਰਦਾਸ ਕਰਨ ਲੱਗਿਆ, ਮੱਥਾ ਟੇਕਣ ਲੱਗਿਆ। ਪਰ ਕਿਤੇ ਨਾ ਕਿਤੇ ਹਾਲਾਤ ਇਸ ਤਰ੍ਹਾਂ ਦੇ ਸੀ ਖੇਡ ਦੌਰਾਨ, ਕਿਉਂਕਿ ਅਸੀਂ ਪਹਿਲਾਂ ਵੀ ਬਹੁਤ ਵਾਰ ਦੇਖਿਆ ਕਿ ਖਿਡਾਰੀ ਜਾਂ ਤਾਂ ਨਸ਼ਿਆਂ ਦਾ ਸ਼ਿਕਾਰ ਹੁੰਦੇ ਆ ਜਾਂ ਗੋਲੀਆਂ ਦਾ ਸ਼ਿਕਾਰ ਹੋ ਜਾਂਦੇ ਆ। ਜਿਸ ਦੌਰਾਨ ਪਿਛਲੇ ਦਿਨੀ ਅਸੀਂ ਸਭ ਨੇ ਦੇਖਿਆ ਕਿ ਕਬੱਡੀ ਖਿਡਾਰੀ ਨੂੰ ਜਿਸ ਤਰੀਕੇ ਨਾਲ ਗੋਲੀਆਂ ਮਾਰੀਆਂ ਗਈਆਂ, ਸੰਦੀਪ ਨੰਗਲ ਅੰਬੀਆਂ ਸਾਡੇ ਤੋਂ ਦੂਰ ਹੋ ਗਿਆ ਤੇ ਉਸ ਤੋਂ ਬਾਅਦ ਸੱਟਾਂ ਵੀ ਇੱਕ ਇਸੇ ਤਰ੍ਹਾਂ ਦੀ ਸਥਿਤੀ ਰੱਖਦੀਆਂ ਕਿ ਕਬੱਡੀ ਖਿਡਾਰੀਆਂ ਵਾਸਤੇ ਬਹੁਤ ਮੰਦਭਾਗੀਆਂ ਸਾਬਤ ਹੋ ਸਕਦੀਆਂ। ਤੇ ਇਸੇ ਤਰੀਕੇ ਨਾਲ ਆਸਟ੍ਰੇਲੀਆ ਦੀਆਂ 34ਵੀਆਂ ਸਿੱਖ ਖੇਡਾਂ ਜੋ ਕਿ ਕੌਫ ਹਾਰਬਰ ਦੇ ਵਿੱਚ ਹੋ ਰਹੀਆਂ ਸਨ, ਇਸ ਦੌਰਾਨ ਗੋਲਡੀ ਗਾਗੋਵਾਲ ਨੂੰ ਗੰਭੀਰ ਸੱਟ ਦਾ ਜਿਹੜਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾਈ ਗਈ, ਸਿਹਤ ਕਰਮੀ ਬੁਲਾਏ ਗਏ ਤੇ ਇਸ ਖਿਡਾਰੀ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਹਸਪਤਾਲ ਲਈ ਰਵਾਨਾ ਕਰ ਦਿੱਤਾ ਗਿਆ। ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਗਿਆ। ਇੱਕ ਵਾਰ ਜਿਹੜਾ ਗਰਾਊਂਡ ਚੀਕਾਂ ਨਾਲ ਤੇ ਕਬੱਡੀ ਕਬੱਡੀ ਨਾਲ ਗੂੰਜ ਰਿਹਾ ਸੀ, ਉਸ ਗਰਾਊਂਡ ਦੇ ਵਿੱਚ ਪੂਰੀ ਤਰ੍ਹਾਂ ਨਾਲ ਸ਼ਾਂਤੀ ਛਾ ਗਈ, ਚੁੱਪ ਛਾ ਗਈ ਤੇ ਇਸ ਖਿਡਾਰੀ ਲਈ ਦਰਸ਼ਕਾਂ ਦੇ ਨਾਲ ਨਾਲ ਸਾਰੇ ਹੀ ਕਬੱਡੀ ਖਿਡਾਰੀ ਪਰਮਾਤਮਾ ਅੱਗੇ ਅਰਦਾਸ ਕਰ ਰਹੇ ਸਨ। ਲਗਭਗ ਸਾਰੇ ਹੀ ਖਿਡਾਰੀਆਂ ਦੀਆਂ ਅੱਖਾਂ ਨਮ ਨਜ਼ਰ ਆ ਰਹੀਆਂ ਸੀ। ਨਾਲ ਜੇ ਦਰਸ਼ਕਾਂ ਦੀ ਗੱਲ ਕਰੀਏ ਤਾਂ ਦਰਸ਼ਕ ਵੀ ਇੱਕ ਸਦਮੇ ਦੇ ਵਿੱਚ ਜਾਪ ਰਹੇ ਸਨ। ਲਗਾਤਾਰ ਕਮੈਂਟੇਟਰਾਂ ਵੱਲੋਂ ਇਹ ਬੇਨਤੀ ਕੀਤੀ ਜਾ ਰਹੀ ਸੀ ਕਿ ਇਸ ਖਿਡਾਰੀ ਦੀ ਮਦਦ ਕੀਤੀ ਜਾਵੇ, ਇਸ ਖਿਡਾਰੀ ਦੀ ਸਹਾਇਤਾ ਕੀਤੀ ਜਾਵੇ। ਪੰਜਾਬੀਆਂ ਦਾ ਸਦਕਾ ਇਸ ਗੱਲ ਤੋਂ ਦਿਖਦਾ ਕਿ ਇਸ ਮੈਦਾਨ ਵਿੱਚ ਖੜੇ ਖੜੇ ਹੀ ਲਗਭਗ 40,600 ਦੇ ਕਰੀਬ ਜਿਹੜਾ ਡਾਲਰ ਹੈ ਉਸ ਖਿਡਾਰੀ ਵਾਸਤੇ, ਗੋਲਡੀ ਗਾਗੋਵਾਲ ਵਾਸਤੇ ਪੰਜਾਬੀਆਂ ਨੇ ਆਪਣੀ ਖੁੱਲ੍ਹ ਦਿਲੀ ਦਿਖਾਉਂਦਿਆਂ ਹੋਇਆਂ ਉਸ ਦੀ ਝੋਲੀ ਪਾ ਦਿੱਤਾ, ਉਸ ਦੀ ਮਦਦ ਲਈ ਖੜਿਆ ਹੀ ਦੇ ਦਿੱਤਾ। ਸੋ ਇਹ ਕਬੱਡੀ ਦੇ ਉਹ ਪਲ ਸੀ ਜਿਸ ਪਲ ਪੂਰਾ ਗਰਾਊਂਡ ਜਿਸ ਸਮੇਂ ਚੀਕਾਂ ਨਾਲ ਗੂੰਜ ਰਿਹਾ ਸੀ, ਕਬੱਡੀ ਕਬੱਡੀ ਕਰ ਰਿਹਾ ਸੀ, ਤਾਂ ਇਸ ਖਿਡਾਰੀ ਦੇ ਫਾਈਨਲ ਮੈਚ ਦੇ ਵਿੱਚ ਜਦੋਂ ਕਿ ਕੁਝ ਕੁ ਸਮਾਂ ਹੀ ਬਾਕੀ ਸੀ ਇਸ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਦਾ ਵਾਪਰ ਜਾਣਾ ਕਬੱਡੀ ਵਾਸਤੇ, ਕਬੱਡੀ ਖਿਡਾਰੀ ਵਾਸਤੇ ਤੇ ਉਹਨਾਂ ਦਰਸ਼ਕਾਂ ਵਾਸਤੇ ਜਿਹੜੇ ਦਰਸ਼ਕ ਮੈਦਾਨ ਦੇ ਵਿੱਚ ਕਬੱਡੀ ਦਾ ਆਨੰਦ ਲੈਣ ਲਈ ਪਹੁੰਚੇ ਸਨ, ਜਿਹੜੇ ਦਰਸ਼ਕ ਕਬੱਡੀ ਨੂੰ ਦੇਖਣ ਵਾਸਤੇ ਪਹੁੰਚੇ ਸਨ, ਉਹਨਾਂ ਵਾਸਤੇ ਇੱਕ ਬੜੀ ਵੱਡੀ ਘਟਨਾ ਹੋ ਨਿਬੜਿਆ। ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ 34ਵੀਆਂ ਸਿੱਖ ਖੇਡਾਂ ਆਸਟ੍ਰੇਲੀਆ ਦੇ ਵਿੱਚ ਚੱਲ ਰਹੀਆਂ ਨੇ ਤੇ ਇਸ ਦੌਰਾਨ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰ ਗਈ। ਇਸ ਘਟਨਾ ਦੇ ਵਿੱਚ ਇੱਕ ਕਬੱਡੀ ਖਿਡਾਰੀ ਜਿਸ ਦਾ ਨਾਮ ਗੋਲਡੀ ਗਾਗੋਵਾਲ ਦੱਸਿਆ ਜਾ ਰਿਹਾ, ਉਸ ਦੀ ਲੱਤ ਟੁੱਟ ਗਈ ਹੈ। ਖੇਡ ਬੜੇ ਹੀ ਰੋਮਾਂਚਕ ਦੌਰ ਦੇ ਵਿੱਚ ਚੱਲ ਰਹੀ ਸੀ। ਫਾਈਨਲ ਮੁਕਾਬਲਾ ਕਬੱਡੀ ਦਾ ਚੱਲ ਰਿਹਾ ਸੀ ਤਾਂ ਇਸ ਮੁਕਾਬਲੇ ਦੌਰਾਨ ਗੋਲਡੀ ਗਾਗੋਵਾਲ ਆਪਣੀ ਰੇਡ ਪਾ ਰਿਹਾ ਸੀ। ਫਾਈਨਲ ਮੁਕਾਬਲੇ ਦੀ ਰੇਡ ਪਾਈ ਜਾ ਰਹੀ ਸੀ। ਪਾਲਾ ਜਲਾਲਪੁਰੀਆ ਜਿਹੜਾ ਕਿ ਬਹੁਤ ਵਧੀਆ ਖਿਡਾਰੀ ਆ, ਉਸ ਦੇ ਵੱਲੋਂ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਇਸ ਦੌਰਾਨ ਦੋਨੇ ਖਿਡਾਰੀ ਆਪਸ ਦੇ ਵਿੱਚ ਜੱਦੋ ਜਹਿਦ ਕਰਦੇ ਨਜ਼ਰ ਆ ਰਹੇ ਸੀ ਤਾਂ ਇਸ ਦੌਰਾਨ ਮੈਦਾਨ ਦੇ ਵਿੱਚ ਇੱਕ ਜ਼ੋਰਦਾਰ ਖੜਾਕ ਹੋਇਆ ਤੇ ਜਿਹੜਾ ਕਿ ਪਾਲੇ ਵਿੱਚ ਖੜੇ ਸਾਰੇ ਖਿਡਾਰੀਆਂ ਨੂੰ ਸੁਣਿਆ ਤੇ ਸਾਰੇ ਖਿਡਾਰੀਆਂ ਨੇ ਉਸ ਪਰਮਾਤਮਾ ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ, ਪਰਮਾਤਮਾ ਅੱਗੇ ਹੱਥ ਬੰਨਣੇ ਸ਼ੁਰੂ ਕਰ ਦਿੱਤੇ ਤੇ ਪਤਾ ਲੱਗਿਆ ਕਿ ਗੋਲਡੀ ਗਾਗੋਵਾਲ ਦੀ ਲੱਤ ਦਾ ਜ਼ੋਰਦਾਰ
ਜਰਾਕਾ ਪੈ ਗਿਆ ਤੇ ਲੱਤ ਟੁੱਟ ਗਈ। ਖਿਡਾਰੀ ਮੈਦਾਨ ਦੇ ਵਿੱਚ ਉੱਥੇ ਹੀ ਢਹਿ ਢੇਰੀ ਹੋ ਗਿਆ। ਪਾਲਾ ਜਲਾਲਪੁਰੀਆ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਸ ਗੱਲ ਦਾ ਗੁਨਾਹਗਾਰ ਮੰਨਦਾ ਹੋਇਆ परमात्मा अगे अरदास करन लग्या, मत्था टेकन लग्या। पर किते ना किते हालात इस तरह के सी खेड दौरान, क्योंकि असी पहला भी बहुत बार देखा कि खिडारी जां तां नशियां दा शिकार हुंदे है जां गोलियां दा शिकार हो जाते हैं। जिस दौरान पिछले दिनी असी सब ने देखा कि कबड्डी खिडारी नूं जिस तरीके नाल गोलियां मारियां गईयां, संदीप नंगल अंबियां साडे तो दूर हो गया। तो उस तो बाद सट्टां भी एक इसे तरह की स्थिति रखदियां कि कबड्डी खिडारियां वास्ते बहुत मंदभागीआं साबित हो सकदियां। ते इसे तरीके नाल आस्ट्रेलिया दियां 34वां सिख खेडां जो कि कॉफ हार्बर दे विच हो रही सन, इस दौरान गोल्डी गागोवाल नूं गंभीर सੱਟ ਦਾ ਜਿਹੜਾ सामना करना पिया। उस तो बाद एंबूलेंस बुलाई गई, सेहत कर्मी बुलाए गए ते इस खिडारी नूं मुढ़ली सहायता देण तो बाद हस्पताल लई रवाना कर दिता गया। पूरे मैदान दे विच सन्नाटा छा गया। एक बार जिहड़ा ग्राउंड चीकां नाल ते कबड्डी कबड्डी नाल गूंज रहा सी, उस ग्राउंड दे विच पूरी तरह नाल शांति छा गई, चुप छा गई। ते इस खिडारी लई दर्शकों के नाल नाल सारे ही कबड्डी खिडारी परमात्मा अगे अरदास कर रहे सन। लगभग सारे ही खिडारियां दियां अखां नम नज़र आ रही सी। नाल जे दर्शकों की गल करिए तो दर्शक भी एक सदमे दे विच जा रहे सन। लगातार कमेंटेटरां वल्लों ये बेनती की जा रही सी कि इस खिडारी की मदद की जाए, इस खिडारी की सहायता की जाए। पंजाबियों का सदका इस गल तो दिखता कि इस मैदान विच खड़े खड़े ही लगभग 40,600 के करीब जिहड़ा डॉलर है उस खिडारी वास्ते, गोल्डी गागोवाल वास्ते पंजाबियों ने अपनी खुल दिली दिखाउंदियां होइयां उसकी झोली पा दिता, उसकी मदद लई खड़िया खड़िया ही दे दिता। सो ये कबड्डी दे वो पल सी जिस पल पूरा ग्राउंड जिस समय चीकां नाल गूंज रहा सी, कबड्डी कबड्डी कर रहा सी, तां इस खिडारी दे फाइनल मैच दे विच जदों कि कुछ क समां ही बाकी सी इस तरह की घटना का वापर जाना कबड्डी वास्ते, कबड्डी खिडारी वास्ते ते उन्हां दर्शकों वास्ते जिहड़े दर्शक मैदान दे विच कबड्डी का आनंद लैण लई पहुंचे सन, जिहड़े दर्शक कबड्डी नूं देखण वास्ते पहुंचे सन, उन्हां वास्ते एक बड़ी वड्डी घटना हो निबड़िया। जिवें कि असी सारे ही जानते हैं कि 34वां सिख खेडां आस्ट्रेलिया दे विच चल रही ने ते इस दौरान एक बड़ी ही मंदभागी घटना वापर गई। इस घटना दे विच एक कबड्डी खिडारी जिसका नाम गोल्डी गागोवाल दस्या जा रहा, उस दी लत्त टुट गई है। खेड बड़े ही रोमांचक दौर दे विच चल रही सी। फाइनल मुकाबला कबड्डी का चल रहा सी तां इस मुकाबले दौरान गोल्डी गागोवाल अपनी रेड पा रहा सी। फाइनल मुकाबले की रेड पाई जा रही सी। पाला जलालपुरीया जिहड़ा कि बहुत वधिया खिलाड़ी आ, उस दे वल्लों जफ्फा लाउण की कोशिश की जा रही सी। तां इस दौरान दोने खिडारी आपस दे विच जद्दो जहद करते नज़र आ रहे सी। तां इस दौरान मैदान दे विच एक जोरदार खड़ाक होया ते जिहड़ा कि पाले विच खड़े सारे खिडारियां नूं सुनिया ते सारे खिडारियां ने उस परमात्मा अगे अरदास करनी शुरू कर दित्ती, परमात्मा अगे हथ बन्नने शुरू कर दिते ते पता लग्या कि गोल्डी गागोवाल दी लत्त दा जोरदार जराका पै गया ते लत्त टुट गई। खिडारी मैदान दे विच उत्थे ही ढह ढेरी हो गया। पाला जलालपुरीया भी किते ना किते अपने आप नूं इस गल दा गुनाहगार मनदा होया
परमात्मा अगे अरदास करन लग्या, मत्था टेकन लग्या। पर किते ना किते हालात इस तरह के सी खेड दौरान, क्योंकि असी पहला भी बहुत बार देखा कि खिडारी जां तां नशियां दा शिकार हुंदे आ जां गोलियां दा शिकार हो जाते हैं। जिस दौरान पिछले दिनी असी सब ने देखा कि कबड्डी खिडारी नूं जिस तरीके नाल गोलियां मारियां गईयां, संदीप नंगल अंबिया साडे तो दूर हो गया, तो उस तो बाद सट्टां भी एक इसे तरह की स्थिति रखदियां कि कबड्डी खिडारियां वास्ते बहुत मंदभागियां साबित हो सकदियां। ते इसे तरीके नाल आस्ट्रेलिया दियां 34वां सिख खेडां जो कि कॉफ हार्बर दे विच हो रही सन, इस दौरान गोल्डी गागोवाल नूं गंभीर सੱਟ ਦਾ ਜਿਹੜਾ सामना करना पिया। उस तो बाद एंबूलेंस बुलाई गई, सेहत कर्मी बुलाए गए तो इस खिडारी नूं मुढ़ली सहायता देण तो बाद हस्पताल लई रवाना कर दिता गया। पूरे मैदान दे विच सन्नाटा छा गया। एक बार जिहड़ा ग्राउंड चीकां नाल ते कबड्डी कबड्डी नाल गूंज रहा सी, उस ग्राउंड दे विच पूरी तरह नाल शांति छा गई, चुप छा गई। ते इस खिडारी लई दर्शकों के नाल नाल सारे ही कबड्डी खिडारी परमात्मा अगे अरदास कर रहे सन। लगभग सारे ही खिडारियां दियां अखां नम नज़र आ रही सी। नाल जे दर्शकों की गल करिए तो दर्शक भी एक सदमे दे विच जा रहे सन। लगातार कमेंटेटरां वल्लों ये बेनती की जा रही सी कि इस खिडारी की मदद की जाए, इस खिडारी की सहायता की जाए। पंजाबियों का सदका इस गल तो दिखदा कि इस मैदान विच खड़े खड़े ही लगभग 40,600 के करीब जिहड़ा डॉलर है उस खिडारी वास्ते, गोल्डी गागोवाल वास्ते पंजाबियों ने अपनी खुल दिली दिखाउंदियां होइयां उसकी झोली पा दिता, उसकी मदद लई खड़िया खड़िया ही दे दिता। सो ये कबड्डी दे वो पल सी जिस पल पूरा ग्राउंड जिस समय चीकां नाल गूंज रहा सी, कबड्डी कबड्डी कर रहा सी, तां इस खिडारी दे फाइनल मैच दे विच जदों कि कुछ क समां ही बाकी सी इस दे विच इस तरह की घटना का वापर जाना कबड्डी वास्ते, कबड्डी खिडारी वास्ते ते उन्हां दर्शकों वास्ते जिहड़े दर्शक मैदान दे विच कबड्डी का आनंद लैण लई पहुंचे सन, जिहड़े दर्शक कबड्डी नूं देखण वास्ते पहुंचे सन, उन्हां वास्ते एक बड़ी वड्डी घटना हो निबड़िया। जिवें कि असी सारे ही जानते हैं कि 34वां सिख खेडां आस्ट्रेलिया दे विच चल रही ने, ते इस दौरान एक बड़ी ही मंदभागी घटना वापर गई। इस घटना दे विच एक कबड्डी खिडारी जिसका नाम गोल्डी गागोवाल दस्या जा रहा, उस दी लत्त टुट गई है। खेड बड़े ही रोमांचक दौर दे विच चल रही सी। फाइनल मुकाबला कबड्डी का चल रहा सी, तां इस मुकाबले दौरान गोल्डी गागोवाल अपनी रेड पा रहा सी। फाइनल मुकाबले की रेड पाई जा रही सी। पाला जलालपुरिया जिहड़ा कि बहुत वधिया खिलाड़ी आ, उस दे वल्लों जफ्फा लाउण की कोशिश की जा रही सी। तां इस दौरान दोने खिडारी आपस दे विच जद्दो जहद करते नज़र आ रहे सी। तां इस दौरान मैदान दे विच एक जोरदार खड़ाक होया, ते जिहड़ा कि पाले विच खड़े सारे खिडारियां नूं सुनिया, ते सारे खिडारियां ने उस परमात्मा अगे अरदास करनी शुरू कर दित्ती, परमात्मा अगे हथ बन्नने शुरू कर दिते। ते पता लग्या कि गोल्डी गागोवाल दी लत्त दा जोरदार जराका पै गया ते लत्त टुट गई। खिडारी मैदान दे विच उत्थे ही ढह ढेरी हो गया। पाला जलालपुरिया भी किते ना किते अपने आप नूं इस गल दा गुनाहगार मनदा होया परमात्मा अगे अरदास करन लग्या, मत्था टेकन लग्या। पर किते ना किते हालात इस तरह दे सी खेड दौरान, क्योंकि असी पहला भी बहुत बार देखा कि खिडारी जां तां नशियां दा शिकार हुंदे आ जां गोलियां दा शिकार हो जाते हैं। जिस दौरान
पिछले दिनी ਅਸੀਂ ਸਭ ਨੇ ਦੇਖਿਆ कि कबड्डी खिडारी ਨੂੰ जिस तरीके नाल गोलियां मारियां गईयां, संदीप नंगल अंबिया साडे तो दूर हो गया। तो उस तो बाद सट्टां भी एक इसे तरह की स्थिति रखदियां कि कबड्डी खिडारियां वास्ते बहुत मंदभागीआं साबित हो सकदियां। ते इसे तरीके नाल आस्ट्रेलिया दीयां 34वां सिख खेडां जो कि कॉफ हार्बर दे विच हो रही सन, इस दौरान गोल्डी गागोवाल नूं गंभीर सੱਟ ਦਾ ਜਿਹੜਾ सामना करना पिया। उस तो बाद एंबूलेंस बुलाई गई, सेहत कर्मी बुलाए गए ते इस खिडारी नूं मुढ़ली सहायता देण तो बाद हस्पताल लई रवाना कर दिता गया। पूरे मैदान दे विच सन्नाटा छा गया। एक बार जिहड़ा ग्राउंड चीकां नाल ते कबड्डी कबड्डी नाल गूंज रहा सी, उस ग्राउंड दे विच पूरी तरह नाल शांति छा गई, चुप छा गई। ते इस खिडारी लई दर्शकों के नाल नाल सारे ही कबड्डी खिडारी परमात्मा अगे अरदास कर रहे सन। लगभग सारे ही खिडारियां दियां अखां नम नज़र आ रही सी। नाल जे दर्शकों की गल करिए तो दर्शक भी एक सदमे दे विच जा रहे सन। लगातार कमेंटेटरां वल्लों ये बेनती की जा रही सी कि इस खिडारी की मदद की जाए, इस खिडारी की सहायता की जाए। पंजाबियों का सदका इस गल तो दिखदा कि इस मैदान विच खड़े खड़े ही लगभग 40,600 के करीब जिहड़ा डॉलर है उस खिडारी वास्ते, गोल्डी गागोवाल वास्ते पंजाबियों ने अपनी खुल दिली दिखाउंदियां होइयां उस दी झोली पा दिता, उस दी मदद लई खड़िया खड़िया ही दे दिता। सो ये कबड्डी दे वो पल सी जिस पल पूरा ग्राउंड जिस समय चीकां नाल गूंज रहा सी, कबड्डी कबड्डी कर रहा सी, तां इस खिडारी दे फाइनल मैच दे विच जदों कि कुछ क समां ही बाकी सी इस दे विच इस तरह की घटना का वापर जाना कबड्डी वास्ते, कबड्डी खिडारी वास्ते ते उन्हां दर्शकों वास्ते जिहड़े दर्शक मैदान दे विच कबड्डी का आनंद लैण लई पहुंचे सन, जिहड़े दर्शक कबड्डी नूं देखण वास्ते पहुंचे सन, उन्हां वास्ते एक बड़ी वड्डी घटना हो निबड़िया। जिवें कि असीं सारे ही जानते हैं कि 34वां सिख खेडां आस्ट्रेलिया दे विच चल रही ने ते इस दौरान एक बड़ी ही मंदभागी घटना वापर गई। इस घटना दे विच एक कबड्डी खिडारी जिसका नाम गोल्डी गागोवाल दस्या जा रहा, उस दी लत्त टुट गई है। खेड बड़े ही रोमांचक दौर दे विच चल रही सी। फाइनल मुकाबला कबड्डी का चल रहा सी तां इस मुकाबले दौरान गोल्डी गागोवाल अपनी रेड पा रहा सी। फाइनल मुकाबले की रेड पाई जा रही सी। पाला जलालपुरिया जिहड़ा कि बहुत वधिया खिलाड़ी है, उस दे वल्लों जफ्फा लाउण की कोशिश की जा रही सी। तां इस दौरान दोने खिडारी आपस दे विच जद्दो जहद करते नज़र आ रहे सी। तां इस दौरान मैदान दे विच एक जोरदार खड़ाक होया ते जिहड़ा कि पाले विच खड़े सारे खिडारियां नूं सुनिया ते सारे खिडारियां ने उस परमात्मा अगे अरदास करनी शुरू कर दित्ती, परमात्मा अगे हथ बन्नने शुरू कर दिते ते पता लग्या कि गोल्डी गागोवाल दी लत्त दा जोरदार जराका पै गया ते लत्त टुट गई। खिडारी मैदान दे विच उत्थे ही ढह ढेरी हो गया। पाला जलालपुरिया भी किते ना किते अपने आप नूं इस गल दा गुनाहगार मनदा होया परमात्मा अगे अरदास करन लग्या, मत्था टेकण लग्या। पर किते ना किते हालात इस तरह दे सी खेड दौरान, क्योंकि असीं पहलां भी बहुत वार देखिया कि खिडारी जां तां नशिਆਂ ਦਾ शिकार हुंदे है जां गोलियां ਦਾ शिकार हो जाते हैं। जिस दौरान पिछले दिनी असीं सब ने देखिया कि कबड्डी खिडारी नूं जिस तरीके नाल गोलियां मारियां गईयां, संदीप नंगल अंबिया साडे तो दूर हो गया। तो उस तो बाद सट्टां भी एक
ਇਸੇ ਤਰ੍ਹਾਂ ਦੀ ਸਥਿਤੀ ਰੱਖਦੀਆਂ ਕਿ ਕਬੱਡੀ ਖਿਡਾਰੀਆਂ ਵਾਸਤੇ ਬਹੁਤ ਮੰਦਭਾਗੀਆਂ ਸਾਬਤ ਹੋ ਸਕਦੀਆਂ ਤੇ ਇਸੇ ਤਰੀਕੇ ਨਾਲ ਆਸਟ੍ਰੇਲੀਆ ਦੀਆਂ 34ਵੀਆਂ ਸਿੱਖ ਖੇਡਾਂ ਜੋ ਕਿ ਕੌਫ ਹਾਰਬਰ ਦੇ ਵਿੱਚ ਹੋ ਰਹੀਆਂ ਸਨ, ਇਸ ਦੌਰਾਨ ਗੋਲਡੀ ਗਾਗੋਵਾਲ ਨੂੰ ਗੰਭੀਰ ਸੱਟ ਦਾ ਜਿਹੜਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾਈ ਗਈ, ਸਿਹਤ ਕਰਮੀ ਬੁਲਾਏ ਗਏ ਤੇ ਇਸ ਖਿਡਾਰੀ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਹਸਪਤਾਲ ਲਈ ਰਵਾਨਾ ਕਰ ਦਿੱਤਾ ਗਿਆ। ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਗਿਆ। ਇੱਕ ਵਾਰ ਜਿਹੜਾ ਗਰਾਊਂਡ ਚੀਕਾਂ ਨਾਲ ਤੇ ਕਬੱਡੀ ਕਬੱਡੀ ਨਾਲ ਗੂੰਜ ਰਿਹਾ ਸੀ, ਉਸ ਗਰਾਊਂਡ ਦੇ ਵਿੱਚ ਪੂਰੀ ਤਰ੍ਹਾਂ ਨਾਲ ਸ਼ਾਂਤੀ ਛਾ ਗਈ, ਚੁੱਪ ਛਾ ਗਈ ਤੇ ਇਸ ਖਿਡਾਰੀ ਲਈ ਦਰਸ਼ਕਾਂ ਦੇ ਨਾਲ ਸਾਰੇ ਹੀ ਕਬੱਡੀ ਖਿਡਾਰੀ ਪ੍ਰਮਾਤਮਾ ਅੱਗੇ ਅਰਦਾਸ ਕਰ ਰਹੇ ਸਨ। ਲਗਭਗ ਸਾਰੇ ਹੀ ਖਿਡਾਰੀਆਂ ਦੀਆਂ ਅੱਖਾਂ ਨਮ ਨਜ਼ਰ ਆ ਰਹੀਆਂ ਸੀ। ਨਾਲ ਜੇ ਦਰਸ਼ਕਾਂ ਦੀ ਗੱਲ ਕਰੀਏ ਤਾਂ ਦਰਸ਼ਕ ਵੀ ਇੱਕ ਸਦਮੇ ਦੇ ਵਿੱਚ ਜਾਪ ਰਹੇ ਸਨ। ਲਗਾਤਾਰ ਕਮੈਂਟੇਟਰਾਂ ਵੱਲੋਂ ਇਹ ਬੇਨਤੀ ਕੀਤੀ ਜਾ ਰਹੀ ਸੀ ਕਿ ਇਸ ਖਿਡਾਰੀ ਦੀ ਮਦਦ ਕੀਤੀ ਜਾਵੇ, ਇਸ ਖਿਡਾਰੀ ਦੀ ਸਹਾਇਤਾ ਕੀਤੀ ਜਾਵੇ। ਪੰਜਾਬੀਆਂ ਦਾ ਸਦਕਾ ਇਸ ਗੱਲ ਤੋਂ ਦਿਖਦਾ ਕਿ ਇਸ ਮੈਦਾਨ ਵਿੱਚ ਖੜੇ ਹੀ ਲਗਭਗ 40,600 ਦੇ ਕਰੀਬ ਜਿਹੜਾ ਡਾਲਰ ਹੈ ਉਸ ਖਿਡਾਰੀ ਵਾਸਤੇ, ਗੋਲਡੀ ਗਾਗੋਵਾਲ ਵਾਸਤੇ ਪੰਜਾਬੀਆਂ ਨੇ ਆਪਣੀ ਖੁੱਲ੍ਹਦਿਲੀ ਦਿਖਾਉਂਦਿਆਂ ਹੋਇਆਂ ਉਸ ਦੀ ਝੋਲੀ ਪਾ ਦਿੱਤਾ, ਉਸ ਦੀ ਮਦਦ ਲਈ ਖੜਿਆ ਹੀ ਦੇ ਦਿੱਤਾ। ਸੋ ਇਹ ਕਬੱਡੀ ਦੇ ਉਹ ਪਲ ਸੀ ਜਿਸ ਪਲ ਪੂਰਾ ਗਰਾਊਂਡ ਜਿਸ ਸਮੇਂ ਚੀਕਾਂ ਨਾਲ ਗੂੰਜ ਰਿਹਾ ਸੀ, ਕਬੱਡੀ ਕਰ ਰਿਹਾ ਸੀ, ਤਾਂ ਇਸ ਖਿਡਾਰੀ ਦੇ ਫਾਈਨਲ ਮੈਚ ਦੇ ਵਿੱਚ ਜਦੋਂ ਕਿ ਕੁਝ ਕੁ ਸਮਾਂ ਹੀ ਬਾਕੀ ਸੀ ਇਸ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਦਾ ਵਾਪਰ ਜਾਣਾ ਕਬੱਡੀ ਵਾਸਤੇ, ਕਬੱਡੀ ਖਿਡਾਰੀ ਵਾਸਤੇ ਤੇ ਉਹਨਾਂ ਦਰਸ਼ਕਾਂ ਵਾਸਤੇ ਜਿਹੜੇ ਦਰਸ਼ਕ ਮੈਦਾਨ ਦੇ ਵਿੱਚ ਕਬੱਡੀ ਦਾ ਆਨੰਦ ਲੈਣ ਲਈ ਪਹੁੰਚੇ ਸਨ, ਜਿਹੜੇ ਦਰਸ਼ਕ ਕਬੱਡੀ ਨੂੰ ਦੇਖਣ ਵਾਸਤੇ ਪਹੁੰਚੇ ਸਨ, ਉਹਨਾਂ ਵਾਸਤੇ ਇੱਕ ਬੜੀ ਵੱਡੀ ਘਟਨਾ ਹੋ ਨਿਬੜਿਆ। ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ 34ਵੀਆਂ ਸਿੱਖ ਖੇਡਾਂ ਆਸਟ੍ਰੇਲੀਆ ਦੇ ਵਿੱਚ ਚੱਲ ਰਹੀਆਂ ਨੇ ਤੇ ਇਸ ਦੌਰਾਨ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰ ਗਈ। ਇਸ ਘਟਨਾ ਦੇ ਵਿੱਚ ਇੱਕ ਕਬੱਡੀ ਖਿਡਾਰੀ ਜਿਸ ਦਾ ਨਾਮ ਗੋਲਡੀ ਗਾਗੋਵਾਲ ਦੱਸਿਆ ਜਾ ਰਿਹਾ, ਉਸ ਦੀ ਲੱਤ ਟੁੱਟ ਗਈ ਹੈ। ਖੇਡ ਬੜੇ ਹੀ ਰੋਮਾਂਚਕ ਦੌਰ ਦੇ ਵਿੱਚ ਚੱਲ ਰਹੀ ਸੀ। ਫਾਈਨਲ ਮੁਕਾਬਲਾ ਕਬੱਡੀ ਦਾ ਚੱਲ ਰਿਹਾ ਸੀ ਤਾਂ ਇਸ ਮੁਕਾਬਲੇ ਦੌਰਾਨ ਗੋਲਡੀ ਗਾਗੋਵਾਲ ਆਪਣੀ ਰੇਡ ਪਾ ਰਿਹਾ ਸੀ। ਫਾਈਨਲ ਮੁਕਾਬਲੇ ਦੀ ਰੇਡ ਪਾਈ ਜਾ ਰਹੀ ਸੀ। ਪਾਲਾ ਜਲਾਲਪੁਰੀਆ ਜਿਹੜਾ ਕਿ ਬਹੁਤ ਵਧੀਆ ਖਿਡਾਰੀ ਆ, ਉਸ ਦੇ ਵੱਲੋਂ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਇਸ ਦੌਰਾਨ ਦੋਨੇ ਖਿਡਾਰੀ ਆਪਸ ਦੇ ਵਿੱਚ ਜੱਦੋ ਜਹਿਦ ਕਰਦੇ ਨਜ਼ਰ ਆ ਰਹੇ ਸੀ ਤਾਂ ਇਸ ਦੌਰਾਨ ਮੈਦਾਨ ਦੇ ਵਿੱਚ ਇੱਕ ਜ਼ੋਰਦਾਰ ਖੜਾਕ ਹੋਇਆ ਤੇ ਜਿਹੜਾ ਕਿ ਪਾਲੇ ਵਿੱਚ ਖੜੇ ਸਾਰੇ ਖਿਡਾਰੀਆਂ ਨੂੰ ਸੁਣਿਆ ਤੇ ਸਾਰੇ ਖਿਡਾਰੀਆਂ ਨੇ ਉਸ ਪਰਮਾਤਮਾ ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ, ਪਰਮਾਤਮਾ ਅੱਗੇ ਹੱਥ ਬੰਨਣੇ ਸ਼ੁਰੂ ਕਰ ਦਿੱਤੇ ਤੇ ਪਤਾ ਲੱਗਿਆ ਕਿ ਗੋਲਡੀ ਗਾਗੋਵਾਲ ਦੀ ਲੱਤ ਦਾ ਜ਼ੋਰਦਾਰ ਜਰਾਕਾ ਪੈ ਗਿਆ ਤੇ ਲੱਤ ਟੁੱਟ ਗਈ। ਖਿਡਾਰੀ ਮੈਦਾਨ ਦੇ ਵਿੱਚ ਉੱਥੇ ਹੀ ਢਹਿ ਢੇਰੀ ਹੋ ਗਿਆ। ਪਾਲਾ ਜਲਾਲਪੁਰੀਆ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਸ ਗੱਲ ਦਾ ਗੁਨਾਹਗਾਰ ਮੰਨਦਾ ਹੋਇਆ ਪਰਮਾਤਮਾ ਅੱਗੇ ਅਰਦਾਸ ਕਰਨ ਲੱਗਿਆ, ਮੱਥਾ ਟੇਕਣ ਲੱਗਿਆ। ਪਰ ਕਿਤੇ ਨਾ ਕਿਤੇ ਹਾਲਾਤ ਇਸ ਤਰ੍ਹਾਂ ਦੇ ਸੀ ਖੇਡ ਦੌਰਾਨ, ਕਿਉਂਕਿ ਅਸੀਂ ਪਹਿਲਾਂ ਵੀ ਬਹੁਤ ਵਾਰ ਦੇਖਿਆ ਕਿ ਖਿਡਾਰੀ ਜਾਂ ਤਾਂ ਨਸ਼ਿਆਂ ਦਾ ਸ਼ਿਕਾਰ ਹੁੰਦੇ ਆ ਜਾਂ ਗੋਲੀਆਂ ਦਾ ਸ਼ਿਕਾਰ ਹੋ ਜਾਂਦੇ ਆ। ਜਿਸ ਦੌਰਾਨ ਪਿਛਲੇ ਦਿਨੀ ਅਸੀਂ ਸਭ ਨੇ ਦੇਖਿਆ ਕਿ ਕਬੱਡੀ ਖਿਡਾਰੀ ਨੂੰ ਜਿਸ ਤਰੀਕੇ ਨਾਲ ਗੋਲੀਆਂ ਮਾਰੀਆਂ ਗਈਆਂ, ਸੰਦੀਪ ਨੰਗਲ ਅੰਬੀਆਂ ਸਾਡੇ ਤੋਂ ਦੂਰ ਹੋ ਗਿਆ ਤੇ ਉਸ ਤੋਂ ਬਾਅਦ ਸੱਟਾਂ ਵੀ ਇੱਕ ਇਸੇ ਤਰ੍ਹਾਂ ਦੀ ਸਥਿਤੀ ਰੱਖਦੀਆਂ ਕਿ ਕਬੱਡੀ ਖਿਡਾਰੀਆਂ ਵਾਸਤੇ ਬਹੁਤ ਮੰਦਭਾਗੀਆਂ ਸਾਬਤ ਹੋ ਸਕਦੀਆਂ ਤੇ ਇਸੇ ਤਰੀਕੇ ਨਾਲ ਆਸਟ੍ਰੇਲੀਆ ਦੀਆਂ 34ਵੀਆਂ
ਸਿੱਖ ਖੇਡਾਂ ਜੋ ਕਿ ਕੌਫ ਹਾਰਬਰ ਦੇ ਵਿੱਚ ਹੋ ਰਹੀਆਂ ਸਨ, ਇਸ ਦੌਰਾਨ ਗੋਲਡੀ ਗਾਗੋਵਾਲ ਨੂੰ ਗੰਭੀਰ ਸੱਟ ਦਾ ਜਿਹੜਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾਈ ਗਈ, ਸਿਹਤ ਕਰਮੀ ਬੁਲਾਏ ਗਏ ਤੇ ਇਸ ਖਿਡਾਰੀ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਹਸਪਤਾਲ ਲਈ ਰਵਾਨਾ ਕਰ ਦਿੱਤਾ ਗਿਆ। ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਗਿਆ। ਇੱਕ ਵਾਰ ਜਿਹੜਾ ਗਰਾਊਂਡ ਚੀਕਾਂ ਨਾਲ ਤੇ ਕਬੱਡੀ ਨਾਲ ਗੂੰਜ ਰਿਹਾ ਸੀ, ਉਸ ਗਰਾਊਂਡ ਦੇ ਵਿੱਚ ਪੂਰੀ ਤਰ੍ਹਾਂ ਨਾਲ ਸ਼ਾਂਤੀ ਛਾ ਗਈ, ਚੁੱਪ ਛਾ ਗਈ ਤੇ ਇਸ ਖਿਡਾਰੀ ਲਈ ਦਰਸ਼ਕਾਂ ਦੇ ਨਾਲ ਸਾਰੇ ਹੀ ਕਬੱਡੀ ਖਿਡਾਰੀ ਪ੍ਰਮਾਤਮਾ ਅੱਗੇ ਅਰਦਾਸ ਕਰ ਰਹੇ ਸਨ। ਲਗਭਗ ਸਾਰੇ ਹੀ ਖਿਡਾਰੀਆਂ ਦੀਆਂ ਅੱਖਾਂ ਨਮ ਨਜ਼ਰ ਆ ਰਹੀਆਂ ਸੀ। ਨਾਲ ਜੇ ਦਰਸ਼ਕਾਂ ਦੀ ਗੱਲ ਕਰੀਏ ਤਾਂ ਦਰਸ਼ਕ ਵੀ ਇੱਕ ਸਦਮੇ ਦੇ ਵਿੱਚ ਜਾਪ ਰਹੇ ਸਨ। ਲਗਾਤਾਰ ਕਮੈਂਟੇਟਰਾਂ ਵੱਲੋਂ ਇਹ ਬੇਨਤੀ ਕੀਤੀ ਜਾ ਰਹੀ ਸੀ ਕਿ ਇਸ ਖਿਡਾਰੀ ਦੀ ਮਦਦ ਕੀਤੀ ਜਾਵੇ, ਇਸ ਖਿਡਾਰੀ ਦੀ ਸਹਾਇਤਾ ਕੀਤੀ ਜਾਵੇ। ਪੰਜਾਬੀਆਂ ਦਾ ਸਦਕਾ ਇਸ ਗੱਲ ਤੋਂ ਦਿਖਦਾ ਕਿ ਇਸ ਮੈਦਾਨ ਵਿੱਚ ਖੜੇ ਹੀ ਲਗਭਗ 40,600 ਦੇ ਕਰੀਬ ਜਿਹੜਾ ਡਾਲਰ ਹੈ ਉਸ ਖਿਡਾਰੀ ਵਾਸਤੇ, ਗੋਲਡੀ ਗਾਗੋਵਾਲ ਵਾਸਤੇ ਪੰਜਾਬੀਆਂ ਨੇ ਆਪਣੀ ਖੁੱਲ੍ਹਦਿਲੀ ਦਿਖਾਉਂਦਿਆਂ ਹੋਇਆਂ ਉਸ ਦੀ ਝੋਲੀ ਪਾ ਦਿੱਤਾ, ਉਸ ਦੀ ਮਦਦ ਲਈ ਖੜਿਆ ਹੀ ਦੇ ਦਿੱਤਾ। ਸੋ ਇਹ ਕਬੱਡੀ ਦੇ ਉਹ ਪਲ ਸੀ ਜਿਸ ਪਲ ਪੂਰਾ ਗਰਾਊਂਡ ਜਿਸ ਸਮੇਂ ਚੀਕਾਂ ਨਾਲ ਗੂੰਜ ਰਿਹਾ ਸੀ, ਕਬੱਡੀ ਕਰ ਰਿਹਾ ਸੀ, ਤਾਂ ਇਸ ਖਿਡਾਰੀ ਦੇ ਫਾਈਨਲ ਮੈਚ ਦੇ ਵਿੱਚ ਜਦੋਂ ਕਿ ਕੁਝ ਕੁ ਸਮਾਂ ਹੀ ਬਾਕੀ ਸੀ ਇਸ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਦਾ ਵਾਪਰ ਜਾਣਾ ਕਬੱਡੀ ਵਾਸਤੇ, ਕਬੱਡੀ ਖਿਡਾਰੀ ਵਾਸਤੇ ਤੇ ਉਹਨਾਂ ਦਰਸ਼ਕਾਂ ਵਾਸਤੇ ਜਿਹੜੇ ਦਰਸ਼ਕ ਮੈਦਾਨ ਦੇ ਵਿੱਚ ਕਬੱਡੀ ਦਾ ਆਨੰਦ ਲੈਣ ਲਈ ਪਹੁੰਚੇ ਸਨ, ਜਿਹੜੇ ਦਰਸ਼ਕ ਕਬੱਡੀ ਨੂੰ ਦੇਖਣ ਵਾਸਤੇ ਪਹੁੰਚੇ ਸਨ, ਉਹਨਾਂ ਵਾਸਤੇ ਇੱਕ ਬੜੀ ਵੱਡੀ ਘਟਨਾ ਹੋ ਨਿਬੜਿਆ। ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ 34ਵੀਆਂ ਸਿੱਖ ਖੇਡਾਂ ਆਸਟ੍ਰੇਲੀਆ ਦੇ ਵਿੱਚ ਚੱਲ ਰਹੀਆਂ ਨੇ ਤੇ ਇਸ ਦੌਰਾਨ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰ ਗਈ। ਇਸ ਘਟਨਾ ਦੇ ਵਿੱਚ ਇੱਕ ਕਬੱਡੀ ਖਿਡਾਰੀ ਜਿਸ ਦਾ ਨਾਮ ਗੋਲਡੀ ਗਾਗੋਵਾਲ ਦੱਸਿਆ ਜਾ ਰਿਹਾ, ਉਸ ਦੀ ਲੱਤ ਟੁੱਟ ਗਈ ਹੈ। ਖੇਡ ਬੜੇ ਹੀ ਰੋਮਾਂਚਕ ਦੌਰ ਦੇ ਵਿੱਚ ਚੱਲ ਰਹੀ ਸੀ। ਫਾਈਨਲ ਮੁਕਾਬਲਾ ਕਬੱਡੀ ਦਾ ਚੱਲ ਰਿਹਾ ਸੀ ਤਾਂ ਇਸ ਮੁਕਾਬਲੇ ਦੌਰਾਨ ਗੋਲਡੀ ਗਾਗੋਵਾਲ ਆਪਣੀ ਰੇਡ ਪਾ ਰਿਹਾ ਸੀ। ਫਾਈਨਲ ਮੁਕਾਬਲੇ ਦੀ ਰੇਡ ਪਾਈ ਜਾ ਰਹੀ ਸੀ। ਪਾਲਾ ਜਲਾਲਪੁਰੀਆ ਜਿਹੜਾ ਕਿ ਬਹੁਤ ਵਧੀਆ ਖਿਡਾਰੀ ਆ, ਉਸ ਦੇ ਵੱਲੋਂ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਇਸ ਦੌਰਾਨ ਦੋਨੇ ਖਿਡਾਰੀ ਆਪਸ ਦੇ ਵਿੱਚ ਜੱਦੋ ਜਹਿਦ ਕਰਦੇ ਨਜ਼ਰ ਆ ਰਹੇ ਸੀ ਤਾਂ ਇਸ ਦੌਰਾਨ ਮੈਦਾਨ ਦੇ ਵਿੱਚ ਇੱਕ ਜ਼ੋਰਦਾਰ ਖੜਾਕ ਹੋਇਆ ਤੇ ਜਿਹੜਾ ਕਿ ਪਾਲੇ ਵਿੱਚ ਖੜੇ ਸਾਰੇ ਖਿਡਾਰੀਆਂ ਨੂੰ ਸੁਣਿਆ ਤੇ ਸਾਰੇ ਖਿਡਾਰੀਆਂ ਨੇ ਉਸ ਪਰਮਾਤਮਾ ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ, ਪਰਮਾਤਮਾ ਅੱਗੇ ਹੱਥ ਬੰਨਣੇ ਸ਼ੁਰੂ ਕਰ ਦਿੱਤੇ ਤੇ ਪਤਾ ਲੱਗਿਆ ਕਿ ਗੋਲਡੀ ਗਾਗੋਵਾਲ ਦੀ ਲੱਤ ਦਾ ਜ਼ੋਰਦਾਰ ਜਰਾਕਾ ਪੈ ਗਿਆ ਤੇ ਲੱਤ ਟੁੱਟ ਗਈ। ਖਿਡਾਰੀ ਮੈਦਾਨ ਦੇ ਵਿੱਚ ਉੱਥੇ ਹੀ ਢਹਿ ਢੇਰੀ ਹੋ ਗਿਆ। ਪਾਲਾ ਜਲਾਲਪੁਰੀਆ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਸ ਗੱਲ ਦਾ ਗੁਨਾਹਗਾਰ ਮੰਨਦਾ ਹੋਇਆ ਪਰਮਾਤਮਾ ਅੱਗੇ ਅਰਦਾਸ ਕਰਨ ਲੱਗਿਆ, ਮੱਥਾ ਟੇਕਣ ਲੱਗਿਆ। ਪਰ ਕਿਤੇ ਨਾ ਕਿਤੇ ਹਾਲਾਤ ਇਸ ਤਰ੍ਹਾਂ ਦੇ ਸੀ ਖੇਡ ਦੌਰਾਨ, ਕਿਉਂਕਿ ਅਸੀਂ ਪਹਿਲਾਂ ਵੀ ਬਹੁਤ ਵਾਰ ਦੇਖਿਆ ਕਿ ਖਿਡਾਰੀ ਜਾਂ ਤਾਂ ਨਸ਼ਿਆਂ ਦਾ ਸ਼ਿਕਾਰ ਹੁੰਦੇ ਆ ਜਾਂ ਗੋਲੀਆਂ ਦਾ ਸ਼ਿਕਾਰ ਹੋ ਜਾਂਦੇ ਆ। ਜਿਸ ਦੌਰਾਨ ਪਿਛਲੇ ਦਿਨੀ ਅਸੀਂ ਸਭ ਨੇ ਦੇਖਿਆ ਕਿ ਕਬੱਡੀ ਖਿਡਾਰੀ ਨੂੰ ਜਿਸ ਤਰੀਕੇ ਨਾਲ ਗੋਲੀਆਂ ਮਾਰੀਆਂ ਗਈਆਂ, ਸੰਦੀਪ ਨੰਗਲ ਅੰਬੀਆਂ ਸਾਡੇ ਤੋਂ ਦੂਰ ਹੋ ਗਿਆ ਤੇ ਉਸ ਤੋਂ ਬਾਅਦ ਸੱਟਾਂ ਵੀ ਇੱਕ ਇਸੇ ਤਰ੍ਹਾਂ ਦੀ ਸਥਿਤੀ ਰੱਖਦੀਆਂ ਕਿ ਕਬੱਡੀ ਖਿਡਾਰੀਆਂ ਵਾਸਤੇ ਬਹੁਤ ਮੰਦਭਾਗੀਆਂ ਸਾਬਤ ਹੋ ਸਕਦੀਆਂ ਤੇ ਇਸੇ ਤਰੀਕੇ ਨਾਲ ਆਸਟ੍ਰੇਲੀਆ ਦੀਆਂ 34ਵੀਆਂ ਸਿੱਖ ਖੇਡਾਂ ਜੋ ਕਿ ਕੌਫ ਹਾਰਬਰ ਦੇ ਵਿੱਚ ਹੋ ਰਹੀਆਂ ਸਨ, ਇਸ ਦੌਰਾਨ ਗੋਲਡੀ ਗਾਗੋਵਾਲ ਨੂੰ ਗੰਭੀਰ ਸੱਟ ਦਾ ਜਿਹੜਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਐਂਬੂਲੈਂਸ
बुलाई गई, सेहत कर्मी बुलाए गए ते इस खिडारी नूं मुढ़ली सहायता देण तो बाद हस्पताल लई रवाना कर दिता गया। पूरे मैदान दे विच सन्नाटा छा गया। एक बार जिहड़ा ग्राउंड चीकां नाल ते कबड्डी कबड्डी नाल गूंज रहा सी, उस ग्राउंड दे विच पूरी तरह नाल शांति छा गई, चुप छा गई ते इस खिडारी लई दर्शकों के नाल नाल सारे ही कबड्डी खिडारी परमात्मा अगे अरदास कर रहे सन। लगभग सारे ही खिडारियां दियां अखां नम नज़र आ रही सी। नाल नाल जे दर्शकों की गल करिए तो दर्शक भी एक सदमे दे विच जाप रहे सन। लगातार कमेंटेटरां वल्लों ये बेनती की जा रही सी कि इस खिडारी की मदद की जाए, इस खिडारी की सहायता की जाए। पंजाबियों का सदका इस गल तो दिखता कि इस मैदान विच खड़े खड़े ही लगभग 40,600 के करीब जिहड़ा डॉलर है उस खिडारी वास्ते, गोल्डी गागोवाल वास्ते पंजाबियों ने अपनी खुल दिली दिखाउंदियां होइयां उसकी झोली पा दिता, उसकी मदद लई खड़िया खड़िया ही दे दिता। सो ये कबड्डी दे वो पल सी जिस पल पूरा ग्राउंड जिस समय चीकां नाल गूंज रहा सी, कबड्डी कबड्डी कर रहा सी, तां इस खिडारी दे फाइनल मैच दे विच जदों कि कुछ क समां ही बाकी सी इस तरह की घटना का वापर जाना कबड्डी वास्ते, कबड्डी खिडारी वास्ते ते उन्हां दर्शकों वास्ते जिहड़े दर्शक मैदान दे विच कबड्डी का आनंद लैण लई पहुंचे सन, जिहड़े दर्शक कबड्डी नूं देखण वास्ते पहुंचे सन, उन्हां वास्ते एक बड़ी वड्डी घटना हो निबड़िया। जिवें कि असीं सारे ही जानते हैं कि 34वीं सिख खेडां आस्ट्रेलिया दे विच चल रही ने ते इस दौरान एक बड़ी ही मंदभागी घटना वापर गई। इस घटना दे विच एक कबड्डी खिडारी जिसका नाम गोल्डी गागोवाल दस्या जा रहा, उस दी लत्त टुट गई है। खेड बड़े ही रोमांचक दौर दे विच चल रही सी। फाइनल मुकाबला कबड्डी का चल रहा सी तां इस मुकाबले दौरान गोल्डी गागोवाल अपनी रेड पा रहा सी। फाइनल मुकाबले की रेड पाई जा रही सी। पाला जलालपुरिया जिहड़ा कि बहुत वधिया खिलाड़ी है, उस दे वल्लों जफ्फा लाउण की कोशिश की जा रही सी। तां इस दौरान दोने खिडारी आपस दे विच जद्दोजहद करदे नज़र आ रहे सी। तां इस दौरान मैदान दे विच एक जोरदार खड़ाक होया ते जिहड़ा कि पाले विच खड़े सारे खिडारियां नूं सुनिया ते सारे खिडारियां ने उस परमात्मा अगे अरदास करनी शुरू कर दित्ती, परमात्मा अगे हथ बन्नने शुरू कर दिते ते पता लग्या कि गोल्डी गागोवाल दी लत्त दा जोरदार जराका पै गया ते लत्त टुट गई। खिडारी मैदान दे विच उत्थे ही ढह ढेरी हो गया। पाला जलालपुरिया भी किते ना किते अपने आप नूं इस गल दा गुनाहगार मनदा होया परमात्मा अगे अरदास करन लग्या, मत्था टेकण लग्या। पर किते ना किते हालात इस तरह दे सी खेड दौरान, क्योंकि असीं पहलां भी बहुत वार देखिया कि खिडारी जां तां नशिਆਂ ਦਾ शिकार हुंदे आ जां गोलियां ਦਾ शिकार हो जाते हैं। जिस दौरान पिछले दिनी असीं सब ने देखा कि कबड्डी खिडारी नूं जिस तरीके नाल गोलियां मारियां गईयां, संदीप नंगल अंबियां साडे तो दूर हो गया ते उस तो बाद सट्टां भी एक इसे तरह की स्थिति रखदियां कि कबड्डी खिडारियां वास्ते बहुत मंदभागियां साबित हो सकदियां ते इसे तरीके नाल आस्ट्रेलिया दियां 34वीं सिख खेडां जो कि कॉफ हार्बर दे विच हो रही सन, इस दौरान गोल्डी गागोवाल नूं गंभीर सੱਟ ਦਾ ਜਿਹੜਾ सामना करना पिया। उस तो बाद एंबूलेंस बुलाई गई, सेहत कर्मी बुलाए गए ते इस खिडारी नूं मुढ़ली सहायता देण तो बाद हस्पताल लई रवाना कर दिता गया। पूरे मैदान दे विच सन्नाटा छा गया। एक बार जिहड़ा ग्राउंड
ਚੀਕਾਂ ਨਾਲ ਤੇ ਕਬੱਡੀ ਕਬੱਡੀ ਨਾਲ ਗੂੰਜ ਰਿਹਾ ਸੀ। ਉਸ ਗਰਾਊਂਡ ਦੇ ਵਿੱਚ ਪੂਰੀ ਤਰ੍ਹਾਂ ਨਾਲ ਸ਼ਾਂਤੀ ਛਾ ਗਈ, ਚੁੱਪ ਛਾ ਗਈ ਤੇ ਇਸ ਖਿਡਾਰੀ ਲਈ ਦਰਸ਼ਕਾਂ ਦੇ ਨਾਲ ਸਾਰੇ ਹੀ ਕਬੱਡੀ ਖਿਡਾਰੀ ਪ੍ਰਮਾਤਮਾ ਅੱਗੇ ਅਰਦਾਸ ਕਰ ਰਹੇ ਸਨ। ਲਗਭਗ ਸਾਰੇ ਹੀ ਖਿਡਾਰੀਆਂ ਦੀਆਂ ਅੱਖਾਂ ਨਮ ਨਜ਼ਰ ਆ ਰਹੀਆਂ ਸੀ। ਨਾਲ ਜੇ ਦਰਸ਼ਕਾਂ ਦੀ ਗੱਲ ਕਰੀਏ ਤਾਂ ਦਰਸ਼ਕ ਵੀ ਇੱਕ ਸਦਮੇ ਦੇ ਵਿੱਚ ਜਾਪ ਰਹੇ ਸਨ। ਲਗਾਤਾਰ ਕਮੈਂਟੇਟਰਾਂ ਵੱਲੋਂ ਇਹ ਬੇਨਤੀ ਕੀਤੀ ਜਾ ਰਹੀ ਸੀ ਕਿ ਇਸ ਖਿਡਾਰੀ ਦੀ ਮਦਦ ਕੀਤੀ ਜਾਵੇ, ਇਸ ਖਿਡਾਰੀ ਦੀ ਸਹਾਇਤਾ ਕੀਤੀ ਜਾਵੇ। ਪੰਜਾਬੀਆਂ ਦਾ ਸਦਕਾ ਇਸ ਗੱਲ ਤੋਂ ਦਿਖਦਾ ਕਿ ਇਸ ਮੈਦਾਨ ਵਿੱਚ ਖੜੇ ਹੀ ਲਗਭਗ 40,600 ਦੇ ਕਰੀਬ ਜਿਹੜਾ ਡਾਲਰ ਹੈ ਉਸ ਖਿਡਾਰੀ ਵਾਸਤੇ, ਗੋਲਡੀ ਗਾਗੋਵਾਲ ਵਾਸਤੇ ਪੰਜਾਬੀਆਂ ਨੇ ਆਪਣੀ ਖੁੱਲ੍ਹਦਿਲੀ ਦਿਖਾਉਂਦਿਆਂ ਹੋਇਆਂ ਉਸ ਦੀ ਝੋਲੀ ਪਾ ਦਿੱਤਾ, ਉਸ ਦੀ ਮਦਦ ਲਈ ਖੜਿਆ ਹੀ ਦੇ ਦਿੱਤਾ। ਸੋ ਇਹ ਕਬੱਡੀ ਦੇ ਉਹ ਪਲ ਸੀ ਜਿਸ ਪਲ ਪੂਰਾ ਗਰਾਊਂਡ ਜਿਸ ਸਮੇਂ ਚੀਕਾਂ ਨਾਲ ਗੂੰਜ ਰਿਹਾ ਸੀ, ਕਬੱਡੀ ਕਰ ਰਿਹਾ ਸੀ, ਤਾਂ ਇਸ ਖਿਡਾਰੀ ਦੇ ਫਾਈਨਲ ਮੈਚ ਦੇ ਵਿੱਚ ਜਦੋਂ ਕਿ ਕੁਝ ਕੁ ਸਮਾਂ ਹੀ ਬਾਕੀ ਸੀ ਇਸ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਦਾ ਵਾਪਰ ਜਾਣਾ ਕਬੱਡੀ ਵਾਸਤੇ, ਕਬੱਡੀ ਖਿਡਾਰੀ ਵਾਸਤੇ ਤੇ ਉਹਨਾਂ ਦਰਸ਼ਕਾਂ ਵਾਸਤੇ ਜਿਹੜੇ ਦਰਸ਼ਕ ਮੈਦਾਨ ਦੇ ਵਿੱਚ ਕਬੱਡੀ ਦਾ ਆਨੰਦ ਲੈਣ ਲਈ ਪਹੁੰਚੇ ਸਨ, ਜਿਹੜੇ ਦਰਸ਼ਕ ਕਬੱਡੀ ਨੂੰ ਦੇਖਣ ਵਾਸਤੇ ਪਹੁੰਚੇ ਸਨ, ਉਹਨਾਂ ਵਾਸਤੇ ਇੱਕ ਬੜੀ ਵੱਡੀ ਘਟਨਾ ਹੋ ਨਿਬੜਿਆ। ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ 34ਵੀਆਂ ਸਿੱਖ ਖੇਡਾਂ ਆਸਟ੍ਰੇਲੀਆ ਦੇ ਵਿੱਚ ਚੱਲ ਰਹੀਆਂ ਨੇ ਤੇ ਇਸ ਦੌਰਾਨ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰ ਗਈ। ਇਸ ਘਟਨਾ ਦੇ ਵਿੱਚ ਇੱਕ ਕਬੱਡੀ ਖਿਡਾਰੀ ਜਿਸ ਦਾ ਨਾਮ ਗੋਲਡੀ ਗਾਗੋਵਾਲ ਦੱਸਿਆ ਜਾ ਰਿਹਾ, ਉਸ ਦੀ ਲੱਤ ਟੁੱਟ ਗਈ ਹੈ। ਖੇਡ ਬੜੇ ਹੀ ਰੋਮਾਂਚਕ ਦੌਰ ਦੇ ਵਿੱਚ ਚੱਲ ਰਹੀ ਸੀ। ਫਾਈਨਲ ਮੁਕਾਬਲਾ ਕਬੱਡੀ ਦਾ ਚੱਲ ਰਿਹਾ ਸੀ ਤਾਂ ਇਸ ਮੁਕਾਬਲੇ ਦੌਰਾਨ ਗੋਲਡੀ ਗਾਗੋਵਾਲ ਆਪਣੀ ਰੇਡ ਪਾ ਰਿਹਾ ਸੀ। ਫਾਈਨਲ ਮੁਕਾਬਲੇ ਦੀ ਰੇਡ ਪਾਈ ਜਾ ਰਹੀ ਸੀ। ਪਾਲਾ ਜਲਾਲਪੁਰੀਆ ਜਿਹੜਾ ਕਿ ਬਹੁਤ ਵਧੀਆ ਖਿਡਾਰੀ ਆ, ਉਸ ਦੇ ਵੱਲੋਂ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਇਸ ਦੌਰਾਨ ਦੋਨੇ ਖਿਡਾਰੀ ਆਪਸ ਦੇ ਵਿੱਚ ਜੱਦੋ ਜਹਿਦ ਕਰਦੇ ਨਜ਼ਰ ਆ ਰਹੇ ਸੀ ਤਾਂ ਇਸ ਦੌਰਾਨ ਮੈਦਾਨ ਦੇ ਵਿੱਚ ਇੱਕ ਜ਼ੋਰਦਾਰ ਖੜਾਕ ਹੋਇਆ ਤੇ ਜਿਹੜਾ ਕਿ ਪਾਲੇ ਵਿੱਚ ਖੜੇ ਸਾਰੇ ਖਿਡਾਰੀਆਂ ਨੂੰ ਸੁਣਿਆ ਤੇ ਸਾਰੇ ਖਿਡਾਰੀਆਂ ਨੇ ਉਸ ਪਰਮਾਤਮਾ ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ, ਪਰਮਾਤਮਾ ਅੱਗੇ ਹੱਥ ਬੰਨਣੇ ਸ਼ੁਰੂ ਕਰ ਦਿੱਤੇ ਤੇ ਪਤਾ ਲੱਗਿਆ ਕਿ ਗੋਲਡੀ ਗਾਗੋਵਾਲ ਦੀ ਲੱਤ ਦਾ ਜ਼ੋਰਦਾਰ ਜਰਾਕਾ ਪੈ ਗਿਆ ਤੇ ਲੱਤ ਟੁੱਟ ਗਈ। ਖਿਡਾਰੀ ਮੈਦਾਨ ਦੇ ਵਿੱਚ ਉੱਥੇ ਹੀ ਢਹਿ ਢੇਰੀ ਹੋ ਗਿਆ। ਪਾਲਾ ਜਲਾਲਪੁਰੀਆ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਸ ਗੱਲ ਦਾ ਗੁਨਾਹਗਾਰ ਮੰਨਦਾ ਹੋਇਆ ਪਰਮਾਤਮਾ ਅੱਗੇ ਅਰਦਾਸ ਕਰਨ ਲੱਗਿਆ, ਮੱਥਾ ਟੇਕਣ ਲੱਗਿਆ। ਪਰ ਕਿਤੇ ਨਾ ਕਿਤੇ ਹਾਲਾਤ ਇਸ ਤਰ੍ਹਾਂ ਦੇ ਸੀ ਖੇਡ ਦੌਰਾਨ, ਕਿਉਂਕਿ ਅਸੀਂ ਪਹਿਲਾਂ ਵੀ ਬਹੁਤ ਵਾਰ ਦੇਖਿਆ ਕਿ ਖਿਡਾਰੀ ਜਾਂ ਤਾਂ ਨਸ਼ਿਆਂ ਦਾ ਸ਼ਿਕਾਰ ਹੁੰਦੇ ਆ ਜਾਂ ਗੋਲੀਆਂ ਦਾ ਸ਼ਿਕਾਰ ਹੋ ਜਾਂਦੇ ਆ। ਜਿਸ ਦੌਰਾਨ ਪਿਛਲੇ ਦਿਨੀ ਅਸੀਂ ਸਭ ਨੇ ਦੇਖਿਆ ਕਿ ਕਬੱਡੀ ਖਿਡਾਰੀ ਨੂੰ ਜਿਸ ਤਰੀਕੇ ਨਾਲ ਗੋਲੀਆਂ ਮਾਰੀਆਂ ਗਈਆਂ, ਸੰਦੀਪ ਨੰਗਲ ਅੰਬੀਆਂ ਸਾਡੇ ਤੋਂ ਦੂਰ ਹੋ ਗਿਆ ਤੇ ਉਸ ਤੋਂ ਬਾਅਦ ਸੱਟਾਂ ਵੀ ਇੱਕ ਇਸੇ ਤਰ੍ਹਾਂ ਦੀ ਸਥਿਤੀ ਰੱਖਦੀਆਂ ਕਿ ਕਬੱਡੀ ਖਿਡਾਰੀਆਂ ਵਾਸਤੇ ਬਹੁਤ ਮੰਦਭਾਗੀਆਂ ਸਾਬਤ ਹੋ ਸਕਦੀਆਂ ਤੇ ਇਸੇ ਤਰੀਕੇ ਨਾਲ ਆਸਟ੍ਰੇਲੀਆ ਦੀਆਂ 34ਵੀਆਂ ਸਿੱਖ ਖੇਡਾਂ ਜੋ ਕਿ ਕੌਫ ਹਾਰਬਰ ਦੇ ਵਿੱਚ ਹੋ ਰਹੀਆਂ ਸਨ, ਇਸ ਦੌਰਾਨ ਗੋਲਡੀ ਗਾਗੋਵਾਲ ਨੂੰ ਗੰਭੀਰ ਸੱਟ ਦਾ ਜਿਹੜਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾਈ ਗਈ, ਸਿਹਤ ਕਰਮੀ ਬੁਲਾਏ ਗਏ ਤੇ ਇਸ ਖਿਡਾਰੀ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਹਸਪਤਾਲ ਲਈ ਰਵਾਨਾ ਕਰ ਦਿੱਤਾ ਗਿਆ। ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਗਿਆ। ਇੱਕ ਵਾਰ ਜਿਹੜਾ ਗਰਾਊਂਡ ਚੀਕਾਂ ਨਾਲ ਤੇ ਕਬੱਡੀ ਨਾਲ ਗੂੰਜ ਰਿਹਾ ਸੀ, ਉਸ ਗਰਾਊਂਡ ਦੇ ਵਿੱਚ ਪੂਰੀ ਤਰ੍ਹਾਂ ਨਾਲ ਸ਼ਾਂਤੀ ਛਾ ਗਈ, ਚੁੱਪ ਛਾ ਗਈ ਤੇ ਇਸ ਖਿਡਾਰੀ ਲਈ ਦਰਸ਼ਕਾਂ ਦੇ ਨਾਲ ਸਾਰੇ ਹੀ ਕਬੱਡੀ ਖਿਡਾਰੀ
परमात्मा अगे अरदास कर रहे सन। लगभग सारे ही खिडारियां दियां अखां नम नज़र आ रही सी। नाल जे दर्शकों की गल करिए तो दर्शक भी एक सदमे दे विच जाप रहे सन। लगातार कमेंटेटरां वल्लों ये बेनती की जा रही सी कि इस खिडारी की मदद की जाए, इस खिडारी की सहायता की जाए। पंजाबियों का सदका इस गल तो दिखदा कि इस मैदान विच खड़े खड़े ही लगभग 40,600 के करीब जिहड़ा डॉलर है उस खिडारी वास्ते, गोल्डी गागोवाल वास्ते पंजाबियों ने अपनी खुल दिली दिखाउंदियां होइयां उसकी झोली पा दिता, उसकी मदद लई खड़िया खड़िया ही दे दिता। सो ये कबड्डी दे वो पल सी जिस पल पूरा ग्राउंड जिस समय चीकां नाल गूंज रहा सी, कबड्डी कबड्डी कर रहा सी, तां इस खिडारी दे फाइनल मैच दे विच जदों कि कुछ क समां ही बाकी सी इस तरह की घटना का वापर जाना कबड्डी वास्ते, कबड्डी खिडारी वास्ते ते उन्हां दर्शकों वास्ते जिहड़े दर्शक मैदान दे विच कबड्डी का आनंद लैण लई पहुंचे सन, जिहड़े दर्शक कबड्डी नूं देखण वास्ते पहुंचे सन, उन्हां वास्ते एक बड़ी वड्डी घटना हो निबड़िया। जिवें कि असीं सारे ही जानते हैं कि 34वीं सिख खेडां आस्ट्रेलिया दे विच चल रही ने ते इस दौरान एक बड़ी ही मंदभागी घटना वापर गई। इस घटना दे विच एक कबड्डी खिडारी जिसका नाम गोल्डी गागोवाल दस्या जा रहा, उस दी लत्त टुट गई है। खेड बड़े ही रोमांचक दौर दे विच चल रही सी। फाइनल मुकाबला कबड्डी का चल रहा सी तां इस मुकाबले दौरान गोल्डी गागोवाल अपनी रेड पा रहा सी। फाइनल मुकाबले की रेड पाई जा रही सी। पाला जलालपुरिया जिहड़ा कि बहुत वधिया खिलाड़ी है, उस दे वल्लों जफ्फा लाउण की कोशिश की जा रही सी तां इस दौरान दोने खिडारी आपस दे विच जद्दोजहद करदे नज़र आ रहे सी। तां इस दौरान मैदान दे विच एक जोरदार खड़ाक होया ते जिहड़ा कि पाले विच खड़े सारे खिडारियां नूं सुनिया ते सारे खिडारियां ने उस परमात्मा अगे अरदास करनी शुरू कर दित्ती, परमात्मा अगे हथ बन्नने शुरू कर दिते ते पता लग्या कि गोल्डी गागोवाल दी लत्त दा जोरदार जराका पै गया ते लत्त टुट गई। खिडारी मैदान दे विच उत्थे ही ढह ढेरी हो गया। पाला जलालपुरिया भी किते ना किते अपने आप नूं इस गल दा गुनाहगार मनदा होया परमात्मा अगे अरदास करन लग्या, मत्था टेकण लग्या। पर किते ना किते हालात इस तरह दे सी खेड दौरान, क्योंकि असीं पहलां भी बहुत वार देखिया कि खिडारी जां तां नशियां दा शिकार हुंदे आ जां गोलियां दा शिकार हो जांदे आ। जिस दौरान पिछले दिनी असीं सब ने देखिया कि कबड्डी खिडारी नूं जिस तरीके नाल गोलियां मारियां गईयां, संदीप नंगल अंबियां साडे तो दूर हो गया ते उस तो बाद सट्टां भी एक इसे तरह की स्थिति रखदियां कि कबड्डी खिडारियां वास्ते बहुत मंदभागियां साबित हो सकदियां ते इसे तरीके नाल आस्ट्रेलिया दियां 34वीं सिख खेडां जो कि कॉफ हार्बर दे विच हो रही सन, इस दौरान गोल्डी गागोवाल नूं गंभीर सੱਟ ਦਾ ਜਿਹੜਾ सामना करना पिया। उस तो बाद एंबूलेंस बुलाई गई, सेहत कर्मी बुलाए गए तो इस खिडारी नूं मुढ़ली सहायता देण तो बाद हस्पताल लई रवाना कर दिता गया। पूरे मैदान दे विच सन्नाटा छा गया। एक बार जिहड़ा ग्राउंड चीकां नाल ते कबड्डी कबड्डी नाल गूंज रहा सी, उस ग्राउंड दे विच पूरी तरह नाल शांति छा गई, चुप छा गई ते इस खिडारी लई दर्शकों के नाल नाल सारे ही कबड्डी खिडारी परमात्मा अगे अरदास कर रहे सन। लगभग सारे ही खिडारियां दियां अखां नम नज़र आ रही सी। नाल जे दर्शकों की गल करिए तो दर्शक भी एक सदमे दे विच
ਜਾਪ ਰਹੇ ਸਨ। लगातार ਕਮੈਂਟੇਟਰਾਂ ਵੱਲੋਂ ਇਹ ਬੇਨਤੀ ਕੀਤੀ ਜਾ ਰਹੀ ਸੀ ਕਿ ਇਸ ਖਿਡਾਰੀ ਦੀ ਮਦਦ ਕੀਤੀ ਜਾਵੇ, ਇਸ ਖਿਡਾਰੀ ਦੀ ਸਹਾਇਤਾ ਕੀਤੀ ਜਾਵੇ। ਪੰਜਾਬੀਆਂ ਦਾ ਸਦਕਾ ਇਸ ਗੱਲ ਤੋਂ ਦਿਖਦਾ ਕਿ ਇਸ ਮੈਦਾਨ ਵਿੱਚ ਖੜੇ ਖੜੇ ਹੀ ਲਗਭਗ 40,600 ਦੇ ਕਰੀਬ ਜਿਹੜਾ ਡਾਲਰ ਹੈ ਉਸ ਖਿਡਾਰੀ ਵਾਸਤੇ, ਗੋਲਡੀ ਗਾਗੋਵਾਲ ਵਾਸਤੇ ਪੰਜਾਬੀਆਂ ਨੇ ਆਪਣੀ ਖੁੱਲ੍ਹਦਿਲੀ ਦਿਖਾਉਂਦਿਆਂ ਹੋਇਆਂ ਉਸ ਦੀ ਝੋਲੀ ਪਾ ਦਿੱਤਾ, ਉਸ ਦੀ ਮਦਦ ਲਈ ਖੜਿਆ ਖੜਿਆ ਹੀ ਦੇ ਦਿੱਤਾ। ਸੋ ਇਹ ਕਬੱਡੀ ਦੇ ਉਹ ਪਲ ਸੀ ਜਿਸ ਪਲ ਪੂਰਾ ਗਰਾਊਂਡ ਜਿਸ ਸਮੇਂ ਚੀਕਾਂ ਨਾਲ ਗੂੰਜ ਰਿਹਾ ਸੀ, ਕਬੱਡੀ ਕਬੱਡੀ ਕਰ ਰਿਹਾ ਸੀ, ਤਾਂ ਇਸ ਖਿਡਾਰੀ ਦੇ ਫਾਈਨਲ ਮੈਚ ਦੇ ਵਿੱਚ ਜਦੋਂ ਕਿ ਕੁਝ ਕੁ ਸਮਾਂ ਹੀ ਬਾਕੀ ਸੀ ਇਸ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਦਾ ਵਾਪਰ ਜਾਣਾ ਕਬੱਡੀ ਵਾਸਤੇ, ਕਬੱਡੀ ਖਿਡਾਰੀ ਵਾਸਤੇ ਤੇ ਉਹਨਾਂ ਦਰਸ਼ਕਾਂ ਵਾਸਤੇ ਜਿਹੜੇ ਦਰਸ਼ਕ ਮੈਦਾਨ ਦੇ ਵਿੱਚ ਕਬੱਡੀ ਦਾ ਆਨੰਦ ਲੈਣ ਲਈ ਪਹੁੰਚੇ ਸਨ, ਜਿਹੜੇ ਦਰਸ਼ਕ ਕਬੱਡੀ ਨੂੰ ਦੇਖਣ ਵਾਸਤੇ ਪਹੁੰਚੇ ਸਨ, ਉਹਨਾਂ ਵਾਸਤੇ ਇੱਕ ਬੜੀ ਵੱਡੀ ਘਟਨਾ ਹੋ ਨਿਬੜਿਆ। ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ 34ਵੀਆਂ ਸਿੱਖ ਖੇਡਾਂ ਆਸਟ੍ਰੇਲੀਆ ਦੇ ਵਿੱਚ ਚੱਲ ਰਹੀਆਂ ਨੇ ਤੇ ਇਸ ਦੌਰਾਨ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰ ਗਈ। ਇਸ ਘਟਨਾ ਦੇ ਵਿੱਚ ਇੱਕ ਕਬੱਡੀ ਖਿਡਾਰੀ ਜਿਸ ਦਾ ਨਾਮ ਗੋਲਡੀ ਗਾਗੋਵਾਲ ਦੱਸਿਆ ਜਾ ਰਿਹਾ, ਉਸ ਦੀ ਲੱਤ ਟੁੱਟ ਗਈ ਹੈ। ਖੇਡ ਬੜੇ ਹੀ ਰੋਮਾਂਚਕ ਦੌਰ ਦੇ ਵਿੱਚ ਚੱਲ ਰਹੀ ਸੀ। ਫਾਈਨਲ ਮੁਕਾਬਲਾ ਕਬੱਡੀ ਦਾ ਚੱਲ ਰਿਹਾ ਸੀ ਤਾਂ ਇਸ ਮੁਕਾਬਲੇ ਦੌਰਾਨ ਗੋਲਡੀ ਗਾਗੋਵਾਲ ਆਪਣੀ ਰੇਡ ਪਾ ਰਿਹਾ ਸੀ। ਫਾਈਨਲ ਮੁਕਾਬਲੇ ਦੀ ਰੇਡ ਪਾਈ ਜਾ ਰਹੀ ਸੀ। ਪਾਲਾ ਜਲਾਲਪੁਰੀਆ ਜਿਹੜਾ ਕਿ ਬਹੁਤ ਵਧੀਆ ਖਿਡਾਰੀ ਆ, ਉਸ ਦੇ ਵੱਲੋਂ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਇਸ ਦੌਰਾਨ ਦੋਨੇ ਖਿਡਾਰੀ ਆਪਸ ਦੇ ਵਿੱਚ ਜੱਦੋ ਜਹਿਦ ਕਰਦੇ ਨਜ਼ਰ ਆ ਰਹੇ ਸੀ ਤਾਂ ਇਸ ਦੌਰਾਨ ਮੈਦਾਨ ਦੇ ਵਿੱਚ ਇੱਕ ਜ਼ੋਰਦਾਰ ਖੜਾਕ ਹੋਇਆ ਤੇ ਜਿਹੜਾ ਕਿ ਪਾਲੇ ਵਿੱਚ ਖੜੇ ਸਾਰੇ ਖਿਡਾਰੀਆਂ ਨੂੰ ਸੁਣਿਆ ਤੇ ਸਾਰੇ ਖਿਡਾਰੀਆਂ ਨੇ ਉਸ ਪਰਮਾਤਮਾ ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ, ਪਰਮਾਤਮਾ ਅੱਗੇ ਹੱਥ ਬੰਨਣੇ ਸ਼ੁਰੂ ਕਰ ਦਿੱਤੇ ਤੇ ਪਤਾ ਲੱਗਿਆ ਕਿ ਗੋਲਡੀ ਗਾਗੋਵਾਲ ਦੀ ਲੱਤ ਦਾ ਜ਼ੋਰਦਾਰ ਜਰਾਕਾ ਪੈ ਗਿਆ ਤੇ ਲੱਤ ਟੁੱਟ ਗਈ। ਖਿਡਾਰੀ ਮੈਦਾਨ ਦੇ ਵਿੱਚ ਉੱਥੇ ਹੀ ਢਹਿ ਢੇਰੀ ਹੋ ਗਿਆ। ਪਾਲਾ ਜਲਾਲਪੁਰੀਆ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਸ ਗੱਲ ਦਾ ਗੁਨਾਹਗਾਰ ਮੰਨਦਾ ਹੋਇਆ ਪਰਮਾਤਮਾ ਅੱਗੇ ਅਰਦਾਸ ਕਰਨ ਲੱਗਿਆ, ਮੱਥਾ ਟੇਕਣ ਲੱਗਿਆ। ਪਰ ਕਿਤੇ ਨਾ ਕਿਤੇ ਹਾਲਾਤ ਇਸ ਤਰ੍ਹਾਂ ਦੇ ਸੀ ਖੇਡ ਦੌਰਾਨ, ਕਿਉਂਕਿ ਅਸੀਂ ਪਹਿਲਾਂ ਵੀ ਬਹੁਤ ਵਾਰ ਦੇਖਿਆ ਕਿ ਖਿਡਾਰੀ ਜਾਂ ਤਾਂ ਨਸ਼ਿਆਂ ਦਾ ਸ਼ਿਕਾਰ ਹੁੰਦੇ ਆ ਜਾਂ ਗੋਲੀਆਂ ਦਾ ਸ਼ਿਕਾਰ ਹੋ ਜਾਂਦੇ ਆ। ਜਿਸ ਦੌਰਾਨ ਪਿਛਲੇ ਦਿਨੀ ਅਸੀਂ ਸਭ ਨੇ ਦੇਖਿਆ ਕਿ ਕਬੱਡੀ ਖਿਡਾਰੀ ਨੂੰ ਜਿਸ ਤਰੀਕੇ ਨਾਲ ਗੋਲੀਆਂ ਮਾਰੀਆਂ ਗਈਆਂ, ਸੰਦੀਪ ਨੰਗਲ ਅੰਬੀਆਂ ਸਾਡੇ ਤੋਂ ਦੂਰ ਹੋ ਗਿਆ ਤੇ ਉਸ ਤੋਂ ਬਾਅਦ ਸੱਟਾਂ ਵੀ ਇੱਕ ਇਸੇ ਤਰ੍ਹਾਂ ਦੀ ਸਥਿਤੀ ਰੱਖਦੀਆਂ ਕਿ ਕਬੱਡੀ ਖਿਡਾਰੀਆਂ ਵਾਸਤੇ ਬਹੁਤ ਮੰਦਭਾਗੀਆਂ ਸਾਬਤ ਹੋ ਸਕਦੀਆਂ ਤੇ ਇਸੇ ਤਰੀਕੇ ਨਾਲ ਆਸਟ੍ਰੇਲੀਆ ਦੀਆਂ 34ਵੀਆਂ ਸਿੱਖ ਖੇਡਾਂ ਜੋ ਕਿ ਕੌਫ ਹਾਰਬਰ ਦੇ ਵਿੱਚ ਹੋ ਰਹੀਆਂ ਸਨ, ਇਸ ਦੌਰਾਨ ਗੋਲਡੀ ਗਾਗੋਵਾਲ ਨੂੰ ਗੰਭੀਰ ਸੱਟ ਦਾ ਜਿਹੜਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾਈ ਗਈ, ਸਿਹਤ ਕਰਮੀ ਬੁਲਾਏ ਗਏ ਤੇ ਇਸ ਖਿਡਾਰੀ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਹਸਪਤਾਲ ਲਈ ਰਵਾਨਾ ਕਰ ਦਿੱਤਾ ਗਿਆ। ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਗਿਆ। ਇੱਕ ਵਾਰ ਜਿਹੜਾ ਗਰਾਊਂਡ ਚੀਕਾਂ ਨਾਲ ਤੇ ਕਬੱਡੀ ਕਬੱਡੀ ਨਾਲ ਗੂੰਜ ਰਿਹਾ ਸੀ, ਉਸ ਗਰਾਊਂਡ ਦੇ ਵਿੱਚ ਪੂਰੀ ਤਰ੍ਹਾਂ ਨਾਲ ਸ਼ਾਂਤੀ ਛਾ ਗਈ, ਚੁੱਪ ਛਾ ਗਈ ਤੇ ਇਸ ਖਿਡਾਰੀ ਲਈ ਦਰਸ਼ਕਾਂ ਦੇ ਨਾਲ ਨਾਲ ਸਾਰੇ ਹੀ ਕਬੱਡੀ ਖਿਡਾਰੀ ਪਰਮਾਤਮਾ ਅੱਗੇ ਅਰਦਾਸ ਕਰ ਰਹੇ ਸਨ। ਲਗਭਗ ਸਾਰੇ ਹੀ ਖਿਡਾਰੀਆਂ ਦੀਆਂ ਅੱਖਾਂ ਨਮ ਨਜ਼ਰ ਆ ਰਹੀਆਂ ਸੀ। ਨਾਲ ਜੇ ਦਰਸ਼ਕਾਂ ਦੀ ਗੱਲ ਕਰੀਏ ਤਾਂ ਦਰਸ਼ਕ ਵੀ ਇੱਕ ਸਦਮੇ ਦੇ ਵਿੱਚ ਜਾਪ ਰਹੇ ਸਨ। ਲਗਾਤਾਰ ਕਮੈਂਟੇਟਰਾਂ ਵੱਲੋਂ ਇਹ ਬੇਨਤੀ ਕੀਤੀ ਜਾ ਰਹੀ ਸੀ ਕਿ ਇਸ ਖਿਡਾਰੀ ਦੀ ਮਦਦ ਕੀਤੀ ਜਾਵੇ, ਇਸ ਖਿਡਾਰੀ ਦੀ ਸਹਾਇਤਾ ਕੀਤੀ ਜਾਵੇ। ਪੰਜਾਬੀਆਂ ਦਾ ਸਦਕਾ ਇਸ ਗੱਲ ਤੋਂ
दिखदा कि इस मैदान विच खड़े खड़े ही लगभग 40,600 के करीब जिहड़ा डॉलर है उस खिडारी वास्ते गोल्डी गागोवाल वास्ते पंजाबियां ने अपनी खुल दिली दिखाउंदियां होइयां उस दी झोली पा दिता, उस दी मदद लई खड़िया खड़िया ही दे दिता। सो ये कबड्डी दे ओ पल सी जिस पल पूरा ग्राउंड जिस समय चीकां नाल गूंज रहा सी, कबड्डी कबड्डी कर रहा सी, तां इस खिडारी दे फाइनल मैच दे विच जदों कि कुछ क समां ही बाकी सी इस तरह की घटना का वापर जाना कबड्डी वास्ते, कबड्डी खिडारी वास्ते ते उन्हां दर्शकों वास्ते जिहड़े दर्शक मैदान दे विच कबड्डी का आनंद लैण लई पहुंचे सन, जिहड़े दर्शक कबड्डी नूं देखण वास्ते पहुंचे सन, उन्हां वास्ते एक बड़ी वड्डी घटना हो निबड़िया। जिवें कि असीं सारे ही जानते हैं कि 34ਵੀਆਂ सिख खेडां आस्ट्रेलिया दे विच चल रही ने ते इस दौरान एक बड़ी ही मंदभागी घटना वापर गई। इस घटना दे विच एक कबड्डी खिडारी जिसका नाम गोल्डी गागोवाल दस्या जा रहा, उस दी लत्त टुट गई है। खेड बड़े ही रोमांचक दौर दे विच चल रही सी। फाइनल मुकाबला कबड्डी का चल रहा सी तां इस मुकाबले दौरान गोल्डी गागोवाल अपनी रेड पा रहा सी। फाइनल मुकाबले की रेड पाई जा रही सी। पाला जलालपुरिया जिहड़ा कि बहुत वधिया खिलाड़ी आ, उस दे वल्लों जफ्फा लाउण की कोशिश की जा रही सी तां इस दौरान दोने खिडारी आपस दे विच जद्दोजहद करदे नज़र आ रहे सी। तां इस दौरान मैदान दे विच एक जोरदार खड़ाक होया ते जिहड़ा कि पाले विच खड़े सारे खिडारियां नूं सुनिया ते सारे खिडारियां ने उस परमात्मा अगे अरदास करनी शुरू कर दित्ती, परमात्मा अगे हथ बन्नने शुरू कर दिते ते पता लग्या कि गोल्डी गागोवाल दी लत्त दा जोरदार जराका पै गया ते लत्त टुट गई। खिडारी मैदान दे विच उत्थे ही ढह ढेरी हो गया। पाला जलालपुरिया भी किते ना किते अपने आप नूं इस गल दा गुनाहगार मनदा होया परमात्मा अगे अरदास करन लग्या, मत्था टेकण लग्या। पर किते ना किते हालात इस तरह दे सी खेड दौरान, क्योंकि असी पहला भी बहुत बार देखिया कि खिडारी जां तां नशियां दा शिकार हुंदे आ जां गोलियां दा शिकार हो जांदे आ। जिस दौरान पिछले दिनी असी सब ने देखिया कि कबड्डी खिडारी नूं जिस तरीके नाल गोलियां मारियां गईयां, संदीप नंगल अंबियां साडे तो दूर हो गया ते उस तो बाद सट्टां भी एक इसे तरह की स्थिति रखदियां कि कबड्डी खिडारियां वास्ते बहुत मंदभागियां साबित हो सकदियां ते इसे तरीके नाल आस्ट्रेलिया दियां 34ਵੀਆਂ सिख खेडां जो कि कॉफ हार्बर दे विच हो रही सन, इस दौरान गोल्डी गागोवाल नूं गंभीर सੱਟ ਦਾ ਜਿਹੜਾ सामना करना पिया। उस तो बाद एंबूलेंस बुलाई गई, सेहत कर्मी बुलाए गए ते इस खिडारी नूं मुढ़ली सहायता देण तो बाद हस्पताल लई रवाना कर दिता गया। पूरे मैदान दे विच सन्नाटा छा गया। एक बार जिहड़ा ग्राउंड चीकां नाल ते कबड्डी कबड्डी नाल गूंज रहा सी, उस ग्राउंड दे विच पूरी तरह नाल शांति छा गई, चुप छा गई ते इस खिडारी लई दर्शकों के नाल नाल सारे ही कबड्डी खिडारी परमात्मा अगे अरदास कर रहे सन। लगभग सारे ही खिडारियां दियां अखां नम नज़र आ रही सी। नाल नाल जे दर्शकों की गल करिए तां दर्शक भी एक सदमे दे विच जाप रहे सन। लगातार कमेंटेटरां वल्लों ये बेनती की जा रही सी कि इस खिडारी की मदद की जाए, इस खिडारी की सहायता की जाए। पंजाबियों का सदका इस गल तो दिखदा कि इस मैदान विच खड़े खड़े ही लगभग 40,600 के करीब जिहड़ा डॉलर है उस खिडारी वास्ते, गोल्डी गागोवाल वास्ते पंजाबियों ने अपनी खुल दिली दिखाउंदियां होइयां
ਉਸ ਦੀ ਝੋਲੀ ਪਾ ਦਿੱਤਾ, ਉਸ ਦੀ ਮਦਦ ਲਈ ਖੜਿਆ ਖੜਿਆ ਹੀ ਦੇ ਦਿੱਤਾ। ਸੋ ਇਹ ਕਬੱਡੀ ਦੇ ਉਹ ਪਲ ਸੀ ਜਿਸ ਪਲ ਪੂਰਾ ਗਰਾਊਂਡ ਜਿਸ ਸਮੇਂ ਚੀਕਾਂ ਨਾਲ ਗੂੰਜ ਰਿਹਾ ਸੀ, ਕਬੱਡੀ ਕਬੱਡੀ ਕਰ ਰਿਹਾ ਸੀ, ਤਾਂ ਇਸ ਖਿਡਾਰੀ ਦੇ ਫਾਈਨਲ ਮੈਚ ਦੇ ਵਿੱਚ ਜਦੋਂ ਕਿ ਕੁਝ ਕੁ ਸਮਾਂ ਹੀ ਬਾਕੀ ਸੀ ਇਸ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਦਾ ਵਾਪਰ ਜਾਣਾ ਕਬੱਡੀ ਵਾਸਤੇ, ਕਬੱਡੀ ਖਿਡਾਰੀ ਵਾਸਤੇ ਤੇ ਉਹਨਾਂ ਦਰਸ਼ਕਾਂ ਵਾਸਤੇ ਜਿਹੜੇ ਦਰਸ਼ਕ ਮੈਦਾਨ ਦੇ ਵਿੱਚ ਕਬੱਡੀ ਦਾ ਆਨੰਦ ਲੈਣ ਲਈ ਪਹੁੰਚੇ ਸਨ, ਜਿਹੜੇ ਦਰਸ਼ਕ ਕਬੱਡੀ ਨੂੰ ਦੇਖਣ ਵਾਸਤੇ ਪਹੁੰਚੇ ਸਨ, ਉਹਨਾਂ ਵਾਸਤੇ ਇੱਕ ਬੜੀ ਵੱਡੀ ਘਟਨਾ ਹੋ ਨਿਬੜਿਆ। ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ 34ਵੀਆਂ ਸਿੱਖ ਖੇਡਾਂ ਆਸਟ੍ਰੇਲੀਆ ਦੇ ਵਿੱਚ ਚੱਲ ਰਹੀਆਂ ਨੇ ਤੇ ਇਸ ਦੌਰਾਨ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰ ਗਈ। ਇਸ ਘਟਨਾ ਦੇ ਵਿੱਚ ਇੱਕ ਕਬੱਡੀ ਖਿਡਾਰੀ ਜਿਸ ਦਾ ਨਾਮ ਗੋਲਡੀ ਗਾਗੋਵਾਲ ਦੱਸਿਆ ਜਾ ਰਿਹਾ, ਉਸ ਦੀ ਲੱਤ ਟੁੱਟ ਗਈ ਹੈ। ਖੇਡ ਬੜੇ ਹੀ ਰੋਮਾਂਚਕ ਦੌਰ ਦੇ ਵਿੱਚ ਚੱਲ ਰਹੀ ਸੀ। ਫਾਈਨਲ ਮੁਕਾਬਲਾ ਕਬੱਡੀ ਦਾ ਚੱਲ ਰਿਹਾ ਸੀ ਤਾਂ ਇਸ ਮੁਕਾਬਲੇ ਦੌਰਾਨ ਗੋਲਡੀ ਗਾਗੋਵਾਲ ਆਪਣੀ ਰੇਡ ਪਾ ਰਿਹਾ ਸੀ। ਫਾਈਨਲ ਮੁਕਾਬਲੇ ਦੀ ਰੇਡ ਪਾਈ ਜਾ ਰਹੀ ਸੀ। ਪਾਲਾ ਜਲਾਲਪੁਰੀਆ ਜਿਹੜਾ ਕਿ ਬਹੁਤ ਵਧੀਆ ਖਿਡਾਰੀ ਆ, ਉਸ ਦੇ ਵੱਲੋਂ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਇਸ ਦੌਰਾਨ ਦੋਨੇ ਖਿਡਾਰੀ ਆਪਸ ਦੇ ਵਿੱਚ ਜੱਦੋ ਜਹਿਦ ਕਰਦੇ ਨਜ਼ਰ ਆ ਰਹੇ ਸੀ ਤਾਂ ਇਸ ਦੌਰਾਨ ਮੈਦਾਨ ਦੇ ਵਿੱਚ ਇੱਕ ਜ਼ੋਰਦਾਰ ਖੜਾਕ ਹੋਇਆ ਤੇ ਜਿਹੜਾ ਕਿ ਪਾਲੇ ਵਿੱਚ ਖੜੇ ਸਾਰੇ ਖਿਡਾਰੀਆਂ ਨੂੰ ਸੁਣਿਆ ਤੇ ਸਾਰੇ ਖਿਡਾਰੀਆਂ ਨੇ ਉਸ ਪਰਮਾਤਮਾ ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ, ਪਰਮਾਤਮਾ ਅੱਗੇ ਹੱਥ ਬੰਨਣੇ ਸ਼ੁਰੂ ਕਰ ਦਿੱਤੇ ਤੇ ਪਤਾ ਲੱਗਿਆ ਕਿ ਗੋਲਡੀ ਗਾਗੋਵਾਲ ਦੀ ਲੱਤ ਦਾ ਜ਼ੋਰਦਾਰ ਜਰਾਕਾ ਪੈ ਗਿਆ ਤੇ ਲੱਤ ਟੁੱਟ ਗਈ। ਖਿਡਾਰੀ ਮੈਦਾਨ ਦੇ ਵਿੱਚ ਉੱਥੇ ਹੀ ਢਹਿ ਢੇਰੀ ਹੋ ਗਿਆ। ਪਾਲਾ ਜਲਾਲਪੁਰੀਆ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਸ ਗੱਲ ਦਾ ਗੁਨਾਹਗਾਰ ਮੰਨਦਾ ਹੋਇਆ ਪਰਮਾਤਮਾ ਅੱਗੇ ਅਰਦਾਸ ਕਰਨ ਲੱਗਿਆ, ਮੱਥਾ ਟੇਕਣ ਲੱਗਿਆ। ਪਰ ਕਿਤੇ ਨਾ ਕਿਤੇ ਹਾਲਾਤ ਇਸ ਤਰ੍ਹਾਂ ਦੇ ਸੀ ਖੇਡ ਦੌਰਾਨ, ਕਿਉਂਕਿ ਅਸੀਂ ਪਹਿਲਾਂ ਵੀ ਬਹੁਤ ਵਾਰ ਦੇਖਿਆ ਕਿ ਖਿਡਾਰੀ ਜਾਂ ਤਾਂ ਨਸ਼ਿਆਂ ਦਾ ਸ਼ਿਕਾਰ ਹੁੰਦੇ ਆ ਜਾਂ ਗੋਲੀਆਂ ਦਾ ਸ਼ਿਕਾਰ ਹੋ ਜਾਂਦੇ ਆ। ਜਿਸ ਦੌਰਾਨ ਪਿਛਲੇ ਦਿਨੀ ਅਸੀਂ ਸਭ ਨੇ ਦੇਖਿਆ ਕਿ ਕਬੱਡੀ ਖਿਡਾਰੀ ਨੂੰ ਜਿਸ ਤਰੀਕੇ ਨਾਲ ਗੋਲੀਆਂ ਮਾਰੀਆਂ ਗਈਆਂ, ਸੰਦੀਪ ਨੰਗਲ ਅੰਬੀਆਂ ਸਾਡੇ ਤੋਂ ਦੂਰ ਹੋ ਗਿਆ ਤੇ ਉਸ ਤੋਂ ਬਾਅਦ ਸੱਟਾਂ ਵੀ ਇੱਕ ਇਸੇ ਤਰ੍ਹਾਂ ਦੀ ਸਥਿਤੀ ਰੱਖਦੀਆਂ ਕਿ ਕਬੱਡੀ ਖਿਡਾਰੀਆਂ ਵਾਸਤੇ ਬਹੁਤ ਮੰਦਭਾਗੀਆਂ ਸਾਬਤ ਹੋ ਸਕਦੀਆਂ ਤੇ ਇਸੇ ਤਰੀਕੇ ਨਾਲ ਆਸਟ੍ਰੇਲੀਆ ਦੀਆਂ 34ਵੀਆਂ ਸਿੱਖ ਖੇਡਾਂ ਜੋ ਕਿ ਕੌਫ ਹਾਰਬਰ ਦੇ ਵਿੱਚ ਹੋ ਰਹੀਆਂ ਸਨ, ਇਸ ਦੌਰਾਨ ਗੋਲਡੀ ਗਾਗੋਵਾਲ ਨੂੰ ਗੰਭੀਰ ਸੱਟ ਦਾ ਜਿਹੜਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾਈ ਗਈ, ਸਿਹਤ ਕਰਮੀ ਬੁਲਾਏ ਗਏ ਤੇ ਇਸ ਖਿਡਾਰੀ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਹਸਪਤਾਲ ਲਈ ਰਵਾਨਾ ਕਰ ਦਿੱਤਾ ਗਿਆ। ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਗਿਆ। ਇੱਕ ਵਾਰ ਜਿਹੜਾ ਗਰਾਊਂਡ ਚੀਕਾਂ ਨਾਲ ਤੇ ਕਬੱਡੀ ਕਬੱਡੀ ਨਾਲ ਗੂੰਜ ਰਿਹਾ ਸੀ, ਉਸ ਗਰਾਊਂਡ ਦੇ ਵਿੱਚ ਪੂਰੀ ਤਰ੍ਹਾਂ ਨਾਲ ਸ਼ਾਂਤੀ ਛਾ ਗਈ, ਚੁੱਪ ਛਾ ਗਈ ਤੇ ਇਸ ਖਿਡਾਰੀ ਲਈ ਦਰਸ਼ਕਾਂ ਦੇ ਨਾਲ ਨਾਲ ਸਾਰੇ ਹੀ ਕਬੱਡੀ ਖਿਡਾਰੀ ਪਰਮਾਤਮਾ ਅੱਗੇ ਅਰਦਾਸ ਕਰ ਰਹੇ ਸਨ। ਲਗਭਗ ਸਾਰੇ ਹੀ ਖਿਡਾਰੀਆਂ ਦੀਆਂ ਅੱਖਾਂ ਨਮ ਨਜ਼ਰ ਆ ਰਹੀਆਂ ਸੀ। ਨਾਲ ਜੇ ਦਰਸ਼ਕਾਂ ਦੀ ਗੱਲ ਕਰੀਏ ਤਾਂ ਦਰਸ਼ਕ ਵੀ ਇੱਕ ਸਦਮੇ ਦੇ ਵਿੱਚ ਜਾਪ ਰਹੇ ਸਨ। ਲਗਾਤਾਰ ਕਮੈਂਟੇਟਰਾਂ ਵੱਲੋਂ ਇਹ ਬੇਨਤੀ ਕੀਤੀ ਜਾ ਰਹੀ ਸੀ ਕਿ ਇਸ ਖਿਡਾਰੀ ਦੀ ਮਦਦ ਕੀਤੀ ਜਾਵੇ, ਇਸ ਖਿਡਾਰੀ ਦੀ ਸਹਾਇਤਾ ਕੀਤੀ ਜਾਵੇ। ਪੰਜਾਬੀਆਂ ਦਾ ਸਦਕਾ ਇਸ ਗੱਲ ਤੋਂ ਦਿਖਦਾ ਕਿ ਇਸ ਮੈਦਾਨ ਵਿੱਚ ਖੜੇ ਖੜੇ ਹੀ ਲਗਭਗ 40,600 ਦੇ ਕਰੀਬ ਜਿਹੜਾ ਡਾਲਰ ਹੈ ਉਸ ਖਿਡਾਰੀ ਵਾਸਤੇ, ਗੋਲਡੀ ਗਾਗੋਵਾਲ ਵਾਸਤੇ ਪੰਜਾਬੀਆਂ ਨੇ ਆਪਣੀ ਖੁੱਲ੍ਹ ਦਿਲੀ ਦਿਖਾਉਂਦਿਆਂ ਹੋਇਆਂ ਉਸ ਦੀ ਝੋਲੀ ਪਾ ਦਿੱਤਾ, ਉਸ ਦੀ ਮਦਦ ਲਈ ਖੜਿਆ ਖੜਿਆ ਹੀ ਦੇ ਦਿੱਤਾ। ਸੋ ਇਹ ਕਬੱਡੀ ਦੇ ਉਹ ਪਲ ਸੀ ਜਿਸ ਪਲ ਪੂਰਾ ਗਰਾਊਂਡ ਜਿਸ ਸਮੇਂ ਚੀਕਾਂ ਨਾਲ ਗੂੰਜ ਰਿਹਾ ਸੀ, ਕਬੱਡੀ ਕਬੱਡੀ ਕਰ ਰਿਹਾ ਸੀ, ਤਾਂ
इस खिडारी दे फाइनल मैच दे विच जदों कि कुछ क समा ही बाकी सी इस तरह की घटना का वापर जाना कबड्डी वास्ते, कबड्डी खिडारी वास्ते ते उन्हां दर्शकों वास्ते जिहड़े दर्शक मैदान दे विच कबड्डी का आनंद लैण लई पहुंचे सन, जिहड़े दर्शक कबड्डी नूं देखण वास्ते पहुंचे सन, उन्हां वास्ते एक बड़ी वड्डी घटना हो निबड़िया। जिवें कि असीं सारे ही जानते हैं कि 34ਵੀਆਂ सिख खेडां आस्ट्रेलिया दे विच चल रही ने ते इस दौरान एक बड़ी ही मंदभागी घटना वापर गई। इस घटना दे विच एक कबड्डी खिडारी जिसका नाम गोल्डी गागोवाल दस्सिया जा रहा, उस दी लत्त टुट गई है। खेड बड़े ही रोमांचक दौर दे विच चल रही सी। फाइनल मुकाबला कबड्डी का चल रहा सी तां इस मुकाबले दौरान गोल्डी गागोवाल अपनी रेड पा रहा सी। फाइनल मुकाबले की रेड पाई जा रही सी। पाला जलालपुरिया जिहड़ा कि बहुत वधिया खिलाड़ी आ, उस दे वल्लों जफ्फा लाउण दी कोशिश की जा रही सी तां इस दौरान दोने खिडारी आपस दे विच जद्दोजहद करदे नज़र आ रहे सी। तां इस दौरान मैदान दे विच एक जोरदार खड़ाक होया ते जिहड़ा कि पाले विच खड़े सारे खिडारियां नूं सुनिया ते सारे खिडारियां ने उस परमात्मा अगे अरदास करनी शुरू कर दित्ती, परमात्मा अगे हथ बन्नने शुरू कर दिते ते पता लग्या कि गोल्डी गागोवाल दी लत्त दा जोरदार जराका पै गया ते लत्त टुट गई। खिडारी मैदान दे विच उत्थे ही ढह ढेरी हो गया। पाला जलालपुरिया भी किते ना किते अपने आप नूं इस गल दा गुनाहगार मनदा होया परमात्मा अगे अरदास करन लग्या, मत्था टेकण लग्या। पर किते ना किते हालात इस तरह दे सी खेड दौरान, क्योंकि असीं पहलां भी बहुत वार देखिया कि खिडारी जां तां नशिਆਂ ਦਾ शिकार हुंदे आ जां गोलियां ਦਾ शिकार हो जाते हैं। जिस दौरान पिछले दिनी असीं सब ने देखा कि कबड्डी खिडारी नूं जिस तरीके नाल गोलियां मारियां गईयां, संदीप नंगल अंबियां साडे तो दूर हो गया ते उस तो बाद सट्टां भी एक इसे तरह की स्थिति रखदियां कि कबड्डी खिडारियां वास्ते बहुत मंदभागियां साबित हो सकदियां। ते इसे तरीके नाल आस्ट्रेलिया दियां 34ਵੀਆਂ सिख खेडां जो कि कॉफ हार्बर दे विच हो रही सन, इस दौरान गोल्डी गागोवाल नूं गंभीर सੱਟ ਦਾ ਜਿਹੜਾ सामना करना पिया। उस तो बाद एंबूलेंस बुलाई गई, सेहत कर्मी बुलाए गए ते इस खिडारी नूं मुढ़ली सहायता देण तो बाद हस्पताल लई रवाना कर दिता गया। पूरे मैदान दे विच सन्नाटा छा गया। एक बार जिहड़ा ग्राउंड चीकां नाल ते कबड्डी कबड्डी नाल गूंज रहा सी, उस ग्राउंड दे विच पूरी तरह नाल शांति छा गई, चुप छा गई ते इस खिडारी लई दर्शकों के नाल नाल सारे ही कबड्डी खिडारी परमात्मा अगे अरदास कर रहे सन। लगभग सारे ही खिडारियां दियां अखां नम नज़र आ रही सी। नाल जे दर्शकों की गल करिए तां दर्शक भी एक सदमे दे विच जा रहे सन। लगातार कमेंटेटरां वल्लों ये बेनती की जा रही सी कि इस खिडारी की मदद की जाए, इस खिडारी की सहायता की जाए। पंजाबियों का सदका इस गल तो दिखता है कि इस मैदान विच खड़े खड़े ही लगभग 40,600 के करीब जिहड़ा डॉलर है उस खिडारी वास्ते, गोल्डी गागोवाल वास्ते पंजाबियों ने अपनी खुल दिली दिखाउंदियां होइयां उसकी झोली पा दिता, उसकी मदद लई खड़िया खड़िया ही दे दिता। सो ये कबड्डी दे वो पल सी जिस पल पूरा ग्राउंड जिस समय चीकां नाल गूंज रहा सी, कबड्डी कबड्डी कर रहा सी, तां इस खिडारी दे फाइनल मैच दे विच जदों कि कुछ क समा ही बाकी सी इस तरह की घटना का वापर जाना कबड्डी वास्ते, कबड्डी खिडारी वास्ते ते उन्हां दर्शकों वास्ते
ਜਿਹੜੇ ਦਰਸ਼ਕ ਮੈਦਾਨ ਦੇ ਵਿੱਚ ਕਬੱਡੀ ਦਾ ਆਨੰਦ ਲੈਣ ਲਈ ਪਹੁੰਚੇ ਸਨ, ਜਿਹੜੇ ਦਰਸ਼ਕ ਕਬੱਡੀ ਨੂੰ ਦੇਖਣ ਵਾਸਤੇ ਪਹੁੰਚੇ ਸਨ, ਉਹਨਾਂ ਵਾਸਤੇ ਇੱਕ ਬੜੀ ਵੱਡੀ ਘਟਨਾ ਹੋ ਨਿਬੜਿਆ। ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ 34ਵੀਆਂ ਸਿੱਖ ਖੇਡਾਂ ਆਸਟ੍ਰੇਲੀਆ ਦੇ ਵਿੱਚ ਚੱਲ ਰਹੀਆਂ ਨੇ ਤੇ ਇਸ ਦੌਰਾਨ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰ ਗਈ। ਇਸ ਘਟਨਾ ਦੇ ਵਿੱਚ ਇੱਕ ਕਬੱਡੀ ਖਿਡਾਰੀ ਜਿਸ ਦਾ ਨਾਮ ਗੋਲਡੀ ਗਾਗੋਵਾਲ ਦੱਸਿਆ ਜਾ ਰਿਹਾ, ਉਸ ਦੀ ਲੱਤ ਟੁੱਟ ਗਈ ਹੈ। ਖੇਡ ਬੜੇ ਹੀ ਰੋਮਾਂਚਕ ਦੌਰ ਦੇ ਵਿੱਚ ਚੱਲ ਰਹੀ ਸੀ। ਫਾਈਨਲ ਮੁਕਾਬਲਾ ਕਬੱਡੀ ਦਾ ਚੱਲ ਰਿਹਾ ਸੀ ਤਾਂ ਇਸ ਮੁਕਾਬਲੇ ਦੌਰਾਨ ਗੋਲਡੀ ਗਾਗੋਵਾਲ ਆਪਣੀ ਰੇਡ ਪਾ ਰਿਹਾ ਸੀ। ਫਾਈਨਲ ਮੁਕਾਬਲੇ ਦੀ ਰੇਡ ਪਾਈ ਜਾ ਰਹੀ ਸੀ। ਪਾਲਾ ਜਲਾਲਪੁਰੀਆ ਜਿਹੜਾ ਕਿ ਬਹੁਤ ਵਧੀਆ ਖਿਡਾਰੀ ਆ, ਉਸ ਦੇ ਵੱਲੋਂ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਇਸ ਦੌਰਾਨ ਦੋਨੇ ਖਿਡਾਰੀ ਆਪਸ ਦੇ ਵਿੱਚ ਜੱਦੋ ਜਹਿਦ ਕਰਦੇ ਨਜ਼ਰ ਆ ਰਹੇ ਸੀ ਤਾਂ ਇਸ ਦੌਰਾਨ ਮੈਦਾਨ ਦੇ ਵਿੱਚ ਇੱਕ ਜ਼ੋਰਦਾਰ ਖੜਾਕ ਹੋਇਆ ਤੇ ਜਿਹੜਾ ਕਿ ਪਾਲੇ ਵਿੱਚ ਖੜੇ ਸਾਰੇ ਖਿਡਾਰੀਆਂ ਨੂੰ ਸੁਣਿਆ ਤੇ ਸਾਰੇ ਖਿਡਾਰੀਆਂ ਨੇ ਉਸ ਪਰਮਾਤਮਾ ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ। ਪਰਮਾਤਮਾ ਅੱਗੇ ਹੱਥ ਬੰਨਣੇ ਸ਼ੁਰੂ ਕਰ ਦਿੱਤੇ ਤੇ ਪਤਾ ਲੱਗਿਆ ਕਿ ਗੋਲਡੀ ਗਾਗੋਵਾਲ ਦੀ ਲੱਤ ਦਾ ਜ਼ੋਰਦਾਰ ਜਰਾਕਾ ਪੈ ਗਿਆ ਤੇ ਲੱਤ ਟੁੱਟ ਗਈ। ਖਿਡਾਰੀ ਮੈਦਾਨ ਦੇ ਵਿੱਚ ਉੱਥੇ ਹੀ ਢਹਿ ਢੇਰੀ ਹੋ ਗਿਆ। ਪਾਲਾ ਜਲਾਲਪੁਰੀਆ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਸ ਗੱਲ ਦਾ ਗੁਨਾਹਗਾਰ ਮੰਨਦਾ ਹੋਇਆ ਪਰਮਾਤਮਾ ਅੱਗੇ ਅਰਦਾਸ ਕਰਨ ਲੱਗਿਆ, ਮੱਥਾ ਟੇਕਣ ਲੱਗਿਆ। ਪਰ ਕਿਤੇ ਨਾ ਕਿਤੇ ਹਾਲਾਤ ਇਸ ਤਰ੍ਹਾਂ ਦੇ ਸੀ ਖੇਡ ਦੌਰਾਨ, ਕਿਉਂਕਿ ਅਸੀਂ ਪਹਿਲਾਂ ਵੀ ਬਹੁਤ ਵਾਰ ਦੇਖਿਆ ਕਿ ਖਿਡਾਰੀ ਜਾਂ ਤਾਂ ਨਸ਼ਿਆਂ ਦਾ ਸ਼ਿਕਾਰ ਹੁੰਦੇ ਆ ਜਾਂ ਗੋਲੀਆਂ ਦਾ ਸ਼ਿਕਾਰ ਹੋ ਜਾਂਦੇ ਆ। ਜਿਸ ਦੌਰਾਨ ਪਿਛਲੇ ਦਿਨੀ ਅਸੀਂ ਸਭ ਨੇ ਦੇਖਿਆ ਕਿ ਕਬੱਡੀ ਖਿਡਾਰੀ ਨੂੰ ਜਿਸ ਤਰੀਕੇ ਨਾਲ ਗੋਲੀਆਂ ਮਾਰੀਆਂ ਗਈਆਂ, ਸੰਦੀਪ ਨੰਗਲ ਅੰਬੀਆਂ ਸਾਡੇ ਤੋਂ ਦੂਰ ਹੋ ਗਿਆ ਤੇ ਉਸ ਤੋਂ ਬਾਅਦ ਸੱਟਾਂ ਵੀ ਇੱਕ ਇਸੇ ਤਰ੍ਹਾਂ ਦੀ ਸਥਿਤੀ ਰੱਖਦੀਆਂ ਕਿ ਕਬੱਡੀ ਖਿਡਾਰੀਆਂ ਵਾਸਤੇ ਬਹੁਤ ਮੰਦਭਾਗੀਆਂ ਸਾਬਤ ਹੋ ਸਕਦੀਆਂ। ਤੇ ਇਸੇ ਤਰੀਕੇ ਨਾਲ ਆਸਟ੍ਰੇਲੀਆ ਦੀਆਂ 34ਵੀਆਂ ਸਿੱਖ ਖੇਡਾਂ ਜੋ ਕਿ ਕੌਫ ਹਾਰਬਰ ਦੇ ਵਿੱਚ ਹੋ ਰਹੀਆਂ ਸਨ, ਇਸ ਦੌਰਾਨ ਗੋਲਡੀ ਗਾਗੋਵਾਲ ਨੂੰ ਗੰਭੀਰ ਸੱਟ ਦਾ ਜਿਹੜਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾਈ ਗਈ, ਸਿਹਤ ਕਰਮੀ ਬੁਲਾਏ ਗਏ ਤੇ ਇਸ ਖਿਡਾਰੀ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਹਸਪਤਾਲ ਲਈ ਰਵਾਨਾ ਕਰ ਦਿੱਤਾ ਗਿਆ। ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਗਿਆ। ਇੱਕ ਵਾਰ ਜਿਹੜਾ ਗਰਾਊਂਡ ਚੀਕਾਂ ਨਾਲ ਤੇ ਕਬੱਡੀ ਕਬੱਡੀ ਨਾਲ ਗੂੰਜ ਰਿਹਾ ਸੀ, ਉਸ ਗਰਾਊਂਡ ਦੇ ਵਿੱਚ ਪੂਰੀ ਤਰ੍ਹਾਂ ਨਾਲ ਸ਼ਾਂਤੀ ਛਾ ਗਈ, ਚੁੱਪ ਛਾ ਗਈ ਤੇ ਇਸ ਖਿਡਾਰੀ ਲਈ ਦਰਸ਼ਕਾਂ ਦੇ ਨਾਲ ਸਾਰੇ ਹੀ ਕਬੱਡੀ ਖਿਡਾਰੀ ਪਰਮਾਤਮਾ ਅੱਗੇ ਅਰਦਾਸ ਕਰ ਰਹੇ ਸਨ। ਲਗਭਗ ਸਾਰੇ ਹੀ ਖਿਡਾਰੀਆਂ ਦੀਆਂ ਅੱਖਾਂ ਨਮ ਨਜ਼ਰ ਆ ਰਹੀਆਂ ਸੀ। ਨਾਲ ਜੇ ਦਰਸ਼ਕਾਂ ਦੀ ਗੱਲ ਕਰੀਏ ਤਾਂ ਦਰਸ਼ਕ ਵੀ ਇੱਕ ਸਦਮੇ ਦੇ ਵਿੱਚ ਜਾਪ ਰਹੇ ਸਨ। ਲਗਾਤਾਰ ਕਮੈਂਟੇਟਰਾਂ ਵੱਲੋਂ ਇਹ ਬੇਨਤੀ ਕੀਤੀ ਜਾ ਰਹੀ ਸੀ ਕਿ ਇਸ ਖਿਡਾਰੀ ਦੀ ਮਦਦ ਕੀਤੀ ਜਾਵੇ, ਇਸ ਖਿਡਾਰੀ ਦੀ ਸਹਾਇਤਾ ਕੀਤੀ ਜਾਵੇ। ਪੰਜਾਬੀਆਂ ਦਾ ਸਦਕਾ ਇਸ ਗੱਲ ਤੋਂ ਦਿਖਦਾ ਕਿ ਇਸ ਮੈਦਾਨ ਵਿੱਚ ਖੜੇ ਹੀ ਲਗਭਗ 40,600 ਦੇ ਕਰੀਬ ਜਿਹੜਾ ਡਾਲਰ ਹੈ ਉਸ ਖਿਡਾਰੀ ਵਾਸਤੇ, ਗੋਲਡੀ ਗਾਗੋਵਾਲ ਵਾਸਤੇ ਪੰਜਾਬੀਆਂ ਨੇ ਆਪਣੀ ਖੁੱਲ੍ਹਦਿਲੀ ਦਿਖਾਉਂਦਿਆਂ ਹੋਇਆਂ ਉਸ ਦੀ ਝੋਲੀ ਪਾ ਦਿੱਤਾ, ਉਸ ਦੀ ਮਦਦ ਲਈ ਖੜਿਆ ਹੀ ਦੇ ਦਿੱਤਾ। ਸੋ ਇਹ ਕਬੱਡੀ ਦੇ ਉਹ ਪਲ ਸੀ ਜਿਸ ਪਲ ਪੂਰਾ ਗਰਾਊਂਡ ਜਿਸ ਸਮੇਂ ਚੀਕਾਂ ਨਾਲ ਗੂੰਜ ਰਿਹਾ ਸੀ, ਕਬੱਡੀ ਕਰ ਰਿਹਾ ਸੀ, ਤਾਂ ਇਸ ਖਿਡਾਰੀ ਦੇ ਫਾਈਨਲ ਮੈਚ ਦੇ ਵਿੱਚ ਜਦੋਂ ਕਿ ਕੁਝ ਕੁ ਸਮਾਂ ਹੀ ਬਾਕੀ ਸੀ ਇਸ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਦਾ ਵਾਪਰ ਜਾਣਾ ਕਬੱਡੀ ਵਾਸਤੇ, ਕਬੱਡੀ ਖਿਡਾਰੀ ਵਾਸਤੇ ਤੇ ਉਹਨਾਂ ਦਰਸ਼ਕਾਂ ਵਾਸਤੇ ਜਿਹੜੇ ਦਰਸ਼ਕ ਮੈਦਾਨ ਦੇ ਵਿੱਚ ਕਬੱਡੀ ਦਾ ਆਨੰਦ ਲੈਣ ਲਈ ਪਹੁੰਚੇ ਸਨ, ਜਿਹੜੇ ਦਰਸ਼ਕ ਕਬੱਡੀ ਨੂੰ ਦੇਖਣ ਵਾਸਤੇ ਪਹੁੰਚੇ ਸਨ, ਉਹਨਾਂ ਵਾਸਤੇ ਇੱਕ ਬੜੀ ਵੱਡੀ ਘਟਨਾ ਹੋ ਨਿਬੜਿਆ।
ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ 34ਵੀਆਂ ਸਿੱਖ ਖੇਡਾਂ ਆਸਟ੍ਰੇਲੀਆ ਦੇ ਵਿੱਚ ਚੱਲ ਰਹੀਆਂ ਨੇ ਤੇ ਇਸ ਦੌਰਾਨ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰ ਗਈ। ਇਸ ਘਟਨਾ ਦੇ ਵਿੱਚ ਇੱਕ ਕਬੱਡੀ ਖਿਡਾਰੀ ਜਿਸ ਦਾ ਨਾਮ ਗੋਲਡੀ ਗਾਗੋਵਾਲ ਦੱਸਿਆ ਜਾ ਰਿਹਾ, ਉਸ ਦੀ ਲੱਤ ਟੁੱਟ ਗਈ ਹੈ। ਖੇਡ ਬੜੇ ਹੀ ਰੋਮਾਂਚਕ ਦੌਰ ਦੇ ਵਿੱਚ ਚੱਲ ਰਹੀ ਸੀ। ਫਾਈਨਲ ਮੁਕਾਬਲਾ ਕਬੱਡੀ ਦਾ ਚੱਲ ਰਿਹਾ ਸੀ ਤਾਂ ਇਸ ਮੁਕਾਬਲੇ ਦੌਰਾਨ ਗੋਲਡੀ ਗਾਗੋਵਾਲ ਆਪਣੀ ਰੇਡ ਪਾ ਰਿਹਾ ਸੀ। ਫਾਈਨਲ ਮੁਕਾਬਲੇ ਦੀ ਰੇਡ ਪਾਈ ਜਾ ਰਹੀ ਸੀ। ਪਾਲਾ ਜਲਾਲਪੁਰੀਆ ਜਿਹੜਾ ਕਿ ਬਹੁਤ ਵਧੀਆ ਖਿਡਾਰੀ ਆ, ਉਸ ਦੇ ਵੱਲੋਂ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਇਸ ਦੌਰਾਨ ਦੋਨੇ ਖਿਡਾਰੀ ਆਪਸ ਦੇ ਵਿੱਚ ਜੱਦੋ ਜਹਿਦ ਕਰਦੇ ਨਜ਼ਰ ਆ ਰਹੇ ਸੀ ਤਾਂ ਇਸ ਦੌਰਾਨ ਮੈਦਾਨ ਦੇ ਵਿੱਚ ਇੱਕ ਜ਼ੋਰਦਾਰ ਖੜਾਕ ਹੋਇਆ ਤੇ ਜਿਹੜਾ ਕਿ ਪਾਲੇ ਵਿੱਚ ਖੜੇ ਸਾਰੇ ਖਿਡਾਰੀਆਂ ਨੂੰ ਸੁਣਿਆ ਤੇ ਸਾਰੇ ਖਿਡਾਰੀਆਂ ਨੇ ਉਸ ਪਰਮਾਤਮਾ ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ। ਪਰਮਾਤਮਾ ਅੱਗੇ ਹੱਥ ਬੰਨਣੇ ਸ਼ੁਰੂ ਕਰ ਦਿੱਤੇ ਤੇ ਪਤਾ ਲੱਗਿਆ ਕਿ ਗੋਲਡੀ ਗਾਗੋਵਾਲ ਦੀ ਲੱਤ ਦਾ ਜ਼ੋਰਦਾਰ ਜਰਾਕਾ ਪੈ ਗਿਆ ਤੇ ਲੱਤ ਟੁੱਟ ਗਈ। ਖਿਡਾਰੀ ਮੈਦਾਨ ਦੇ ਵਿੱਚ ਉੱਥੇ ਹੀ ਢਹਿ ਢੇਰੀ ਹੋ ਗਿਆ। ਪਾਲਾ ਜਲਾਲਪੁਰੀਆ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਸ ਗੱਲ ਦਾ ਗੁਨਾਹਗਾਰ ਮੰਨਦਾ ਹੋਇਆ ਪਰਮਾਤਮਾ ਅੱਗੇ ਅਰਦਾਸ ਕਰਨ ਲੱਗਿਆ, ਮੱਥਾ ਟੇਕਣ ਲੱਗਿਆ। ਪਰ ਕਿਤੇ ਨਾ ਕਿਤੇ ਹਾਲਾਤ ਇਸ ਤਰ੍ਹਾਂ ਦੇ ਸੀ ਖੇਡ ਦੌਰਾਨ, ਕਿਉਂਕਿ ਅਸੀਂ ਪਹਿਲਾਂ ਵੀ ਬਹੁਤ ਵਾਰ ਦੇਖਿਆ ਕਿ ਖਿਡਾਰੀ ਜਾਂ ਤਾਂ ਨਸ਼ਿਆਂ ਦਾ ਸ਼ਿਕਾਰ ਹੁੰਦੇ ਆ ਜਾਂ ਗੋਲੀਆਂ ਦਾ ਸ਼ਿਕਾਰ ਹੋ ਜਾਂਦੇ ਆ। ਜਿਸ ਦੌਰਾਨ ਪਿਛਲੇ ਦਿਨੀ ਅਸੀਂ ਸਭ ਨੇ ਦੇਖਿਆ ਕਿ ਕਬੱਡੀ ਖਿਡਾਰੀ ਨੂੰ ਜਿਸ ਤਰੀਕੇ ਨਾਲ ਗੋਲੀਆਂ ਮਾਰੀਆਂ ਗਈਆਂ, ਸੰਦੀਪ ਨੰਗਲ ਅੰਬੀਆਂ ਸਾਡੇ ਤੋਂ ਦੂਰ ਹੋ ਗਿਆ ਤੇ ਉਸ ਤੋਂ ਬਾਅਦ ਸੱਟਾਂ ਵੀ ਇੱਕ ਇਸੇ ਤਰ੍ਹਾਂ ਦੀ ਸਥਿਤੀ ਰੱਖਦੀਆਂ ਕਿ ਕਬੱਡੀ ਖਿਡਾਰੀਆਂ ਵਾਸਤੇ ਬਹੁਤ ਮੰਦਭਾਗੀਆਂ ਸਾਬਤ ਹੋ ਸਕਦੀਆਂ। ਤੇ ਇਸੇ ਤਰੀਕੇ ਨਾਲ ਆਸਟ੍ਰੇਲੀਆ ਦੀਆਂ 34ਵੀਆਂ ਸਿੱਖ ਖੇਡਾਂ ਜੋ ਕਿ ਕੌਫ ਹਾਰਬਰ ਦੇ ਵਿੱਚ ਹੋ ਰਹੀਆਂ ਸਨ, ਇਸ ਦੌਰਾਨ ਗੋਲਡੀ ਗਾਗੋਵਾਲ ਨੂੰ ਗੰਭੀਰ ਸੱਟ ਦਾ ਜਿਹੜਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾਈ ਗਈ, ਸਿਹਤ ਕਰਮੀ ਬੁਲਾਏ ਗਏ ਤੇ ਇਸ ਖਿਡਾਰੀ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਹਸਪਤਾਲ ਲਈ ਰਵਾਨਾ ਕਰ ਦਿੱਤਾ ਗਿਆ। ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਗਿਆ। ਇੱਕ ਵਾਰ ਜਿਹੜਾ ਗਰਾਊਂਡ ਚੀਕਾਂ ਨਾਲ ਤੇ ਕਬੱਡੀ ਕਬੱਡੀ ਨਾਲ ਗੂੰਜ ਰਿਹਾ ਸੀ, ਉਸ ਗਰਾਊਂਡ ਦੇ ਵਿੱਚ ਪੂਰੀ ਤਰ੍ਹਾਂ ਨਾਲ ਸ਼ਾਂਤੀ ਛਾ ਗਈ, ਚੁੱਪ ਛਾ ਗਈ ਤੇ ਇਸ ਖਿਡਾਰੀ ਲਈ ਦਰਸ਼ਕਾਂ ਦੇ ਨਾਲ ਨਾਲ ਸਾਰੇ ਹੀ ਕਬੱਡੀ ਖਿਡਾਰੀ ਪਰਮਾਤਮਾ ਅੱਗੇ ਅਰਦਾਸ ਕਰ ਰਹੇ ਸਨ। ਲਗਭਗ ਸਾਰੇ ਹੀ ਖਿਡਾਰੀਆਂ ਦੀਆਂ ਅੱਖਾਂ ਨਮ ਨਜ਼ਰ ਆ ਰਹੀਆਂ ਸੀ। ਨਾਲ ਜੇ ਦਰਸ਼ਕਾਂ ਦੀ ਗੱਲ ਕਰੀਏ ਤਾਂ ਦਰਸ਼ਕ ਵੀ ਇੱਕ ਸਦਮੇ ਦੇ ਵਿੱਚ ਜਾਪ ਰਹੇ ਸਨ। ਲਗਾਤਾਰ ਕਮੈਂਟੇਟਰਾਂ ਵੱਲੋਂ ਇਹ ਬੇਨਤੀ ਕੀਤੀ ਜਾ ਰਹੀ ਸੀ ਕਿ ਇਸ ਖਿਡਾਰੀ ਦੀ ਮਦਦ ਕੀਤੀ ਜਾਵੇ, ਇਸ ਖਿਡਾਰੀ ਦੀ ਸਹਾਇਤਾ ਕੀਤੀ ਜਾਵੇ। ਪੰਜਾਬੀਆਂ ਦਾ ਸਦਕਾ ਇਸ ਗੱਲ ਤੋਂ ਦਿਖਦਾ ਕਿ ਇਸ ਮੈਦਾਨ ਵਿੱਚ ਖੜੇ ਖੜੇ ਹੀ ਲਗਭਗ 40,600 ਦੇ ਕਰੀਬ ਜਿਹੜਾ ਡਾਲਰ ਹੈ ਉਸ ਖਿਡਾਰੀ ਵਾਸਤੇ, ਗੋਲਡੀ ਗਾਗੋਵਾਲ ਵਾਸਤੇ ਪੰਜਾਬੀਆਂ ਨੇ ਆਪਣੀ ਖੁੱਲ੍ਹਦਿਲੀ ਦਿਖਾਉਂਦਿਆਂ ਹੋਇਆਂ ਉਸ ਦੀ ਝੋਲੀ ਪਾ ਦਿੱਤਾ, ਉਸ ਦੀ ਮਦਦ ਲਈ ਖੜਿਆ ਹੀ ਦੇ ਦਿੱਤਾ। ਸੋ ਇਹ ਕਬੱਡੀ ਦੇ ਉਹ ਪਲ ਸੀ ਜਿਸ ਪਲ ਪੂਰਾ ਗਰਾਊਂਡ ਜਿਸ ਸਮੇਂ ਚੀਕਾਂ ਨਾਲ ਗੂੰਜ ਰਿਹਾ ਸੀ, ਕਬੱਡੀ ਕਬੱਡੀ ਕਰ ਰਿਹਾ ਸੀ, ਤਾਂ ਇਸ ਖਿਡਾਰੀ ਦੇ ਫਾਈਨਲ ਮੈਚ ਦੇ ਵਿੱਚ ਜਦੋਂ ਕਿ ਕੁਝ ਕੁ ਸਮਾਂ ਹੀ ਬਾਕੀ ਸੀ, ਇਸ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਦਾ ਵਾਪਰ ਜਾਣਾ ਕਬੱਡੀ ਵਾਸਤੇ, ਕਬੱਡੀ ਖਿਡਾਰੀ ਵਾਸਤੇ ਤੇ ਉਹਨਾਂ ਦਰਸ਼ਕਾਂ ਵਾਸਤੇ ਜਿਹੜੇ ਦਰਸ਼ਕ ਮੈਦਾਨ ਦੇ ਵਿੱਚ ਕਬੱਡੀ ਦਾ ਆਨੰਦ ਲੈਣ ਲਈ ਪਹੁੰਚੇ ਸਨ, ਜਿਹੜੇ ਦਰਸ਼ਕ ਕਬੱਡੀ ਨੂੰ ਦੇਖਣ ਵਾਸਤੇ ਪਹੁੰਚੇ ਸਨ, ਉਹਨਾਂ ਵਾਸਤੇ ਇੱਕ ਬੜੀ ਵੱਡੀ ਘਟਨਾ ਹੋ ਨਿਬੜਿਆ। ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ 34ਵੀਆਂ ਸਿੱਖ ਖੇਡਾਂ ਆਸਟ੍ਰੇਲੀਆ ਦੇ ਵਿੱਚ ਚੱਲ ਰਹੀਆਂ ਨੇ ਤੇ ਇਸ ਦੌਰਾਨ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰ ਗਈ। ਇਸ ਘਟਨਾ ਦੇ ਵਿੱਚ ਇੱਕ ਕਬੱਡੀ ਖਿਡਾਰੀ
ਜਿਸ ਦਾ ਨਾਮ ਗੋਲਡੀ ਗਾਗੋਵਾਲ ਦੱਸਿਆ ਜਾ ਰਿਹਾ, ਉਸ ਦੀ ਲੱਤ ਟੁੱਟ ਗਈ ਹੈ। ਖੇਡ ਬੜੇ ਹੀ ਰੋਮਾਂਚਕ ਦੌਰ ਦੇ ਵਿੱਚ ਚੱਲ ਰਹੀ ਸੀ। ਫਾਈਨਲ ਮੁਕਾਬਲਾ ਕਬੱਡੀ ਦਾ ਚੱਲ ਰਿਹਾ ਸੀ ਤਾਂ ਇਸ ਮੁਕਾਬਲੇ ਦੌਰਾਨ ਗੋਲਡੀ ਗਾਗੋਵਾਲ ਆਪਣੀ ਰੇਡ ਪਾ ਰਿਹਾ ਸੀ। ਫਾਈਨਲ ਮੁਕਾਬਲੇ ਦੀ ਰੇਡ ਪਾਈ ਜਾ ਰਹੀ ਸੀ। ਪਾਲਾ ਜਲਾਲਪੁਰੀਆ ਜਿਹੜਾ ਕਿ ਬਹੁਤ ਵਧੀਆ ਖਿਡਾਰੀ ਆ, ਉਸ ਦੇ ਵੱਲੋਂ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਇਸ ਦੌਰਾਨ ਦੋਨੇ ਖਿਡਾਰੀ ਆਪਸ ਦੇ ਵਿੱਚ ਜੱਦੋ ਜਹਿਦ ਕਰਦੇ ਨਜ਼ਰ ਆ ਰਹੇ ਸੀ ਤਾਂ ਇਸ ਦੌਰਾਨ ਮੈਦਾਨ ਦੇ ਵਿੱਚ ਇੱਕ ਜ਼ੋਰਦਾਰ ਖੜਾਕ ਹੋਇਆ ਤੇ ਜਿਹੜਾ ਕਿ ਪਾਲੇ ਵਿੱਚ ਖੜੇ ਸਾਰੇ ਖਿਡਾਰੀਆਂ ਨੂੰ ਸੁਣਿਆ ਤੇ ਸਾਰੇ ਖਿਡਾਰੀਆਂ ਨੇ ਉਸ ਪਰਮਾਤਮਾ ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ। ਪਰਮਾਤਮਾ ਅੱਗੇ ਹੱਥ ਬੰਨਣੇ ਸ਼ੁਰੂ ਕਰ ਦਿੱਤੇ ਤੇ ਪਤਾ ਲੱਗਿਆ ਕਿ ਗੋਲਡੀ ਗਾਗੋਵਾਲ ਦੀ ਲੱਤ ਦਾ ਜ਼ੋਰਦਾਰ ਜਰਾਕਾ ਪੈ ਗਿਆ ਤੇ ਲੱਤ ਟੁੱਟ ਗਈ। ਖਿਡਾਰੀ ਮੈਦਾਨ ਦੇ ਵਿੱਚ ਉੱਥੇ ਹੀ ਢਹਿ ਢੇਰੀ ਹੋ ਗਿਆ। ਪਾਲਾ ਜਲਾਲਪੁਰੀਆ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਸ ਗੱਲ ਦਾ ਗੁਨਾਹਗਾਰ ਮੰਨਦਾ ਹੋਇਆ ਪਰਮਾਤਮਾ ਅੱਗੇ ਅਰਦਾਸ ਕਰਨ ਲੱਗਿਆ, ਮੱਥਾ ਟੇਕਣ ਲੱਗਿਆ। ਪਰ ਕਿਤੇ ਨਾ ਕਿਤੇ ਹਾਲਾਤ ਇਸ ਤਰ੍ਹਾਂ ਦੇ ਸੀ ਖੇਡ ਦੌਰਾਨ, ਕਿਉਂਕਿ ਅਸੀਂ ਪਹਿਲਾਂ ਵੀ ਬਹੁਤ ਵਾਰ ਦੇਖਿਆ ਕਿ ਖਿਡਾਰੀ ਜਾਂ ਤਾਂ ਨਸ਼ਿਆਂ ਦਾ ਸ਼ਿਕਾਰ ਹੁੰਦੇ ਆ ਜਾਂ ਗੋਲੀਆਂ ਦਾ ਸ਼ਿਕਾਰ ਹੋ ਜਾਂਦੇ ਆ। ਜਿਸ ਦੌਰਾਨ ਪਿਛਲੇ ਦਿਨੀ ਅਸੀਂ ਸਭ ਨੇ ਦੇਖਿਆ ਕਿ ਕਬੱਡੀ ਖਿਡਾਰੀ ਨੂੰ ਜਿਸ ਤਰੀਕੇ ਨਾਲ ਗੋਲੀਆਂ ਮਾਰੀਆਂ ਗਈਆਂ, ਸੰਦੀਪ ਨੰਗਲ ਅੰਬੀਆਂ ਸਾਡੇ ਤੋਂ ਦੂਰ ਹੋ ਗਿਆ ਤੇ ਉਸ ਤੋਂ ਬਾਅਦ ਸੱਟਾਂ ਵੀ ਇੱਕ ਇਸੇ ਤਰ੍ਹਾਂ ਦੀ ਸਥਿਤੀ ਰੱਖਦੀਆਂ ਕਿ ਕਬੱਡੀ ਖਿਡਾਰੀਆਂ ਵਾਸਤੇ ਬਹੁਤ ਮੰਦਭਾਗੀਆਂ ਸਾਬਤ ਹੋ ਸਕਦੀਆਂ। ਤੇ ਇਸੇ ਤਰੀਕੇ ਨਾਲ ਆਸਟ੍ਰੇਲੀਆ ਦੀਆਂ 34ਵੀਆਂ ਸਿੱਖ ਖੇਡਾਂ ਜੋ ਕਿ ਕੌਫ ਹਾਰਬਰ ਦੇ ਵਿੱਚ ਹੋ ਰਹੀਆਂ ਸਨ, ਇਸ ਦੌਰਾਨ ਗੋਲਡੀ ਗਾਗੋਵਾਲ ਨੂੰ ਗੰਭੀਰ ਸੱਟ ਦਾ ਜਿਹੜਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾਈ ਗਈ, ਸਿਹਤ ਕਰਮੀ ਬੁਲਾਏ ਗਏ ਤੇ ਇਸ ਖਿਡਾਰੀ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਹਸਪਤਾਲ ਲਈ ਰਵਾਨਾ ਕਰ ਦਿੱਤਾ ਗਿਆ। ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਗਿਆ। ਇੱਕ ਵਾਰ ਜਿਹੜਾ ਗਰਾਊਂਡ ਚੀਕਾਂ ਨਾਲ ਤੇ ਕਬੱਡੀ ਕਬੱਡੀ ਨਾਲ ਗੂੰਜ ਰਿਹਾ ਸੀ, ਉਸ ਗਰਾਊਂਡ ਦੇ ਵਿੱਚ ਪੂਰੀ ਤਰ੍ਹਾਂ ਨਾਲ ਸ਼ਾਂਤੀ ਛਾ ਗਈ, ਚੁੱਪ ਛਾ ਗਈ ਤੇ ਇਸ ਖਿਡਾਰੀ ਲਈ ਦਰਸ਼ਕਾਂ ਦੇ ਨਾਲ ਨਾਲ ਸਾਰੇ ਹੀ ਕਬੱਡੀ ਖਿਡਾਰੀ ਪਰਮਾਤਮਾ ਅੱਗੇ ਅਰਦਾਸ ਕਰ ਰਹੇ ਸਨ। ਲਗਭਗ ਸਾਰੇ ਹੀ ਖਿਡਾਰੀਆਂ ਦੀਆਂ ਅੱਖਾਂ ਨਮ ਨਜ਼ਰ ਆ ਰਹੀਆਂ ਸੀ। ਨਾਲ ਜੇ ਦਰਸ਼ਕਾਂ ਦੀ ਗੱਲ ਕਰੀਏ ਤਾਂ ਦਰਸ਼ਕ ਵੀ ਇੱਕ ਸਦਮੇ ਦੇ ਵਿੱਚ ਜਾਪ ਰਹੇ ਸਨ। ਲਗਾਤਾਰ ਕਮੈਂਟੇਟਰਾਂ ਵੱਲੋਂ ਇਹ ਬੇਨਤੀ ਕੀਤੀ ਜਾ ਰਹੀ ਸੀ ਕਿ ਇਸ ਖਿਡਾਰੀ ਦੀ ਮਦਦ ਕੀਤੀ ਜਾਵੇ, ਇਸ ਖਿਡਾਰੀ ਦੀ ਸਹਾਇਤਾ ਕੀਤੀ ਜਾਵੇ। ਪੰਜਾਬੀਆਂ ਦਾ ਸਦਕਾ ਇਸ ਗੱਲ ਤੋਂ ਦਿਖਦਾ ਕਿ ਇਸ ਮੈਦਾਨ ਵਿੱਚ ਖੜੇ ਖੜੇ ਹੀ ਲਗਭਗ 40,600 ਦੇ ਕਰੀਬ ਜਿਹੜਾ ਡਾਲਰ ਹੈ ਉਸ ਖਿਡਾਰੀ ਵਾਸਤੇ, ਗੋਲਡੀ ਗਾਗੋਵਾਲ ਵਾਸਤੇ ਪੰਜਾਬੀਆਂ ਨੇ ਆਪਣੀ ਖੁੱਲ੍ਹਦਿਲੀ ਦਿਖਾਉਂਦਿਆਂ ਹੋਇਆਂ ਉਸ ਦੀ ਝੋਲੀ ਪਾ ਦਿੱਤਾ, ਉਸ ਦੀ ਮਦਦ ਲਈ ਖੜਿਆ ਹੀ ਦੇ ਦਿੱਤਾ। ਸੋ ਇਹ ਕਬੱਡੀ ਦੇ ਉਹ ਪਲ ਸੀ ਜਿਸ ਪਲ ਪੂਰਾ ਗਰਾਊਂਡ ਜਿਸ ਸਮੇਂ ਚੀਕਾਂ ਨਾਲ ਗੂੰਜ ਰਿਹਾ ਸੀ, ਕਬੱਡੀ ਕਬੱਡੀ ਕਰ ਰਿਹਾ ਸੀ, ਤਾਂ ਇਸ ਖਿਡਾਰੀ ਦੇ ਫਾਈਨਲ ਮੈਚ ਦੇ ਵਿੱਚ ਜਦੋਂ ਕਿ ਕੁਝ ਕੁ ਸਮਾਂ ਹੀ ਬਾਕੀ ਸੀ ਇਸ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਦਾ ਵਾਪਰ ਜਾਣਾ ਕਬੱਡੀ ਵਾਸਤੇ, ਕਬੱਡੀ ਖਿਡਾਰੀ ਵਾਸਤੇ ਤੇ ਉਹਨਾਂ ਦਰਸ਼ਕਾਂ ਵਾਸਤੇ ਜਿਹੜੇ ਦਰਸ਼ਕ ਮੈਦਾਨ ਦੇ ਵਿੱਚ ਕਬੱਡੀ ਦਾ ਆਨੰਦ ਲੈਣ ਲਈ ਪਹੁੰਚੇ ਸਨ, ਜਿਹੜੇ ਦਰਸ਼ਕ ਕਬੱਡੀ ਨੂੰ ਦੇਖਣ ਵਾਸਤੇ ਪਹੁੰਚੇ ਸਨ, ਉਹਨਾਂ ਵਾਸਤੇ ਇੱਕ ਬੜੀ ਵੱਡੀ ਘਟਨਾ ਹੋ ਨਿਬੜਿਆ। ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ 34ਵੀਆਂ ਸਿੱਖ ਖੇਡਾਂ ਆਸਟ੍ਰੇਲੀਆ ਦੇ ਵਿੱਚ ਚੱਲ ਰਹੀਆਂ ਨੇ ਤੇ ਇਸ ਦੌਰਾਨ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰ ਗਈ। ਇਸ ਘਟਨਾ ਦੇ ਵਿੱਚ ਇੱਕ ਕਬੱਡੀ ਖਿਡਾਰੀ ਜਿਸ ਦਾ ਨਾਮ ਗੋਲਡੀ ਗਾਗੋਵਾਲ ਦੱਸਿਆ ਜਾ ਰਿਹਾ, ਉਸ ਦੀ ਲੱਤ ਟੁੱਟ ਗਈ ਹੈ। ਖੇਡ ਬੜੇ ਹੀ ਰੋਮਾਂਚਕ ਦੌਰ ਦੇ ਵਿੱਚ ਚੱਲ ਰਹੀ ਸੀ। ਫਾਈਨਲ ਮੁਕਾਬਲਾ ਕਬੱਡੀ ਦਾ ਚੱਲ ਰਿਹਾ ਸੀ ਤਾਂ ਇਸ ਮੁਕਾਬਲੇ ਦੌਰਾਨ
ਗੋਲਡੀ ਗਾਗੋਵਾਲ ਆਪਣੀ ਰੇਡ ਪਾ ਰਿਹਾ ਸੀ। ਫਾਈਨਲ ਮੁਕਾਬਲੇ ਦੀ ਰੇਡ ਪਾਈ ਜਾ ਰਹੀ ਸੀ। ਪਾਲਾ ਜਲਾਲਪੁਰੀਆ ਜਿਹੜਾ ਕਿ ਬਹੁਤ ਵਧੀਆ ਖਿਡਾਰੀ ਆ, ਉਸ ਦੇ ਵੱਲੋਂ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਤਾਂ ਇਸ ਦੌਰਾਨ ਦੋਨੇ ਖਿਡਾਰੀ ਆਪਸ ਦੇ ਵਿੱਚ ਜੱਦੋ ਜਹਿਦ ਕਰਦੇ ਨਜ਼ਰ ਆ ਰਹੇ ਸੀ। ਤਾਂ ਇਸ ਦੌਰਾਨ ਮੈਦਾਨ ਦੇ ਵਿੱਚ ਇੱਕ ਜ਼ੋਰਦਾਰ ਖੜਾਕ ਹੋਇਆ ਤੇ ਜਿਹੜਾ ਕਿ ਪਾਲੇ ਵਿੱਚ ਖੜੇ ਸਾਰੇ ਖਿਡਾਰੀਆਂ ਨੂੰ ਸੁਣਿਆ ਤੇ ਸਾਰੇ ਖਿਡਾਰੀਆਂ ਨੇ ਉਸ ਪਰਮਾਤਮਾ ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ। ਪਰਮਾਤਮਾ ਅੱਗੇ ਹੱਥ ਬੰਨਣੇ ਸ਼ੁਰੂ ਕਰ ਦਿੱਤੇ ਤੇ ਪਤਾ ਲੱਗਿਆ ਕਿ ਗੋਲਡੀ ਗਾਗੋਵਾਲ ਦੀ ਲੱਤ ਦਾ ਜ਼ੋਰਦਾਰ ਜਰਾਕਾ ਪੈ ਗਿਆ ਤੇ ਲੱਤ ਟੁੱਟ ਗਈ। ਖਿਡਾਰੀ ਮੈਦਾਨ ਦੇ ਵਿੱਚ ਉੱਥੇ ਹੀ ਢਹਿ ਢੇਰੀ ਹੋ ਗਿਆ। ਪਾਲਾ ਜਲਾਲਪੁਰੀਆ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਸ ਗੱਲ ਦਾ ਗੁਨਾਹਗਾਰ ਮੰਨਦਾ ਹੋਇਆ ਪਰਮਾਤਮਾ ਅੱਗੇ ਅਰਦਾਸ ਕਰਨ ਲੱਗਿਆ, ਮੱਥਾ ਟੇਕਣ ਲੱਗਿਆ। ਪਰ ਕਿਤੇ ਨਾ ਕਿਤੇ ਹਾਲਾਤ ਇਸ ਤਰ੍ਹਾਂ ਦੇ ਸੀ ਖੇਡ ਦੌਰਾਨ, ਕਿਉਂਕਿ ਅਸੀਂ ਪਹਿਲਾਂ ਵੀ ਬਹੁਤ ਵਾਰ ਦੇਖਿਆ ਕਿ ਖਿਡਾਰੀ ਜਾਂ ਤਾਂ ਨਸ਼ਿਆਂ ਦਾ ਸ਼ਿਕਾਰ ਹੁੰਦੇ ਆ ਜਾਂ ਗੋਲੀਆਂ ਦਾ ਸ਼ਿਕਾਰ ਹੋ ਜਾਂਦੇ ਆ। ਜਿਸ ਦੌਰਾਨ ਪਿਛਲੇ ਦਿਨੀ ਅਸੀਂ ਸਭ ਨੇ ਦੇਖਿਆ ਕਿ ਕਬੱਡੀ ਖਿਡਾਰੀ ਨੂੰ ਜਿਸ ਤਰੀਕੇ ਨਾਲ ਗੋਲੀਆਂ ਮਾਰੀਆਂ ਗਈਆਂ, ਸੰਦੀਪ ਨੰਗਲ ਅੰਬੀਆਂ ਸਾਡੇ ਤੋਂ ਦੂਰ ਹੋ ਗਿਆ ਤੇ ਉਸ ਤੋਂ ਬਾਅਦ ਸੱਟਾਂ ਵੀ ਇੱਕ ਇਸੇ ਤਰ੍ਹਾਂ ਦੀ ਸਥਿਤੀ ਰੱਖਦੀਆਂ ਕਿ ਕਬੱਡੀ ਖਿਡਾਰੀਆਂ ਵਾਸਤੇ ਬਹੁਤ ਮੰਦਭਾਗੀਆਂ ਸਾਬਤ ਹੋ ਸਕਦੀਆਂ। ਤੇ ਇਸੇ ਤਰੀਕੇ ਨਾਲ ਆਸਟ੍ਰੇਲੀਆ ਦੀਆਂ 34ਵੀਆਂ ਸਿੱਖ ਖੇਡਾਂ ਜੋ ਕਿ ਕੌਫ ਹਾਰਬਰ ਦੇ ਵਿੱਚ ਹੋ ਰਹੀਆਂ ਸਨ, ਇਸ ਦੌਰਾਨ ਗੋਲਡੀ ਗਾਗੋਵਾਲ ਨੂੰ ਗੰਭੀਰ ਸੱਟ ਦਾ ਜਿਹੜਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾਈ ਗਈ, ਸਿਹਤ ਕਰਮੀ ਬੁਲਾਏ ਗਏ ਤੇ ਇਸ ਖਿਡਾਰੀ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਹਸਪਤਾਲ ਲਈ ਰਵਾਨਾ ਕਰ ਦਿੱਤਾ ਗਿਆ। ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਗਿਆ। ਇੱਕ ਵਾਰ ਜਿਹੜਾ ਗਰਾਊਂਡ ਚੀਕਾਂ ਨਾਲ ਤੇ ਕਬੱਡੀ ਕਬੱਡੀ ਨਾਲ ਗੂੰਜ ਰਿਹਾ ਸੀ, ਉਸ ਗਰਾਊਂਡ ਦੇ ਵਿੱਚ ਪੂਰੀ ਤਰ੍ਹਾਂ ਨਾਲ ਸ਼ਾਂਤੀ ਛਾ ਗਈ, ਚੁੱਪ ਛਾ ਗਈ ਤੇ ਇਸ ਖਿਡਾਰੀ ਲਈ ਦਰਸ਼ਕਾਂ ਦੇ ਨਾਲ ਨਾਲ ਸਾਰੇ ਹੀ ਕਬੱਡੀ ਖਿਡਾਰੀ ਪਰਮਾਤਮਾ ਅੱਗੇ ਅਰਦਾਸ ਕਰ ਰਹੇ ਸਨ। ਲਗਭਗ ਸਾਰੇ ਹੀ ਖਿਡਾਰੀਆਂ ਦੀਆਂ ਅੱਖਾਂ ਨਮ ਨਜ਼ਰ ਆ ਰਹੀਆਂ ਸੀ। ਨਾਲ ਜੇ ਦਰਸ਼ਕਾਂ ਦੀ ਗੱਲ ਕਰੀਏ ਤਾਂ ਦਰਸ਼ਕ ਵੀ ਇੱਕ ਸਦਮੇ ਦੇ ਵਿੱਚ ਜਾਪ ਰਹੇ ਸਨ। ਲਗਾਤਾਰ ਕਮੈਂਟੇਟਰਾਂ ਵੱਲੋਂ ਇਹ ਬੇਨਤੀ ਕੀਤੀ ਜਾ ਰਹੀ ਸੀ ਕਿ ਇਸ ਖਿਡਾਰੀ ਦੀ ਮਦਦ ਕੀਤੀ ਜਾਵੇ, ਇਸ ਖਿਡਾਰੀ ਦੀ ਸਹਾਇਤਾ ਕੀਤੀ ਜਾਵੇ। ਪੰਜਾਬੀਆਂ ਦਾ ਸਦਕਾ ਇਸ ਗੱਲ ਤੋਂ ਦਿਖਦਾ ਕਿ ਇਸ ਮੈਦਾਨ ਵਿੱਚ ਖੜੇ ਖੜੇ ਹੀ ਲਗਭਗ 40,600 ਦੇ ਕਰੀਬ ਜਿਹੜਾ ਡਾਲਰ ਹੈ ਉਸ ਖਿਡਾਰੀ ਵਾਸਤੇ, ਗੋਲਡੀ ਗਾਗੋਵਾਲ ਵਾਸਤੇ ਪੰਜਾਬੀਆਂ ਨੇ ਆਪਣੀ ਖੁੱਲ੍ਹਦਿਲੀ ਦਿਖਾਉਂਦਿਆਂ ਹੋਇਆਂ ਉਸ ਦੀ ਝੋਲੀ ਪਾ ਦਿੱਤਾ, ਉਸ ਦੀ ਮਦਦ ਲਈ ਖੜਿਆ ਹੀ ਦੇ ਦਿੱਤਾ। ਸੋ ਇਹ ਕਬੱਡੀ ਦੇ ਉਹ ਪਲ ਸੀ ਜਿਸ ਪਲ ਪੂਰਾ ਗਰਾਊਂਡ ਜਿਸ ਸਮੇਂ ਚੀਕਾਂ ਨਾਲ ਗੂੰਜ ਰਿਹਾ ਸੀ, ਕਬੱਡੀ ਕਬੱਡੀ ਕਰ ਰਿਹਾ ਸੀ, ਤਾਂ ਇਸ ਖਿਡਾਰੀ ਦੇ ਫਾਈਨਲ ਮੈਚ ਦੇ ਵਿੱਚ ਜਦੋਂ ਕਿ ਕੁਝ ਕੁ ਸਮਾਂ ਹੀ ਬਾਕੀ ਸੀ ਇਸ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਦਾ ਵਾਪਰ ਜਾਣਾ ਕਬੱਡੀ ਵਾਸਤੇ, ਕਬੱਡੀ ਖਿਡਾਰੀ ਵਾਸਤੇ ਤੇ ਉਹਨਾਂ ਦਰਸ਼ਕਾਂ ਵਾਸਤੇ ਜਿਹੜੇ ਦਰਸ਼ਕ ਮੈਦਾਨ ਦੇ ਵਿੱਚ ਕਬੱਡੀ ਦਾ ਆਨੰਦ ਲੈਣ ਲਈ ਪਹੁੰਚੇ ਸਨ, ਜਿਹੜੇ ਦਰਸ਼ਕ ਕਬੱਡੀ ਨੂੰ ਦੇਖਣ ਵਾਸਤੇ ਪਹੁੰਚੇ ਸਨ, ਉਹਨਾਂ ਵਾਸਤੇ ਇੱਕ ਬੜੀ ਵੱਡੀ ਘਟਨਾ ਹੋ ਨਿਬੜਿਆ। ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ 34ਵੀਆਂ ਸਿੱਖ ਖੇਡਾਂ ਆਸਟ੍ਰੇਲੀਆ ਦੇ ਵਿੱਚ ਚੱਲ ਰਹੀਆਂ ਨੇ ਤੇ ਇਸ ਦੌਰਾਨ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰ ਗਈ। ਇਸ ਘਟਨਾ ਦੇ ਵਿੱਚ ਇੱਕ ਕਬੱਡੀ ਖਿਡਾਰੀ ਜਿਸ ਦਾ ਨਾਮ ਗੋਲਡੀ ਗਾਗੋਵਾਲ ਦੱਸਿਆ ਜਾ ਰਿਹਾ, ਉਸ ਦੀ ਲੱਤ ਟੁੱਟ ਗਈ ਹੈ। ਖੇਡ ਬੜੇ ਹੀ ਰੋਮਾਂਚਕ ਦੌਰ ਦੇ ਵਿੱਚ ਚੱਲ ਰਹੀ ਸੀ। ਫਾਈਨਲ ਮੁਕਾਬਲਾ ਕਬੱਡੀ ਦਾ ਚੱਲ ਰਿਹਾ ਸੀ ਤਾਂ ਇਸ ਮੁਕਾਬਲੇ ਦੌਰਾਨ ਗੋਲਡੀ ਗਾਗੋਵਾਲ ਆਪਣੀ ਰੇਡ ਪਾ ਰਿਹਾ ਸੀ। ਫਾਈਨਲ ਮੁਕਾਬਲੇ ਦੀ ਰੇਡ ਪਾਈ ਜਾ ਰਹੀ ਸੀ। ਪਾਲਾ ਜਲਾਲਪੁਰੀਆ ਜਿਹੜਾ ਕਿ ਬਹੁਤ ਵਧੀਆ ਖਿਡਾਰੀ ਆ, ਉਸ ਦੇ ਵੱਲੋਂ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਇਸ ਦੌਰਾਨ
ਦੋਨੇ ਖਿਡਾਰੀ ਆਪਸ ਦੇ ਵਿੱਚ ਜੱਦੋ ਜਹਿਦ ਕਰਦੇ ਨਜ਼ਰ ਆ ਰਹੇ ਸੀ ਤਾਂ ਇਸ ਦੌਰਾਨ ਮੈਦਾਨ ਦੇ ਵਿੱਚ ਇੱਕ ਜ਼ੋਰਦਾਰ ਖੜਾਕ ਹੋਇਆ ਤੇ ਜਿਹੜਾ ਕਿ ਪਾਲੇ ਵਿੱਚ ਖੜੇ ਸਾਰੇ ਖਿਡਾਰੀਆਂ ਨੂੰ ਸੁਣਿਆ ਤੇ ਸਾਰੇ ਖਿਡਾਰੀਆਂ ਨੇ ਉਸ ਪਰਮਾਤਮਾ ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ। ਪਰਮਾਤਮਾ ਅੱਗੇ ਹੱਥ ਬੰਨਣੇ ਸ਼ੁਰੂ ਕਰ ਦਿੱਤੇ ਤੇ ਪਤਾ ਲੱਗਿਆ ਕਿ ਗੋਲਡੀ ਗਾਗੋਵਾਲ ਦੀ ਲੱਤ ਦਾ ਜ਼ੋਰਦਾਰ ਜਰਾਕਾ ਪੈ ਗਿਆ ਤੇ ਲੱਤ ਟੁੱਟ ਗਈ। ਖਿਡਾਰੀ ਮੈਦਾਨ ਦੇ ਵਿੱਚ ਉੱਥੇ ਹੀ ਢਹਿ ਢੇਰੀ ਹੋ ਗਿਆ। ਪਾਲਾ ਜਲਾਲਪੁਰੀਆ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਸ ਗੱਲ ਦਾ ਗੁਨਾਹਗਾਰ ਮੰਨਦਾ ਹੋਇਆ ਪਰਮਾਤਮਾ ਅੱਗੇ ਅਰਦਾਸ ਕਰਨ ਲੱਗਿਆ, ਮੱਥਾ ਟੇਕਣ ਲੱਗਿਆ। ਪਰ ਕਿਤੇ ਨਾ ਕਿਤੇ ਹਾਲਾਤ ਇਸ ਤਰ੍ਹਾਂ ਦੇ ਸੀ ਖੇਡ ਦੌਰਾਨ, ਕਿਉਂਕਿ ਅਸੀਂ ਪਹਿਲਾਂ ਵੀ ਬਹੁਤ ਵਾਰ ਦੇਖਿਆ ਕਿ ਖਿਡਾਰੀ ਜਾਂ ਤਾਂ ਨਸ਼ਿਆਂ ਦਾ ਸ਼ਿਕਾਰ ਹੁੰਦੇ ਆ ਜਾਂ ਗੋਲੀਆਂ ਦਾ ਸ਼ਿਕਾਰ ਹੋ ਜਾਂਦੇ ਆ। ਜਿਸ ਦੌਰਾਨ ਪਿਛਲੇ ਦਿਨੀ ਅਸੀਂ ਸਭ ਨੇ ਦੇਖਿਆ ਕਿ ਕਬੱਡੀ ਖਿਡਾਰੀ ਨੂੰ ਜਿਸ ਤਰੀਕੇ ਨਾਲ ਗੋਲੀਆਂ ਮਾਰੀਆਂ ਗਈਆਂ, ਸੰਦੀਪ ਨੰਗਲ ਅੰਬੀਆਂ ਸਾਡੇ ਤੋਂ ਦੂਰ ਹੋ ਗਿਆ ਤੇ ਉਸ ਤੋਂ ਬਾਅਦ ਸੱਟਾਂ ਵੀ ਇੱਕ ਇਸੇ ਤਰ੍ਹਾਂ ਦੀ ਸਥਿਤੀ ਰੱਖਦੀਆਂ ਕਿ ਕਬੱਡੀ ਖਿਡਾਰੀਆਂ ਵਾਸਤੇ ਬਹੁਤ ਮੰਦਭਾਗੀਆਂ ਸਾਬਤ ਹੋ ਸਕਦੀਆਂ। ਤੇ ਇਸੇ ਤਰੀਕੇ ਨਾਲ ਆਸਟ੍ਰੇਲੀਆ ਦੀਆਂ 34ਵੀਆਂ ਸਿੱਖ ਖੇਡਾਂ ਜੋ ਕਿ ਕੌਫ ਹਾਰਬਰ ਦੇ ਵਿੱਚ ਹੋ ਰਹੀਆਂ ਸਨ, ਇਸ ਦੌਰਾਨ ਗੋਲਡੀ ਗਾਗੋਵਾਲ ਨੂੰ ਗੰਭੀਰ ਸੱਟ ਦਾ ਜਿਹੜਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾਈ ਗਈ, ਸਿਹਤ ਕਰਮੀ ਬੁਲਾਏ ਗਏ ਤੇ ਇਸ ਖਿਡਾਰੀ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਹਸਪਤਾਲ ਲਈ ਰਵਾਨਾ ਕਰ ਦਿੱਤਾ ਗਿਆ। ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਗਿਆ। ਇੱਕ ਵਾਰ ਜਿਹੜਾ ਗਰਾਊਂਡ ਚੀਕਾਂ ਨਾਲ ਤੇ ਕਬੱਡੀ ਕਬੱਡੀ ਨਾਲ ਗੂੰਜ ਰਿਹਾ ਸੀ, ਉਸ ਗਰਾਊਂਡ ਦੇ ਵਿੱਚ ਪੂਰੀ ਤਰ੍ਹਾਂ ਨਾਲ ਸ਼ਾਂਤੀ ਛਾ ਗਈ, ਚੁੱਪ ਛਾ ਗਈ ਤੇ ਇਸ ਖਿਡਾਰੀ ਲਈ ਦਰਸ਼ਕਾਂ ਦੇ ਨਾਲ ਨਾਲ ਸਾਰੇ ਹੀ ਕਬੱਡੀ ਖਿਡਾਰੀ ਪਰਮਾਤਮਾ ਅੱਗੇ ਅਰਦਾਸ ਕਰ ਰਹੇ ਸਨ। ਲਗਭਗ ਸਾਰੇ ਹੀ ਖਿਡਾਰੀਆਂ ਦੀਆਂ ਅੱਖਾਂ ਨਮ ਨਜ਼ਰ ਆ ਰਹੀਆਂ ਸੀ। ਨਾਲ ਜੇ ਦਰਸ਼ਕਾਂ ਦੀ ਗੱਲ ਕਰੀਏ ਤਾਂ ਦਰਸ਼ਕ ਵੀ ਇੱਕ ਸਦਮੇ ਦੇ ਵਿੱਚ ਜਾਪ ਰਹੇ ਸਨ। ਲਗਾਤਾਰ ਕਮੈਂਟੇਟਰਾਂ ਵੱਲੋਂ ਇਹ ਬੇਨਤੀ ਕੀਤੀ ਜਾ ਰਹੀ ਸੀ ਕਿ ਇਸ ਖਿਡਾਰੀ ਦੀ ਮਦਦ ਕੀਤੀ ਜਾਵੇ, ਇਸ ਖਿਡਾਰੀ ਦੀ ਸਹਾਇਤਾ ਕੀਤੀ ਜਾਵੇ। ਪੰਜਾਬੀਆਂ ਦਾ ਸਦਕਾ ਇਸ ਗੱਲ ਤੋਂ ਦਿਖਦਾ ਕਿ ਇਸ ਮੈਦਾਨ ਵਿੱਚ ਖੜੇ ਖੜੇ ਹੀ ਲਗਭਗ 40,600 ਦੇ ਕਰੀਬ ਜਿਹੜਾ ਡਾਲਰ ਹੈ ਉਸ ਖਿਡਾਰੀ ਵਾਸਤੇ, ਗੋਲਡੀ ਗਾਗੋਵਾਲ ਵਾਸਤੇ ਪੰਜਾਬੀਆਂ ਨੇ ਆਪਣੀ ਖੁੱਲ੍ਹਦਿਲੀ ਦਿਖਾਉਂਦਿਆਂ ਹੋਇਆਂ ਉਸ ਦੀ ਝੋਲੀ ਪਾ ਦਿੱਤਾ, ਉਸ ਦੀ ਮਦਦ ਲਈ ਖੜਿਆ ਖੜਿਆ ਹੀ ਦੇ ਦਿੱਤਾ। ਸੋ ਇਹ ਕਬੱਡੀ ਦੇ ਉਹ ਪਲ ਸੀ ਜਿਸ ਪਲ ਪੂਰਾ ਗਰਾਊਂਡ ਜਿਸ ਸਮੇਂ ਚੀਕਾਂ ਨਾਲ ਗੂੰਜ ਰਿਹਾ ਸੀ, ਕਬੱਡੀ ਕਬੱਡੀ ਕਰ ਰਿਹਾ ਸੀ, ਤਾਂ ਇਸ ਖਿਡਾਰੀ ਦੇ ਫਾਈਨਲ ਮੈਚ ਦੇ ਵਿੱਚ ਜਦੋਂ ਕਿ ਕੁਝ ਕੁ ਸਮਾਂ ਹੀ ਬਾਕੀ ਸੀ ਇਸ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਦਾ ਵਾਪਰ ਜਾਣਾ ਕਬੱਡੀ ਵਾਸਤੇ, ਕਬੱਡੀ ਖਿਡਾਰੀ ਵਾਸਤੇ ਤੇ ਉਹਨਾਂ ਦਰਸ਼ਕਾਂ ਵਾਸਤੇ ਜਿਹੜੇ ਦਰਸ਼ਕ ਮੈਦਾਨ ਦੇ ਵਿੱਚ ਕਬੱਡੀ ਦਾ ਆਨੰਦ ਲੈਣ ਲਈ ਪਹੁੰਚੇ ਸਨ, ਜਿਹੜੇ ਦਰਸ਼ਕ ਕਬੱਡੀ ਨੂੰ ਦੇਖਣ ਵਾਸਤੇ ਪਹੁੰਚੇ ਸਨ, ਉਹਨਾਂ ਵਾਸਤੇ ਇੱਕ ਬੜੀ ਵੱਡੀ ਘਟਨਾ ਹੋ ਨਿਬੜਿਆ। ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ 34ਵੀਆਂ ਸਿੱਖ ਖੇਡਾਂ ਆਸਟ੍ਰੇਲੀਆ ਦੇ ਵਿੱਚ ਚੱਲ ਰਹੀਆਂ ਨੇ ਤੇ ਇਸ ਦੌਰਾਨ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰ ਗਈ। ਇਸ ਘਟਨਾ ਦੇ ਵਿੱਚ ਇੱਕ ਕਬੱਡੀ ਖਿਡਾਰੀ ਜਿਸ ਦਾ ਨਾਮ ਗੋਲਡੀ ਗਾਗੋਵਾਲ ਦੱਸਿਆ ਜਾ ਰਿਹਾ, ਉਸ ਦੀ ਲੱਤ ਟੁੱਟ ਗਈ ਹੈ। ਖੇਡ ਬੜੇ ਹੀ ਰੋਮਾਂਚਕ ਦੌਰ ਦੇ ਵਿੱਚ ਚੱਲ ਰਹੀ ਸੀ। ਫਾਈਨਲ ਮੁਕਾਬਲਾ ਕਬੱਡੀ ਦਾ ਚੱਲ ਰਿਹਾ ਸੀ ਤਾਂ ਇਸ ਮੁਕਾਬਲੇ ਦੌਰਾਨ ਗੋਲਡੀ ਗਾਗੋਵਾਲ ਆਪਣੀ ਰੇਡ ਪਾ ਰਿਹਾ ਸੀ। ਫਾਈਨਲ ਮੁਕਾਬਲੇ ਦੀ ਰੇਡ ਪਾਈ ਜਾ ਰਹੀ ਸੀ। ਪਾਲਾ ਜਲਾਲਪੁਰੀਆ ਜਿਹੜਾ ਕਿ ਬਹੁਤ ਵਧੀਆ ਖਿਡਾਰੀ ਆ, ਉਸ ਦੇ ਵੱਲੋਂ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਇਸ ਦੌਰਾਨ ਦੋਨੇ ਖਿਡਾਰੀ ਆਪਸ ਦੇ ਵਿੱਚ ਜੱਦੋ ਜਹਿਦ ਕਰਦੇ ਨਜ਼ਰ ਆ ਰਹੇ ਸੀ ਤਾਂ ਇਸ ਦੌਰਾਨ ਮੈਦਾਨ ਦੇ ਵਿੱਚ ਇੱਕ ਜ਼ੋਰਦਾਰ ਖੜਾਕ ਹੋਇਆ ਤੇ ਜਿਹੜਾ ਕਿ
ਪਾਲੇ ਵਿੱਚ ਖੜੇ ਸਾਰੇ ਖਿਡਾਰੀਆਂ ਨੂੰ ਸੁਣਿਆ ਤੇ ਸਾਰੇ ਖਿਡਾਰੀਆਂ ਨੇ ਉਸ ਪ੍ਰਮਾਤਮਾ ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ। ਪ੍ਰਮਾਤਮਾ ਅੱਗੇ ਹੱਥ ਬੰਨਣੇ ਸ਼ੁਰੂ ਕਰ ਦਿੱਤੇ ਤੇ ਪਤਾ ਲੱਗਿਆ ਕਿ ਗੋਲਡੀ ਗਾਗੋਵਾਲ ਦੀ ਲੱਤ ਦਾ ਜ਼ੋਰਦਾਰ ਜਰਾਕਾ ਪੈ ਗਿਆ ਤੇ ਲੱਤ ਟੁੱਟ ਗਈ। ਖਿਡਾਰੀ ਮੈਦਾਨ ਦੇ ਵਿੱਚ ਉੱਥੇ ਹੀ ਢਹਿ ਢੇਰੀ ਹੋ ਗਿਆ। ਪਾਲਾ ਜਲਾਲਪੁਰੀਆ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਸ ਗੱਲ ਦਾ ਗੁਨਾਹਗਾਰ ਮੰਨਦਾ ਹੋਇਆ ਪ੍ਰਮਾਤਮਾ ਅੱਗੇ ਅਰਦਾਸ ਕਰਨ ਲੱਗਿਆ, ਮੱਥਾ ਟੇਕਣ ਲੱਗਿਆ। ਪਰ ਕਿਤੇ ਨਾ ਕਿਤੇ ਹਾਲਾਤ ਇਸ ਤਰ੍ਹਾਂ ਦੇ ਸੀ ਖੇਡ ਦੌਰਾਨ, ਕਿਉਂਕਿ ਅਸੀਂ ਪਹਿਲਾਂ ਵੀ ਬਹੁਤ ਵਾਰ ਦੇਖਿਆ ਕਿ ਖਿਡਾਰੀ ਜਾਂ ਤਾਂ ਨਸ਼ਿਆਂ ਦਾ ਸ਼ਿਕਾਰ ਹੁੰਦੇ ਆ ਜਾਂ ਗੋਲੀਆਂ ਦਾ ਸ਼ਿਕਾਰ ਹੋ ਜਾਂਦੇ ਆ। ਜਿਸ ਦੌਰਾਨ ਪਿਛਲੇ ਦਿਨੀ ਅਸੀਂ ਸਭ ਨੇ ਦੇਖਿਆ ਕਿ ਕਬੱਡੀ ਖਿਡਾਰੀ ਨੂੰ ਜਿਸ ਤਰੀਕੇ ਨਾਲ ਗੋਲੀਆਂ ਮਾਰੀਆਂ ਗਈਆਂ, ਸੰਦੀਪ ਨੰਗਲ ਅੰਬੀਆਂ ਸਾਡੇ ਤੋਂ ਦੂਰ ਹੋ ਗਿਆ ਤੇ ਉਸ ਤੋਂ ਬਾਅਦ ਸੱਟਾਂ ਵੀ ਇੱਕ ਇਸੇ ਤਰ੍ਹਾਂ ਦੀ ਸਥਿਤੀ ਰੱਖਦੀਆਂ ਕਿ ਕਬੱਡੀ ਖਿਡਾਰੀਆਂ ਵਾਸਤੇ ਬਹੁਤ ਮੰਦਭਾਗੀਆਂ ਸਾਬਤ ਹੋ ਸਕਦੀਆਂ। ਤੇ ਇਸੇ ਤਰੀਕੇ ਨਾਲ ਆਸਟ੍ਰੇਲੀਆ ਦੀਆਂ 34ਵੀਆਂ ਸਿੱਖ ਖੇਡਾਂ ਜੋ ਕਿ ਕੌਫ ਹਾਰਬਰ ਦੇ ਵਿੱਚ ਹੋ ਰਹੀਆਂ ਸਨ, ਇਸ ਦੌਰਾਨ ਗੋਲਡੀ ਗਾਗੋਵਾਲ ਨੂੰ ਗੰਭੀਰ ਸੱਟ ਦਾ ਜਿਹੜਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾਈ ਗਈ, ਸਿਹਤ ਕਰਮੀ ਬੁਲਾਏ ਗਏ ਤੇ ਇਸ ਖਿਡਾਰੀ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਹਸਪਤਾਲ ਲਈ ਰਵਾਨਾ ਕਰ ਦਿੱਤਾ ਗਿਆ। ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਗਿਆ। ਇੱਕ ਵਾਰ ਜਿਹੜਾ ਗਰਾਊਂਡ ਚੀਕਾਂ ਨਾਲ ਤੇ ਕਬੱਡੀ ਕਬੱਡੀ ਨਾਲ ਗੂੰਜ ਰਿਹਾ ਸੀ, ਉਸ ਗਰਾਊਂਡ ਦੇ ਵਿੱਚ ਪੂਰੀ ਤਰ੍ਹਾਂ ਨਾਲ ਸ਼ਾਂਤੀ ਛਾ ਗਈ, ਚੁੱਪ ਛਾ ਗਈ ਤੇ ਇਸ ਖਿਡਾਰੀ ਲਈ ਦਰਸ਼ਕਾਂ ਦੇ ਨਾਲ ਨਾਲ ਸਾਰੇ ਹੀ ਕਬੱਡੀ ਖਿਡਾਰੀ ਪ੍ਰਮਾਤਮਾ ਅੱਗੇ ਅਰਦਾਸ ਕਰ ਰਹੇ ਸਨ। ਲਗਭਗ ਸਾਰੇ ਹੀ ਖਿਡਾਰੀਆਂ ਦੀਆਂ ਅੱਖਾਂ ਨਮ ਨਜ਼ਰ ਆ ਰਹੀਆਂ ਸੀ। ਨਾਲ ਜੇ ਦਰਸ਼ਕਾਂ ਦੀ ਗੱਲ ਕਰੀਏ ਤਾਂ ਦਰਸ਼ਕ ਵੀ ਇੱਕ ਸਦਮੇ ਦੇ ਵਿੱਚ ਜਾਪ ਰਹੇ ਸਨ। ਲਗਾਤਾਰ ਕਮੈਂਟੇਟਰਾਂ ਵੱਲੋਂ ਇਹ ਬੇਨਤੀ ਕੀਤੀ ਜਾ ਰਹੀ ਸੀ ਕਿ ਇਸ ਖਿਡਾਰੀ ਦੀ ਮਦਦ ਕੀਤੀ ਜਾਵੇ, ਇਸ ਖਿਡਾਰੀ ਦੀ ਸਹਾਇਤਾ ਕੀਤੀ ਜਾਵੇ। ਪੰਜਾਬੀਆਂ ਦਾ ਸਦਕਾ ਇਸ ਗੱਲ ਤੋਂ ਦਿਖਦਾ ਕਿ ਇਸ ਮੈਦਾਨ ਵਿੱਚ ਖੜੇ ਖੜੇ ਹੀ ਲਗਭਗ 40,600 ਦੇ ਕਰੀਬ ਜਿਹੜਾ ਡਾਲਰ ਹੈ ਉਸ ਖਿਡਾਰੀ ਵਾਸਤੇ, ਗੋਲਡੀ ਗਾਗੋਵਾਲ ਵਾਸਤੇ ਪੰਜਾਬੀਆਂ ਨੇ ਆਪਣੀ ਖੁੱਲ੍ਹਦਿਲੀ ਦਿਖਾਉਂਦਿਆਂ ਹੋਇਆਂ ਉਸ ਦੀ ਝੋਲੀ ਪਾ ਦਿੱਤਾ, ਉਸ ਦੀ ਮਦਦ ਲਈ ਖੜਿਆ ਖੜਿਆ ਹੀ ਦੇ ਦਿੱਤਾ। ਸੋ ਇਹ ਕਬੱਡੀ ਦੇ ਉਹ ਪਲ ਸੀ ਜਿਸ ਪਲ ਪੂਰਾ ਗਰਾਊਂਡ ਜਿਸ ਸਮੇਂ ਚੀਕਾਂ ਨਾਲ ਗੂੰਜ ਰਿਹਾ ਸੀ, ਕਬੱਡੀ ਕਬੱਡੀ ਕਰ ਰਿਹਾ ਸੀ, ਤਾਂ ਇਸ ਖਿਡਾਰੀ ਦੇ ਫਾਈਨਲ ਮੈਚ ਦੇ ਵਿੱਚ ਜਦੋਂ ਕਿ ਕੁਝ ਕੁ ਸਮਾਂ ਹੀ ਬਾਕੀ ਸੀ ਇਸ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਦਾ ਵਾਪਰ ਜਾਣਾ ਕਬੱਡੀ ਵਾਸਤੇ, ਕਬੱਡੀ ਖਿਡਾਰੀ ਵਾਸਤੇ ਤੇ ਉਹਨਾਂ ਦਰਸ਼ਕਾਂ ਵਾਸਤੇ ਜਿਹੜੇ ਦਰਸ਼ਕ ਮੈਦਾਨ ਦੇ ਵਿੱਚ ਕਬੱਡੀ ਦਾ ਆਨੰਦ ਲੈਣ ਲਈ ਪਹੁੰਚੇ ਸਨ, ਜਿਹੜੇ ਦਰਸ਼ਕ ਕਬੱਡੀ ਨੂੰ ਦੇਖਣ ਵਾਸਤੇ ਪਹੁੰਚੇ ਸਨ, ਉਹਨਾਂ ਵਾਸਤੇ ਇੱਕ ਬੜੀ ਵੱਡੀ ਘਟਨਾ ਹੋ ਨਿਬੜਿਆ। ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ 34ਵੀਆਂ ਸਿੱਖ ਖੇਡਾਂ ਆਸਟ੍ਰੇਲੀਆ ਦੇ ਵਿੱਚ ਚੱਲ ਰਹੀਆਂ ਨੇ ਤੇ ਇਸ ਦੌਰਾਨ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰ ਗਈ। ਇਸ ਘਟਨਾ ਦੇ ਵਿੱਚ ਇੱਕ ਕਬੱਡੀ ਖਿਡਾਰੀ ਜਿਸ ਦਾ ਨਾਮ ਗੋਲਡੀ ਗਾਗੋਵਾਲ ਦੱਸਿਆ ਜਾ ਰਿਹਾ, ਉਸ ਦੀ ਲੱਤ ਟੁੱਟ ਗਈ ਹੈ। ਖੇਡ ਬੜੇ ਹੀ ਰੋਮਾਂਚਕ ਦੌਰ ਦੇ ਵਿੱਚ ਚੱਲ ਰਹੀ ਸੀ। ਫਾਈਨਲ ਮੁਕਾਬਲਾ ਕਬੱਡੀ ਦਾ ਚੱਲ ਰਿਹਾ ਸੀ ਤਾਂ ਇਸ ਮੁਕਾਬਲੇ ਦੌਰਾਨ ਗੋਲਡੀ ਗਾਗੋਵਾਲ ਆਪਣੀ ਰੇਡ ਪਾ ਰਿਹਾ ਸੀ। ਫਾਈਨਲ ਮੁਕਾਬਲੇ ਦੀ ਰੇਡ ਪਾਈ ਜਾ ਰਹੀ ਸੀ। ਪਾਲਾ ਜਲਾਲਪੁਰੀਆ ਜਿਹੜਾ ਕਿ ਬਹੁਤ ਵਧੀਆ ਖਿਡਾਰੀ ਆ, ਉਸ ਦੇ ਵੱਲੋਂ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਇਸ ਦੌਰਾਨ ਦੋਨੇ ਖਿਡਾਰੀ ਆਪਸ ਦੇ ਵਿੱਚ ਜੱਦੋ ਜਹਿਦ ਕਰਦੇ ਨਜ਼ਰ ਆ ਰਹੇ ਸੀ ਤਾਂ ਇਸ ਦੌਰਾਨ ਮੈਦਾਨ ਦੇ ਵਿੱਚ ਇੱਕ ਜ਼ੋਰਦਾਰ ਖੜਾਕ ਹੋਇਆ ਤੇ ਜਿਹੜਾ ਕਿ ਪਾਲੇ ਵਿੱਚ ਖੜੇ ਸਾਰੇ ਖਿਡਾਰੀਆਂ ਨੂੰ ਸੁਣਿਆ ਤੇ ਸਾਰੇ ਖਿਡਾਰੀਆਂ ਨੇ ਉਸ ਪ੍ਰਮਾਤਮਾ ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ, ਪ੍ਰਮਾਤਮਾ ਅੱਗੇ ਹੱਥ ਬੰਨਣੇ ਸ਼ੁਰੂ ਕਰ ਦਿੱਤੇ ਤੇ ਪਤਾ ਲੱਗਿਆ ਕਿ ਗੋਲਡੀ ਗਾਗੋਵਾਲ
ਦੀ ਲੱਤ ਦਾ ਜ਼ੋਰਦਾਰ ਜਰਾਕਾ ਪੈ ਗਿਆ ਤੇ ਲੱਤ ਟੁੱਟ ਗਈ। ਖਿਡਾਰੀ ਮੈਦਾਨ ਦੇ ਵਿੱਚ ਉੱਥੇ ਹੀ ਢਹਿ ਢੇਰੀ ਹੋ ਗਿਆ। ਪਾਲਾ ਜਲਾਲਪੁਰੀਆ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਸ ਗੱਲ ਦਾ ਗੁਨਾਹਗਾਰ ਮੰਨਦਾ ਹੋਇਆ परमात्मा अगे अरदास करन लग्या, मत्था टेकन लग्या। पर किते ना किते हालात इस तरह के सी खेड दौरान, क्योंकि असी पहला भी बहुत बार देखा कि खिडारी जां तां नशियां दा शिकार हुंदे आ जां गोलियां दा शिकार हो जाते हैं। जिस दौरान पिछले दिनी असी सब ने देखा कि कबड्डी खिडारी नूं जिस तरीके नाल गोलियां मारियां गईयां, संदीप नंगल अंबियां साडे तो दूर हो गया, तो उस तो बाद सट्टां भी एक इसे तरह की स्थिति रखदियां कि कबड्डी खिडारियां वास्ते बहुत मंदभागियां साबित हो सकदियां। ते इसे तरीके नाल आस्ट्रेलिया दियां 34वां सिख खेडां जो कि कॉफ हार्बर दे विच हो रही सन, इस दौरान गोल्डी गागोवाल नूं गंभीर सੱਟ ਦਾ ਜਿਹੜਾ सामना करना पिया। उस तो बाद एंबूलेंस बुलाई गई, सेहत कर्मी बुलाए गए ते इस खिडारी नूं मुढ़ली सहायता देण तो बाद हस्पताल लई रवाना कर दिता गया। पूरे मैदान दे विच सन्नाटा छा गया। एक बार जिहड़ा ग्राउंड चीकां नाल ते कबड्डी कबड्डी नाल गूंज रहा सी, उस ग्राउंड दे विच पूरी तरह नाल शांति छा गई, चुप छा गई। ते इस खिडारी लई दर्शकों के नाल नाल सारे ही कबड्डी खिडारी परमात्मा अगे अरदास कर रहे सन। लगभग सारे ही खिडारियां दियां अखां नम नज़र आ रही सी। नाल नाल जे दर्शकों की गल करिए तो दर्शक भी एक सदमे दे विच जाप रहे सन। लगातार कमेंटेटरां वल्लों ये बेनती की जा रही सी कि इस खिडारी की मदद की जाए, इस खिडारी की सहायता की जाए। पंजाबियों का सदका इस गल तो दिखता कि इस मैदान विच खड़े खड़े ही लगभग 40,600 के करीब जिहड़ा डॉलर है उस खिडारी वास्ते, गोल्डी गागोवाल वास्ते पंजाबियों ने अपनी खुल दिली दिखाउंदियां होइयां उसकी झोली पा दिता, उसकी मदद लई खड़ा खड़ा ही दे दिता। सो ये कबड्डी दे वो पल सी जिस पल पूरा ग्राउंड जिस समय चीकां नाल गूंज रहा सी, कबड्डी कबड्डी कर रहा सी, तां इस खिडारी दे फाइनल मैच दे विच जदों कि कुछ क समां ही बाकी सी इस तरह की घटना का वापर जाना कबड्डी वास्ते, कबड्डी खिडारी वास्ते ते उन्हां दर्शकों वास्ते जिहड़े दर्शक मैदान दे विच कबड्डी का आनंद लैण लई पहुंचे सन, जिहड़े दर्शक कबड्डी नूं देखण वास्ते पहुंचे सन, उन्हां वास्ते एक बड़ी वड्डी घटना हो निबड़िया। जिवें कि असीं सारे ही जानते हैं कि 34वां सिख खेडां आस्ट्रेलिया दे विच चल रही ने ते इस दौरान एक बड़ी ही मंदभागी घटना वापर गई। इस घटना दे विच एक कबड्डी खिडारी जिसका नाम गोल्डी गागोवाल दस्या जा रहा, उस दी लत्त टुट गई है। खेड बड़े ही रोमांचक दौर दे विच चल रही सी। फाइनल मुकाबला कबड्डी का चल रहा सी तां इस मुकाबले दौरान गोल्डी गागोवाल अपनी रेड पा रहा सी। फाइनल मुकाबले की रेड पाई जा रही सी। पाला जलालपुरीया जिहड़ा कि बहुत वधिया खिलाड़ी आ, उस दे वल्लों जफ्फा लाउण की कोशिश की जा रही सी। तां इस दौरान दोने खिडारी आपस दे विच जद्दो जहद करते नज़र आ रहे सी। तां इस दौरान मैदान दे विच एक जोरदार खड़ाक होया ते जिहड़ा कि पाले विच खड़े सारे खिडारियां नूं सुनिया ते सारे खिडारियां ने उस परमात्मा अगे अरदास करनी शुरू कर दित्ती, परमात्मा अगे हथ बन्नने शुरू कर दिते ते पता लग्या कि गोल्डी गागोवाल दी लत्त दा जोरदार जराका पै गया ते लत्त टुट गई। खिडारी मैदान दे विच उत्थे ही ढह ढेरी हो गया। पाला जलालपुरीया भी किते ना किते अपने आप नूं इस गल दा गुनाहगार मनदा होया
परमात्मा अगे अरदास करन लग्या, मत्था टेकन लग्या। पर किते ना किते हालात इस तरह के सी खेड दौरान, क्योंकि असी पहला भी बहुत बार देखा कि खिडारी जां तां नशियां दा शिकार हुंदे आ जां गोलियां दा शिकार हो जाते हैं। जिस दौरान पिछले दिनी असी सब ने देखा कि कबड्डी खिडारी नूं जिस तरीके नाल गोलियां मारियां गईयां, संदीप नंगल अंबिया साडे तो दूर हो गया, तो उस तो बाद सट्टां भी एक इसे तरह की स्थिति रखदियां कि कबड्डी खिडारियां वास्ते बहुत मंदभागियां साबित हो सकदियां। ते इसे तरीके नाल आस्ट्रेलिया दियां 34ਵੀਆਂ सिख खेडां जो कि कॉफ हार्बर दे विच हो रही सन, इस दौरान गोल्डी गागोवाल नूं गंभीर सੱਟ ਦਾ ਜਿਹੜਾ सामना करना पिया। उस तो बाद एंबूलेंस बुलाई गई, सेहत कर्मी बुलाए गए ते इस खिडारी नूं मुढ़ली सहायता देण तो बाद हस्पताल लई रवाना कर दिता गया। पूरे मैदान दे विच सन्नाटा छा गया। एक बार जिहड़ा ग्राउंड चीकां नाल ते कबड्डी कबड्डी नाल गूंज रहा सी, उस ग्राउंड दे विच पूरी तरह नाल शांति छा गई, चुप छा गई। ते इस खिडारी लई दर्शकों के नाल नाल सारे ही कबड्डी खिडारी परमात्मा अगे अरदास कर रहे सन। लगभग सारे ही खिडारियां दियां अखां नम नज़र आ रही सी। नाल जे दर्शकों की गल करिए तो दर्शक भी एक सदमे दे विच जा रहे सन। लगातार कमेंटेटरां वल्लों ये बेनती की जा रही सी कि इस खिडारी की मदद की जाए, इस खिडारी की सहायता की जाए। पंजाबियों का सदका इस गल तो दिखता कि इस मैदान विच खड़े खड़े ही लगभग 40,600 के करीब जिहड़ा डॉलर है उस खिडारी वास्ते, गोल्डी गागोवाल वास्ते पंजाबियों ने अपनी खुल दिली दिखाउंदियां होइयां उसकी झोली पा दिता, उसकी मदद लई खड़िया खड़िया ही दे दिता। सो ये कबड्डी दे वो पल सी जिस पल पूरा ग्राउंड जिस समय चीकां नाल गूंज रहा सी, कबड्डी कबड्डी कर रहा सी, तां इस खिडारी दे फाइनल मैच दे विच जदों कि कुछ क समां ही बाकी सी इस दे विच इस तरह की घटना का वापर जाना कबड्डी वास्ते, कबड्डी खिडारी वास्ते ते उन्हां दर्शकों वास्ते जिहड़े दर्शक मैदान दे विच कबड्डी का आनंद लैण लई पहुंचे सन, जिहड़े दर्शक कबड्डी नूं देखण वास्ते पहुंचे सन, उन्हां वास्ते एक बड़ी वड्डी घटना हो निबड़िया। जिवें कि असी सारे ही जानते हैं कि 34ਵੀਆਂ सिख खेडां आस्ट्रेलिया दे विच चल रही ने, ते इस दौरान एक बड़ी ही मंदभागी घटना वापर गई। इस घटना दे विच एक कबड्डी खिडारी जिसका नाम गोल्डी गागोवाल दस्या जा रहा, उस दी लत्त टुट गई है। खेड बड़े ही रोमांचक दौर दे विच चल रही सी। फाइनल मुकाबला कबड्डी का चल रहा सी, तां इस मुकाबले दौरान गोल्डी गागोवाल अपनी रेड पा रहा सी। फाइनल मुकाबले की रेड पाई जा रही सी। पाला जलालपुरिया जिहड़ा कि बहुत वधिया खिलाड़ी आ, उस दे वल्लों जफ्फा लाउण की कोशिश की जा रही सी। तां इस दौरान दोने खिडारी आपस दे विच जद्दो जहद करते नज़र आ रहे सी। तां इस दौरान मैदान दे विच एक जोरदार खड़ाक होया ते जिहड़ा कि पाले विच खड़े सारे खिडारियां नूं सुनिया ते सारे खिडारियां ने उस परमात्मा अगे अरदास करनी शुरू कर दित्ती, परमात्मा अगे हथ बन्नने शुरू कर दिते। ते पता लग्या कि गोल्डी गागोवाल दी लत्त दा जोरदार जराका पै गया ते लत्त टुट गई। खिडारी मैदान दे विच उत्थे ही ढह ढेरी हो गया। पाला जलालपुरिया भी किते ना किते अपने आप नूं इस गल दा गुनाहगार मनदा होया परमात्मा अगे अरदास करन लग्या, मत्था टेकन लग्या। पर किते ना किते हालात इस तरह के सी खेड दौरान, क्योंकि असी पहला भी बहुत बार देखा कि खिडारी जां तां नशियां दा शिकार हुंदे आ जां गोलियां दा शिकार हो जाते हैं। जिस दौरान
पिछले दिनी ਅਸੀਂ ਸਭ ਨੇ ਦੇਖਿਆ ਕਿ कबड्डी खिडारी ਨੂੰ जिस तरीके नाल गोलियां मारियां गईयां, संदीप नंगल अंबिया साडे तो दूर हो गया। तो उस तो बाद सट्टां भी एक इसे तरह की स्थिति रखदियां कि कबड्डी खिडारियां वास्ते बहुत मंदभागीआं साबित हो सकदियां। ते इसे तरीके नाल आस्ट्रेलिया दीयां 34वां सिख खेडां जो कि कॉफ हार्बर दे विच हो रही सन, इस दौरान गोल्डी गागोवाल ਨੂੰ गंभीर सੱਟ ਦਾ ਜਿਹੜਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾਈ ਗਈ, ਸਿਹਤ ਕਰਮੀ ਬੁਲਾਏ ਗਏ ਤੇ ਇਸ ਖਿਡਾਰੀ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਹਸਪਤਾਲ ਲਈ ਰਵਾਨਾ ਕਰ ਦਿੱਤਾ ਗਿਆ। ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਗਿਆ। ਇੱਕ ਵਾਰ ਜਿਹੜਾ ਗਰਾਊਂਡ ਚੀਕਾਂ ਨਾਲ ਤੇ ਕਬੱਡੀ ਕਬੱਡੀ ਨਾਲ ਗੂੰਜ ਰਿਹਾ ਸੀ, ਉਸ ਗਰਾਊਂਡ ਦੇ ਵਿੱਚ ਪੂਰੀ ਤਰ੍ਹਾਂ ਨਾਲ शांति छा गई, चुप छा गई। तो इस खिडारी लई दर्शकों के नाल सारे ही कबड्डी खिडारी परमात्मा अगे अरदास कर रहे सन। लगभग सारे ही खिडारियां दियां अखां नम नज़र आ रही सी। नाल जे दर्शकों की गल करिए तो दर्शक भी एक सदमे दे विच जा रहे सन। लगातार कमेंटेटरां वल्लों ये बेनती की जा रही सी कि इस खिडारी की मदद की जाए, इस खिडारी की सहायता की जाए। पंजाबियों का सदका इस गल तो दिखता कि इस मैदान विच खड़े खड़े ही लगभग 40,600 के करीब जिहड़ा डॉलर है उस खिडारी वास्ते, गोल्डी गागोवाल वास्ते पंजाबियों ने अपनी खुल दिली दिखाउंदियां होइयां उस दी झोली पा दिता, उस दी मदद लई खड़िया खड़िया ही दे दिता। सो ये कबड्डी दे वो पल सी जिस पल पूरा ग्राउंड जिस समय चीकां नाल गूंज रहा सी, कबड्डी कबड्डी कर रहा सी, तां इस खिडारी दे फाइनल मैच दे विच जदों कि कुछ क समा ही बाकी सी इस दे विच इस तरह की घटना का वापर जाना कबड्डी वास्ते, कबड्डी खिडारी वास्ते ते उन्हां दर्शकों वास्ते ਜਿਹੜੇ दर्शक मैदान ਦੇ ਵਿੱਚ कबड्डी ਦਾ आनंद ਲੈਣ ਲਈ ਪਹੁੰਚੇ ਸਨ, ਜਿਹੜੇ दर्शक कबड्डी ਨੂੰ ਦੇਖਣ ਵਾਸਤੇ ਪਹੁੰਚੇ ਸਨ, ਉਹਨਾਂ ਵਾਸਤੇ ਇੱਕ ਬੜੀ ਵੱਡੀ ਘਟਨਾ ਹੋ ਨਿਬੜਿਆ। जिवें कि असी सारे ही जानते हैं कि 34वां सिख खेडां आस्ट्रेलिया दे विच चल रही ने ते इस दौरान एक बड़ी ही मंदभागी घटना वापर गई। इस घटना दे विच एक कबड्डी खिडारी जिसका नाम गोल्डी गागोवाल दस्या जा रहा, उस दी लत्त टुट गई है। खेड बड़े ही रोमांचक दौर दे विच चल रही सी। फाइनल मुकाबला कबड्डी का चल रहा सी तां इस मुकाबले दौरान गोल्डी गागोवाल अपनी रेड पा रहा सी। फाइनल मुकाबले की रेड पाई जा रही सी। पाला जलालपुरिया जिहड़ा कि बहुत वधिया खिलाड़ी है, उस दे वल्लों जफ्फा लाउण की कोशिश की जा रही सी। तां इस दौरान दोने खिडारी आपस दे विच जद्दो जहद करते नज़र आ रहे सी। तां इस दौरान मैदान दे विच एक जोरदार खड़ाक होया ते जिहड़ा कि पाले विच खड़े सारे खिडारियां नूं सुनिया ते सारे खिडारियां ने उस परमात्मा अगे अरदास करनी शुरू कर दित्ती, परमात्मा अगे हथ बन्नने शुरू कर दिते ते पता लग्या कि गोल्डी गागोवाल दी लत्त दा जोरदार जराका पै गया ते लत्त टुट गई। खिडारी मैदान दे विच उत्थे ही ढह ढेरी हो गया। पाला जलालपुरिया भी किते ना किते अपने आप नूं इस गल दा गुनाहगार मनदा होया परमात्मा अगे अरदास करन लग्या, मत्था टेकण लग्या। पर किते ना किते हालात इस तरह दे सी खेड दौरान, क्योंकि असी पहलां भी बहुत बार देखिया कि खिडारी जां तां नशियां दा शिकार हुंदे आ जां गोलियां दा शिकार हो जांदे आ। जिस दौरान पिछले दिनी असी सब ने देखिया कि कबड्डी खिडारी नूं जिस तरीके नाल गोलियां मारियां गईयां, संदीप नंगल अंबिया साडे तो दूर हो गया। तो उस तो बाद सट्टां भी एक
ਇਸੇ ਤਰ੍ਹਾਂ ਦੀ ਸਥਿਤੀ ਰੱਖਦੀਆਂ ਕਿ ਕਬੱਡੀ ਖਿਡਾਰੀਆਂ ਵਾਸਤੇ ਬਹੁਤ ਮੰਦਭਾਗੀਆਂ ਸਾਬਤ ਹੋ ਸਕਦੀਆਂ ਤੇ ਇਸੇ ਤਰੀਕੇ ਨਾਲ ਆਸਟ੍ਰੇਲੀਆ ਦੀਆਂ 34ਵੀਆਂ ਸਿੱਖ ਖੇਡਾਂ ਜੋ ਕਿ ਕੌਫ ਹਾਰਬਰ ਦੇ ਵਿੱਚ ਹੋ ਰਹੀਆਂ ਸਨ, ਇਸ ਦੌਰਾਨ ਗੋਲਡੀ ਗਾਗੋਵਾਲ ਨੂੰ ਗੰਭੀਰ ਸੱਟ ਦਾ ਜਿਹੜਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾਈ ਗਈ, ਸਿਹਤ ਕਰਮੀ ਬੁਲਾਏ ਗਏ ਤੇ ਇਸ ਖਿਡਾਰੀ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਹਸਪਤਾਲ ਲਈ ਰਵਾਨਾ ਕਰ ਦਿੱਤਾ ਗਿਆ। ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਗਿਆ। ਇੱਕ ਵਾਰ ਜਿਹੜਾ ਗਰਾਊਂਡ ਚੀਕਾਂ ਨਾਲ ਤੇ ਕਬੱਡੀ ਕਬੱਡੀ ਨਾਲ ਗੂੰਜ ਰਿਹਾ ਸੀ, ਉਸ ਗਰਾਊਂਡ ਦੇ ਵਿੱਚ ਪੂਰੀ ਤਰ੍ਹਾਂ ਨਾਲ ਸ਼ਾਂਤੀ ਛਾ ਗਈ, ਚੁੱਪ ਛਾ ਗਈ ਤੇ ਇਸ ਖਿਡਾਰੀ ਲਈ ਦਰਸ਼ਕਾਂ ਦੇ ਨਾਲ ਨਾਲ ਸਾਰੇ ਹੀ ਕਬੱਡੀ ਖਿਡਾਰੀ ਪ੍ਰਮਾਤਮਾ ਅੱਗੇ ਅਰਦਾਸ ਕਰ ਰਹੇ ਸਨ। ਲਗਭਗ ਸਾਰੇ ਹੀ ਖਿਡਾਰੀਆਂ ਦੀਆਂ ਅੱਖਾਂ ਨਮ ਨਜ਼ਰ ਆ ਰਹੀਆਂ ਸੀ। ਨਾਲ ਜੇ ਦਰਸ਼ਕਾਂ ਦੀ ਗੱਲ ਕਰੀਏ ਤਾਂ ਦਰਸ਼ਕ ਵੀ ਇੱਕ ਸਦਮੇ ਦੇ ਵਿੱਚ ਜਾਪ ਰਹੇ ਸਨ। ਲਗਾਤਾਰ ਕਮੈਂਟੇਟਰਾਂ ਵੱਲੋਂ ਇਹ ਬੇਨਤੀ ਕੀਤੀ ਜਾ ਰਹੀ ਸੀ ਕਿ ਇਸ ਖਿਡਾਰੀ ਦੀ ਮਦਦ ਕੀਤੀ ਜਾਵੇ, ਇਸ ਖਿਡਾਰੀ ਦੀ ਸਹਾਇਤਾ ਕੀਤੀ ਜਾਵੇ। ਪੰਜਾਬੀਆਂ ਦਾ ਸਦਕਾ ਇਸ ਗੱਲ ਤੋਂ ਦਿਖਦਾ ਕਿ ਇਸ ਮੈਦਾਨ ਵਿੱਚ ਖੜੇ ਖੜੇ ਹੀ ਲਗਭਗ 40,600 ਦੇ ਕਰੀਬ ਜਿਹੜਾ ਡਾਲਰ ਹੈ ਉਸ ਖਿਡਾਰੀ ਵਾਸਤੇ, ਗੋਲਡੀ ਗਾਗੋਵਾਲ ਵਾਸਤੇ ਪੰਜਾਬੀਆਂ ਨੇ ਆਪਣੀ ਖੁੱਲ੍ਹਦਿਲੀ ਦਿਖਾਉਂਦਿਆਂ ਹੋਇਆਂ ਉਸ ਦੀ ਝੋਲੀ ਪਾ ਦਿੱਤਾ, ਉਸ ਦੀ ਮਦਦ ਲਈ ਖੜਿਆ ਹੀ ਦੇ ਦਿੱਤਾ। ਸੋ ਇਹ ਕਬੱਡੀ ਦੇ ਉਹ ਪਲ ਸੀ ਜਿਸ ਪਲ ਪੂਰਾ ਗਰਾਊਂਡ ਜਿਸ ਸਮੇਂ ਚੀਕਾਂ ਨਾਲ ਗੂੰਜ ਰਿਹਾ ਸੀ, ਕਬੱਡੀ ਕਬੱਡੀ ਕਰ ਰਿਹਾ ਸੀ, ਤਾਂ ਇਸ ਖਿਡਾਰੀ ਦੇ ਫਾਈਨਲ ਮੈਚ ਦੇ ਵਿੱਚ ਜਦੋਂ ਕਿ ਕੁਝ ਕੁ ਸਮਾਂ ਹੀ ਬਾਕੀ ਸੀ ਇਸ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਦਾ ਵਾਪਰ ਜਾਣਾ ਕਬੱਡੀ ਵਾਸਤੇ, ਕਬੱਡੀ ਖਿਡਾਰੀ ਵਾਸਤੇ ਤੇ ਉਹਨਾਂ ਦਰਸ਼ਕਾਂ ਵਾਸਤੇ ਜਿਹੜੇ ਦਰਸ਼ਕ ਮੈਦਾਨ ਦੇ ਵਿੱਚ ਕਬੱਡੀ ਦਾ ਆਨੰਦ ਲੈਣ ਲਈ ਪਹੁੰਚੇ ਸਨ, ਜਿਹੜੇ ਦਰਸ਼ਕ ਕਬੱਡੀ ਨੂੰ ਦੇਖਣ ਵਾਸਤੇ ਪਹੁੰਚੇ ਸਨ, ਉਹਨਾਂ ਵਾਸਤੇ ਇੱਕ ਬੜੀ ਵੱਡੀ ਘਟਨਾ ਹੋ ਨਿਬੜਿਆ। ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ 34ਵੀਆਂ ਸਿੱਖ ਖੇਡਾਂ ਆਸਟ੍ਰੇਲੀਆ ਦੇ ਵਿੱਚ ਚੱਲ ਰਹੀਆਂ ਨੇ ਤੇ ਇਸ ਦੌਰਾਨ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰ ਗਈ। ਇਸ ਘਟਨਾ ਦੇ ਵਿੱਚ ਇੱਕ ਕਬੱਡੀ ਖਿਡਾਰੀ ਜਿਸ ਦਾ ਨਾਮ ਗੋਲਡੀ ਗਾਗੋਵਾਲ ਦੱਸਿਆ ਜਾ ਰਿਹਾ, ਉਸ ਦੀ ਲੱਤ ਟੁੱਟ ਗਈ ਹੈ। ਖੇਡ ਬੜੇ ਹੀ ਰੋਮਾਂਚਕ ਦੌਰ ਦੇ ਵਿੱਚ ਚੱਲ ਰਹੀ ਸੀ। ਫਾਈਨਲ ਮੁਕਾਬਲਾ ਕਬੱਡੀ ਦਾ ਚੱਲ ਰਿਹਾ ਸੀ ਤਾਂ ਇਸ ਮੁਕਾਬਲੇ ਦੌਰਾਨ ਗੋਲਡੀ ਗਾਗੋਵਾਲ ਆਪਣੀ ਰੇਡ ਪਾ ਰਿਹਾ ਸੀ। ਫਾਈਨਲ ਮੁਕਾਬਲੇ ਦੀ ਰੇਡ ਪਾਈ ਜਾ ਰਹੀ ਸੀ। ਪਾਲਾ ਜਲਾਲਪੁਰੀਆ ਜਿਹੜਾ ਕਿ ਬਹੁਤ ਵਧੀਆ ਖਿਡਾਰੀ ਆ, ਉਸ ਦੇ ਵੱਲੋਂ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਇਸ ਦੌਰਾਨ ਦੋਨੇ ਖਿਡਾਰੀ ਆਪਸ ਦੇ ਵਿੱਚ ਜੱਦੋ ਜਹਿਦ ਕਰਦੇ ਨਜ਼ਰ ਆ ਰਹੇ ਸੀ ਤਾਂ ਇਸ ਦੌਰਾਨ ਮੈਦਾਨ ਦੇ ਵਿੱਚ ਇੱਕ ਜ਼ੋਰਦਾਰ ਖੜਾਕ ਹੋਇਆ ਤੇ ਜਿਹੜਾ ਕਿ ਪਾਲੇ ਵਿੱਚ ਖੜੇ ਸਾਰੇ ਖਿਡਾਰੀਆਂ ਨੂੰ ਸੁਣਿਆ ਤੇ ਸਾਰੇ ਖਿਡਾਰੀਆਂ ਨੇ ਉਸ ਪਰਮਾਤਮਾ ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ, ਪਰਮਾਤਮਾ ਅੱਗੇ ਹੱਥ ਬੰਨਣੇ ਸ਼ੁਰੂ ਕਰ ਦਿੱਤੇ ਤੇ ਪਤਾ ਲੱਗਿਆ ਕਿ ਗੋਲਡੀ ਗਾਗੋਵਾਲ ਦੀ ਲੱਤ ਦਾ ਜ਼ੋਰਦਾਰ ਜਰਾਕਾ ਪੈ ਗਿਆ ਤੇ ਲੱਤ ਟੁੱਟ ਗਈ। ਖਿਡਾਰੀ ਮੈਦਾਨ ਦੇ ਵਿੱਚ ਉੱਥੇ ਹੀ ਢਹਿ ਢੇਰੀ ਹੋ ਗਿਆ। ਪਾਲਾ ਜਲਾਲਪੁਰੀਆ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਸ ਗੱਲ ਦਾ ਗੁਨਾਹਗਾਰ ਮੰਨਦਾ ਹੋਇਆ ਪਰਮਾਤਮਾ ਅੱਗੇ ਅਰਦਾਸ ਕਰਨ ਲੱਗਿਆ, ਮੱਥਾ ਟੇਕਣ ਲੱਗਿਆ। ਪਰ ਕਿਤੇ ਨਾ ਕਿਤੇ ਹਾਲਾਤ ਇਸ ਤਰ੍ਹਾਂ ਦੇ ਸੀ ਖੇਡ ਦੌਰਾਨ, ਕਿਉਂਕਿ ਅਸੀਂ ਪਹਿਲਾਂ ਵੀ ਬਹੁਤ ਵਾਰ ਦੇਖਿਆ ਕਿ ਖਿਡਾਰੀ ਜਾਂ ਤਾਂ ਨਸ਼ਿਆਂ ਦਾ ਸ਼ਿਕਾਰ ਹੁੰਦੇ ਆ ਜਾਂ ਗੋਲੀਆਂ ਦਾ ਸ਼ਿਕਾਰ ਹੋ ਜਾਂਦੇ ਆ। ਜਿਸ ਦੌਰਾਨ ਪਿਛਲੇ ਦਿਨੀ ਅਸੀਂ ਸਭ ਨੇ ਦੇਖਿਆ ਕਿ ਕਬੱਡੀ ਖਿਡਾਰੀ ਨੂੰ ਜਿਸ ਤਰੀਕੇ ਨਾਲ ਗੋਲੀਆਂ ਮਾਰੀਆਂ ਗਈਆਂ, ਸੰਦੀਪ ਨੰਗਲ ਅੰਬੀਆਂ ਸਾਡੇ ਤੋਂ ਦੂਰ ਹੋ ਗਿਆ ਤੇ ਉਸ ਤੋਂ ਬਾਅਦ ਸੱਟਾਂ ਵੀ ਇੱਕ ਇਸੇ ਤਰ੍ਹਾਂ ਦੀ ਸਥਿਤੀ ਰੱਖਦੀਆਂ ਕਿ ਕਬੱਡੀ ਖਿਡਾਰੀਆਂ ਵਾਸਤੇ ਬਹੁਤ ਮੰਦਭਾਗੀਆਂ ਸਾਬਤ ਹੋ ਸਕਦੀਆਂ ਤੇ ਇਸੇ ਤਰੀਕੇ ਨਾਲ ਆਸਟ੍ਰੇਲੀਆ ਦੀਆਂ 34ਵੀਆਂ
ਸਿੱਖ ਖੇਡਾਂ ਜੋ ਕਿ ਕੌਫ ਹਾਰਬਰ ਦੇ ਵਿੱਚ ਹੋ ਰਹੀਆਂ ਸਨ, ਇਸ ਦੌਰਾਨ ਗੋਲਡੀ ਗਾਗੋਵਾਲ ਨੂੰ ਗੰਭੀਰ ਸੱਟ ਦਾ ਜਿਹੜਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾਈ ਗਈ, ਸਿਹਤ ਕਰਮੀ ਬੁਲਾਏ ਗਏ ਤੇ ਇਸ ਖਿਡਾਰੀ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਹਸਪਤਾਲ ਲਈ ਰਵਾਨਾ ਕਰ ਦਿੱਤਾ ਗਿਆ। ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਗਿਆ। ਇੱਕ ਵਾਰ ਜਿਹੜਾ ਗਰਾਊਂਡ ਚੀਕਾਂ ਨਾਲ ਤੇ ਕਬੱਡੀ ਨਾਲ ਗੂੰਜ ਰਿਹਾ ਸੀ, ਉਸ ਗਰਾਊਂਡ ਦੇ ਵਿੱਚ ਪੂਰੀ ਤਰ੍ਹਾਂ ਨਾਲ ਸ਼ਾਂਤੀ ਛਾ ਗਈ, ਚੁੱਪ ਛਾ ਗਈ ਤੇ ਇਸ ਖਿਡਾਰੀ ਲਈ ਦਰਸ਼ਕਾਂ ਦੇ ਨਾਲ ਸਾਰੇ ਹੀ ਕਬੱਡੀ ਖਿਡਾਰੀ ਪ੍ਰਮਾਤਮਾ ਅੱਗੇ ਅਰਦਾਸ ਕਰ ਰਹੇ ਸਨ। ਲਗਭਗ ਸਾਰੇ ਹੀ ਖਿਡਾਰੀਆਂ ਦੀਆਂ ਅੱਖਾਂ ਨਮ ਨਜ਼ਰ ਆ ਰਹੀਆਂ ਸੀ। ਨਾਲ ਜੇ ਦਰਸ਼ਕਾਂ ਦੀ ਗੱਲ ਕਰੀਏ ਤਾਂ ਦਰਸ਼ਕ ਵੀ ਇੱਕ ਸਦਮੇ ਦੇ ਵਿੱਚ ਜਾਪ ਰਹੇ ਸਨ। ਲਗਾਤਾਰ ਕਮੈਂਟੇਟਰਾਂ ਵੱਲੋਂ ਇਹ ਬੇਨਤੀ ਕੀਤੀ ਜਾ ਰਹੀ ਸੀ ਕਿ ਇਸ ਖਿਡਾਰੀ ਦੀ ਮਦਦ ਕੀਤੀ ਜਾਵੇ, ਇਸ ਖਿਡਾਰੀ ਦੀ ਸਹਾਇਤਾ ਕੀਤੀ ਜਾਵੇ। ਪੰਜਾਬੀਆਂ ਦਾ ਸਦਕਾ ਇਸ ਗੱਲ ਤੋਂ ਦਿਖਦਾ ਕਿ ਇਸ ਮੈਦਾਨ ਵਿੱਚ ਖੜੇ ਹੀ ਲਗਭਗ 40,600 ਦੇ ਕਰੀਬ ਜਿਹੜਾ ਡਾਲਰ ਹੈ ਉਸ ਖਿਡਾਰੀ ਵਾਸਤੇ, ਗੋਲਡੀ ਗਾਗੋਵਾਲ ਵਾਸਤੇ ਪੰਜਾਬੀਆਂ ਨੇ ਆਪਣੀ ਖੁੱਲ੍ਹਦਿਲੀ ਦਿਖਾਉਂਦਿਆਂ ਹੋਇਆਂ ਉਸ ਦੀ ਝੋਲੀ ਪਾ ਦਿੱਤਾ, ਉਸ ਦੀ ਮਦਦ ਲਈ ਖੜਿਆ ਹੀ ਦੇ ਦਿੱਤਾ। ਸੋ ਇਹ ਕਬੱਡੀ ਦੇ ਉਹ ਪਲ ਸੀ ਜਿਸ ਪਲ ਪੂਰਾ ਗਰਾਊਂਡ ਜਿਸ ਸਮੇਂ ਚੀਕਾਂ ਨਾਲ ਗੂੰਜ ਰਿਹਾ ਸੀ, ਕਬੱਡੀ ਕਰ ਰਿਹਾ ਸੀ, ਤਾਂ ਇਸ ਖਿਡਾਰੀ ਦੇ ਫਾਈਨਲ ਮੈਚ ਦੇ ਵਿੱਚ ਜਦੋਂ ਕਿ ਕੁਝ ਕੁ ਸਮਾਂ ਹੀ ਬਾਕੀ ਸੀ ਇਸ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਦਾ ਵਾਪਰ ਜਾਣਾ ਕਬੱਡੀ ਵਾਸਤੇ, ਕਬੱਡੀ ਖਿਡਾਰੀ ਵਾਸਤੇ ਤੇ ਉਹਨਾਂ ਦਰਸ਼ਕਾਂ ਵਾਸਤੇ ਜਿਹੜੇ ਦਰਸ਼ਕ ਮੈਦਾਨ ਦੇ ਵਿੱਚ ਕਬੱਡੀ ਦਾ ਆਨੰਦ ਲੈਣ ਲਈ ਪਹੁੰਚੇ ਸਨ, ਜਿਹੜੇ ਦਰਸ਼ਕ ਕਬੱਡੀ ਨੂੰ ਦੇਖਣ ਵਾਸਤੇ ਪਹੁੰਚੇ ਸਨ, ਉਹਨਾਂ ਵਾਸਤੇ ਇੱਕ ਬੜੀ ਵੱਡੀ ਘਟਨਾ ਹੋ ਨਿਬੜਿਆ। ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ 34ਵੀਆਂ ਸਿੱਖ ਖੇਡਾਂ ਆਸਟ੍ਰੇਲੀਆ ਦੇ ਵਿੱਚ ਚੱਲ ਰਹੀਆਂ ਨੇ ਤੇ ਇਸ ਦੌਰਾਨ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰ ਗਈ। ਇਸ ਘਟਨਾ ਦੇ ਵਿੱਚ ਇੱਕ ਕਬੱਡੀ ਖਿਡਾਰੀ ਜਿਸ ਦਾ ਨਾਮ ਗੋਲਡੀ ਗਾਗੋਵਾਲ ਦੱਸਿਆ ਜਾ ਰਿਹਾ, ਉਸ ਦੀ ਲੱਤ ਟੁੱਟ ਗਈ ਹੈ। ਖੇਡ ਬੜੇ ਹੀ ਰੋਮਾਂਚਕ ਦੌਰ ਦੇ ਵਿੱਚ ਚੱਲ ਰਹੀ ਸੀ। ਫਾਈਨਲ ਮੁਕਾਬਲਾ ਕਬੱਡੀ ਦਾ ਚੱਲ ਰਿਹਾ ਸੀ ਤਾਂ ਇਸ ਮੁਕਾਬਲੇ ਦੌਰਾਨ ਗੋਲਡੀ ਗਾਗੋਵਾਲ ਆਪਣੀ ਰੇਡ ਪਾ ਰਿਹਾ ਸੀ। ਫਾਈਨਲ ਮੁਕਾਬਲੇ ਦੀ ਰੇਡ ਪਾਈ ਜਾ ਰਹੀ ਸੀ। ਪਾਲਾ ਜਲਾਲਪੁਰੀਆ ਜਿਹੜਾ ਕਿ ਬਹੁਤ ਵਧੀਆ ਖਿਡਾਰੀ ਆ, ਉਸ ਦੇ ਵੱਲੋਂ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਇਸ ਦੌਰਾਨ ਦੋਨੇ ਖਿਡਾਰੀ ਆਪਸ ਦੇ ਵਿੱਚ ਜੱਦੋ ਜਹਿਦ ਕਰਦੇ ਨਜ਼ਰ ਆ ਰਹੇ ਸੀ ਤਾਂ ਇਸ ਦੌਰਾਨ ਮੈਦਾਨ ਦੇ ਵਿੱਚ ਇੱਕ ਜ਼ੋਰਦਾਰ ਖੜਾਕ ਹੋਇਆ ਤੇ ਜਿਹੜਾ ਕਿ ਪਾਲੇ ਵਿੱਚ ਖੜੇ ਸਾਰੇ ਖਿਡਾਰੀਆਂ ਨੂੰ ਸੁਣਿਆ ਤੇ ਸਾਰੇ ਖਿਡਾਰੀਆਂ ਨੇ ਉਸ ਪਰਮਾਤਮਾ ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ, ਪਰਮਾਤਮਾ ਅੱਗੇ ਹੱਥ ਬੰਨਣੇ ਸ਼ੁਰੂ ਕਰ ਦਿੱਤੇ ਤੇ ਪਤਾ ਲੱਗਿਆ ਕਿ ਗੋਲਡੀ ਗਾਗੋਵਾਲ ਦੀ ਲੱਤ ਦਾ ਜ਼ੋਰਦਾਰ ਜਰਾਕਾ ਪੈ ਗਿਆ ਤੇ ਲੱਤ ਟੁੱਟ ਗਈ। ਖਿਡਾਰੀ ਮੈਦਾਨ ਦੇ ਵਿੱਚ ਉੱਥੇ ਹੀ ਢਹਿ ਢੇਰੀ ਹੋ ਗਿਆ। ਪਾਲਾ ਜਲਾਲਪੁਰੀਆ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਸ ਗੱਲ ਦਾ ਗੁਨਾਹਗਾਰ ਮੰਨਦਾ ਹੋਇਆ ਪਰਮਾਤਮਾ ਅੱਗੇ ਅਰਦਾਸ ਕਰਨ ਲੱਗਿਆ, ਮੱਥਾ ਟੇਕਣ ਲੱਗਿਆ। ਪਰ ਕਿਤੇ ਨਾ ਕਿਤੇ ਹਾਲਾਤ ਇਸ ਤਰ੍ਹਾਂ ਦੇ ਸੀ ਖੇਡ ਦੌਰਾਨ, ਕਿਉਂਕਿ ਅਸੀਂ ਪਹਿਲਾਂ ਵੀ ਬਹੁਤ ਵਾਰ ਦੇਖਿਆ ਕਿ ਖਿਡਾਰੀ ਜਾਂ ਤਾਂ ਨਸ਼ਿਆਂ ਦਾ ਸ਼ਿਕਾਰ ਹੁੰਦੇ ਆ ਜਾਂ ਗੋਲੀਆਂ ਦਾ ਸ਼ਿਕਾਰ ਹੋ ਜਾਂਦੇ ਆ। ਜਿਸ ਦੌਰਾਨ ਪਿਛਲੇ ਦਿਨੀ ਅਸੀਂ ਸਭ ਨੇ ਦੇਖਿਆ ਕਿ ਕਬੱਡੀ ਖਿਡਾਰੀ ਨੂੰ ਜਿਸ ਤਰੀਕੇ ਨਾਲ ਗੋਲੀਆਂ ਮਾਰੀਆਂ ਗਈਆਂ, ਸੰਦੀਪ ਨੰਗਲ ਅੰਬੀਆਂ ਸਾਡੇ ਤੋਂ ਦੂਰ ਹੋ ਗਿਆ ਤੇ ਉਸ ਤੋਂ ਬਾਅਦ ਸੱਟਾਂ ਵੀ ਇੱਕ ਇਸੇ ਤਰ੍ਹਾਂ ਦੀ ਸਥਿਤੀ ਰੱਖਦੀਆਂ ਕਿ ਕਬੱਡੀ ਖਿਡਾਰੀਆਂ ਵਾਸਤੇ ਬਹੁਤ ਮੰਦਭਾਗੀਆਂ ਸਾਬਤ ਹੋ ਸਕਦੀਆਂ ਤੇ ਇਸੇ ਤਰੀਕੇ ਨਾਲ ਆਸਟ੍ਰੇਲੀਆ ਦੀਆਂ 34ਵੀਆਂ ਸਿੱਖ ਖੇਡਾਂ ਜੋ ਕਿ ਕੌਫ ਹਾਰਬਰ ਦੇ ਵਿੱਚ ਹੋ ਰਹੀਆਂ ਸਨ, ਇਸ ਦੌਰਾਨ ਗੋਲਡੀ ਗਾਗੋਵਾਲ ਨੂੰ ਗੰਭੀਰ ਸੱਟ ਦਾ ਜਿਹੜਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਐਂਬੂਲੈਂਸ
बुलाई गई, सेहत कर्मी बुलाए गए ते इस खिडारी नूं मुढ़ली सहायता देण तो बाद हस्पताल लई रवाना कर दिता गया। पूरे मैदान दे विच सन्नाटा छा गया। एक बार जिहड़ा ग्राउंड चीकां नाल ते कबड्डी कबड्डी नाल गूंज रहा सी, उस ग्राउंड दे विच पूरी तरह नाल शांति छा गई, चुप छा गई ते इस खिडारी लई दर्शकों के नाल नाल सारे ही कबड्डी खिडारी परमात्मा अगे अरदास कर रहे सन। लगभग सारे ही खिडारियां दियां अखां नम नज़र आ रही सी। नाल नाल जे दर्शकों की गल करिए तो दर्शक भी एक सदमे दे विच जाप रहे सन। लगातार कमेंटेटरां वल्लों ये बेनती की जा रही सी कि इस खिडारी की मदद की जाए, इस खिडारी की सहायता की जाए। पंजाबियों का सदका इस गल तो दिखदा कि इस मैदान विच खड़े खड़े ही लगभग 40,600 के करीब जिहड़ा डॉलर है उस खिडारी वास्ते, गोल्डी गागोवाल वास्ते पंजाबियों ने अपनी खुल दिली दिखाउंदियां होइयां उसकी झोली पा दिता, उसकी मदद लई खड़ा खड़ा ही दे दिता। सो ये कबड्डी दे वो पल सी जिस पल पूरा ग्राउंड जिस समय चीकां नाल गूंज रहा सी, कबड्डी कबड्डी कर रहा सी, तां इस खिडारी दे फाइनल मैच दे विच जदों कि कुछ क समां ही बाकी सी इस तरह की घटना का वापर जाना कबड्डी वास्ते, कबड्डी खिडारी वास्ते ते उन्हां दर्शकों वास्ते जिहड़े दर्शक मैदान दे विच कबड्डी का आनंद लैण लई पहुंचे सन, जिहड़े दर्शक कबड्डी नूं देखण वास्ते पहुंचे सन, उन्हां वास्ते एक बड़ी वड्डी घटना हो निबड़िया। जिवें कि असीं सारे ही जानते हैं कि 34वीं सिख खेडां आस्ट्रेलिया दे विच चल रही ने ते इस दौरान एक बड़ी ही मंदभागी घटना वापर गई। इस घटना दे विच एक कबड्डी खिडारी जिसका नाम गोल्डी गागोवाल दस्या जा रहा, उस दी लत्त टुट गई है। खेड बड़े ही रोमांचक दौर दे विच चल रही सी। फाइनल मुकाबला कबड्डी का चल रहा सी तां इस मुकाबले दौरान गोल्डी गागोवाल अपनी रेड पा रहा सी। फाइनल मुकाबले की रेड पाई जा रही सी। पाला जलालपुरिया जिहड़ा कि बहुत वधिया खिलाड़ी है, उस दे वल्लों जफ्फा लाउण की कोशिश की जा रही सी तां इस दौरान दोने खिडारी आपस दे विच जद्दोजहद करदे नज़र आ रहे सी। तां इस दौरान मैदान दे विच एक जोरदार खड़ाक होया ते जिहड़ा कि पाले विच खड़े सारे खिडारियां नूं सुनिया ते सारे खिडारियां ने उस परमात्मा अगे अरदास करनी शुरू कर दित्ती, परमात्मा अगे हथ बन्नने शुरू कर दिते ते पता लग्या कि गोल्डी गागोवाल दी लत्त दा जोरदार जराका पै गया ते लत्त टुट गई। खिडारी मैदान दे विच उत्थे ही ढह ढेरी हो गया। पाला जलालपुरिया भी किते ना किते अपने आप नूं इस गल दा गुनाहगार मनदा होया परमात्मा अगे अरदास करन लग्या, मत्था टेकण लग्या। पर किते ना किते हालात इस तरह दे सी खेड दौरान, क्योंकि असीं पहलां भी बहुत वार देखिया कि खिडारी जां तां नशियां दा शिकार हुंदे है जां गोलियां दा शिकार हो जांदे है। जिस दौरान पिछले दिनी असीं सब ने देखिया कि कबड्डी खिडारी नूं जिस तरीके नाल गोलियां मारियां गईयां, संदीप नंगल अंबियां साडे तो दूर हो गया ते उस तो बाद सट्टां भी एक इसे तरह की स्थिति रखदियां कि कबड्डी खिडारियां वास्ते बहुत मंदभागियां साबित हो सकदियां ते इसे तरीके नाल आस्ट्रेलिया दियां 34वीं सिख खेडां जो कि कॉफ हार्बर दे विच हो रही सन, इस दौरान गोल्डी गागोवाल नूं गंभीर सੱਟ ਦਾ ਜਿਹੜਾ सामना करना पिया। उस तो बाद एंबूलेंस बुलाई गई, सेहत कर्मी बुलाए गए ते इस खिडारी नूं मुढ़ली सहायता देण तो बाद हस्पताल लई रवाना कर दिता गया। पूरे मैदान दे विच सन्नाटा छा गया। एक बार जिहड़ा ग्राउंड
ਚੀਕਾਂ ਨਾਲ ਤੇ ਕਬੱਡੀ ਕਬੱਡੀ ਨਾਲ ਗੂੰਜ ਰਿਹਾ ਸੀ। ਉਸ ਗਰਾਊਂਡ ਦੇ ਵਿੱਚ ਪੂਰੀ ਤਰ੍ਹਾਂ ਨਾਲ ਸ਼ਾਂਤੀ ਛਾ ਗਈ, ਚੁੱਪ ਛਾ ਗਈ ਤੇ ਇਸ ਖਿਡਾਰੀ ਲਈ ਦਰਸ਼ਕਾਂ ਦੇ ਨਾਲ ਸਾਰੇ ਹੀ ਕਬੱਡੀ ਖਿਡਾਰੀ ਪ੍ਰਮਾਤਮਾ ਅੱਗੇ ਅਰਦਾਸ ਕਰ ਰਹੇ ਸਨ। ਲਗਭਗ ਸਾਰੇ ਹੀ ਖਿਡਾਰੀਆਂ ਦੀਆਂ ਅੱਖਾਂ ਨਮ ਨਜ਼ਰ ਆ ਰਹੀਆਂ ਸੀ। ਨਾਲ ਜੇ ਦਰਸ਼ਕਾਂ ਦੀ ਗੱਲ ਕਰੀਏ ਤਾਂ ਦਰਸ਼ਕ ਵੀ ਇੱਕ ਸਦਮੇ ਦੇ ਵਿੱਚ ਜਾਪ ਰਹੇ ਸਨ। ਲਗਾਤਾਰ ਕਮੈਂਟੇਟਰਾਂ ਵੱਲੋਂ ਇਹ ਬੇਨਤੀ ਕੀਤੀ ਜਾ ਰਹੀ ਸੀ ਕਿ ਇਸ ਖਿਡਾਰੀ ਦੀ ਮਦਦ ਕੀਤੀ ਜਾਵੇ, ਇਸ ਖਿਡਾਰੀ ਦੀ ਸਹਾਇਤਾ ਕੀਤੀ ਜਾਵੇ। ਪੰਜਾਬੀਆਂ ਦਾ ਸਦਕਾ ਇਸ ਗੱਲ ਤੋਂ ਦਿਖਦਾ ਕਿ ਇਸ ਮੈਦਾਨ ਵਿੱਚ ਖੜੇ ਹੀ ਲਗਭਗ 40,600 ਦੇ ਕਰੀਬ ਜਿਹੜਾ ਡਾਲਰ ਹੈ ਉਸ ਖਿਡਾਰੀ ਵਾਸਤੇ, ਗੋਲਡੀ ਗਾਗੋਵਾਲ ਵਾਸਤੇ ਪੰਜਾਬੀਆਂ ਨੇ ਆਪਣੀ ਖੁੱਲ੍ਹਦਿਲੀ ਦਿਖਾਉਂਦਿਆਂ ਹੋਇਆਂ ਉਸ ਦੀ ਝੋਲੀ ਪਾ ਦਿੱਤਾ, ਉਸ ਦੀ ਮਦਦ ਲਈ ਖੜਿਆ ਹੀ ਦੇ ਦਿੱਤਾ। ਸੋ ਇਹ ਕਬੱਡੀ ਦੇ ਉਹ ਪਲ ਸੀ ਜਿਸ ਪਲ ਪੂਰਾ ਗਰਾਊਂਡ ਜਿਸ ਸਮੇਂ ਚੀਕਾਂ ਨਾਲ ਗੂੰਜ ਰਿਹਾ ਸੀ, ਕਬੱਡੀ ਕਰ ਰਿਹਾ ਸੀ, ਤਾਂ ਇਸ ਖਿਡਾਰੀ ਦੇ ਫਾਈਨਲ ਮੈਚ ਦੇ ਵਿੱਚ ਜਦੋਂ ਕਿ ਕੁਝ ਕੁ ਸਮਾਂ ਹੀ ਬਾਕੀ ਸੀ ਇਸ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਦਾ ਵਾਪਰ ਜਾਣਾ ਕਬੱਡੀ ਵਾਸਤੇ, ਕਬੱਡੀ ਖਿਡਾਰੀ ਵਾਸਤੇ ਤੇ ਉਹਨਾਂ ਦਰਸ਼ਕਾਂ ਵਾਸਤੇ ਜਿਹੜੇ ਦਰਸ਼ਕ ਮੈਦਾਨ ਦੇ ਵਿੱਚ ਕਬੱਡੀ ਦਾ ਆਨੰਦ ਲੈਣ ਲਈ ਪਹੁੰਚੇ ਸਨ, ਜਿਹੜੇ ਦਰਸ਼ਕ ਕਬੱਡੀ ਨੂੰ ਦੇਖਣ ਵਾਸਤੇ ਪਹੁੰਚੇ ਸਨ, ਉਹਨਾਂ ਵਾਸਤੇ ਇੱਕ ਬੜੀ ਵੱਡੀ ਘਟਨਾ ਹੋ ਨਿਬੜਿਆ। ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ 34ਵੀਆਂ ਸਿੱਖ ਖੇਡਾਂ ਆਸਟ੍ਰੇਲੀਆ ਦੇ ਵਿੱਚ ਚੱਲ ਰਹੀਆਂ ਨੇ ਤੇ ਇਸ ਦੌਰਾਨ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰ ਗਈ। ਇਸ ਘਟਨਾ ਦੇ ਵਿੱਚ ਇੱਕ ਕਬੱਡੀ ਖਿਡਾਰੀ ਜਿਸ ਦਾ ਨਾਮ ਗੋਲਡੀ ਗਾਗੋਵਾਲ ਦੱਸਿਆ ਜਾ ਰਿਹਾ, ਉਸ ਦੀ ਲੱਤ ਟੁੱਟ ਗਈ ਹੈ। ਖੇਡ ਬੜੇ ਹੀ ਰੋਮਾਂਚਕ ਦੌਰ ਦੇ ਵਿੱਚ ਚੱਲ ਰਹੀ ਸੀ। ਫਾਈਨਲ ਮੁਕਾਬਲਾ ਕਬੱਡੀ ਦਾ ਚੱਲ ਰਿਹਾ ਸੀ ਤਾਂ ਇਸ ਮੁਕਾਬਲੇ ਦੌਰਾਨ ਗੋਲਡੀ ਗਾਗੋਵਾਲ ਆਪਣੀ ਰੇਡ ਪਾ ਰਿਹਾ ਸੀ। ਫਾਈਨਲ ਮੁਕਾਬਲੇ ਦੀ ਰੇਡ ਪਾਈ ਜਾ ਰਹੀ ਸੀ। ਪਾਲਾ ਜਲਾਲਪੁਰੀਆ ਜਿਹੜਾ ਕਿ ਬਹੁਤ ਵਧੀਆ ਖਿਡਾਰੀ ਆ, ਉਸ ਦੇ ਵੱਲੋਂ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਇਸ ਦੌਰਾਨ ਦੋਨੇ ਖਿਡਾਰੀ ਆਪਸ ਦੇ ਵਿੱਚ ਜੱਦੋ ਜਹਿਦ ਕਰਦੇ ਨਜ਼ਰ ਆ ਰਹੇ ਸੀ ਤਾਂ ਇਸ ਦੌਰਾਨ ਮੈਦਾਨ ਦੇ ਵਿੱਚ ਇੱਕ ਜ਼ੋਰਦਾਰ ਖੜਾਕ ਹੋਇਆ ਤੇ ਜਿਹੜਾ ਕਿ ਪਾਲੇ ਵਿੱਚ ਖੜੇ ਸਾਰੇ ਖਿਡਾਰੀਆਂ ਨੂੰ ਸੁਣਿਆ ਤੇ ਸਾਰੇ ਖਿਡਾਰੀਆਂ ਨੇ ਉਸ ਪਰਮਾਤਮਾ ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ, ਪਰਮਾਤਮਾ ਅੱਗੇ ਹੱਥ ਬੰਨਣੇ ਸ਼ੁਰੂ ਕਰ ਦਿੱਤੇ ਤੇ ਪਤਾ ਲੱਗਿਆ ਕਿ ਗੋਲਡੀ ਗਾਗੋਵਾਲ ਦੀ ਲੱਤ ਦਾ ਜ਼ੋਰਦਾਰ ਜਰਾਕਾ ਪੈ ਗਿਆ ਤੇ ਲੱਤ ਟੁੱਟ ਗਈ। ਖਿਡਾਰੀ ਮੈਦਾਨ ਦੇ ਵਿੱਚ ਉੱਥੇ ਹੀ ਢਹਿ ਢੇਰੀ ਹੋ ਗਿਆ। ਪਾਲਾ ਜਲਾਲਪੁਰੀਆ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਸ ਗੱਲ ਦਾ ਗੁਨਾਹਗਾਰ ਮੰਨਦਾ ਹੋਇਆ ਪਰਮਾਤਮਾ ਅੱਗੇ ਅਰਦਾਸ ਕਰਨ ਲੱਗਿਆ, ਮੱਥਾ ਟੇਕਣ ਲੱਗਿਆ। ਪਰ ਕਿਤੇ ਨਾ ਕਿਤੇ ਹਾਲਾਤ ਇਸ ਤਰ੍ਹਾਂ ਦੇ ਸੀ ਖੇਡ ਦੌਰਾਨ, ਕਿਉਂਕਿ ਅਸੀਂ ਪਹਿਲਾਂ ਵੀ ਬਹੁਤ ਵਾਰ ਦੇਖਿਆ ਕਿ ਖਿਡਾਰੀ ਜਾਂ ਤਾਂ ਨਸ਼ਿਆਂ ਦਾ ਸ਼ਿਕਾਰ ਹੁੰਦੇ ਆ ਜਾਂ ਗੋਲੀਆਂ ਦਾ ਸ਼ਿਕਾਰ ਹੋ ਜਾਂਦੇ ਆ। ਜਿਸ ਦੌਰਾਨ ਪਿਛਲੇ ਦਿਨੀ ਅਸੀਂ ਸਭ ਨੇ ਦੇਖਿਆ ਕਿ ਕਬੱਡੀ ਖਿਡਾਰੀ ਨੂੰ ਜਿਸ ਤਰੀਕੇ ਨਾਲ ਗੋਲੀਆਂ ਮਾਰੀਆਂ ਗਈਆਂ, ਸੰਦੀਪ ਨੰਗਲ ਅੰਬੀਆਂ ਸਾਡੇ ਤੋਂ ਦੂਰ ਹੋ ਗਿਆ ਤੇ ਉਸ ਤੋਂ ਬਾਅਦ ਸੱਟਾਂ ਵੀ ਇੱਕ ਇਸੇ ਤਰ੍ਹਾਂ ਦੀ ਸਥਿਤੀ ਰੱਖਦੀਆਂ ਕਿ ਕਬੱਡੀ ਖਿਡਾਰੀਆਂ ਵਾਸਤੇ ਬਹੁਤ ਮੰਦਭਾਗੀਆਂ ਸਾਬਤ ਹੋ ਸਕਦੀਆਂ ਤੇ ਇਸੇ ਤਰੀਕੇ ਨਾਲ ਆਸਟ੍ਰੇਲੀਆ ਦੀਆਂ 34ਵੀਆਂ ਸਿੱਖ ਖੇਡਾਂ ਜੋ ਕਿ ਕੌਫ ਹਾਰਬਰ ਦੇ ਵਿੱਚ ਹੋ ਰਹੀਆਂ ਸਨ, ਇਸ ਦੌਰਾਨ ਗੋਲਡੀ ਗਾਗੋਵਾਲ ਨੂੰ ਗੰਭੀਰ ਸੱਟ ਦਾ ਜਿਹੜਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾਈ ਗਈ, ਸਿਹਤ ਕਰਮੀ ਬੁਲਾਏ ਗਏ ਤੇ ਇਸ ਖਿਡਾਰੀ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਹਸਪਤਾਲ ਲਈ ਰਵਾਨਾ ਕਰ ਦਿੱਤਾ ਗਿਆ। ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਗਿਆ। ਇੱਕ ਵਾਰ ਜਿਹੜਾ ਗਰਾਊਂਡ ਚੀਕਾਂ ਨਾਲ ਤੇ ਕਬੱਡੀ ਨਾਲ ਗੂੰਜ ਰਿਹਾ ਸੀ, ਉਸ ਗਰਾਊਂਡ ਦੇ ਵਿੱਚ ਪੂਰੀ ਤਰ੍ਹਾਂ ਨਾਲ ਸ਼ਾਂਤੀ ਛਾ ਗਈ, ਚੁੱਪ ਛਾ ਗਈ ਤੇ ਇਸ ਖਿਡਾਰੀ ਲਈ ਦਰਸ਼ਕਾਂ ਦੇ ਨਾਲ ਸਾਰੇ ਹੀ ਕਬੱਡੀ ਖਿਡਾਰੀ
परमात्मा अगे अरदास कर रहे सन। लगभग सारे ही खिडारियां दियां अखां नम नज़र आ रही सी। नाल जे दर्शकों की गल करिए तो दर्शक भी एक सदमे दे विच जाप रहे सन। लगातार कमेंटेटरां वल्लों ये बेनती की जा रही सी कि इस खिडारी की मदद की जाए, इस खिडारी की सहायता की जाए। पंजाबियों का सदका इस गल तो दिखदा कि इस मैदान विच खड़े खड़े ही लगभग 40,600 के करीब जिहड़ा डॉलर है उस खिडारी वास्ते, गोल्डी गागोवाल वास्ते पंजाबियों ने अपनी खुल दिली दिखाउंदियां होइयां उसकी झोली पा दिता, उसकी मदद लई खड़िया खड़िया ही दे दिता। सो ये कबड्डी दे वो पल सी जिस पल पूरा ग्राउंड जिस समय चीकां नाल गूंज रहा सी, कबड्डी कबड्डी कर रहा सी, तां इस खिडारी दे फाइनल मैच दे विच जदों कि कुछ क समां ही बाकी सी इस तरह की घटना का वापर जाना कबड्डी वास्ते, कबड्डी खिडारी वास्ते ते उन्हां दर्शकों वास्ते जिहड़े दर्शक मैदान दे विच कबड्डी का आनंद लैण लई पहुंचे सन, जिहड़े दर्शक कबड्डी नूं देखण वास्ते पहुंचे सन, उन्हां वास्ते एक बड़ी वड्डी घटना हो निबड़िया। जिवें कि असीं सारे ही जानते हैं कि 34वीं सिख खेडां आस्ट्रेलिया दे विच चल रही ने ते इस दौरान एक बड़ी ही मंदभागी घटना वापर गई। इस घटना दे विच एक कबड्डी खिडारी जिसका नाम गोल्डी गागोवाल दस्या जा रहा, उस दी लत्त टुट गई है। खेड बड़े ही रोमांचक दौर दे विच चल रही सी। फाइनल मुकाबला कबड्डी का चल रहा सी तां इस मुकाबले दौरान गोल्डी गागोवाल अपनी रेड पा रहा सी। फाइनल मुकाबले की रेड पाई जा रही सी। पाला जलालपुरिया जिहड़ा कि बहुत वधिया खिलाड़ी है, उस दे वल्लों जफ्फा लाउण की कोशिश की जा रही सी तां इस दौरान दोने खिडारी आपस दे विच जद्दोजहद करदे नज़र आ रहे सी। तां इस दौरान मैदान दे विच एक जोरदार खड़ाक होया ते जिहड़ा कि पाले विच खड़े सारे खिडारियां नूं सुनिया ते सारे खिडारियां ने उस परमात्मा अगे अरदास करनी शुरू कर दित्ती, परमात्मा अगे हथ बन्नने शुरू कर दिते ते पता लग्या कि गोल्डी गागोवाल दी लत्त दा जोरदार जराका पै गया ते लत्त टुट गई। खिडारी मैदान दे विच उत्थे ही ढह ढेरी हो गया। पाला जलालपुरिया भी किते ना किते अपने आप नूं इस गल दा गुनाहगार मनदा होया परमात्मा अगे अरदास करन लग्या, मत्था टेकण लग्या। पर किते ना किते हालात इस तरह दे सी खेड दौरान, क्योंकि असीं पहलां भी बहुत वार देखिया कि खिडारी जां तां नशिਆਂ ਦਾ शिकार ਹੁੰਦੇ ਆ ਜਾਂ ਗੋਲੀਆਂ ਦਾ शिकार हो ਜਾਂਦੇ ਆ। जिस दौरान पिछले दिनी ਅਸੀਂ सब ने देखा कि कबड्डी खिडारी नूं जिस तरीके नाल गोलियां मारियां गईयां, संदीप नंगल अंबियां साडे तो दूर हो गया ते उस तो बाद सट्टां भी एक इसे तरह की स्थिति रखदियां कि कबड्डी खिडारियां वास्ते बहुत मंदभागियां साबित हो सकदियां ते इसे तरीके नाल आस्ट्रेलिया दियां 34वीं सिख खेडां जो कि कॉफ हार्बर दे विच हो रही सन, इस दौरान गोल्डी गागोवाल नूं गंभीर सੱਟ ਦਾ ਜਿਹੜਾ सामना करना पिया। उस तो बाद एंबूलेंस बुलाई गई, सेहत कर्मी बुलाए गए ते इस खिडारी नूं मुढ़ली सहायता देण तो बाद हस्पताल लई रवाना कर दिता गया। पूरे मैदान दे विच सन्नाटा छा गया। एक बार जिहड़ा ग्राउंड चीकां नाल ते कबड्डी कबड्डी नाल गूंज रहा सी, उस ग्राउंड दे विच पूरी तरह नाल शांति छा गई, चुप छा गई ते इस खिडारी लई दर्शकों के नाल नाल सारे ही कबड्डी खिडारी परमात्मा अगे अरदास कर रहे सन। लगभग सारे ही खिडारियां दियां अखां नम नज़र आ रही सी। नाल नाल जे दर्शकों की गल करिए तो दर्शक भी एक सदमे दे विच
ਜਾਪ ਰਹੇ ਸਨ। लगातार ਕਮੈਂਟੇਟਰਾਂ ਵੱਲੋਂ ਇਹ ਬੇਨਤੀ ਕੀਤੀ ਜਾ ਰਹੀ ਸੀ ਕਿ ਇਸ ਖਿਡਾਰੀ ਦੀ ਮਦਦ ਕੀਤੀ ਜਾਵੇ, ਇਸ ਖਿਡਾਰੀ ਦੀ ਸਹਾਇਤਾ ਕੀਤੀ ਜਾਵੇ। ਪੰਜਾਬੀਆਂ ਦਾ ਸਦਕਾ ਇਸ ਗੱਲ ਤੋਂ ਦਿਖਦਾ ਕਿ ਇਸ ਮੈਦਾਨ ਵਿੱਚ ਖੜੇ ਖੜੇ ਹੀ ਲਗਭਗ 40,600 ਦੇ ਕਰੀਬ ਜਿਹੜਾ ਡਾਲਰ ਹੈ ਉਸ ਖਿਡਾਰੀ ਵਾਸਤੇ, ਗੋਲਡੀ ਗਾਗੋਵਾਲ ਵਾਸਤੇ ਪੰਜਾਬੀਆਂ ਨੇ ਆਪਣੀ ਖੁੱਲ੍ਹਦਿਲੀ ਦਿਖਾਉਂਦਿਆਂ ਹੋਇਆਂ ਉਸ ਦੀ ਝੋਲੀ ਪਾ ਦਿੱਤਾ, ਉਸ ਦੀ ਮਦਦ ਲਈ ਖੜਿਆ ਖੜਿਆ ਹੀ ਦੇ ਦਿੱਤਾ। ਸੋ ਇਹ ਕਬੱਡੀ ਦੇ ਉਹ ਪਲ ਸੀ ਜਿਸ ਪਲ ਪੂਰਾ ਗਰਾਊਂਡ ਜਿਸ ਸਮੇਂ ਚੀਕਾਂ ਨਾਲ ਗੂੰਜ ਰਿਹਾ ਸੀ, ਕਬੱਡੀ ਕਬੱਡੀ ਕਰ ਰਿਹਾ ਸੀ, ਤਾਂ ਇਸ ਖਿਡਾਰੀ ਦੇ ਫਾਈਨਲ ਮੈਚ ਦੇ ਵਿੱਚ ਜਦੋਂ ਕਿ ਕੁਝ ਕੁ ਸਮਾਂ ਹੀ ਬਾਕੀ ਸੀ ਇਸ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਦਾ ਵਾਪਰ ਜਾਣਾ ਕਬੱਡੀ ਵਾਸਤੇ, ਕਬੱਡੀ ਖਿਡਾਰੀ ਵਾਸਤੇ ਤੇ ਉਹਨਾਂ ਦਰਸ਼ਕਾਂ ਵਾਸਤੇ ਜਿਹੜੇ ਦਰਸ਼ਕ ਮੈਦਾਨ ਦੇ ਵਿੱਚ ਕਬੱਡੀ ਦਾ ਆਨੰਦ ਲੈਣ ਲਈ ਪਹੁੰਚੇ ਸਨ, ਜਿਹੜੇ ਦਰਸ਼ਕ ਕਬੱਡੀ ਨੂੰ ਦੇਖਣ ਵਾਸਤੇ ਪਹੁੰਚੇ ਸਨ, ਉਹਨਾਂ ਵਾਸਤੇ ਇੱਕ ਬੜੀ ਵੱਡੀ ਘਟਨਾ ਹੋ ਨਿਬੜਿਆ। ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ 34ਵੀਆਂ ਸਿੱਖ ਖੇਡਾਂ ਆਸਟ੍ਰੇਲੀਆ ਦੇ ਵਿੱਚ ਚੱਲ ਰਹੀਆਂ ਨੇ ਤੇ ਇਸ ਦੌਰਾਨ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰ ਗਈ। ਇਸ ਘਟਨਾ ਦੇ ਵਿੱਚ ਇੱਕ ਕਬੱਡੀ ਖਿਡਾਰੀ ਜਿਸ ਦਾ ਨਾਮ ਗੋਲਡੀ ਗਾਗੋਵਾਲ ਦੱਸਿਆ ਜਾ ਰਿਹਾ, ਉਸ ਦੀ ਲੱਤ ਟੁੱਟ ਗਈ ਹੈ। ਖੇਡ ਬੜੇ ਹੀ ਰੋਮਾਂਚਕ ਦੌਰ ਦੇ ਵਿੱਚ ਚੱਲ ਰਹੀ ਸੀ। ਫਾਈਨਲ ਮੁਕਾਬਲਾ ਕਬੱਡੀ ਦਾ ਚੱਲ ਰਿਹਾ ਸੀ ਤਾਂ ਇਸ ਮੁਕਾਬਲੇ ਦੌਰਾਨ ਗੋਲਡੀ ਗਾਗੋਵਾਲ ਆਪਣੀ ਰੇਡ ਪਾ ਰਿਹਾ ਸੀ। ਫਾਈਨਲ ਮੁਕਾਬਲੇ ਦੀ ਰੇਡ ਪਾਈ ਜਾ ਰਹੀ ਸੀ। ਪਾਲਾ ਜਲਾਲਪੁਰੀਆ ਜਿਹੜਾ ਕਿ ਬਹੁਤ ਵਧੀਆ ਖਿਡਾਰੀ ਆ, ਉਸ ਦੇ ਵੱਲੋਂ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਇਸ ਦੌਰਾਨ ਦੋਨੇ ਖਿਡਾਰੀ ਆਪਸ ਦੇ ਵਿੱਚ ਜੱਦੋ ਜਹਿਦ ਕਰਦੇ ਨਜ਼ਰ ਆ ਰਹੇ ਸੀ ਤਾਂ ਇਸ ਦੌਰਾਨ ਮੈਦਾਨ ਦੇ ਵਿੱਚ ਇੱਕ ਜ਼ੋਰਦਾਰ ਖੜਾਕ ਹੋਇਆ ਤੇ ਜਿਹੜਾ ਕਿ ਪਾਲੇ ਵਿੱਚ ਖੜੇ ਸਾਰੇ ਖਿਡਾਰੀਆਂ ਨੂੰ ਸੁਣਿਆ ਤੇ ਸਾਰੇ ਖਿਡਾਰੀਆਂ ਨੇ ਉਸ ਪਰਮਾਤਮਾ ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ, ਪਰਮਾਤਮਾ ਅੱਗੇ ਹੱਥ ਬੰਨਣੇ ਸ਼ੁਰੂ ਕਰ ਦਿੱਤੇ ਤੇ ਪਤਾ ਲੱਗਿਆ ਕਿ ਗੋਲਡੀ ਗਾਗੋਵਾਲ ਦੀ ਲੱਤ ਦਾ ਜ਼ੋਰਦਾਰ ਜਰਾਕਾ ਪੈ ਗਿਆ ਤੇ ਲੱਤ ਟੁੱਟ ਗਈ। ਖਿਡਾਰੀ ਮੈਦਾਨ ਦੇ ਵਿੱਚ ਉੱਥੇ ਹੀ ਢਹਿ ਢੇਰੀ ਹੋ ਗਿਆ। ਪਾਲਾ ਜਲਾਲਪੁਰੀਆ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਸ ਗੱਲ ਦਾ ਗੁਨਾਹਗਾਰ ਮੰਨਦਾ ਹੋਇਆ ਪਰਮਾਤਮਾ ਅੱਗੇ ਅਰਦਾਸ ਕਰਨ ਲੱਗਿਆ, ਮੱਥਾ ਟੇਕਣ ਲੱਗਿਆ। ਪਰ ਕਿਤੇ ਨਾ ਕਿਤੇ ਹਾਲਾਤ ਇਸ ਤਰ੍ਹਾਂ ਦੇ ਸੀ ਖੇਡ ਦੌਰਾਨ, ਕਿਉਂਕਿ ਅਸੀਂ ਪਹਿਲਾਂ ਵੀ ਬਹੁਤ ਵਾਰ ਦੇਖਿਆ ਕਿ ਖਿਡਾਰੀ ਜਾਂ ਤਾਂ ਨਸ਼ਿਆਂ ਦਾ ਸ਼ਿਕਾਰ ਹੁੰਦੇ ਆ ਜਾਂ ਗੋਲੀਆਂ ਦਾ ਸ਼ਿਕਾਰ ਹੋ ਜਾਂਦੇ ਆ। ਜਿਸ ਦੌਰਾਨ ਪਿਛਲੇ ਦਿਨੀ ਅਸੀਂ ਸਭ ਨੇ ਦੇਖਿਆ ਕਿ ਕਬੱਡੀ ਖਿਡਾਰੀ ਨੂੰ ਜਿਸ ਤਰੀਕੇ ਨਾਲ ਗੋਲੀਆਂ ਮਾਰੀਆਂ ਗਈਆਂ, ਸੰਦੀਪ ਨੰਗਲ ਅੰਬੀਆਂ ਸਾਡੇ ਤੋਂ ਦੂਰ ਹੋ ਗਿਆ ਤੇ ਉਸ ਤੋਂ ਬਾਅਦ ਸੱਟਾਂ ਵੀ ਇੱਕ ਇਸੇ ਤਰ੍ਹਾਂ ਦੀ ਸਥਿਤੀ ਰੱਖਦੀਆਂ ਕਿ ਕਬੱਡੀ ਖਿਡਾਰੀਆਂ ਵਾਸਤੇ ਬਹੁਤ ਮੰਦਭਾਗੀਆਂ ਸਾਬਤ ਹੋ ਸਕਦੀਆਂ ਤੇ ਇਸੇ ਤਰੀਕੇ ਨਾਲ ਆਸਟ੍ਰੇਲੀਆ ਦੀਆਂ 34ਵੀਆਂ ਸਿੱਖ ਖੇਡਾਂ ਜੋ ਕਿ ਕੌਫ ਹਾਰਬਰ ਦੇ ਵਿੱਚ ਹੋ ਰਹੀਆਂ ਸਨ, ਇਸ ਦੌਰਾਨ ਗੋਲਡੀ ਗਾਗੋਵਾਲ ਨੂੰ ਗੰਭੀਰ ਸੱਟ ਦਾ ਜਿਹੜਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾਈ ਗਈ, ਸਿਹਤ ਕਰਮੀ ਬੁਲਾਏ ਗਏ ਤੇ ਇਸ ਖਿਡਾਰੀ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਹਸਪਤਾਲ ਲਈ ਰਵਾਨਾ ਕਰ ਦਿੱਤਾ ਗਿਆ। ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਗਿਆ। ਇੱਕ ਵਾਰ ਜਿਹੜਾ ਗਰਾਊਂਡ ਚੀਕਾਂ ਨਾਲ ਤੇ ਕਬੱਡੀ ਕਬੱਡੀ ਨਾਲ ਗੂੰਜ ਰਿਹਾ ਸੀ, ਉਸ ਗਰਾਊਂਡ ਦੇ ਵਿੱਚ ਪੂਰੀ ਤਰ੍ਹਾਂ ਨਾਲ ਸ਼ਾਂਤੀ ਛਾ ਗਈ, ਚੁੱਪ ਛਾ ਗਈ ਤੇ ਇਸ ਖਿਡਾਰੀ ਲਈ ਦਰਸ਼ਕਾਂ ਦੇ ਨਾਲ ਨਾਲ ਸਾਰੇ ਹੀ ਕਬੱਡੀ ਖਿਡਾਰੀ ਪਰਮਾਤਮਾ ਅੱਗੇ ਅਰਦਾਸ ਕਰ ਰਹੇ ਸਨ। ਲਗਭਗ ਸਾਰੇ ਹੀ ਖਿਡਾਰੀਆਂ ਦੀਆਂ ਅੱਖਾਂ ਨਮ ਨਜ਼ਰ ਆ ਰਹੀਆਂ ਸੀ। ਨਾਲ ਜੇ ਦਰਸ਼ਕਾਂ ਦੀ ਗੱਲ ਕਰੀਏ ਤਾਂ ਦਰਸ਼ਕ ਵੀ ਇੱਕ ਸਦਮੇ ਦੇ ਵਿੱਚ ਜਾਪ ਰਹੇ ਸਨ। ਲਗਾਤਾਰ ਕਮੈਂਟੇਟਰਾਂ ਵੱਲੋਂ ਇਹ ਬੇਨਤੀ ਕੀਤੀ ਜਾ ਰਹੀ ਸੀ ਕਿ ਇਸ ਖਿਡਾਰੀ ਦੀ ਮਦਦ ਕੀਤੀ ਜਾਵੇ, ਇਸ ਖਿਡਾਰੀ ਦੀ ਸਹਾਇਤਾ ਕੀਤੀ ਜਾਵੇ। ਪੰਜਾਬੀਆਂ ਦਾ ਸਦਕਾ ਇਸ ਗੱਲ ਤੋਂ
दिखदा कि इस मैदान विच खड़े खड़े ही लगभग 40,600 के करीब जिहड़ा डॉलर है उस खिडारी वास्ते गोल्डी गागोवाल वास्ते पंजाबियां ने अपनी खुल दिली दिखाउंदियां होइयां उस दी झोली पा दिता, उस दी मदद लई खड़िया खड़िया ही दे दिता। सो ये कबड्डी दे ओ पल सी जिस पल पूरा ग्राउंड जिस समय चीकां नाल गूंज रहा सी, कबड्डी कबड्डी कर रहा सी, तां इस खिडारी दे फाइनल मैच दे विच जदों कि कुछ क समां ही बाकी सी इस तरह की घटना का वापर जाना कबड्डी वास्ते, कबड्डी खिडारी वास्ते ते उन्हां दर्शकों वास्ते जिहड़े दर्शक मैदान दे विच कबड्डी का आनंद लैण लई पहुंचे सन, जिहड़े दर्शक कबड्डी नूं देखण वास्ते पहुंचे सन, उन्हां वास्ते एक बड़ी वड्डी घटना हो निबड़िया। जिवें कि असीं सारे ही जानते हैं कि 34ਵੀਆਂ सिख खेडां आस्ट्रेलिया दे विच चल रही ने ते इस दौरान एक बड़ी ही मंदभागी घटना वापर गई। इस घटना दे विच एक कबड्डी खिडारी जिसका नाम गोल्डी गागोवाल दस्या जा रहा, उस दी लत्त टुट गई है। खेड बड़े ही रोमांचक दौर दे विच चल रही सी, फाइनल मुकाबला कबड्डी का चल रहा सी तां इस मुकाबले दौरान गोल्डी गागोवाल अपनी रेड पा रहा सी। फाइनल मुकाबले की रेड पाई जा रही सी। पाला जलालपुरिया जिहड़ा कि बहुत वधिया खिलाड़ी आ, उस दे वल्लों जफ्फा लाउण दी कोशिश की जा रही सी तां इस दौरान दोने खिडारी आपस दे विच जद्दोजहद करदे नज़र आ रहे सी तां इस दौरान मैदान दे विच एक जोरदार खड़ाक होया ते जिहड़ा कि पाले विच खड़े सारे खिडारियां नूं सुनिया ते सारे खिडारियां ने उस परमात्मा अगे अरदास करनी शुरू कर दित्ती, परमात्मा अगे हथ बन्नने शुरू कर दिते ते पता लग्या कि गोल्डी गागोवाल दी लत्त दा जोरदार जराका पै गया ते लत्त टुट गई। खिडारी मैदान दे विच उत्थे ही ढह ढेरी हो गया। पाला जलालपुरिया भी किते ना किते अपने आप नूं इस गल दा गुनाहगार मनदा होया परमात्मा अगे अरदास करन लग्या, मत्था टेकण लग्या। पर किते ना किते हालात इस तरह दे सी खेड दौरान, क्योंकि असीं पहलां भी बहुत वार देखिआ कि खिडारी जां तां नशिਆਂ ਦਾ शिकार ਹੁੰਦੇ ਆ ਜਾਂ ਗੋਲੀਆਂ ਦਾ शिकार हो ਜਾਂਦੇ ਆ। जिस दौरान पिछले दिनी ਅਸੀਂ ਸਭ ने देखिआ कि कबड्डी खिडारी नूं जिस तरीके नाल गोलियां मारियां गईयां, संदीप नंगल अंबियां साडे तो दूर हो गया ते उस तो बाद सट्टां भी एक इसे तरह की स्थिति रखदियां कि कबड्डी खिडारियां वास्ते बहुत मंदभागीआं साबित हो सकदियां ते इसे तरीके नाल आस्ट्रेलिया दीआं 34ਵੀਆਂ सिख खेडां जो कि कॉफ हार्बर दे विच हो रही सन, इस दौरान गोल्डी गागोवाल नूं गंभीर सੱਟ ਦਾ ਜਿਹੜਾ सामना करना पिया। उस तो बाद एंबूलेंस बुलाई गई, सेहत कर्मी बुलाए गए ते इस खिडारी नूं मुढ़ली सहायता देण तो बाद हस्पताल लई रवाना कर दिता गया। पूरे मैदान दे विच सन्नाटा छा गया। एक बार जिहड़ा ग्राउंड चीकां नाल ते कबड्डी कबड्डी नाल गूंज रहा सी, उस ग्राउंड दे विच पूरी तरह नाल शांति छा गई, चुप छा गई ते इस खिडारी लई दर्शकों के नाल नाल सारे ही कबड्डी खिडारी परमात्मा अगे अरदास कर रहे सन। लगभग सारे ही खिडारियां दियां अखां नम नज़र आ रही सी। नाल जे दर्शकों की गल करिए तां दर्शक भी एक सदमे दे विच जा रहे सन। लगातार कमेंटेटरां वल्लों ये बेनती की जा रही सी कि इस खिडारी की मदद की जाए, इस खिडारी की सहायता की जाए। पंजाबियों का सदका इस गल तो दिखदा कि इस मैदान विच खड़े खड़े ही लगभग 40,600 के करीब जिहड़ा डॉलर है उस खिडारी वास्ते गोल्डी गागोवाल वास्ते पंजाबियों ने अपनी खुल दिली दिखाउंदियां होइयां
ਉਸ ਦੀ ਝੋਲੀ ਪਾ ਦਿੱਤਾ, ਉਸ ਦੀ ਮਦਦ ਲਈ ਖੜਿਆ ਖੜਿਆ ਹੀ ਦੇ ਦਿੱਤਾ। ਸੋ ਇਹ ਕਬੱਡੀ ਦੇ ਉਹ ਪਲ ਸੀ ਜਿਸ ਪਲ ਪੂਰਾ ਗਰਾਊਂਡ ਜਿਸ ਸਮੇਂ ਚੀਕਾਂ ਨਾਲ ਗੂੰਜ ਰਿਹਾ ਸੀ, ਕਬੱਡੀ ਕਬੱਡੀ ਕਰ ਰਿਹਾ ਸੀ, ਤਾਂ ਇਸ ਖਿਡਾਰੀ ਦੇ ਫਾਈਨਲ ਮੈਚ ਦੇ ਵਿੱਚ ਜਦੋਂ ਕਿ ਕੁਝ ਕੁ ਸਮਾਂ ਹੀ ਬਾਕੀ ਸੀ ਇਸ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਦਾ ਵਾਪਰ ਜਾਣਾ ਕਬੱਡੀ ਵਾਸਤੇ, ਕਬੱਡੀ ਖਿਡਾਰੀ ਵਾਸਤੇ ਤੇ ਉਹਨਾਂ ਦਰਸ਼ਕਾਂ ਵਾਸਤੇ ਜਿਹੜੇ ਦਰਸ਼ਕ ਮੈਦਾਨ ਦੇ ਵਿੱਚ ਕਬੱਡੀ ਦਾ ਆਨੰਦ ਲੈਣ ਲਈ ਪਹੁੰਚੇ ਸਨ, ਜਿਹੜੇ ਦਰਸ਼ਕ ਕਬੱਡੀ ਨੂੰ ਦੇਖਣ ਵਾਸਤੇ ਪਹੁੰਚੇ ਸਨ, ਉਹਨਾਂ ਵਾਸਤੇ ਇੱਕ ਬੜੀ ਵੱਡੀ ਘਟਨਾ ਹੋ ਨਿਬੜਿਆ। ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ 34ਵੀਆਂ ਸਿੱਖ ਖੇਡਾਂ ਆਸਟ੍ਰੇਲੀਆ ਦੇ ਵਿੱਚ ਚੱਲ ਰਹੀਆਂ ਨੇ ਤੇ ਇਸ ਦੌਰਾਨ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰ ਗਈ। ਇਸ ਘਟਨਾ ਦੇ ਵਿੱਚ ਇੱਕ ਕਬੱਡੀ ਖਿਡਾਰੀ ਜਿਸ ਦਾ ਨਾਮ ਗੋਲਡੀ ਗਾਗੋਵਾਲ ਦੱਸਿਆ ਜਾ ਰਿਹਾ, ਉਸ ਦੀ ਲੱਤ ਟੁੱਟ ਗਈ ਹੈ। ਖੇਡ ਬੜੇ ਹੀ ਰੋਮਾਂਚਕ ਦੌਰ ਦੇ ਵਿੱਚ ਚੱਲ ਰਹੀ ਸੀ। ਫਾਈਨਲ ਮੁਕਾਬਲਾ ਕਬੱਡੀ ਦਾ ਚੱਲ ਰਿਹਾ ਸੀ ਤਾਂ ਇਸ ਮੁਕਾਬਲੇ ਦੌਰਾਨ ਗੋਲਡੀ ਗਾਗੋਵਾਲ ਆਪਣੀ ਰੇਡ ਪਾ ਰਿਹਾ ਸੀ। ਫਾਈਨਲ ਮੁਕਾਬਲੇ ਦੀ ਰੇਡ ਪਾਈ ਜਾ ਰਹੀ ਸੀ। ਪਾਲਾ ਜਲਾਲਪੁਰੀਆ ਜਿਹੜਾ ਕਿ ਬਹੁਤ ਵਧੀਆ ਖਿਡਾਰੀ ਆ, ਉਸ ਦੇ ਵੱਲੋਂ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਇਸ ਦੌਰਾਨ ਦੋਨੇ ਖਿਡਾਰੀ ਆਪਸ ਦੇ ਵਿੱਚ ਜੱਦੋ ਜਹਿਦ ਕਰਦੇ ਨਜ਼ਰ ਆ ਰਹੇ ਸੀ ਤਾਂ ਇਸ ਦੌਰਾਨ ਮੈਦਾਨ ਦੇ ਵਿੱਚ ਇੱਕ ਜ਼ੋਰਦਾਰ ਖੜਾਕ ਹੋਇਆ ਤੇ ਜਿਹੜਾ ਕਿ ਪਾਲੇ ਵਿੱਚ ਖੜੇ ਸਾਰੇ ਖਿਡਾਰੀਆਂ ਨੂੰ ਸੁਣਿਆ ਤੇ ਸਾਰੇ ਖਿਡਾਰੀਆਂ ਨੇ ਉਸ ਪਰਮਾਤਮਾ ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ, ਪਰਮਾਤਮਾ ਅੱਗੇ ਹੱਥ ਬੰਨਣੇ ਸ਼ੁਰੂ ਕਰ ਦਿੱਤੇ ਤੇ ਪਤਾ ਲੱਗਿਆ ਕਿ ਗੋਲਡੀ ਗਾਗੋਵਾਲ ਦੀ ਲੱਤ ਦਾ ਜ਼ੋਰਦਾਰ ਜਰਾਕਾ ਪੈ ਗਿਆ ਤੇ ਲੱਤ ਟੁੱਟ ਗਈ। ਖਿਡਾਰੀ ਮੈਦਾਨ ਦੇ ਵਿੱਚ ਉੱਥੇ ਹੀ ਢਹਿ ਢੇਰੀ ਹੋ ਗਿਆ। ਪਾਲਾ ਜਲਾਲਪੁਰੀਆ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਸ ਗੱਲ ਦਾ ਗੁਨਾਹਗਾਰ ਮੰਨਦਾ ਹੋਇਆ ਪਰਮਾਤਮਾ ਅੱਗੇ ਅਰਦਾਸ ਕਰਨ ਲੱਗਿਆ, ਮੱਥਾ ਟੇਕਣ ਲੱਗਿਆ। ਪਰ ਕਿਤੇ ਨਾ ਕਿਤੇ ਹਾਲਾਤ ਇਸ ਤਰ੍ਹਾਂ ਦੇ ਸੀ ਖੇਡ ਦੌਰਾਨ, ਕਿਉਂਕਿ ਅਸੀਂ ਪਹਿਲਾਂ ਵੀ ਬਹੁਤ ਵਾਰ ਦੇਖਿਆ ਕਿ ਖਿਡਾਰੀ ਜਾਂ ਤਾਂ ਨਸ਼ਿਆਂ ਦਾ ਸ਼ਿਕਾਰ ਹੁੰਦੇ ਆ ਜਾਂ ਗੋਲੀਆਂ ਦਾ ਸ਼ਿਕਾਰ ਹੋ ਜਾਂਦੇ ਆ। ਜਿਸ ਦੌਰਾਨ ਪਿਛਲੇ ਦਿਨੀ ਅਸੀਂ ਸਭ ਨੇ ਦੇਖਿਆ ਕਿ ਕਬੱਡੀ ਖਿਡਾਰੀ ਨੂੰ ਜਿਸ ਤਰੀਕੇ ਨਾਲ ਗੋਲੀਆਂ ਮਾਰੀਆਂ ਗਈਆਂ, ਸੰਦੀਪ ਨੰਗਲ ਅੰਬੀਆਂ ਸਾਡੇ ਤੋਂ ਦੂਰ ਹੋ ਗਿਆ ਤੇ ਉਸ ਤੋਂ ਬਾਅਦ ਸੱਟਾਂ ਵੀ ਇੱਕ ਇਸੇ ਤਰ੍ਹਾਂ ਦੀ ਸਥਿਤੀ ਰੱਖਦੀਆਂ ਕਿ ਕਬੱਡੀ ਖਿਡਾਰੀਆਂ ਵਾਸਤੇ ਬਹੁਤ ਮੰਦਭਾਗੀਆਂ ਸਾਬਤ ਹੋ ਸਕਦੀਆਂ ਤੇ ਇਸੇ ਤਰੀਕੇ ਨਾਲ ਆਸਟ੍ਰੇਲੀਆ ਦੀਆਂ 34ਵੀਆਂ ਸਿੱਖ ਖੇਡਾਂ ਜੋ ਕਿ ਕੌਫ ਹਾਰਬਰ ਦੇ ਵਿੱਚ ਹੋ ਰਹੀਆਂ ਸਨ, ਇਸ ਦੌਰਾਨ ਗੋਲਡੀ ਗਾਗੋਵਾਲ ਨੂੰ ਗੰਭੀਰ ਸੱਟ ਦਾ ਜਿਹੜਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾਈ ਗਈ, ਸਿਹਤ ਕਰਮੀ ਬੁਲਾਏ ਗਏ ਤੇ ਇਸ ਖਿਡਾਰੀ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਹਸਪਤਾਲ ਲਈ ਰਵਾਨਾ ਕਰ ਦਿੱਤਾ ਗਿਆ। ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਗਿਆ। ਇੱਕ ਵਾਰ ਜਿਹੜਾ ਗਰਾਊਂਡ ਚੀਕਾਂ ਨਾਲ ਤੇ ਕਬੱਡੀ ਕਬੱਡੀ ਨਾਲ ਗੂੰਜ ਰਿਹਾ ਸੀ, ਉਸ ਗਰਾਊਂਡ ਦੇ ਵਿੱਚ ਪੂਰੀ ਤਰ੍ਹਾਂ ਨਾਲ ਸ਼ਾਂਤੀ ਛਾ ਗਈ, ਚੁੱਪ ਛਾ ਗਈ ਤੇ ਇਸ ਖਿਡਾਰੀ ਲਈ ਦਰਸ਼ਕਾਂ ਦੇ ਨਾਲ ਸਾਰੇ ਹੀ ਕਬੱਡੀ ਖਿਡਾਰੀ ਪਰਮਾਤਮਾ ਅੱਗੇ ਅਰਦਾਸ ਕਰ ਰਹੇ ਸਨ। ਲਗਭਗ ਸਾਰੇ ਹੀ ਖਿਡਾਰੀਆਂ ਦੀਆਂ ਅੱਖਾਂ ਨਮ ਨਜ਼ਰ ਆ ਰਹੀਆਂ ਸੀ। ਨਾਲ ਜੇ ਦਰਸ਼ਕਾਂ ਦੀ ਗੱਲ ਕਰੀਏ ਤਾਂ ਦਰਸ਼ਕ ਵੀ ਇੱਕ ਸਦਮੇ ਦੇ ਵਿੱਚ ਜਾ ਰਹੇ ਸਨ। ਲਗਾਤਾਰ ਕਮੈਂਟੇਟਰਾਂ ਵੱਲੋਂ ਇਹ ਬੇਨਤੀ ਕੀਤੀ ਜਾ ਰਹੀ ਸੀ ਕਿ ਇਸ ਖਿਡਾਰੀ ਦੀ ਮਦਦ ਕੀਤੀ ਜਾਵੇ, ਇਸ ਖਿਡਾਰੀ ਦੀ ਸਹਾਇਤਾ ਕੀਤੀ ਜਾਵੇ। ਪੰਜਾਬੀਆਂ ਦਾ ਸਦਕਾ ਇਸ ਗੱਲ ਤੋਂ ਦਿਖਦਾ ਕਿ ਇਸ ਮੈਦਾਨ ਵਿੱਚ ਖੜੇ ਹੀ ਲਗਭਗ 40,600 ਦੇ ਕਰੀਬ ਜਿਹੜਾ ਡਾਲਰ ਹੈ ਉਸ ਖਿਡਾਰੀ ਵਾਸਤੇ, ਗੋਲਡੀ ਗਾਗੋਵਾਲ ਵਾਸਤੇ ਪੰਜਾਬੀਆਂ ਨੇ ਆਪਣੀ ਖੁੱਲ੍ਹਦਿਲੀ ਦਿਖਾਉਂਦਿਆਂ ਹੋਇਆਂ ਉਸ ਦੀ ਝੋਲੀ ਪਾ ਦਿੱਤਾ, ਉਸ ਦੀ ਮਦਦ ਲਈ ਖੜਿਆ ਹੀ ਦੇ ਦਿੱਤਾ। ਸੋ ਇਹ ਕਬੱਡੀ ਦੇ ਉਹ ਪਲ ਸੀ ਜਿਸ ਪਲ ਪੂਰਾ ਗਰਾਊਂਡ ਜਿਸ ਸਮੇਂ ਚੀਕਾਂ ਨਾਲ ਗੂੰਜ ਰਿਹਾ ਸੀ, ਕਬੱਡੀ ਕਬੱਡੀ ਕਰ ਰਿਹਾ ਸੀ, ਤਾਂ
इस खिडारी दे फाइनल मैच दे विच जदों कि कुछ क समा ही बाकी सी इस तरह की घटना का वापर जाना कबड्डी वास्ते, कबड्डी खिडारी वास्ते ते उन्हां दर्शकों वास्ते जिहड़े दर्शक मैदान दे विच कबड्डी का आनंद लैण लई पहुंचे सन, जिहड़े दर्शक कबड्डी नूं देखण वास्ते पहुंचे सन, उन्हां वास्ते एक बड़ी वड्डी घटना हो निबड़िया। जिवें कि असीं सारे ही जानते हैं कि 34ਵੀਆਂ सिख खेडां आस्ट्रेलिया दे विच चल रही ने ते इस दौरान एक बड़ी ही मंदभागी घटना वापर गई। इस घटना दे विच एक कबड्डी खिडारी जिसका नाम गोल्डी गागोवाल दस्या जा रहा, उस दी लत्त टुट गई है। खेड बड़े ही रोमांचक दौर दे विच चल रही सी। फाइनल मुकाबला कबड्डी का चल रहा सी तां इस मुकाबले दौरान गोल्डी गागोवाल अपनी रेड पा रहा सी। फाइनल मुकाबले की रेड पाई जा रही सी। पाला जलालपुरिया जिहड़ा कि बहुत वधिया खिलाड़ी आ, उस दे वल्लों जफ्फा लाउण दी कोशिश की जा रही सी तां इस दौरान दोने खिडारी आपस दे विच जद्दो जहद करदे नज़र आ रहे सी। तां इस दौरान मैदान दे विच एक जोरदार खड़ाक होया ते जिहड़ा कि पाले विच खड़े सारे खिडारियां नूं सुनिया ते सारे खिडारियां ने उस परमात्मा अगे अरदास करनी शुरू कर दित्ती, परमात्मा अगे हथ बन्नने शुरू कर दिते ते पता लग्या कि गोल्डी गागोवाल दी लत्त दा जोरदार जराका पै गया ते लत्त टुट गई। खिडारी मैदान दे विच उत्थे ही ढह ढेरी हो गया। पाला जलालपुरिया भी किते ना किते अपने आप नूं इस गल दा गुनाहगार मनदा होया परमात्मा अगे अरदास करन लग्या, मत्था टेकण लग्या। पर किते ना किते हालात इस तरह दे सी खेड दौरान, क्योंकि असी पहला भी बहुत बार देखिया कि खिडारी जां तां नशियां दा शिकार हुंदे आ जां गोलियां दा शिकार हो जांदे आ। जिस दौरान पिछले दिनी असी सब ने देखिया कि कबड्डी खिडारी नूं जिस तरीके नाल गोलियां मारियां गईयां, संदीप नंगल अंबिया साडे तो दूर हो गया ते उस तो बाद सट्टां भी एक इसे तरह की स्थिति रखदियां कि कबड्डी खिडारियां वास्ते बहुत मंदभागियां साबित हो सकदियां ते इसे तरीके नाल आस्ट्रेलिया दियां 34ਵੀਆਂ सिख खेडां जो कि कॉफ हार्बर दे विच हो रही सन, इस दौरान गोल्डी गागोवाल नूं गंभीर सੱਟ ਦਾ ਜਿਹੜਾ सामना करना पिया। उस तो बाद एंबूलेंस बुलाई गई, सेहत कर्मी बुलाए गए ते इस खिडारी नूं मुढ़ली सहायता देण तो बाद हस्पताल लई रवाना कर दिता गया। पूरे मैदान दे विच सन्नाटा छा गया। एक बार जिहड़ा ग्राउंड चीकां नाल ते कबड्डी कबड्डी नाल गूंज रहा सी, उस ग्राउंड दे विच पूरी तरह नाल शांति छा गई, चुप छा गई ते इस खिडारी लई दर्शकों के नाल नाल सारे ही कबड्डी खिडारी परमात्मा अगे अरदास कर रहे सन। लगभग सारे ही खिडारियां दियां अखां नम नज़र आ रही सी। नाल जे दर्शकों की गल करिए तां दर्शक भी एक सदमे दे विच जा रहे सन। लगातार कमेंटेटरां वल्लों ये बेनती की जा रही सी कि इस खिडारी की मदद की जाए, इस खिडारी की सहायता की जाए। पंजाबियों का सदका इस गल तो दिखदा कि इस मैदान विच खड़े खड़े ही लगभग 40,600 के करीब जिहड़ा डॉलर है उस खिडारी वास्ते, गोल्डी गागोवाल वास्ते पंजाबियों ने अपनी खुल दिली दिखाउंदियां होइयां उस दी झोली पा दिता, उस दी मदद लई खड़िया खड़िया ही दे दिता। सो ये कबड्डी दे वो पल सी जिस पल पूरा ग्राउंड जिस समय चीकां नाल गूंज रहा सी, कबड्डी कबड्डी कर रहा सी, तां इस खिडारी दे फाइनल मैच दे विच जदों कि कुछ क समा ही बाकी सी इस तरह की घटना का वापर जाना
कबड्डी वास्ते, कबड्डी खिडारी वास्ते ते उन्हां दर्शकां वास्ते ਜਿਹੜੇ दर्शक मैदान ਦੇ ਵਿੱਚ कबड्डी ਦਾ आनंद ਲੈਣ ਲਈ ਪਹੁੰਚੇ ਸਨ, ਜਿਹੜੇ दर्शक कबड्डी ਨੂੰ ਦੇਖਣ ਵਾਸਤੇ ਪਹੁੰਚੇ ਸਨ, ਉਹਨਾਂ ਵਾਸਤੇ ਇੱਕ ਬੜੀ ਵੱਡੀ ਘਟਨਾ ਹੋ ਨਿਬੜਿਆ। ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ 34ਵੀਆਂ ਸਿੱਖ ਖੇਡਾਂ ਆਸਟ੍ਰੇਲੀਆ ਦੇ ਵਿੱਚ ਚੱਲ ਰਹੀਆਂ ਨੇ ਤੇ ਇਸ ਦੌਰਾਨ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰ ਗਈ। ਇਸ ਘਟਨਾ ਦੇ ਵਿੱਚ ਇੱਕ ਕਬੱਡੀ ਖਿਡਾਰੀ ਜਿਸ ਦਾ ਨਾਮ ਗੋਲਡੀ ਗਾਗੋਵਾਲ ਦੱਸਿਆ ਜਾ ਰਿਹਾ, ਉਸ ਦੀ ਲੱਤ ਟੁੱਟ ਗਈ ਹੈ। ਖੇਡ ਬੜੇ ਹੀ ਰੋਮਾਂਚਕ ਦੌਰ ਦੇ ਵਿੱਚ ਚੱਲ ਰਹੀ ਸੀ। ਫਾਈਨਲ ਮੁਕਾਬਲਾ ਕਬੱਡੀ ਦਾ ਚੱਲ ਰਿਹਾ ਸੀ ਤਾਂ ਇਸ ਮੁਕਾਬਲੇ ਦੌਰਾਨ ਗੋਲਡੀ ਗਾਗੋਵਾਲ ਆਪਣੀ ਰੇਡ ਪਾ ਰਿਹਾ ਸੀ। ਫਾਈਨਲ ਮੁਕਾਬਲੇ ਦੀ ਰੇਡ ਪਾਈ ਜਾ ਰਹੀ ਸੀ। ਪਾਲਾ ਜਲਾਲਪੁਰੀਆ ਜਿਹੜਾ ਕਿ ਬਹੁਤ ਵਧੀਆ ਖਿਡਾਰੀ ਆ, ਉਸ ਦੇ ਵੱਲੋਂ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਇਸ ਦੌਰਾਨ ਦੋਨੇ ਖਿਡਾਰੀ ਆਪਸ ਦੇ ਵਿੱਚ ਜੱਦੋ ਜਹਿਦ ਕਰਦੇ ਨਜ਼ਰ ਆ ਰਹੇ ਸੀ ਤਾਂ ਇਸ ਦੌਰਾਨ ਮੈਦਾਨ ਦੇ ਵਿੱਚ ਇੱਕ ਜ਼ੋਰਦਾਰ ਖੜਾਕ ਹੋਇਆ ਤੇ ਜਿਹੜਾ ਕਿ ਪਾਲੇ ਵਿੱਚ ਖੜੇ ਸਾਰੇ ਖਿਡਾਰੀਆਂ ਨੂੰ ਸੁਣਿਆ ਤੇ ਸਾਰੇ ਖਿਡਾਰੀਆਂ ਨੇ ਉਸ ਪਰਮਾਤਮਾ ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ। ਪਰਮਾਤਮਾ ਅੱਗੇ ਹੱਥ ਬੰਨਣੇ ਸ਼ੁਰੂ ਕਰ ਦਿੱਤੇ ਤੇ ਪਤਾ ਲੱਗਿਆ ਕਿ ਗੋਲਡੀ ਗਾਗੋਵਾਲ ਦੀ ਲੱਤ ਦਾ ਜ਼ੋਰਦਾਰ ਜਰਾਕਾ ਪੈ ਗਿਆ ਤੇ ਲੱਤ ਟੁੱਟ ਗਈ। ਖਿਡਾਰੀ ਮੈਦਾਨ ਦੇ ਵਿੱਚ ਉੱਥੇ ਹੀ ਢਹਿ ਢੇਰੀ ਹੋ ਗਿਆ। ਪਾਲਾ ਜਲਾਲਪੁਰੀਆ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਸ ਗੱਲ ਦਾ ਗੁਨਾਹਗਾਰ ਮੰਨਦਾ ਹੋਇਆ ਪਰਮਾਤਮਾ ਅੱਗੇ ਅਰਦਾਸ ਕਰਨ ਲੱਗਿਆ, ਮੱਥਾ ਟੇਕਣ ਲੱਗਿਆ। ਪਰ ਕਿਤੇ ਨਾ ਕਿਤੇ ਹਾਲਾਤ ਇਸ ਤਰ੍ਹਾਂ ਦੇ ਸੀ ਖੇਡ ਦੌਰਾਨ, ਕਿਉਂਕਿ ਅਸੀਂ ਪਹਿਲਾਂ ਵੀ ਬਹੁਤ ਵਾਰ ਦੇਖਿਆ ਕਿ ਖਿਡਾਰੀ ਜਾਂ ਤਾਂ ਨਸ਼ਿਆਂ ਦਾ ਸ਼ਿਕਾਰ ਹੁੰਦੇ ਆ ਜਾਂ ਗੋਲੀਆਂ ਦਾ ਸ਼ਿਕਾਰ ਹੋ ਜਾਂਦੇ ਆ। ਜਿਸ ਦੌਰਾਨ ਪਿਛਲੇ ਦਿਨੀ ਅਸੀਂ ਸਭ ਨੇ ਦੇਖਿਆ ਕਿ ਕਬੱਡੀ ਖਿਡਾਰੀ ਨੂੰ ਜਿਸ ਤਰੀਕੇ ਨਾਲ ਗੋਲੀਆਂ ਮਾਰੀਆਂ ਗਈਆਂ, ਸੰਦੀਪ ਨੰਗਲ ਅੰਬੀਆਂ ਸਾਡੇ ਤੋਂ ਦੂਰ ਹੋ ਗਿਆ ਤੇ ਉਸ ਤੋਂ ਬਾਅਦ ਸੱਟਾਂ ਵੀ ਇੱਕ ਇਸੇ ਤਰ੍ਹਾਂ ਦੀ ਸਥਿਤੀ ਰੱਖਦੀਆਂ ਕਿ ਕਬੱਡੀ ਖਿਡਾਰੀਆਂ ਵਾਸਤੇ ਬਹੁਤ ਮੰਦਭਾਗੀਆਂ ਸਾਬਤ ਹੋ ਸਕਦੀਆਂ ਤੇ ਇਸੇ ਤਰੀਕੇ ਨਾਲ ਆਸਟ੍ਰੇਲੀਆ ਦੀਆਂ 34ਵੀਆਂ ਸਿੱਖ ਖੇਡਾਂ ਜੋ ਕਿ ਕੌਫ ਹਾਰਬਰ ਦੇ ਵਿੱਚ ਹੋ ਰਹੀਆਂ ਸਨ, ਇਸ ਦੌਰਾਨ ਗੋਲਡੀ ਗਾਗੋਵਾਲ ਨੂੰ ਗੰਭੀਰ ਸੱਟ ਦਾ ਜਿਹੜਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾਈ ਗਈ, ਸਿਹਤ ਕਰਮੀ ਬੁਲਾਏ ਗਏ ਤੇ ਇਸ ਖਿਡਾਰੀ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਹਸਪਤਾਲ ਲਈ ਰਵਾਨਾ ਕਰ ਦਿੱਤਾ ਗਿਆ। ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਗਿਆ। ਇੱਕ ਵਾਰ ਜਿਹੜਾ ਗਰਾਊਂਡ ਚੀਕਾਂ ਨਾਲ ਤੇ ਕਬੱਡੀ ਕਬੱਡੀ ਨਾਲ ਗੂੰਜ ਰਿਹਾ ਸੀ, ਉਸ ਗਰਾਊਂਡ ਦੇ ਵਿੱਚ ਪੂਰੀ ਤਰ੍ਹਾਂ ਨਾਲ ਸ਼ਾਂਤੀ ਛਾ ਗਈ, ਚੁੱਪ ਛਾ ਗਈ ਤੇ ਇਸ ਖਿਡਾਰੀ ਲਈ ਦਰਸ਼ਕਾਂ ਦੇ ਨਾਲ ਨਾਲ ਸਾਰੇ ਹੀ ਕਬੱਡੀ ਖਿਡਾਰੀ ਪਰਮਾਤਮਾ ਅੱਗੇ ਅਰਦਾਸ ਕਰ ਰਹੇ ਸਨ। ਲਗਭਗ ਸਾਰੇ ਹੀ ਖਿਡਾਰੀਆਂ ਦੀਆਂ ਅੱਖਾਂ ਨਮ ਨਜ਼ਰ ਆ ਰਹੀਆਂ ਸੀ। ਨਾਲ ਜੇ ਦਰਸ਼ਕਾਂ ਦੀ ਗੱਲ ਕਰੀਏ ਤਾਂ ਦਰਸ਼ਕ ਵੀ ਇੱਕ ਸਦਮੇ ਦੇ ਵਿੱਚ ਜਾਪ ਰਹੇ ਸਨ। ਲਗਾਤਾਰ ਕਮੈਂਟੇਟਰਾਂ ਵੱਲੋਂ ਇਹ ਬੇਨਤੀ ਕੀਤੀ ਜਾ ਰਹੀ ਸੀ ਕਿ ਇਸ ਖਿਡਾਰੀ ਦੀ ਮਦਦ ਕੀਤੀ ਜਾਵੇ, ਇਸ ਖਿਡਾਰੀ ਦੀ ਸਹਾਇਤਾ ਕੀਤੀ ਜਾਵੇ। ਪੰਜਾਬੀਆਂ ਦਾ ਸਦਕਾ ਇਸ ਗੱਲ ਤੋਂ ਦਿਖਦਾ ਕਿ ਇਸ ਮੈਦਾਨ ਵਿੱਚ ਖੜੇ ਖੜੇ ਹੀ ਲਗਭਗ 40,600 ਦੇ ਕਰੀਬ ਜਿਹੜਾ ਡਾਲਰ ਹੈ ਉਸ ਖਿਡਾਰੀ ਵਾਸਤੇ, ਗੋਲਡੀ ਗਾਗੋਵਾਲ ਵਾਸਤੇ ਪੰਜਾਬੀਆਂ ਨੇ ਆਪਣੀ ਖੁੱਲ੍ਹ ਦਿਲੀ ਦਿਖਾਉਂਦਿਆਂ ਹੋਇਆਂ ਉਸ ਦੀ ਝੋਲੀ ਪਾ ਦਿੱਤਾ, ਉਸ ਦੀ ਮਦਦ ਲਈ ਖੜਿਆ ਹੀ ਦੇ ਦਿੱਤਾ। ਸੋ ਇਹ ਕਬੱਡੀ ਦੇ ਉਹ ਪਲ ਸੀ ਜਿਸ ਪਲ ਪੂਰਾ ਗਰਾਊਂਡ ਜਿਸ ਸਮੇਂ ਚੀਕਾਂ ਨਾਲ ਗੂੰਜ ਰਿਹਾ ਸੀ, ਕਬੱਡੀ ਕਬੱਡੀ ਕਰ ਰਿਹਾ ਸੀ, ਤਾਂ ਇਸ ਖਿਡਾਰੀ ਦੇ ਫਾਈਨਲ ਮੈਚ ਦੇ ਵਿੱਚ ਜਦੋਂ ਕਿ ਕੁਝ ਕੁ ਸਮਾਂ ਹੀ ਬਾਕੀ ਸੀ ਇਸ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਦਾ ਵਾਪਰ ਜਾਣਾ ਕਬੱਡੀ ਵਾਸਤੇ, ਕਬੱਡੀ ਖਿਡਾਰੀ ਵਾਸਤੇ ਤੇ ਉਹਨਾਂ ਦਰਸ਼ਕਾਂ ਵਾਸਤੇ ਜਿਹੜੇ ਦਰਸ਼ਕ ਮੈਦਾਨ ਦੇ ਵਿੱਚ ਕਬੱਡੀ ਦਾ ਆਨੰਦ ਲੈਣ ਲਈ ਪਹੁੰਚੇ ਸਨ, ਜਿਹੜੇ ਦਰਸ਼ਕ ਕਬੱਡੀ ਨੂੰ ਦੇਖਣ ਵਾਸਤੇ ਪਹੁੰਚੇ ਸਨ, ਉਹਨਾਂ ਵਾਸਤੇ ਇੱਕ ਬੜੀ ਵੱਡੀ ਘਟਨਾ
हो निबड़िया। ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ 34ਵੀਆਂ ਸਿੱਖ ਖੇਡਾਂ ਆਸਟ੍ਰੇਲੀਆ ਦੇ ਵਿੱਚ ਚੱਲ ਰਹੀਆਂ ਨੇ ਤੇ ਇਸ ਦੌਰਾਨ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰ ਗਈ। ਇਸ ਘਟਨਾ ਦੇ ਵਿੱਚ ਇੱਕ ਕਬੱਡੀ ਖਿਡਾਰੀ ਜਿਸ ਦਾ ਨਾਮ ਗੋਲਡੀ ਗਾਗੋਵਾਲ ਦੱਸਿਆ ਜਾ ਰਿਹਾ, ਉਸ ਦੀ ਲੱਤ ਟੁੱਟ ਗਈ ਹੈ। ਖੇਡ ਬੜੇ ਹੀ ਰੋਮਾਂਚਕ ਦੌਰ ਦੇ ਵਿੱਚ ਚੱਲ ਰਹੀ ਸੀ। ਫਾਈਨਲ ਮੁਕਾਬਲਾ ਕਬੱਡੀ ਦਾ ਚੱਲ ਰਿਹਾ ਸੀ ਤਾਂ ਇਸ ਮੁਕਾਬਲੇ ਦੌਰਾਨ ਗੋਲਡੀ ਗਾਗੋਵਾਲ ਆਪਣੀ ਰੇਡ ਪਾ ਰਿਹਾ ਸੀ। ਫਾਈਨਲ ਮੁਕਾਬਲੇ ਦੀ ਰੇਡ ਪਾਈ ਜਾ ਰਹੀ ਸੀ। ਪਾਲਾ ਜਲਾਲਪੁਰੀਆ ਜਿਹੜਾ ਕਿ ਬਹੁਤ ਵਧੀਆ ਖਿਡਾਰੀ ਆ, ਉਸ ਦੇ ਵੱਲੋਂ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਇਸ ਦੌਰਾਨ ਦੋਨੇ ਖਿਡਾਰੀ ਆਪਸ ਦੇ ਵਿੱਚ ਜੱਦੋ ਜਹਿਦ ਕਰਦੇ ਨਜ਼ਰ ਆ ਰਹੇ ਸੀ ਤਾਂ ਇਸ ਦੌਰਾਨ ਮੈਦਾਨ ਦੇ ਵਿੱਚ ਇੱਕ ਜ਼ੋਰਦਾਰ ਖੜਾਕ ਹੋਇਆ ਤੇ ਜਿਹੜਾ ਕਿ ਪਾਲੇ ਵਿੱਚ ਖੜੇ ਸਾਰੇ ਖਿਡਾਰੀਆਂ ਨੂੰ ਸੁਣਿਆ ਤੇ ਸਾਰੇ ਖਿਡਾਰੀਆਂ ਨੇ ਉਸ ਪਰਮਾਤਮਾ ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ। ਪਰਮਾਤਮਾ ਅੱਗੇ ਹੱਥ ਬੰਨਣੇ ਸ਼ੁਰੂ ਕਰ ਦਿੱਤੇ ਤੇ ਪਤਾ ਲੱਗਿਆ ਕਿ ਗੋਲਡੀ ਗਾਗੋਵਾਲ ਦੀ ਲੱਤ ਦਾ ਜ਼ੋਰਦਾਰ ਜਰਾਕਾ ਪੈ ਗਿਆ ਤੇ ਲੱਤ ਟੁੱਟ ਗਈ। ਖਿਡਾਰੀ ਮੈਦਾਨ ਦੇ ਵਿੱਚ ਉੱਥੇ ਹੀ ਢਹਿ ਢੇਰੀ ਹੋ ਗਿਆ। ਪਾਲਾ ਜਲਾਲਪੁਰੀਆ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਸ ਗੱਲ ਦਾ ਗੁਨਾਹਗਾਰ ਮੰਨਦਾ ਹੋਇਆ ਪਰਮਾਤਮਾ ਅੱਗੇ ਅਰਦਾਸ ਕਰਨ ਲੱਗਿਆ, ਮੱਥਾ ਟੇਕਣ ਲੱਗਿਆ। ਪਰ ਕਿਤੇ ਨਾ ਕਿਤੇ ਹਾਲਾਤ ਇਸ ਤਰ੍ਹਾਂ ਦੇ ਸੀ ਖੇਡ ਦੌਰਾਨ, ਕਿਉਂਕਿ ਅਸੀਂ ਪਹਿਲਾਂ ਵੀ ਬਹੁਤ ਵਾਰ ਦੇਖਿਆ ਕਿ ਖਿਡਾਰੀ ਜਾਂ ਤਾਂ ਨਸ਼ਿਆਂ ਦਾ ਸ਼ਿਕਾਰ ਹੁੰਦੇ ਆ ਜਾਂ ਗੋਲੀਆਂ ਦਾ ਸ਼ਿਕਾਰ ਹੋ ਜਾਂਦੇ ਆ। ਜਿਸ ਦੌਰਾਨ ਪਿਛਲੇ ਦਿਨੀ ਅਸੀਂ ਸਭ ਨੇ ਦੇਖਿਆ ਕਿ ਕਬੱਡੀ ਖਿਡਾਰੀ ਨੂੰ ਜਿਸ ਤਰੀਕੇ ਨਾਲ ਗੋਲੀਆਂ ਮਾਰੀਆਂ ਗਈਆਂ, ਸੰਦੀਪ ਨੰਗਲ ਅੰਬੀਆਂ ਸਾਡੇ ਤੋਂ ਦੂਰ ਹੋ ਗਿਆ ਤੇ ਉਸ ਤੋਂ ਬਾਅਦ ਸੱਟਾਂ ਵੀ ਇੱਕ ਇਸੇ ਤਰ੍ਹਾਂ ਦੀ ਸਥਿਤੀ ਰੱਖਦੀਆਂ ਕਿ ਕਬੱਡੀ ਖਿਡਾਰੀਆਂ ਵਾਸਤੇ ਬਹੁਤ ਮੰਦਭਾਗੀਆਂ ਸਾਬਤ ਹੋ ਸਕਦੀਆਂ। ਤੇ ਇਸੇ ਤਰੀਕੇ ਨਾਲ ਆਸਟ੍ਰੇਲੀਆ ਦੀਆਂ 34ਵੀਆਂ ਸਿੱਖ ਖੇਡਾਂ ਜੋ ਕਿ ਕੌਫ ਹਾਰਬਰ ਦੇ ਵਿੱਚ ਹੋ ਰਹੀਆਂ ਸਨ, ਇਸ ਦੌਰਾਨ ਗੋਲਡੀ ਗਾਗੋਵਾਲ ਨੂੰ ਗੰਭੀਰ ਸੱਟ ਦਾ ਜਿਹੜਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾਈ ਗਈ, ਸਿਹਤ ਕਰਮੀ ਬੁਲਾਏ ਗਏ ਤੇ ਇਸ ਖਿਡਾਰੀ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਹਸਪਤਾਲ ਲਈ ਰਵਾਨਾ ਕਰ ਦਿੱਤਾ ਗਿਆ। ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਗਿਆ। ਇੱਕ ਵਾਰ ਜਿਹੜਾ ਗਰਾਊਂਡ ਚੀਕਾਂ ਨਾਲ ਤੇ ਕਬੱਡੀ ਕਬੱਡੀ ਨਾਲ ਗੂੰਜ ਰਿਹਾ ਸੀ, ਉਸ ਗਰਾਊਂਡ ਦੇ ਵਿੱਚ ਪੂਰੀ ਤਰ੍ਹਾਂ ਨਾਲ ਸ਼ਾਂਤੀ ਛਾ ਗਈ, ਚੁੱਪ ਛਾ ਗਈ ਤੇ ਇਸ ਖਿਡਾਰੀ ਲਈ ਦਰਸ਼ਕਾਂ ਦੇ ਨਾਲ ਨਾਲ ਸਾਰੇ ਹੀ ਕਬੱਡੀ ਖਿਡਾਰੀ ਪਰਮਾਤਮਾ ਅੱਗੇ ਅਰਦਾਸ ਕਰ ਰਹੇ ਸਨ। ਲਗਭਗ ਸਾਰੇ ਹੀ ਖਿਡਾਰੀਆਂ ਦੀਆਂ ਅੱਖਾਂ ਨਮ ਨਜ਼ਰ ਆ ਰਹੀਆਂ ਸੀ। ਨਾਲ ਜੇ ਦਰਸ਼ਕਾਂ ਦੀ ਗੱਲ ਕਰੀਏ ਤਾਂ ਦਰਸ਼ਕ ਵੀ ਇੱਕ ਸਦਮੇ ਦੇ ਵਿੱਚ ਜਾਪ ਰਹੇ ਸਨ। ਲਗਾਤਾਰ ਕਮੈਂਟੇਟਰਾਂ ਵੱਲੋਂ ਇਹ ਬੇਨਤੀ ਕੀਤੀ ਜਾ ਰਹੀ ਸੀ ਕਿ ਇਸ ਖਿਡਾਰੀ ਦੀ ਮਦਦ ਕੀਤੀ ਜਾਵੇ, ਇਸ ਖਿਡਾਰੀ ਦੀ ਸਹਾਇਤਾ ਕੀਤੀ ਜਾਵੇ। ਪੰਜਾਬੀਆਂ ਦਾ ਸਦਕਾ ਇਸ ਗੱਲ ਤੋਂ ਦਿਖਦਾ ਕਿ ਇਸ ਮੈਦਾਨ ਵਿੱਚ ਖੜੇ ਖੜੇ ਹੀ ਲਗਭਗ 40,600 ਦੇ ਕਰੀਬ ਜਿਹੜਾ ਡਾਲਰ ਹੈ ਉਸ ਖਿਡਾਰੀ ਵਾਸਤੇ, ਗੋਲਡੀ ਗਾਗੋਵਾਲ ਵਾਸਤੇ ਪੰਜਾਬੀਆਂ ਨੇ ਆਪਣੀ ਖੁੱਲ੍ਹ ਦਿਲੀ ਦਿਖਾਉਂਦਿਆਂ ਹੋਇਆਂ ਉਸ ਦੀ ਝੋਲੀ ਪਾ ਦਿੱਤਾ, ਉਸ ਦੀ ਮਦਦ ਲਈ ਖੜਿਆ ਹੀ ਦੇ ਦਿੱਤਾ। ਸੋ ਇਹ ਕਬੱਡੀ ਦੇ ਉਹ ਪਲ ਸੀ ਜਿਸ ਪਲ ਪੂਰਾ ਗਰਾਊਂਡ ਜਿਸ ਸਮੇਂ ਚੀਕਾਂ ਨਾਲ ਗੂੰਜ ਰਿਹਾ ਸੀ, ਕਬੱਡੀ ਕਬੱਡੀ ਕਰ ਰਿਹਾ ਸੀ, ਤਾਂ ਇਸ ਖਿਡਾਰੀ ਦੇ ਫਾਈਨਲ ਮੈਚ ਦੇ ਵਿੱਚ ਜਦੋਂ ਕਿ ਕੁਝ ਕੁ ਸਮਾਂ ਹੀ ਬਾਕੀ ਸੀ ਇਸ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਦਾ ਵਾਪਰ ਜਾਣਾ ਕਬੱਡੀ ਵਾਸਤੇ, ਕਬੱਡੀ ਖਿਡਾਰੀ ਵਾਸਤੇ ਤੇ ਉਹਨਾਂ ਦਰਸ਼ਕਾਂ ਵਾਸਤੇ ਜਿਹੜੇ ਦਰਸ਼ਕ ਮੈਦਾਨ ਦੇ ਵਿੱਚ ਕਬੱਡੀ ਦਾ ਆਨੰਦ ਲੈਣ ਲਈ ਪਹੁੰਚੇ ਸਨ, ਜਿਹੜੇ ਦਰਸ਼ਕ ਕਬੱਡੀ ਨੂੰ ਦੇਖਣ ਵਾਸਤੇ ਪਹੁੰਚੇ ਸਨ, ਉਹਨਾਂ ਵਾਸਤੇ ਇੱਕ ਬੜੀ ਵੱਡੀ ਘਟਨਾ ਹੋ ਨਿਬੜਿਆ।
ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ 34ਵੀਆਂ ਸਿੱਖ ਖੇਡਾਂ ਆਸਟ੍ਰੇਲੀਆ ਦੇ ਵਿੱਚ ਚੱਲ ਰਹੀਆਂ ਨੇ ਤੇ ਇਸ ਦੌਰਾਨ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰ ਗਈ। ਇਸ ਘਟਨਾ ਦੇ ਵਿੱਚ ਇੱਕ ਕਬੱਡੀ ਖਿਡਾਰੀ ਜਿਸ ਦਾ ਨਾਮ ਗੋਲਡੀ ਗਾਗੋਵਾਲ ਦੱਸਿਆ ਜਾ ਰਿਹਾ, ਉਸ ਦੀ ਲੱਤ ਟੁੱਟ ਗਈ ਹੈ। ਖੇਡ ਬੜੇ ਹੀ ਰੋਮਾਂਚਕ ਦੌਰ ਦੇ ਵਿੱਚ ਚੱਲ ਰਹੀ ਸੀ। ਫਾਈਨਲ ਮੁਕਾਬਲਾ ਕਬੱਡੀ ਦਾ ਚੱਲ ਰਿਹਾ ਸੀ ਤਾਂ ਇਸ ਮੁਕਾਬਲੇ ਦੌਰਾਨ ਗੋਲਡੀ ਗਾਗੋਵਾਲ ਆਪਣੀ ਰੇਡ ਪਾ ਰਿਹਾ ਸੀ। ਫਾਈਨਲ ਮੁਕਾਬਲੇ ਦੀ ਰੇਡ ਪਾਈ ਜਾ ਰਹੀ ਸੀ। ਪਾਲਾ ਜਲਾਲਪੁਰੀਆ ਜਿਹੜਾ ਕਿ ਬਹੁਤ ਵਧੀਆ ਖਿਡਾਰੀ ਆ, ਉਸ ਦੇ ਵੱਲੋਂ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਇਸ ਦੌਰਾਨ ਦੋਨੇ ਖਿਡਾਰੀ ਆਪਸ ਦੇ ਵਿੱਚ ਜੱਦੋ ਜਹਿਦ ਕਰਦੇ ਨਜ਼ਰ ਆ ਰਹੇ ਸੀ ਤਾਂ ਇਸ ਦੌਰਾਨ ਮੈਦਾਨ ਦੇ ਵਿੱਚ ਇੱਕ ਜ਼ੋਰਦਾਰ ਖੜਾਕ ਹੋਇਆ ਤੇ ਜਿਹੜਾ ਕਿ ਪਾਲੇ ਵਿੱਚ ਖੜੇ ਸਾਰੇ ਖਿਡਾਰੀਆਂ ਨੂੰ ਸੁਣਿਆ ਤੇ ਸਾਰੇ ਖਿਡਾਰੀਆਂ ਨੇ ਉਸ ਪਰਮਾਤਮਾ ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ। ਪਰਮਾਤਮਾ ਅੱਗੇ ਹੱਥ ਬੰਨਣੇ ਸ਼ੁਰੂ ਕਰ ਦਿੱਤੇ ਤੇ ਪਤਾ ਲੱਗਿਆ ਕਿ ਗੋਲਡੀ ਗਾਗੋਵਾਲ ਦੀ ਲੱਤ ਦਾ ਜ਼ੋਰਦਾਰ ਜਰਾਕਾ ਪੈ ਗਿਆ ਤੇ ਲੱਤ ਟੁੱਟ ਗਈ। ਖਿਡਾਰੀ ਮੈਦਾਨ ਦੇ ਵਿੱਚ ਉੱਥੇ ਹੀ ਢਹਿ ਢੇਰੀ ਹੋ ਗਿਆ। ਪਾਲਾ ਜਲਾਲਪੁਰੀਆ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਸ ਗੱਲ ਦਾ ਗੁਨਾਹਗਾਰ ਮੰਨਦਾ ਹੋਇਆ ਪਰਮਾਤਮਾ ਅੱਗੇ ਅਰਦਾਸ ਕਰਨ ਲੱਗਿਆ, ਮੱਥਾ ਟੇਕਣ ਲੱਗਿਆ। ਪਰ ਕਿਤੇ ਨਾ ਕਿਤੇ ਹਾਲਾਤ ਇਸ ਤਰ੍ਹਾਂ ਦੇ ਸੀ ਖੇਡ ਦੌਰਾਨ, ਕਿਉਂਕਿ ਅਸੀਂ ਪਹਿਲਾਂ ਵੀ ਬਹੁਤ ਵਾਰ ਦੇਖਿਆ ਕਿ ਖਿਡਾਰੀ ਜਾਂ ਤਾਂ ਨਸ਼ਿਆਂ ਦਾ ਸ਼ਿਕਾਰ ਹੁੰਦੇ ਆ ਜਾਂ ਗੋਲੀਆਂ ਦਾ ਸ਼ਿਕਾਰ ਹੋ ਜਾਂਦੇ ਆ। ਜਿਸ ਦੌਰਾਨ ਪਿਛਲੇ ਦਿਨੀ ਅਸੀਂ ਸਭ ਨੇ ਦੇਖਿਆ ਕਿ ਕਬੱਡੀ ਖਿਡਾਰੀ ਨੂੰ ਜਿਸ ਤਰੀਕੇ ਨਾਲ ਗੋਲੀਆਂ ਮਾਰੀਆਂ ਗਈਆਂ, ਸੰਦੀਪ ਨੰਗਲ ਅੰਬੀਆਂ ਸਾਡੇ ਤੋਂ ਦੂਰ ਹੋ ਗਿਆ ਤੇ ਉਸ ਤੋਂ ਬਾਅਦ ਸੱਟਾਂ ਵੀ ਇੱਕ ਇਸੇ ਤਰ੍ਹਾਂ ਦੀ ਸਥਿਤੀ ਰੱਖਦੀਆਂ ਕਿ ਕਬੱਡੀ ਖਿਡਾਰੀਆਂ ਵਾਸਤੇ ਬਹੁਤ ਮੰਦਭਾਗੀਆਂ ਸਾਬਤ ਹੋ ਸਕਦੀਆਂ। ਤੇ ਇਸੇ ਤਰੀਕੇ ਨਾਲ ਆਸਟ੍ਰੇਲੀਆ ਦੀਆਂ 34ਵੀਆਂ ਸਿੱਖ ਖੇਡਾਂ ਜੋ ਕਿ ਕੌਫ ਹਾਰਬਰ ਦੇ ਵਿੱਚ ਹੋ ਰਹੀਆਂ ਸਨ, ਇਸ ਦੌਰਾਨ ਗੋਲਡੀ ਗਾਗੋਵਾਲ ਨੂੰ ਗੰਭੀਰ ਸੱਟ ਦਾ ਜਿਹੜਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾਈ ਗਈ, ਸਿਹਤ ਕਰਮੀ ਬੁਲਾਏ ਗਏ ਤੇ ਇਸ ਖਿਡਾਰੀ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਹਸਪਤਾਲ ਲਈ ਰਵਾਨਾ ਕਰ ਦਿੱਤਾ ਗਿਆ। ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਗਿਆ। ਇੱਕ ਵਾਰ ਜਿਹੜਾ ਗਰਾਊਂਡ ਚੀਕਾਂ ਨਾਲ ਤੇ ਕਬੱਡੀ ਨਾਲ ਗੂੰਜ ਰਿਹਾ ਸੀ, ਉਸ ਗਰਾਊਂਡ ਦੇ ਵਿੱਚ ਪੂਰੀ ਤਰ੍ਹਾਂ ਨਾਲ ਸ਼ਾਂਤੀ ਛਾ ਗਈ, ਚੁੱਪ ਛਾ ਗਈ ਤੇ ਇਸ ਖਿਡਾਰੀ ਲਈ ਦਰਸ਼ਕਾਂ ਦੇ ਨਾਲ ਸਾਰੇ ਹੀ ਕਬੱਡੀ ਖਿਡਾਰੀ ਪਰਮਾਤਮਾ ਅੱਗੇ ਅਰਦਾਸ ਕਰ ਰਹੇ ਸਨ। ਲਗਭਗ ਸਾਰੇ ਹੀ ਖਿਡਾਰੀਆਂ ਦੀਆਂ ਅੱਖਾਂ ਨਮ ਨਜ਼ਰ ਆ ਰਹੀਆਂ ਸੀ। ਨਾਲ ਜੇ ਦਰਸ਼ਕਾਂ ਦੀ ਗੱਲ ਕਰੀਏ ਤਾਂ ਦਰਸ਼ਕ ਵੀ ਇੱਕ ਸਦਮੇ ਦੇ ਵਿੱਚ ਜਾਪ ਰਹੇ ਸਨ। ਲਗਾਤਾਰ ਕਮੈਂਟੇਟਰਾਂ ਵੱਲੋਂ ਇਹ ਬੇਨਤੀ ਕੀਤੀ ਜਾ ਰਹੀ ਸੀ ਕਿ ਇਸ ਖਿਡਾਰੀ ਦੀ ਮਦਦ ਕੀਤੀ ਜਾਵੇ, ਇਸ ਖਿਡਾਰੀ ਦੀ ਸਹਾਇਤਾ ਕੀਤੀ ਜਾਵੇ। ਪੰਜਾਬੀਆਂ ਦਾ ਸਦਕਾ ਇਸ ਗੱਲ ਤੋਂ ਦਿਖਦਾ ਕਿ ਇਸ ਮੈਦਾਨ ਵਿੱਚ ਖੜੇ ਹੀ ਲਗਭਗ 40,600 ਦੇ ਕਰੀਬ ਜਿਹੜਾ ਡਾਲਰ ਹੈ ਉਸ ਖਿਡਾਰੀ ਵਾਸਤੇ, ਗੋਲਡੀ ਗਾਗੋਵਾਲ ਵਾਸਤੇ ਪੰਜਾਬੀਆਂ ਨੇ ਆਪਣੀ ਖੁੱਲ੍ਹਦਿਲੀ ਦਿਖਾਉਂਦਿਆਂ ਹੋਇਆਂ ਉਸ ਦੀ ਝੋਲੀ ਪਾ ਦਿੱਤਾ, ਉਸ ਦੀ ਮਦਦ ਲਈ ਖੜਿਆ ਹੀ ਦੇ ਦਿੱਤਾ। ਸੋ ਇਹ ਕਬੱਡੀ ਦੇ ਉਹ ਪਲ ਸੀ ਜਿਸ ਪਲ ਪੂਰਾ ਗਰਾਊਂਡ ਜਿਸ ਸਮੇਂ ਚੀਕਾਂ ਨਾਲ ਗੂੰਜ ਰਿਹਾ ਸੀ, ਕਬੱਡੀ ਕਰ ਰਿਹਾ ਸੀ, ਤਾਂ ਇਸ ਖਿਡਾਰੀ ਦੇ ਫਾਈਨਲ ਮੈਚ ਦੇ ਵਿੱਚ ਜਦੋਂ ਕਿ ਕੁਝ ਕੁ ਸਮਾਂ ਹੀ ਬਾਕੀ ਸੀ ਇਸ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਦਾ ਵਾਪਰ ਜਾਣਾ ਕਬੱਡੀ ਵਾਸਤੇ, ਕਬੱਡੀ ਖਿਡਾਰੀ ਵਾਸਤੇ ਤੇ ਉਹਨਾਂ ਦਰਸ਼ਕਾਂ ਵਾਸਤੇ ਜਿਹੜੇ ਦਰਸ਼ਕ ਮੈਦਾਨ ਦੇ ਵਿੱਚ ਕਬੱਡੀ ਦਾ ਆਨੰਦ ਲੈਣ ਲਈ ਪਹੁੰਚੇ ਸਨ, ਜਿਹੜੇ ਦਰਸ਼ਕ ਕਬੱਡੀ ਨੂੰ ਦੇਖਣ ਵਾਸਤੇ ਪਹੁੰਚੇ ਸਨ, ਉਹਨਾਂ ਵਾਸਤੇ ਇੱਕ ਬੜੀ ਵੱਡੀ ਘਟਨਾ ਹੋ ਨਿਬੜਿਆ। ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ 34ਵੀਆਂ ਸਿੱਖ ਖੇਡਾਂ ਆਸਟ੍ਰੇਲੀਆ ਦੇ ਵਿੱਚ ਚੱਲ ਰਹੀਆਂ ਨੇ ਤੇ ਇਸ ਦੌਰਾਨ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰ ਗਈ। ਇਸ ਘਟਨਾ ਦੇ ਵਿੱਚ ਇੱਕ ਕਬੱਡੀ ਖਿਡਾਰੀ
ਜਿਸ ਦਾ ਨਾਮ ਗੋਲਡੀ ਗਾਗੋਵਾਲ ਦੱਸਿਆ ਜਾ ਰਿਹਾ, ਉਸ ਦੀ ਲੱਤ ਟੁੱਟ ਗਈ ਹੈ। ਖੇਡ ਬੜੇ ਹੀ ਰੋਮਾਂਚਕ ਦੌਰ ਦੇ ਵਿੱਚ ਚੱਲ ਰਹੀ ਸੀ। ਫਾਈਨਲ ਮੁਕਾਬਲਾ ਕਬੱਡੀ ਦਾ ਚੱਲ ਰਿਹਾ ਸੀ ਤਾਂ ਇਸ ਮੁਕਾਬਲੇ ਦੌਰਾਨ ਗੋਲਡੀ ਗਾਗੋਵਾਲ ਆਪਣੀ ਰੇਡ ਪਾ ਰਿਹਾ ਸੀ। ਫਾਈਨਲ ਮੁਕਾਬਲੇ ਦੀ ਰੇਡ ਪਾਈ ਜਾ ਰਹੀ ਸੀ। ਪਾਲਾ ਜਲਾਲਪੁਰੀਆ ਜਿਹੜਾ ਕਿ ਬਹੁਤ ਵਧੀਆ ਖਿਡਾਰੀ ਆ, ਉਸ ਦੇ ਵੱਲੋਂ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਇਸ ਦੌਰਾਨ ਦੋਨੇ ਖਿਡਾਰੀ ਆਪਸ ਦੇ ਵਿੱਚ ਜੱਦੋ ਜਹਿਦ ਕਰਦੇ ਨਜ਼ਰ ਆ ਰਹੇ ਸੀ ਤਾਂ ਇਸ ਦੌਰਾਨ ਮੈਦਾਨ ਦੇ ਵਿੱਚ ਇੱਕ ਜ਼ੋਰਦਾਰ ਖੜਾਕ ਹੋਇਆ ਤੇ ਜਿਹੜਾ ਕਿ ਪਾਲੇ ਵਿੱਚ ਖੜੇ ਸਾਰੇ ਖਿਡਾਰੀਆਂ ਨੂੰ ਸੁਣਿਆ ਤੇ ਸਾਰੇ ਖਿਡਾਰੀਆਂ ਨੇ ਉਸ ਪਰਮਾਤਮਾ ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ। ਪਰਮਾਤਮਾ ਅੱਗੇ ਹੱਥ ਬੰਨਣੇ ਸ਼ੁਰੂ ਕਰ ਦਿੱਤੇ ਤੇ ਪਤਾ ਲੱਗਿਆ ਕਿ ਗੋਲਡੀ ਗਾਗੋਵਾਲ ਦੀ ਲੱਤ ਦਾ ਜ਼ੋਰਦਾਰ ਜਰਾਕਾ ਪੈ ਗਿਆ ਤੇ ਲੱਤ ਟੁੱਟ ਗਈ। ਖਿਡਾਰੀ ਮੈਦਾਨ ਦੇ ਵਿੱਚ ਉੱਥੇ ਹੀ ਢਹਿ ਢੇਰੀ ਹੋ ਗਿਆ। ਪਾਲਾ ਜਲਾਲਪੁਰੀਆ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਸ ਗੱਲ ਦਾ ਗੁਨਾਹਗਾਰ ਮੰਨਦਾ ਹੋਇਆ ਪਰਮਾਤਮਾ ਅੱਗੇ ਅਰਦਾਸ ਕਰਨ ਲੱਗਿਆ, ਮੱਥਾ ਟੇਕਣ ਲੱਗਿਆ। ਪਰ ਕਿਤੇ ਨਾ ਕਿਤੇ ਹਾਲਾਤ ਇਸ ਤਰ੍ਹਾਂ ਦੇ ਸੀ ਖੇਡ ਦੌਰਾਨ, ਕਿਉਂਕਿ ਅਸੀਂ ਪਹਿਲਾਂ ਵੀ ਬਹੁਤ ਵਾਰ ਦੇਖਿਆ ਕਿ ਖਿਡਾਰੀ ਜਾਂ ਤਾਂ ਨਸ਼ਿਆਂ ਦਾ ਸ਼ਿਕਾਰ ਹੁੰਦੇ ਆ ਜਾਂ ਗੋਲੀਆਂ ਦਾ ਸ਼ਿਕਾਰ ਹੋ ਜਾਂਦੇ ਆ। ਜਿਸ ਦੌਰਾਨ ਪਿਛਲੇ ਦਿਨੀ ਅਸੀਂ ਸਭ ਨੇ ਦੇਖਿਆ ਕਿ ਕਬੱਡੀ ਖਿਡਾਰੀ ਨੂੰ ਜਿਸ ਤਰੀਕੇ ਨਾਲ ਗੋਲੀਆਂ ਮਾਰੀਆਂ ਗਈਆਂ, ਸੰਦੀਪ ਨੰਗਲ ਅੰਬੀਆਂ ਸਾਡੇ ਤੋਂ ਦੂਰ ਹੋ ਗਿਆ ਤੇ ਉਸ ਤੋਂ ਬਾਅਦ ਸੱਟਾਂ ਵੀ ਇੱਕ ਇਸੇ ਤਰ੍ਹਾਂ ਦੀ ਸਥਿਤੀ ਰੱਖਦੀਆਂ ਕਿ ਕਬੱਡੀ ਖਿਡਾਰੀਆਂ ਵਾਸਤੇ ਬਹੁਤ ਮੰਦਭਾਗੀਆਂ ਸਾਬਤ ਹੋ ਸਕਦੀਆਂ। ਤੇ ਇਸੇ ਤਰੀਕੇ ਨਾਲ ਆਸਟ੍ਰੇਲੀਆ ਦੀਆਂ 34ਵੀਆਂ ਸਿੱਖ ਖੇਡਾਂ ਜੋ ਕਿ ਕੌਫ ਹਾਰਬਰ ਦੇ ਵਿੱਚ ਹੋ ਰਹੀਆਂ ਸਨ, ਇਸ ਦੌਰਾਨ ਗੋਲਡੀ ਗਾਗੋਵਾਲ ਨੂੰ ਗੰਭੀਰ ਸੱਟ ਦਾ ਜਿਹੜਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾਈ ਗਈ, ਸਿਹਤ ਕਰਮੀ ਬੁਲਾਏ ਗਏ ਤੇ ਇਸ ਖਿਡਾਰੀ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਹਸਪਤਾਲ ਲਈ ਰਵਾਨਾ ਕਰ ਦਿੱਤਾ ਗਿਆ। ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਗਿਆ। ਇੱਕ ਵਾਰ ਜਿਹੜਾ ਗਰਾਊਂਡ ਚੀਕਾਂ ਨਾਲ ਤੇ ਕਬੱਡੀ ਕਬੱਡੀ ਨਾਲ ਗੂੰਜ ਰਿਹਾ ਸੀ, ਉਸ ਗਰਾਊਂਡ ਦੇ ਵਿੱਚ ਪੂਰੀ ਤਰ੍ਹਾਂ ਨਾਲ ਸ਼ਾਂਤੀ ਛਾ ਗਈ, ਚੁੱਪ ਛਾ ਗਈ ਤੇ ਇਸ ਖਿਡਾਰੀ ਲਈ ਦਰਸ਼ਕਾਂ ਦੇ ਨਾਲ ਨਾਲ ਸਾਰੇ ਹੀ ਕਬੱਡੀ ਖਿਡਾਰੀ ਪਰਮਾਤਮਾ ਅੱਗੇ ਅਰਦਾਸ ਕਰ ਰਹੇ ਸਨ। ਲਗਭਗ ਸਾਰੇ ਹੀ ਖਿਡਾਰੀਆਂ ਦੀਆਂ ਅੱਖਾਂ ਨਮ ਨਜ਼ਰ ਆ ਰਹੀਆਂ ਸੀ। ਨਾਲ ਜੇ ਦਰਸ਼ਕਾਂ ਦੀ ਗੱਲ ਕਰੀਏ ਤਾਂ ਦਰਸ਼ਕ ਵੀ ਇੱਕ ਸਦਮੇ ਦੇ ਵਿੱਚ ਜਾ ਪਏ ਸਨ। ਲਗਾਤਾਰ ਕਮੈਂਟੇਟਰਾਂ ਵੱਲੋਂ ਇਹ ਬੇਨਤੀ ਕੀਤੀ ਜਾ ਰਹੀ ਸੀ ਕਿ ਇਸ ਖਿਡਾਰੀ ਦੀ ਮਦਦ ਕੀਤੀ ਜਾਵੇ, ਇਸ ਖਿਡਾਰੀ ਦੀ ਸਹਾਇਤਾ ਕੀਤੀ ਜਾਵੇ। ਪੰਜਾਬੀਆਂ ਦਾ ਸਦਕਾ ਇਸ ਗੱਲ ਤੋਂ ਦਿਖਦਾ ਕਿ ਇਸ ਮੈਦਾਨ ਵਿੱਚ ਖੜੇ ਖੜੇ ਹੀ ਲਗਭਗ 40,600 ਦੇ ਕਰੀਬ ਜਿਹੜਾ ਡਾਲਰ ਹੈ ਉਸ ਖਿਡਾਰੀ ਵਾਸਤੇ, ਗੋਲਡੀ ਗਾਗੋਵਾਲ ਵਾਸਤੇ ਪੰਜਾਬੀਆਂ ਨੇ ਆਪਣੀ ਖੁੱਲ੍ਹਦਿਲੀ ਦਿਖਾਉਂਦਿਆਂ ਹੋਇਆਂ ਉਸ ਦੀ ਝੋਲੀ ਪਾ ਦਿੱਤਾ, ਉਸ ਦੀ ਮਦਦ ਲਈ ਖੜਿਆ ਖੜਿਆ ਹੀ ਦੇ ਦਿੱਤਾ। ਸੋ ਇਹ ਕਬੱਡੀ ਦੇ ਉਹ ਪਲ ਸੀ ਜਿਸ ਪਲ ਪੂਰਾ ਗਰਾਊਂਡ ਜਿਸ ਸਮੇਂ ਚੀਕਾਂ ਨਾਲ ਗੂੰਜ ਰਿਹਾ ਸੀ, ਕਬੱਡੀ ਕਬੱਡੀ ਕਰ ਰਿਹਾ ਸੀ, ਤਾਂ ਇਸ ਖਿਡਾਰੀ ਦੇ ਫਾਈਨਲ ਮੈਚ ਦੇ ਵਿੱਚ ਜਦੋਂ ਕਿ ਕੁਝ ਕੁ ਸਮਾਂ ਹੀ ਬਾਕੀ ਸੀ ਇਸ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਦਾ ਵਾਪਰ ਜਾਣਾ ਕਬੱਡੀ ਵਾਸਤੇ, ਕਬੱਡੀ ਖਿਡਾਰੀ ਵਾਸਤੇ ਤੇ ਉਹਨਾਂ ਦਰਸ਼ਕਾਂ ਵਾਸਤੇ ਜਿਹੜੇ ਦਰਸ਼ਕ ਮੈਦਾਨ ਦੇ ਵਿੱਚ ਕਬੱਡੀ ਦਾ ਆਨੰਦ ਲੈਣ ਲਈ ਪਹੁੰਚੇ ਸਨ, ਜਿਹੜੇ ਦਰਸ਼ਕ ਕਬੱਡੀ ਨੂੰ ਦੇਖਣ ਵਾਸਤੇ ਪਹੁੰਚੇ ਸਨ, ਉਹਨਾਂ ਵਾਸਤੇ ਇੱਕ ਬੜੀ ਵੱਡੀ ਘਟਨਾ ਹੋ ਨਿਬੜਿਆ। ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ 34ਵੀਆਂ ਸਿੱਖ ਖੇਡਾਂ ਆਸਟ੍ਰੇਲੀਆ ਦੇ ਵਿੱਚ ਚੱਲ ਰਹੀਆਂ ਨੇ ਤੇ ਇਸ ਦੌਰਾਨ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰ ਗਈ। ਇਸ ਘਟਨਾ ਦੇ ਵਿੱਚ ਇੱਕ ਕਬੱਡੀ ਖਿਡਾਰੀ ਜਿਸ ਦਾ ਨਾਮ ਗੋਲਡੀ ਗਾਗੋਵਾਲ ਦੱਸਿਆ ਜਾ ਰਿਹਾ, ਉਸ ਦੀ ਲੱਤ ਟੁੱਟ ਗਈ ਹੈ। ਖੇਡ ਬੜੇ ਹੀ ਰੋਮਾਂਚਕ ਦੌਰ ਦੇ ਵਿੱਚ ਚੱਲ ਰਹੀ ਸੀ। ਫਾਈਨਲ ਮੁਕਾਬਲਾ ਕਬੱਡੀ ਦਾ ਚੱਲ ਰਿਹਾ ਸੀ ਤਾਂ ਇਸ ਮੁਕਾਬਲੇ ਦੌਰਾਨ
ਗੋਲਡੀ ਗਾਗੋਵਾਲ ਆਪਣੀ ਰੇਡ ਪਾ ਰਿਹਾ ਸੀ। ਫਾਈਨਲ ਮੁਕਾਬਲੇ ਦੀ ਰੇਡ ਪਾਈ ਜਾ ਰਹੀ ਸੀ। ਪਾਲਾ ਜਲਾਲਪੁਰੀਆ ਜਿਹੜਾ ਕਿ ਬਹੁਤ ਵਧੀਆ ਖਿਡਾਰੀ ਆ, ਉਸ ਦੇ ਵੱਲੋਂ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਤਾਂ ਇਸ ਦੌਰਾਨ ਦੋਨੇ ਖਿਡਾਰੀ ਆਪਸ ਦੇ ਵਿੱਚ ਜੱਦੋ ਜਹਿਦ ਕਰਦੇ ਨਜ਼ਰ ਆ ਰਹੇ ਸੀ। ਤਾਂ ਇਸ ਦੌਰਾਨ ਮੈਦਾਨ ਦੇ ਵਿੱਚ ਇੱਕ ਜ਼ੋਰਦਾਰ ਖੜਾਕ ਹੋਇਆ ਤੇ ਜਿਹੜਾ ਕਿ ਪਾਲੇ ਵਿੱਚ ਖੜੇ ਸਾਰੇ ਖਿਡਾਰੀਆਂ ਨੂੰ ਸੁਣਿਆ ਤੇ ਸਾਰੇ ਖਿਡਾਰੀਆਂ ਨੇ ਉਸ ਪਰਮਾਤਮਾ ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ। ਪਰਮਾਤਮਾ ਅੱਗੇ ਹੱਥ ਬੰਨਣੇ ਸ਼ੁਰੂ ਕਰ ਦਿੱਤੇ ਤੇ ਪਤਾ ਲੱਗਿਆ ਕਿ ਗੋਲਡੀ ਗਾਗੋਵਾਲ ਦੀ ਲੱਤ ਦਾ ਜ਼ੋਰਦਾਰ ਜਰਾਕਾ ਪੈ ਗਿਆ ਤੇ ਲੱਤ ਟੁੱਟ ਗਈ। ਖਿਡਾਰੀ ਮੈਦਾਨ ਦੇ ਵਿੱਚ ਉੱਥੇ ਹੀ ਢਹਿ ਢੇਰੀ ਹੋ ਗਿਆ। ਪਾਲਾ ਜਲਾਲਪੁਰੀਆ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਸ ਗੱਲ ਦਾ ਗੁਨਾਹਗਾਰ ਮੰਨਦਾ ਹੋਇਆ ਪਰਮਾਤਮਾ ਅੱਗੇ ਅਰਦਾਸ ਕਰਨ ਲੱਗਿਆ, ਮੱਥਾ ਟੇਕਣ ਲੱਗਿਆ। ਪਰ ਕਿਤੇ ਨਾ ਕਿਤੇ ਹਾਲਾਤ ਇਸ ਤਰ੍ਹਾਂ ਦੇ ਸੀ ਖੇਡ ਦੌਰਾਨ, ਕਿਉਂਕਿ ਅਸੀਂ ਪਹਿਲਾਂ ਵੀ ਬਹੁਤ ਵਾਰ ਦੇਖਿਆ ਕਿ ਖਿਡਾਰੀ ਜਾਂ ਤਾਂ ਨਸ਼ਿਆਂ ਦਾ ਸ਼ਿਕਾਰ ਹੁੰਦੇ ਆ ਜਾਂ ਗੋਲੀਆਂ ਦਾ ਸ਼ਿਕਾਰ ਹੋ ਜਾਂਦੇ ਆ। ਜਿਸ ਦੌਰਾਨ ਪਿਛਲੇ ਦਿਨੀ ਅਸੀਂ ਸਭ ਨੇ ਦੇਖਿਆ ਕਿ ਕਬੱਡੀ ਖਿਡਾਰੀ ਨੂੰ ਜਿਸ ਤਰੀਕੇ ਨਾਲ ਗੋਲੀਆਂ ਮਾਰੀਆਂ ਗਈਆਂ, ਸੰਦੀਪ ਨੰਗਲ ਅੰਬੀਆਂ ਸਾਡੇ ਤੋਂ ਦੂਰ ਹੋ ਗਿਆ ਤੇ ਉਸ ਤੋਂ ਬਾਅਦ ਸੱਟਾਂ ਵੀ ਇੱਕ ਇਸੇ ਤਰ੍ਹਾਂ ਦੀ ਸਥਿਤੀ ਰੱਖਦੀਆਂ ਕਿ ਕਬੱਡੀ ਖਿਡਾਰੀਆਂ ਵਾਸਤੇ ਬਹੁਤ ਮੰਦਭਾਗੀਆਂ ਸਾਬਤ ਹੋ ਸਕਦੀਆਂ। ਤੇ ਇਸੇ ਤਰੀਕੇ ਨਾਲ ਆਸਟ੍ਰੇਲੀਆ ਦੀਆਂ 34ਵੀਆਂ ਸਿੱਖ ਖੇਡਾਂ ਜੋ ਕਿ ਕੌਫ ਹਾਰਬਰ ਦੇ ਵਿੱਚ ਹੋ ਰਹੀਆਂ ਸਨ, ਇਸ ਦੌਰਾਨ ਗੋਲਡੀ ਗਾਗੋਵਾਲ ਨੂੰ ਗੰਭੀਰ ਸੱਟ ਦਾ ਜਿਹੜਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾਈ ਗਈ, ਸਿਹਤ ਕਰਮੀ ਬੁਲਾਏ ਗਏ ਤੇ ਇਸ ਖਿਡਾਰੀ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਹਸਪਤਾਲ ਲਈ ਰਵਾਨਾ ਕਰ ਦਿੱਤਾ ਗਿਆ। ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਗਿਆ। ਇੱਕ ਵਾਰ ਜਿਹੜਾ ਗਰਾਊਂਡ ਚੀਕਾਂ ਨਾਲ ਤੇ ਕਬੱਡੀ ਕਬੱਡੀ ਨਾਲ ਗੂੰਜ ਰਿਹਾ ਸੀ, ਉਸ ਗਰਾਊਂਡ ਦੇ ਵਿੱਚ ਪੂਰੀ ਤਰ੍ਹਾਂ ਨਾਲ ਸ਼ਾਂਤੀ ਛਾ ਗਈ, ਚੁੱਪ ਛਾ ਗਈ ਤੇ ਇਸ ਖਿਡਾਰੀ ਲਈ ਦਰਸ਼ਕਾਂ ਦੇ ਨਾਲ ਨਾਲ ਸਾਰੇ ਹੀ ਕਬੱਡੀ ਖਿਡਾਰੀ ਪਰਮਾਤਮਾ ਅੱਗੇ ਅਰਦਾਸ ਕਰ ਰਹੇ ਸਨ। ਲਗਭਗ ਸਾਰੇ ਹੀ ਖਿਡਾਰੀਆਂ ਦੀਆਂ ਅੱਖਾਂ ਨਮ ਨਜ਼ਰ ਆ ਰਹੀਆਂ ਸੀ। ਨਾਲ ਜੇ ਦਰਸ਼ਕਾਂ ਦੀ ਗੱਲ ਕਰੀਏ ਤਾਂ ਦਰਸ਼ਕ ਵੀ ਇੱਕ ਸਦਮੇ ਦੇ ਵਿੱਚ ਜਾਪ ਰਹੇ ਸਨ। ਲਗਾਤਾਰ ਕਮੈਂਟੇਟਰਾਂ ਵੱਲੋਂ ਇਹ ਬੇਨਤੀ ਕੀਤੀ ਜਾ ਰਹੀ ਸੀ ਕਿ ਇਸ ਖਿਡਾਰੀ ਦੀ ਮਦਦ ਕੀਤੀ ਜਾਵੇ, ਇਸ ਖਿਡਾਰੀ ਦੀ ਸਹਾਇਤਾ ਕੀਤੀ ਜਾਵੇ। ਪੰਜਾਬੀਆਂ ਦਾ ਸਦਕਾ ਇਸ ਗੱਲ ਤੋਂ ਦਿਖਦਾ ਕਿ ਇਸ ਮੈਦਾਨ ਵਿੱਚ ਖੜੇ ਖੜੇ ਹੀ ਲਗਭਗ 40,600 ਦੇ ਕਰੀਬ ਜਿਹੜਾ ਡਾਲਰ ਹੈ ਉਸ ਖਿਡਾਰੀ ਵਾਸਤੇ, ਗੋਲਡੀ ਗਾਗੋਵਾਲ ਵਾਸਤੇ ਪੰਜਾਬੀਆਂ ਨੇ ਆਪਣੀ ਖੁੱਲ੍ਹਦਿਲੀ ਦਿਖਾਉਂਦਿਆਂ ਹੋਇਆਂ ਉਸ ਦੀ ਝੋਲੀ ਪਾ ਦਿੱਤਾ, ਉਸ ਦੀ ਮਦਦ ਲਈ ਖੜਿਆ ਖੜਿਆ ਹੀ ਦੇ ਦਿੱਤਾ। ਸੋ ਇਹ ਕਬੱਡੀ ਦੇ ਉਹ ਪਲ ਸੀ ਜਿਸ ਪਲ ਪੂਰਾ ਗਰਾਊਂਡ ਜਿਸ ਸਮੇਂ ਚੀਕਾਂ ਨਾਲ ਗੂੰਜ ਰਿਹਾ ਸੀ, ਕਬੱਡੀ ਕਬੱਡੀ ਕਰ ਰਿਹਾ ਸੀ, ਤਾਂ ਇਸ ਖਿਡਾਰੀ ਦੇ ਫਾਈਨਲ ਮੈਚ ਦੇ ਵਿੱਚ ਜਦੋਂ ਕਿ ਕੁਝ ਕੁ ਸਮਾਂ ਹੀ ਬਾਕੀ ਸੀ ਇਸ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਦਾ ਵਾਪਰ ਜਾਣਾ ਕਬੱਡੀ ਵਾਸਤੇ, ਕਬੱਡੀ ਖਿਡਾਰੀ ਵਾਸਤੇ ਤੇ ਉਹਨਾਂ ਦਰਸ਼ਕਾਂ ਵਾਸਤੇ ਜਿਹੜੇ ਦਰਸ਼ਕ ਮੈਦਾਨ ਦੇ ਵਿੱਚ ਕਬੱਡੀ ਦਾ ਆਨੰਦ ਲੈਣ ਲਈ ਪਹੁੰਚੇ ਸਨ, ਜਿਹੜੇ ਦਰਸ਼ਕ ਕਬੱਡੀ ਨੂੰ ਦੇਖਣ ਵਾਸਤੇ ਪਹੁੰਚੇ ਸਨ, ਉਹਨਾਂ ਵਾਸਤੇ ਇੱਕ ਬੜੀ ਵੱਡੀ ਘਟਨਾ ਹੋ ਨਿਬੜਿਆ। ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ 34ਵੀਆਂ ਸਿੱਖ ਖੇਡਾਂ ਆਸਟ੍ਰੇਲੀਆ ਦੇ ਵਿੱਚ ਚੱਲ ਰਹੀਆਂ ਨੇ ਤੇ ਇਸ ਦੌਰਾਨ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰ ਗਈ। ਇਸ ਘਟਨਾ ਦੇ ਵਿੱਚ ਇੱਕ ਕਬੱਡੀ ਖਿਡਾਰੀ ਜਿਸ ਦਾ ਨਾਮ ਗੋਲਡੀ ਗਾਗੋਵਾਲ ਦੱਸਿਆ ਜਾ ਰਿਹਾ, ਉਸ ਦੀ ਲੱਤ ਟੁੱਟ ਗਈ ਹੈ। ਖੇਡ ਬੜੇ ਹੀ ਰੋਮਾਂਚਕ ਦੌਰ ਦੇ ਵਿੱਚ ਚੱਲ ਰਹੀ ਸੀ। ਫਾਈਨਲ ਮੁਕਾਬਲਾ ਕਬੱਡੀ ਦਾ ਚੱਲ ਰਿਹਾ ਸੀ ਤਾਂ ਇਸ ਮੁਕਾਬਲੇ ਦੌਰਾਨ ਗੋਲਡੀ ਗਾਗੋਵਾਲ ਆਪਣੀ ਰੇਡ ਪਾ ਰਿਹਾ ਸੀ। ਫਾਈਨਲ ਮੁਕਾਬਲੇ ਦੀ ਰੇਡ ਪਾਈ ਜਾ ਰਹੀ ਸੀ। ਪਾਲਾ ਜਲਾਲਪੁਰੀਆ ਜਿਹੜਾ ਕਿ ਬਹੁਤ ਵਧੀਆ ਖਿਡਾਰੀ ਆ, ਉਸ ਦੇ ਵੱਲੋਂ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਇਸ ਦੌਰਾਨ
ਦੋਨੇ ਖਿਡਾਰੀ ਆਪਸ ਦੇ ਵਿੱਚ ਜੱਦੋ ਜਹਿਦ ਕਰਦੇ ਨਜ਼ਰ ਆ ਰਹੇ ਸੀ ਤਾਂ ਇਸ ਦੌਰਾਨ मैदान ਦੇ ਵਿੱਚ ਇੱਕ ਜ਼ੋਰਦਾਰ ਖੜਾਕ ਹੋਇਆ ਤੇ ਜਿਹੜਾ ਕਿ ਪਾਲੇ ਵਿੱਚ ਖੜੇ ਸਾਰੇ ਖਿਡਾਰੀਆਂ ਨੂੰ ਸੁਣਿਆ ਤੇ ਸਾਰੇ ਖਿਡਾਰੀਆਂ ਨੇ ਉਸ परमात्मा ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ। परमात्मा ਅੱਗੇ ਹੱਥ ਬੰਨਣੇ ਸ਼ੁਰੂ ਕਰ ਦਿੱਤੇ ਤੇ ਪਤਾ ਲੱਗਿਆ ਕਿ ਗੋਲਡੀ ਗਾਗੋਵਾਲ ਦੀ ਲੱਤ ਦਾ ਜ਼ੋਰਦਾਰ ਜਰਾਕਾ ਪੈ ਗਿਆ ਤੇ ਲੱਤ ਟੁੱਟ ਗਈ। ਖਿਡਾਰੀ मैदान ਦੇ ਵਿੱਚ ਉੱਥੇ ਹੀ ਢਹਿ ਢੇਰੀ ਹੋ ਗਿਆ। ਪਾਲਾ ਜਲਾਲਪੁਰੀਆ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਸ ਗੱਲ ਦਾ ਗੁਨਾਹਗਾਰ ਮੰਨਦਾ ਹੋਇਆ परमात्मा ਅੱਗੇ ਅਰਦਾਸ ਕਰਨ ਲੱਗਿਆ, ਮੱਥਾ ਟੇਕਣ ਲੱਗਿਆ। ਪਰ ਕਿਤੇ ਨਾ ਕਿਤੇ ਹਾਲਾਤ ਇਸ ਤਰ੍ਹਾਂ ਦੇ ਸੀ ਖੇਡ ਦੌਰਾਨ, ਕਿਉਂਕਿ ਅਸੀਂ ਪਹਿਲਾਂ ਵੀ ਬਹੁਤ ਵਾਰ ਦੇਖਿਆ ਕਿ ਖਿਡਾਰੀ ਜਾਂ ਤਾਂ ਨਸ਼ਿਆਂ ਦਾ ਸ਼ਿਕਾਰ ਹੁੰਦੇ ਆ ਜਾਂ ਗੋਲੀਆਂ ਦਾ ਸ਼ਿਕਾਰ ਹੋ ਜਾਂਦੇ ਆ। ਜਿਸ ਦੌਰਾਨ ਪਿਛਲੇ ਦਿਨੀ ਅਸੀਂ ਸਭ ਨੇ ਦੇਖਿਆ ਕਿ कबड्डी खिडारी ਨੂੰ जिस तरीके नाल गोलियां मारियां गईयां, संदीप नंगल अंबियां साडे तो दूर हो गया तो उस तो बाद सट्टां भी एक इसे तरह की स्थिति रखदियां कि कबड्डी खिडारियां वास्ते बहुत मंदभागीआं साबित हो सकदियां ते इसे तरीके नाल आस्ट्रेलिया दियां 34वां सिख खेडां जो कि कॉफ हार्बर दे विच हो रही सन, इस दौरान गोल्डी गागोवाल ਨੂੰ गंभीर सट का जोड़ा सामना करना पिया। उस तो बाद एंबूलेंस बुलाई गई, सेहत कर्मी बुलाए गए तो इस खिडारी नूं मुढ़ली सहायता देने तो बाद हस्पताल लई रवाना कर दिता गया। पूरे मैदान दे विच सन्नाटा छा गया। एक बार जिहड़ा ग्राउंड चीकां नाल ते कबड्डी कबड्डी नाल गूंज रहा सी, उस ग्राउंड दे विच पूरी तरह नाल शांति छा गई, चुप छा गई ते इस खिडारी लई दर्शकों के नाल नाल सारे ही कबड्डी खिडारी परमात्मा अगे अरदास कर रहे सन। लगभग सारे ही खिडारियां दियां अखां नम नज़र आ रही सी। नाल नाल जे दर्शकों की गल करिए तो दर्शक भी एक सदमे दे विच जाप रहे सन। लगातार कमेंटेटरां वल्लों ये बेनती की जा रही सी कि इस खिडारी की मदद की जाए, इस खिडारी की सहायता की जाए। पंजाबियों का सदका इस गल तो दिखता कि इस मैदान विच खड़े खड़े ही लगभग 40,600 के करीब जिहड़ा डॉलर है उस खिडारी वास्ते, गोल्डी गागोवाल वास्ते पंजाबियों ने अपनी खुल दिली दिखाउंदियां होइयां उसकी झोली पा दिता, उसकी मदद लई खड़िया खड़िया ही दे दिता। सो ये कबड्डी दे वो पल सी जिस पल पूरा ग्राउंड जिस समय चीकां नाल गूंज रहा सी, कबड्डी कबड्डी कर रहा सी, तां इस खिडारी दे फाइनल मैच दे विच जदों कि कुछ क समां ही बाकी सी इस तरह की घटना का वापर जाना कबड्डी वास्ते, कबड्डी खिडारी वास्ते ते उन्हां दर्शकों वास्ते जिहड़े दर्शक मैदान दे विच कबड्डी का आनंद लैण लई पहुंचे सन, जिहड़े दर्शक कबड्डी नूं देखण वास्ते पहुंचे सन, उन्हां वास्ते एक बड़ी वड्डी घटना हो निबड़िया। जिवें कि असीं सारे ही जानते हैं कि 34वां सिख खेडां आस्ट्रेलिया दे विच चल रही ने ते इस दौरान एक बड़ी ही मंदभागी घटना वापर गई। इस घटना दे विच एक कबड्डी खिडारी जिसका नाम गोल्डी गागोवाल दस्सिया जा रहा, उस दी लत्त टुट गई है। खेड बड़े ही रोमांचक दौर दे विच चल रही सी। फाइनल मुकाबला कबड्डी का चल रहा सी तां इस मुकाबले दौरान गोल्डी गागोवाल अपनी रेड पा रहा सी। फाइनल मुकाबले की रेड पाई जा रही सी। पाला जलालपुरीया जिहड़ा कि बहुत वधिया खिलाड़ी है, उस दे वल्लों जफ्फा लाउण की कोशिश की जा रही सी तां इस दौरान दोने खिडारी आपस दे विच जद्दो जहद करदे नज़र आ रहे सी। तां इस दौरान मैदान दे विच एक जोरदार खड़ाक होया ते जिहड़ा कि
ਪਾਲੇ ਵਿੱਚ ਖੜੇ ਸਾਰੇ ਖਿਡਾਰੀਆਂ ਨੂੰ ਸੁਣਿਆ ਤੇ ਸਾਰੇ ਖਿਡਾਰੀਆਂ ਨੇ ਉਸ परमात्मा ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ। परमात्मा ਅੱਗੇ ਹੱਥ ਬੰਨਣੇ ਸ਼ੁਰੂ ਕਰ ਦਿੱਤੇ ਤੇ ਪਤਾ ਲੱਗਿਆ ਕਿ ਗੋਲਡੀ ਗਾਗੋਵਾਲ ਦੀ ਲੱਤ ਦਾ ਜ਼ੋਰਦਾਰ ਜਰਾਕਾ ਪੈ ਗਿਆ ਤੇ ਲੱਤ ਟੁੱਟ ਗਈ। ਖਿਡਾਰੀ मैदान ਦੇ ਵਿੱਚ ਉੱਥੇ ਹੀ ਢਹਿ ਢੇਰੀ ਹੋ ਗਿਆ। ਪਾਲਾ ਜਲਾਲਪੁਰੀਆ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਸ ਗੱਲ ਦਾ ਗੁਨਾਹਗਾਰ ਮੰਨਦਾ ਹੋਇਆ परमात्मा ਅੱਗੇ ਅਰਦਾਸ ਕਰਨ ਲੱਗਿਆ, ਮੱਥਾ ਟੇਕਣ ਲੱਗਿਆ। ਪਰ ਕਿਤੇ ਨਾ ਕਿਤੇ ਹਾਲਾਤ ਇਸ ਤਰ੍ਹਾਂ ਦੇ ਸੀ ਖੇਡ ਦੌਰਾਨ, ਕਿਉਂਕਿ ਅਸੀਂ ਪਹਿਲਾਂ ਵੀ ਬਹੁਤ ਵਾਰ ਦੇਖਿਆ ਕਿ ਖਿਡਾਰੀ ਜਾਂ ਤਾਂ ਨਸ਼ਿਆਂ ਦਾ ਸ਼ਿਕਾਰ ਹੁੰਦੇ ਆ ਜਾਂ ਗੋਲੀਆਂ ਦਾ ਸ਼ਿਕਾਰ ਹੋ ਜਾਂਦੇ ਆ। ਜਿਸ ਦੌਰਾਨ ਪਿਛਲੇ ਦਿਨੀ ਅਸੀਂ ਸਭ ਨੇ ਦੇਖਿਆ ਕਿ ਕਬੱਡੀ ਖਿਡਾਰੀ ਨੂੰ ਜਿਸ ਤਰੀਕੇ ਨਾਲ ਗੋਲੀਆਂ ਮਾਰੀਆਂ ਗਈਆਂ, ਸੰਦੀਪ ਨੰਗਲ ਅੰਬੀਆਂ ਸਾਡੇ ਤੋਂ ਦੂਰ ਹੋ ਗਿਆ ਤੇ ਉਸ ਤੋਂ ਬਾਅਦ ਸੱਟਾਂ ਵੀ ਇੱਕ ਇਸੇ ਤਰ੍ਹਾਂ ਦੀ ਸਥਿਤੀ ਰੱਖਦੀਆਂ ਕਿ ਕਬੱਡੀ ਖਿਡਾਰੀਆਂ ਵਾਸਤੇ ਬਹੁਤ ਮੰਦਭਾਗੀਆਂ ਸਾਬਤ ਹੋ ਸਕਦੀਆਂ। ਤੇ ਇਸੇ ਤਰੀਕੇ ਨਾਲ ਆਸਟ੍ਰੇਲੀਆ ਦੀਆਂ 34ਵੀਆਂ ਸਿੱਖ ਖੇਡਾਂ ਜੋ ਕਿ ਕੌਫ ਹਾਰਬਰ ਦੇ ਵਿੱਚ ਹੋ ਰਹੀਆਂ ਸਨ, ਇਸ ਦੌਰਾਨ ਗੋਲਡੀ ਗਾਗੋਵਾਲ ਨੂੰ ਗੰਭੀਰ ਸੱਟ ਦਾ ਜਿਹੜਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਐਂਬੂਲੈਂਸ बुलाई गई, सेहत कर्मी बुलाए गए ते इस खिडारी नूं मुढ़ली सहायता देण तो बाद हस्पताल लई रवाना कर दिता गया। पूरे मैदान दे विच सन्नाटा छा गया। एक बार जिहड़ा ग्राउंड चीकां नाल ते कबड्डी कबड्डी नाल गूंज रहा सी, उस ग्राउंड दे विच पूरी तरह नाल शांति छा गई, चुप छा गई ते इस खिडारी लई दर्शकों के नाल नाल सारे ही कबड्डी खिडारी परमात्मा अगे अरदास कर रहे सन। लगभग सारे ही खिडारियां दियां अखां नम नज़र आ रही सी। नाल नाल जे दर्शकों की गल करिए तो दर्शक भी एक सदमे दे विच जाप रहे सन। लगातार कमेंटेटरां वल्लों ये बेनती की जा रही सी कि इस खिडारी की मदद की जाए, इस खिडारी की सहायता की जाए। पंजाबियों का सदका इस गल तो दिखता कि इस मैदान विच खड़े खड़े ही लगभग 40,600 के करीब जिहड़ा डॉलर है उस खिडारी वास्ते, गोल्डी गैगोवाल वास्ते पंजाबियों ने अपनी खुल दिली दिखाउंदियां होइयां उसकी झोली पा दिता, उसकी मदद लई खड़िया खड़िया ही दे दिता। सो ये कबड्डी दे वो पल सी जिस पल पूरा ग्राउंड जिस समय चीकां नाल गूंज रहा सी, कबड्डी कबड्डी कर रहा सी, तां इस खिडारी दे फाइनल मैच दे विच जदों कि कुछ क समां ही बाकी सी इस दे विच इस तरह की घटना का वापर जाना कबड्डी वास्ते, कबड्डी खिडारी वास्ते ते उन्हां दर्शकों वास्ते जिहड़े दर्शक मैदान दे विच कबड्डी का आनंद लैण लई पहुंचे सन, जिहड़े दर्शक कबड्डी नूं देखण वास्ते पहुंचे सन, उन्हां वास्ते एक बड़ी वड्डी घटना हो निबड़िया। जिवें कि असीं सारे ही जाणदे हां कि 34ਵੀਆਂ सिख खेडां आस्ट्रेलिया दे विच चल रहीआं ने ते इस दौरान एक बड़ी ही मंदभागी घटना वापर गई। इस घटना दे विच एक कबड्डी खिडारी जिसका नाम गोल्डी गैगोवाल दस्सिया जा रहा, उस दी लत्त टुट गई है। खेड बड़े ही रोमांचक दौर दे विच चल रही सी। फाइनल मुकाबला कबड्डी दा चल रहा सी तां इस मुकाबले दौरान गोल्डी गैगोवाल अपनी रेड पा रहा सी। फाइनल मुकाबले की रेड पाई जा रही सी। पाला जलालपुरीया जिहड़ा कि बहुत वधिया खिलाड़ी आ, उस दे वल्लों जफ्फा लाउण दी कोशिश की जा रही सी तां इस दौरान दोने खिडारी आपस दे विच जद्दो जहद करदे नज़र आ रहे सी। तां इस दौरान मैदान दे विच एक जोरदार खड़ाक होया ते जिहड़ा कि पाले विच खड़े सारे खिडारियां नूं सुनिया ते सारे खिडारियां ने उस परमात्मा अगे अरदास करनी शुरू कर दित्ती। परमात्मा अगे हथ बन्नणे शुरू कर दिते ते पता लग्या कि गोल्डी गैगोवाल दी लत्त दा जोरदार
ਜਰਾਕਾ ਪੈ ਗਿਆ ਤੇ ਲੱਤ ਟੁੱਟ ਗਈ। ਖਿਡਾਰੀ ਮੈਦਾਨ ਦੇ ਵਿੱਚ ਉੱਥੇ ਹੀ ਢਹਿ ਢੇਰੀ ਹੋ ਗਿਆ। ਪਾਲਾ ਜਲਾਲਪੁਰੀਆ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਸ ਗੱਲ ਦਾ ਗੁਨਾਹਗਾਰ ਮੰਨਦਾ ਹੋਇਆ परमात्मा अगे अरदास करन लग्या, मत्था टेकन लग्या। पर किते ना किते हालात इस तरह के सी खेड दौरान, क्योंकि असी पहला भी बहुत बार देखा कि खिडारी जां तां नशियां दा शिकार हुंदे है जां गोलियां दा शिकार हो जाते हैं। जिस दौरान पिछले दिनी असी सब ने देखा कि कबड्डी खिडारी नूं जिस तरीके नाल गोलियां मारियां गईयां, संदीप नंगल अंबियां साडे तो दूर हो गया। तो उस तो बाद सट्टां भी एक इसे तरह की स्थिति रखदियां कि कबड्डी खिडारियां वास्ते बहुत मंदभागियां साबित हो सकदियां। ते इसे तरीके नाल आस्ट्रेलिया दियां 34वां सिख खेडां जो कि कॉफ हार्बर दे विच हो रही सन, इस दौरान गोल्डी गागोवाल नूं गंभीर सੱਟ ਦਾ ਜਿਹੜਾ सामना करना पिया। उस तो बाद एंबूलेंस बुलाई गई, सेहत कर्मी बुलाए गए ते इस खिडारी नूं मुढ़ली सहायता देण तो बाद हस्पताल लई रवाना कर दिता गया। पूरे मैदान दे विच सन्नाटा छा गया। एक बार जिहड़ा ग्राउंड चीकां नाल ते कबड्डी कबड्डी नाल गूंज रहा सी, उस ग्राउंड दे विच पूरी तरह नाल शांति छा गई, चुप छा गई। ते इस खिडारी लई दर्शकों के नाल नाल सारे ही कबड्डी खिडारी परमात्मा अगे अरदास कर रहे सन। लगभग सारे ही खिडारियां दियां अखां नम नज़र आ रही सी। नाल नाल जे दर्शकों की गल करिए तो दर्शक भी एक सदमे दे विच जाप रहे सन। लगातार कमेंटेटरां वल्लों ये बेनती की जा रही सी कि इस खिडारी की मदद की जाए, इस खिडारी की सहायता की जाए। पंजाबियों का सदका इस गल तो दिखदा कि इस मैदान विच खड़े खड़े ही लगभग 40,600 के करीब जिहड़ा डॉलर है उस खिडारी वास्ते, गोल्डी गागोवाल वास्ते पंजाबियों ने अपनी खुल दिली दिखाउंदियां होइयां उसकी झोली पा दिता, उसकी मदद लई खड़िया खड़िया ही दे दिता। सो ये कबड्डी दे वो पल सी जिस पल पूरा ग्राउंड जिस समय चीकां नाल गूंज रहा सी, कबड्डी कबड्डी कर रहा सी, तां इस खिडारी दे फाइनल मैच दे विच जदों कि कुछ क समां ही बाकी सी इस तरह की घटना का वापर जाना कबड्डी वास्ते, कबड्डी खिडारी वास्ते ते उन्हां दर्शकों वास्ते जिहड़े दर्शक मैदान दे विच कबड्डी का आनंद लैण लई पहुंचे सन, जिहड़े दर्शक कबड्डी नूं देखण वास्ते पहुंचे सन, उन्हां वास्ते एक बड़ी वड्डी घटना हो निबड़िया। जिवें कि असीं सारे ही जानते हैं कि 34वां सिख खेडां आस्ट्रेलिया दे विच चल रही ने ते इस दौरान एक बड़ी ही मंदभागी घटना वापर गई। इस घटना दे विच एक कबड्डी खिडारी जिसका नाम गोल्डी गागोवाल दस्या जा रहा, उस दी लत्त टुट गई है। खेड बड़े ही रोमांचक दौर दे विच चल रही सी। फाइनल मुकाबला कबड्डी दा चल रहा सी तां इस मुकाबले दौरान गोल्डी गागोवाल अपनी रेड पा रहा सी। फाइनल मुकाबले की रेड पाई जा रही सी। पाला जलालपुरीया जिहड़ा कि बहुत वधिया खिलाड़ी है, उस दे वल्लों जफ्फा लाउण की कोशिश की जा रही सी। तां इस दौरान दोने खिडारी आपस दे विच जद्दोजहद करदे नज़र आ रहे सी। तां इस दौरान मैदान दे विच एक जोरदार खड़ाक होया ते जिहड़ा कि पाले विच खड़े सारे खिडारियां नूं सुनिया ते सारे खिडारियां ने उस परमात्मा अगे अरदास करनी शुरू कर दित्ती, परमात्मा अगे हथ बन्नने शुरू कर दिते ते पता लग्या कि गोल्डी गागोवाल दी लत्त दा जोरदार जराका पै गया ते लत्त टुट गई। खिडारी मैदान दे विच उत्थे ही ढह ढेरी हो गया। पाला जलालपुरीया भी किते ना किते अपने आप नूं इस गल दा गुनाहगार मनदा होया
परमात्मा अगे अरदास करन लग्या, मत्था टेकन लग्या। पर किते ना किते हालात इस तरह के सी खेड दौरान, क्योंकि असी पहला भी बहुत बार देखा कि खिडारी जां तां नशियां दा शिकार हुंदे है जां गोलियां दा शिकार हो जाते हैं। जिस दौरान पिछले दिनी असी सब ने देखा कि कबड्डी खिडारी नूं जिस तरीके नाल गोलियां मारियां गईयां, संदीप नंगल अंबिया साडे तो दूर हो गया, तो उस तो बाद सट्टां भी एक इसे तरह की स्थिति रखदियां कि कबड्डी खिडारियों वास्ते बहुत मंदभागियां साबित हो सकदियां। ते इसे तरीके नाल आस्ट्रेलिया दियां 34वां सिख खेडां जो कि कॉफ हार्बर दे विच हो रही सन, इस दौरान गोल्डी गागोवाल नूं गंभीर सੱਟ ਦਾ ਜਿਹੜਾ सामना करना पिया। उस तो बाद एंबूलेंस बुलाई गई, सेहत कर्मी बुलाए गए तो इस खिडारी नूं मुढ़ली सहायता देने तो बाद हस्पताल लई रवाना कर दिता गया। पूरे मैदान दे विच सन्नाटा छा गया। एक बार जिहड़ा ग्राउंड चीकां नाल ते कबड्डी कबड्डी नाल गूंज रहा सी, उस ग्राउंड दे विच पूरी तरह नाल शांति छा गई, चुप छा गई। ते इस खिडारी लई दर्शकों के नाल नाल सारे ही कबड्डी खिडारी परमात्मा अगे अरदास कर रहे सन। लगभग सारे ही खिडारियां दियां अखां नम नज़र आ रही सी। नाल जे दर्शकों की गल करिए तो दर्शक भी एक सदमे दे विच जा रहे सन। लगातार कमेंटेटरां वल्लों ये बेनती की जा रही सी कि इस खिडारी की मदद की जाए, इस खिडारी की सहायता की जाए। पंजाबियों का सदका इस गल तो दिखदा कि इस मैदान विच खड़े खड़े ही लगभग 40,600 के करीब जिहड़ा डॉलर है उस खिडारी वास्ते, गोल्डी गागोवाल वास्ते पंजाबियों ने अपनी खुल दिली दिखाउंदियां होइयां उसकी झोली पा दिता, उसकी मदद लई खड़िया खड़िया ही दे दिता। सो ये कबड्डी दे वो पल सी जिस पल पूरा ग्राउंड जिस समय चीकां नाल गूंज रहा सी, कबड्डी कबड्डी कर रहा सी, तां इस खिडारी दे फाइनल मैच दे विच जदों कि कुछ क समां ही बाकी सी इस तरह की घटना का वापर जाना कबड्डी वास्ते, कबड्डी खिडारी वास्ते ते उन्हां दर्शकों वास्ते जिहड़े दर्शक मैदान दे विच कबड्डी का आनंद लैण लई पहुंचे सन, जिहड़े दर्शक कबड्डी नूं देखण वास्ते पहुंचे सन, उन्हां वास्ते एक बड़ी वड्डी घटना हो निबड़िया। जिवें कि असी सारे ही जानते हैं कि 34वां सिख खेडां आस्ट्रेलिया दे विच चल रही ने, ते इस दौरान एक बड़ी ही मंदभागी घटना वापर गई। इस घटना दे विच एक कबड्डी खिडारी जिसका नाम गोल्डी गागोवाल दस्या जा रहा, उस दी लत्त टुट गई है। खेड बड़े ही रोमांचक दौर दे विच चल रही सी। फाइनल मुकाबला कबड्डी का चल रहा सी, तां इस मुकाबले दौरान गोल्डी गागोवाल अपनी रेड पा रहा सी। फाइनल मुकाबले की रेड पाई जा रही सी। पाला जलालपुरिया जिहड़ा कि बहुत वधिया खिलाड़ी आ, उस दे वल्लों जफ्फा लाउण की कोशिश की जा रही सी। तां इस दौरान दोने खिडारी आपस दे विच जद्दोजहद करदे नज़र आ रहे सी। तां इस दौरान मैदान दे विच एक जोरदार खड़ाक होया, ते जिहड़ा कि पाले विच खड़े सारे खिडारियां नूं सुनिया, ते सारे खिडारियां ने उस परमात्मा अगे अरदास करनी शुरू कर दित्ती, परमात्मा अगे हथ बन्नने शुरू कर दिते। ते पता लग्या कि गोल्डी गागोवाल दी लत्त दा जोरदार जराका पै गया ते लत्त टुट गई। खिडारी मैदान दे विच उत्थे ही ढह ढेरी हो गया। पाला जलालपुरिया भी किते ना किते अपने आप नूं इस गल दा गुनाहगार मनदा होया परमात्मा अगे अरदास करन लग्या, मत्था टेकन लग्या। पर किते ना किते हालात इस तरह दे सी खेड दौरान, क्योंकि असी पहला भी बहुत बार देखा कि खिडारी जां तां नशियां दा शिकार हुंदे है जां गोलियां दा शिकार हो जाते हैं। जिस दौरान
पिछले दिनी ਅਸੀਂ ਸਭ ਨੇ ਦੇਖਿਆ ਕਿ कबड्डी खिडारी ਨੂੰ जिस तरीके नाल गोलियां मारियां गईयां, संदीप नंगल अंबिया साडे तो दूर हो गया। तो उस तो बाद सट्टां भी एक इसे तरह की स्थिति रखदियां कि कबड्डी खिडारियां वास्ते बहुत मंदभागीआं साबित हो सकदियां। ते इसे तरीके नाल आस्ट्रेलिया दियां 34वां सिख खेडां जो कि कॉफ हार्बर दे विच हो रही सन, इस दौरान गोल्डी गागोवाल नूं गंभीर सੱਟ ਦਾ ਜਿਹੜਾ सामना करना पिया। उस तो बाद एंबूलेंस बुलाई गई, सेहत कर्मी बुलाए गए ते इस खिडारी नूं मुढ़ली सहायता देण तो बाद हस्पताल लई रवाना कर दिता गया। पूरे मैदान दे विच सन्नाटा छा गया। एक बार जिहड़ा ग्राउंड चीकां नाल ते कबड्डी कबड्डी नाल गूंज रहा सी, उस ग्राउंड दे विच पूरी तरह नाल शांति छा गई, चुप छा गई। ते इस खिडारी लई दर्शकों के नाल नाल सारे ही कबड्डी खिडारी परमात्मा अगे अरदास कर रहे सन। लगभग सारे ही खिडारियां दियां अखां नम नज़र आ रही सी। नाल जे दर्शकों की गल करिए तो दर्शक भी एक सदमे दे विच जा रहे सन। लगातार कमेंटेटरां वल्लों ये बेनती की जा रही सी कि इस खिडारी की मदद की जाए, इस खिडारी की सहायता की जाए। पंजाबियों का सदका इस गल तो दिखता कि इस मैदान विच खड़े खड़े ही लगभग 40,600 के करीब जिहड़ा डॉलर है उस खिडारी वास्ते, गोल्डी गागोवाल वास्ते पंजाबियों ने अपनी खुल दिली दिखाउंदियां होइयां उसकी झोली पा दिता, उसकी मदद लई खड़िया खड़िया ही दे दिता। सो ये कबड्डी दे वो पल सी जिस पल पूरा ग्राउंड जिस समय चीकां नाल गूंज रहा सी, कबड्डी कबड्डी कर रहा सी, तां इस खिडारी दे फाइनल मैच दे विच जदों कि कुछ क समां ही बाकी सी इस दे विच इस तरह की घटना का वापर जाना कबड्डी वास्ते, कबड्डी खिडारी वास्ते ते उन्हां दर्शकों वास्ते जिहड़े दर्शक मैदान दे विच कबड्डी का आनंद लैण लई पहुंचे सन, जिहड़े दर्शक कबड्डी नूं देखण वास्ते पहुंचे सन, उन्हां वास्ते एक बड़ी वड्डी घटना हो निबड़िया। जिवें कि असीं सारे ही जानते हैं कि 34वां सिख खेडां आस्ट्रेलिया दे विच चल रही ने ते इस दौरान एक बड़ी ही मंदभागी घटना वापर गई। इस घटना दे विच एक कबड्डी खिडारी जिसका नाम गोल्डी गागोवाल दस्या जा रहा, उस दी लत्त टुट गई है। खेड बड़े ही रोमांचक दौर दे विच चल रही सी। फाइनल मुकाबला कबड्डी का चल रहा सी तां इस मुकाबले दौरान गोल्डी गागोवाल अपनी रेड पा रहा सी। फाइनल मुकाबले की रेड पाई जा रही सी। पाला जलालपुरिया जिहड़ा कि बहुत वधिया खिलाड़ी आ, उस दे वल्लों जफ्फा लाउण की कोशिश की जा रही सी। तां इस दौरान दोने खिडारी आपस दे विच जद्दो जहद करते नज़र आ रहे सी। तां इस दौरान मैदान दे विच एक जोरदार खड़ाक होया ते जिहड़ा कि पाले विच खड़े सारे खिडारियां नूं सुनिया ते सारे खिडारियां ने उस परमात्मा अगे अरदास करनी शुरू कर दित्ती, परमात्मा अगे हथ बन्नने शुरू कर दिते ते पता लग्या कि गोल्डी गागोवाल दी लत्त दा जोरदार जराका पै गया ते लत्त टुट गई। खिडारी मैदान दे विच उत्थे ही ढह ढेरी हो गया। पाला जलालपुरिया भी किते ना किते अपने आप नूं इस गल दा गुनाहगार मनदा होया परमात्मा अगे अरदास करन लग्या, मत्था टेकण लग्या। पर किते ना किते हालात इस तरह दे सी खेड दौरान, क्योंकि असीं पहलां भी बहुत वार देखिया कि खिडारी जां तां नशिਆਂ ਦਾ शिकार हुंदे आ जां गोलियां ਦਾ शिकार हो जाते हैं। जिस दौरान पिछले दिनी असीं सब ने देखिया कि कबड्डी खिडारी नूं जिस तरीके नाल गोलियां मारियां गईयां, संदीप नंगल अंबिया साडे तो दूर हो गया। तो उस तो बाद सट्टां भी एक
ਇਸੇ ਤਰ੍ਹਾਂ ਦੀ ਸਥਿਤੀ ਰੱਖਦੀਆਂ ਕਿ ਕਬੱਡੀ ਖਿਡਾਰੀਆਂ ਵਾਸਤੇ ਬਹੁਤ ਮੰਦਭਾਗੀਆਂ ਸਾਬਤ ਹੋ ਸਕਦੀਆਂ ਤੇ ਇਸੇ ਤਰੀਕੇ ਨਾਲ ਆਸਟ੍ਰੇਲੀਆ ਦੀਆਂ 34ਵੀਆਂ ਸਿੱਖ ਖੇਡਾਂ ਜੋ ਕਿ ਕੌਫ ਹਾਰਬਰ ਦੇ ਵਿੱਚ ਹੋ ਰਹੀਆਂ ਸਨ, ਇਸ ਦੌਰਾਨ ਗੋਲਡੀ ਗਾਗੋਵਾਲ ਨੂੰ ਗੰਭੀਰ ਸੱਟ ਦਾ ਜਿਹੜਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾਈ ਗਈ, ਸਿਹਤ ਕਰਮੀ ਬੁਲਾਏ ਗਏ ਤੇ ਇਸ ਖਿਡਾਰੀ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਹਸਪਤਾਲ ਲਈ ਰਵਾਨਾ ਕਰ ਦਿੱਤਾ ਗਿਆ। ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਗਿਆ। ਇੱਕ ਵਾਰ ਜਿਹੜਾ ਗਰਾਊਂਡ ਚੀਕਾਂ ਨਾਲ ਤੇ ਕਬੱਡੀ ਕਬੱਡੀ ਨਾਲ ਗੂੰਜ ਰਿਹਾ ਸੀ, ਉਸ ਗਰਾਊਂਡ ਦੇ ਵਿੱਚ ਪੂਰੀ ਤਰ੍ਹਾਂ ਨਾਲ ਸ਼ਾਂਤੀ ਛਾ ਗਈ, ਚੁੱਪ ਛਾ ਗਈ ਤੇ ਇਸ ਖਿਡਾਰੀ ਲਈ ਦਰਸ਼ਕਾਂ ਦੇ ਨਾਲ ਸਾਰੇ ਹੀ ਕਬੱਡੀ ਖਿਡਾਰੀ ਪ੍ਰਮਾਤਮਾ ਅੱਗੇ ਅਰਦਾਸ ਕਰ ਰਹੇ ਸਨ। ਲਗਭਗ ਸਾਰੇ ਹੀ ਖਿਡਾਰੀਆਂ ਦੀਆਂ ਅੱਖਾਂ ਨਮ ਨਜ਼ਰ ਆ ਰਹੀਆਂ ਸੀ। ਨਾਲ ਜੇ ਦਰਸ਼ਕਾਂ ਦੀ ਗੱਲ ਕਰੀਏ ਤਾਂ ਦਰਸ਼ਕ ਵੀ ਇੱਕ ਸਦਮੇ ਦੇ ਵਿੱਚ ਜਾਪ ਰਹੇ ਸਨ। ਲਗਾਤਾਰ ਕਮੈਂਟੇਟਰਾਂ ਵੱਲੋਂ ਇਹ ਬੇਨਤੀ ਕੀਤੀ ਜਾ ਰਹੀ ਸੀ ਕਿ ਇਸ ਖਿਡਾਰੀ ਦੀ ਮਦਦ ਕੀਤੀ ਜਾਵੇ, ਇਸ ਖਿਡਾਰੀ ਦੀ ਸਹਾਇਤਾ ਕੀਤੀ ਜਾਵੇ। ਪੰਜਾਬੀਆਂ ਦਾ ਸਦਕਾ ਇਸ ਗੱਲ ਤੋਂ ਦਿਖਦਾ ਕਿ ਇਸ ਮੈਦਾਨ ਵਿੱਚ ਖੜੇ ਹੀ ਲਗਭਗ 40,600 ਦੇ ਕਰੀਬ ਜਿਹੜਾ ਡਾਲਰ ਹੈ ਉਸ ਖਿਡਾਰੀ ਵਾਸਤੇ, ਗੋਲਡੀ ਗਾਗੋਵਾਲ ਵਾਸਤੇ ਪੰਜਾਬੀਆਂ ਨੇ ਆਪਣੀ ਖੁੱਲ੍ਹਦਿਲੀ ਦਿਖਾਉਂਦਿਆਂ ਹੋਇਆਂ ਉਸ ਦੀ ਝੋਲੀ ਪਾ ਦਿੱਤਾ, ਉਸ ਦੀ ਮਦਦ ਲਈ ਖੜਿਆ ਹੀ ਦੇ ਦਿੱਤਾ। ਸੋ ਇਹ ਕਬੱਡੀ ਦੇ ਉਹ ਪਲ ਸੀ ਜਿਸ ਪਲ ਪੂਰਾ ਗਰਾਊਂਡ ਜਿਸ ਸਮੇਂ ਚੀਕਾਂ ਨਾਲ ਗੂੰਜ ਰਿਹਾ ਸੀ, ਕਬੱਡੀ ਕਰ ਰਿਹਾ ਸੀ, ਤਾਂ ਇਸ ਖਿਡਾਰੀ ਦੇ ਫਾਈਨਲ ਮੈਚ ਦੇ ਵਿੱਚ ਜਦੋਂ ਕਿ ਕੁਝ ਕੁ ਸਮਾਂ ਹੀ ਬਾਕੀ ਸੀ, ਇਸ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਦਾ ਵਾਪਰ ਜਾਣਾ ਕਬੱਡੀ ਵਾਸਤੇ, ਕਬੱਡੀ ਖਿਡਾਰੀ ਵਾਸਤੇ ਤੇ ਉਹਨਾਂ ਦਰਸ਼ਕਾਂ ਵਾਸਤੇ ਜਿਹੜੇ ਦਰਸ਼ਕ ਮੈਦਾਨ ਦੇ ਵਿੱਚ ਕਬੱਡੀ ਦਾ ਆਨੰਦ ਲੈਣ ਲਈ ਪਹੁੰਚੇ ਸਨ, ਜਿਹੜੇ ਦਰਸ਼ਕ ਕਬੱਡੀ ਨੂੰ ਦੇਖਣ ਵਾਸਤੇ ਪਹੁੰਚੇ ਸਨ, ਉਹਨਾਂ ਵਾਸਤੇ ਇੱਕ ਬੜੀ ਵੱਡੀ ਘਟਨਾ ਹੋ ਨਿਬੜਿਆ। ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ 34ਵੀਆਂ ਸਿੱਖ ਖੇਡਾਂ ਆਸਟ੍ਰੇਲੀਆ ਦੇ ਵਿੱਚ ਚੱਲ ਰਹੀਆਂ ਨੇ ਤੇ ਇਸ ਦੌਰਾਨ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰ ਗਈ। ਇਸ ਘਟਨਾ ਦੇ ਵਿੱਚ ਇੱਕ ਕਬੱਡੀ ਖਿਡਾਰੀ ਜਿਸ ਦਾ ਨਾਮ ਗੋਲਡੀ ਗਾਗੋਵਾਲ ਦੱਸਿਆ ਜਾ ਰਿਹਾ, ਉਸ ਦੀ ਲੱਤ ਟੁੱਟ ਗਈ ਹੈ। ਖੇਡ ਬੜੇ ਹੀ ਰੋਮਾਂਚਕ ਦੌਰ ਦੇ ਵਿੱਚ ਚੱਲ ਰਹੀ ਸੀ। ਫਾਈਨਲ ਮੁਕਾਬਲਾ ਕਬੱਡੀ ਦਾ ਚੱਲ ਰਿਹਾ ਸੀ ਤਾਂ ਇਸ ਮੁਕਾਬਲੇ ਦੌਰਾਨ ਗੋਲਡੀ ਗਾਗੋਵਾਲ ਆਪਣੀ ਰੇਡ ਪਾ ਰਿਹਾ ਸੀ। ਫਾਈਨਲ ਮੁਕਾਬਲੇ ਦੀ ਰੇਡ ਪਾਈ ਜਾ ਰਹੀ ਸੀ। ਪਾਲਾ ਜਲਾਲਪੁਰੀਆ ਜਿਹੜਾ ਕਿ ਬਹੁਤ ਵਧੀਆ ਖਿਡਾਰੀ ਆ, ਉਸ ਦੇ ਵੱਲੋਂ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਇਸ ਦੌਰਾਨ ਦੋਨੇ ਖਿਡਾਰੀ ਆਪਸ ਦੇ ਵਿੱਚ ਜੱਦੋ ਜਹਿਦ ਕਰਦੇ ਨਜ਼ਰ ਆ ਰਹੇ ਸੀ ਤਾਂ ਇਸ ਦੌਰਾਨ ਮੈਦਾਨ ਦੇ ਵਿੱਚ ਇੱਕ ਜ਼ੋਰਦਾਰ ਖੜਾਕ ਹੋਇਆ ਤੇ ਜਿਹੜਾ ਕਿ ਪਾਲੇ ਵਿੱਚ ਖੜੇ ਸਾਰੇ ਖਿਡਾਰੀਆਂ ਨੂੰ ਸੁਣਿਆ ਤੇ ਸਾਰੇ ਖਿਡਾਰੀਆਂ ਨੇ ਉਸ ਪਰਮਾਤਮਾ ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ, ਪਰਮਾਤਮਾ ਅੱਗੇ ਹੱਥ ਬੰਨਣੇ ਸ਼ੁਰੂ ਕਰ ਦਿੱਤੇ ਤੇ ਪਤਾ ਲੱਗਿਆ ਕਿ ਗੋਲਡੀ ਗਾਗੋਵਾਲ ਦੀ ਲੱਤ ਦਾ ਜ਼ੋਰਦਾਰ ਜਰਾਕਾ ਪੈ ਗਿਆ ਤੇ ਲੱਤ ਟੁੱਟ ਗਈ। ਖਿਡਾਰੀ ਮੈਦਾਨ ਦੇ ਵਿੱਚ ਉੱਥੇ ਹੀ ਢਹਿ ਢੇਰੀ ਹੋ ਗਿਆ। ਪਾਲਾ ਜਲਾਲਪੁਰੀਆ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਸ ਗੱਲ ਦਾ ਗੁਨਾਹਗਾਰ ਮੰਨਦਾ ਹੋਇਆ ਪਰਮਾਤਮਾ ਅੱਗੇ ਅਰਦਾਸ ਕਰਨ ਲੱਗਿਆ, ਮੱਥਾ ਟੇਕਣ ਲੱਗਿਆ। ਪਰ ਕਿਤੇ ਨਾ ਕਿਤੇ ਹਾਲਾਤ ਇਸ ਤਰ੍ਹਾਂ ਦੇ ਸੀ ਖੇਡ ਦੌਰਾਨ, ਕਿਉਂਕਿ ਅਸੀਂ ਪਹਿਲਾਂ ਵੀ ਬਹੁਤ ਵਾਰ ਦੇਖਿਆ ਕਿ ਖਿਡਾਰੀ ਜਾਂ ਤਾਂ ਨਸ਼ਿਆਂ ਦਾ ਸ਼ਿਕਾਰ ਹੁੰਦੇ ਆ ਜਾਂ ਗੋਲੀਆਂ ਦਾ ਸ਼ਿਕਾਰ ਹੋ ਜਾਂਦੇ ਆ। ਜਿਸ ਦੌਰਾਨ ਪਿਛਲੇ ਦਿਨੀ ਅਸੀਂ ਸਭ ਨੇ ਦੇਖਿਆ ਕਿ ਕਬੱਡੀ ਖਿਡਾਰੀ ਨੂੰ ਜਿਸ ਤਰੀਕੇ ਨਾਲ ਗੋਲੀਆਂ ਮਾਰੀਆਂ ਗਈਆਂ, ਸੰਦੀਪ ਨੰਗਲ ਅੰਬੀਆਂ ਸਾਡੇ ਤੋਂ ਦੂਰ ਹੋ ਗਿਆ ਤੇ ਉਸ ਤੋਂ ਬਾਅਦ ਸੱਟਾਂ ਵੀ ਇੱਕ ਇਸੇ ਤਰ੍ਹਾਂ ਦੀ ਸਥਿਤੀ ਰੱਖਦੀਆਂ ਕਿ ਕਬੱਡੀ ਖਿਡਾਰੀਆਂ ਵਾਸਤੇ ਬਹੁਤ ਮੰਦਭਾਗੀਆਂ ਸਾਬਤ ਹੋ ਸਕਦੀਆਂ ਤੇ ਇਸੇ ਤਰੀਕੇ ਨਾਲ ਆਸਟ੍ਰੇਲੀਆ ਦੀਆਂ 34ਵੀਆਂ
ਸਿੱਖ ਖੇਡਾਂ ਜੋ ਕਿ ਕੌਫ ਹਾਰਬਰ ਦੇ ਵਿੱਚ ਹੋ ਰਹੀਆਂ ਸਨ, ਇਸ ਦੌਰਾਨ ਗੋਲਡੀ ਗਾਗੋਵਾਲ ਨੂੰ ਗੰਭੀਰ ਸੱਟ ਦਾ ਜਿਹੜਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾਈ ਗਈ, ਸਿਹਤ ਕਰਮੀ ਬੁਲਾਏ ਗਏ ਤੇ ਇਸ ਖਿਡਾਰੀ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਹਸਪਤਾਲ ਲਈ ਰਵਾਨਾ ਕਰ ਦਿੱਤਾ ਗਿਆ। ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਗਿਆ। ਇੱਕ ਵਾਰ ਜਿਹੜਾ ਗਰਾਊਂਡ ਚੀਕਾਂ ਨਾਲ ਤੇ ਕਬੱਡੀ ਨਾਲ ਗੂੰਜ ਰਿਹਾ ਸੀ, ਉਸ ਗਰਾਊਂਡ ਦੇ ਵਿੱਚ ਪੂਰੀ ਤਰ੍ਹਾਂ ਨਾਲ ਸ਼ਾਂਤੀ ਛਾ ਗਈ, ਚੁੱਪ ਛਾ ਗਈ ਤੇ ਇਸ ਖਿਡਾਰੀ ਲਈ ਦਰਸ਼ਕਾਂ ਦੇ ਨਾਲ ਸਾਰੇ ਹੀ ਕਬੱਡੀ ਖਿਡਾਰੀ ਪ੍ਰਮਾਤਮਾ ਅੱਗੇ ਅਰਦਾਸ ਕਰ ਰਹੇ ਸਨ। ਲਗਭਗ ਸਾਰੇ ਹੀ ਖਿਡਾਰੀਆਂ ਦੀਆਂ ਅੱਖਾਂ ਨਮ ਨਜ਼ਰ ਆ ਰਹੀਆਂ ਸੀ। ਨਾਲ ਜੇ ਦਰਸ਼ਕਾਂ ਦੀ ਗੱਲ ਕਰੀਏ ਤਾਂ ਦਰਸ਼ਕ ਵੀ ਇੱਕ ਸਦਮੇ ਦੇ ਵਿੱਚ ਜਾਪ ਰਹੇ ਸਨ। ਲਗਾਤਾਰ ਕਮੈਂਟੇਟਰਾਂ ਵੱਲੋਂ ਇਹ ਬੇਨਤੀ ਕੀਤੀ ਜਾ ਰਹੀ ਸੀ ਕਿ ਇਸ ਖਿਡਾਰੀ ਦੀ ਮਦਦ ਕੀਤੀ ਜਾਵੇ, ਇਸ ਖਿਡਾਰੀ ਦੀ ਸਹਾਇਤਾ ਕੀਤੀ ਜਾਵੇ। ਪੰਜਾਬੀਆਂ ਦਾ ਸਦਕਾ ਇਸ ਗੱਲ ਤੋਂ ਦਿਖਦਾ ਕਿ ਇਸ ਮੈਦਾਨ ਵਿੱਚ ਖੜੇ ਹੀ ਲਗਭਗ 40,600 ਦੇ ਕਰੀਬ ਜਿਹੜਾ ਡਾਲਰ ਹੈ ਉਸ ਖਿਡਾਰੀ ਵਾਸਤੇ, ਗੋਲਡੀ ਗਾਗੋਵਾਲ ਵਾਸਤੇ ਪੰਜਾਬੀਆਂ ਨੇ ਆਪਣੀ ਖੁੱਲ੍ਹਦਿਲੀ ਦਿਖਾਉਂਦਿਆਂ ਹੋਇਆਂ ਉਸ ਦੀ ਝੋਲੀ ਪਾ ਦਿੱਤਾ, ਉਸ ਦੀ ਮਦਦ ਲਈ ਖੜਿਆ ਹੀ ਦੇ ਦਿੱਤਾ। ਸੋ ਇਹ ਕਬੱਡੀ ਦੇ ਉਹ ਪਲ ਸੀ ਜਿਸ ਪਲ ਪੂਰਾ ਗਰਾਊਂਡ ਜਿਸ ਸਮੇਂ ਚੀਕਾਂ ਨਾਲ ਗੂੰਜ ਰਿਹਾ ਸੀ, ਕਬੱਡੀ ਕਰ ਰਿਹਾ ਸੀ, ਤਾਂ ਇਸ ਖਿਡਾਰੀ ਦੇ ਫਾਈਨਲ ਮੈਚ ਦੇ ਵਿੱਚ ਜਦੋਂ ਕਿ ਕੁਝ ਕੁ ਸਮਾਂ ਹੀ ਬਾਕੀ ਸੀ ਇਸ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਦਾ ਵਾਪਰ ਜਾਣਾ ਕਬੱਡੀ ਵਾਸਤੇ, ਕਬੱਡੀ ਖਿਡਾਰੀ ਵਾਸਤੇ ਤੇ ਉਹਨਾਂ ਦਰਸ਼ਕਾਂ ਵਾਸਤੇ ਜਿਹੜੇ ਦਰਸ਼ਕ ਮੈਦਾਨ ਦੇ ਵਿੱਚ ਕਬੱਡੀ ਦਾ ਆਨੰਦ ਲੈਣ ਲਈ ਪਹੁੰਚੇ ਸਨ, ਜਿਹੜੇ ਦਰਸ਼ਕ ਕਬੱਡੀ ਨੂੰ ਦੇਖਣ ਵਾਸਤੇ ਪਹੁੰਚੇ ਸਨ, ਉਹਨਾਂ ਵਾਸਤੇ ਇੱਕ ਬੜੀ ਵੱਡੀ ਘਟਨਾ ਹੋ ਨਿਬੜਿਆ। ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ 34ਵੀਆਂ ਸਿੱਖ ਖੇਡਾਂ ਆਸਟ੍ਰੇਲੀਆ ਦੇ ਵਿੱਚ ਚੱਲ ਰਹੀਆਂ ਨੇ ਤੇ ਇਸ ਦੌਰਾਨ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰ ਗਈ। ਇਸ ਘਟਨਾ ਦੇ ਵਿੱਚ ਇੱਕ ਕਬੱਡੀ ਖਿਡਾਰੀ ਜਿਸ ਦਾ ਨਾਮ ਗੋਲਡੀ ਗਾਗੋਵਾਲ ਦੱਸਿਆ ਜਾ ਰਿਹਾ, ਉਸ ਦੀ ਲੱਤ ਟੁੱਟ ਗਈ ਹੈ। ਖੇਡ ਬੜੇ ਹੀ ਰੋਮਾਂਚਕ ਦੌਰ ਦੇ ਵਿੱਚ ਚੱਲ ਰਹੀ ਸੀ। ਫਾਈਨਲ ਮੁਕਾਬਲਾ ਕਬੱਡੀ ਦਾ ਚੱਲ ਰਿਹਾ ਸੀ ਤਾਂ ਇਸ ਮੁਕਾਬਲੇ ਦੌਰਾਨ ਗੋਲਡੀ ਗਾਗੋਵਾਲ ਆਪਣੀ ਰੇਡ ਪਾ ਰਿਹਾ ਸੀ। ਫਾਈਨਲ ਮੁਕਾਬਲੇ ਦੀ ਰੇਡ ਪਾਈ ਜਾ ਰਹੀ ਸੀ। ਪਾਲਾ ਜਲਾਲਪੁਰੀਆ ਜਿਹੜਾ ਕਿ ਬਹੁਤ ਵਧੀਆ ਖਿਡਾਰੀ ਆ, ਉਸ ਦੇ ਵੱਲੋਂ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਇਸ ਦੌਰਾਨ ਦੋਨੇ ਖਿਡਾਰੀ ਆਪਸ ਦੇ ਵਿੱਚ ਜੱਦੋ ਜਹਿਦ ਕਰਦੇ ਨਜ਼ਰ ਆ ਰਹੇ ਸੀ ਤਾਂ ਇਸ ਦੌਰਾਨ ਮੈਦਾਨ ਦੇ ਵਿੱਚ ਇੱਕ ਜ਼ੋਰਦਾਰ ਖੜਾਕ ਹੋਇਆ ਤੇ ਜਿਹੜਾ ਕਿ ਪਾਲੇ ਵਿੱਚ ਖੜੇ ਸਾਰੇ ਖਿਡਾਰੀਆਂ ਨੂੰ ਸੁਣਿਆ ਤੇ ਸਾਰੇ ਖਿਡਾਰੀਆਂ ਨੇ ਉਸ ਪਰਮਾਤਮਾ ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ, ਪਰਮਾਤਮਾ ਅੱਗੇ ਹੱਥ ਬੰਨਣੇ ਸ਼ੁਰੂ ਕਰ ਦਿੱਤੇ ਤੇ ਪਤਾ ਲੱਗਿਆ ਕਿ ਗੋਲਡੀ ਗਾਗੋਵਾਲ ਦੀ ਲੱਤ ਦਾ ਜ਼ੋਰਦਾਰ ਜਰਾਕਾ ਪੈ ਗਿਆ ਤੇ ਲੱਤ ਟੁੱਟ ਗਈ। ਖਿਡਾਰੀ ਮੈਦਾਨ ਦੇ ਵਿੱਚ ਉੱਥੇ ਹੀ ਢਹਿ ਢੇਰੀ ਹੋ ਗਿਆ। ਪਾਲਾ ਜਲਾਲਪੁਰੀਆ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਸ ਗੱਲ ਦਾ ਗੁਨਾਹਗਾਰ ਮੰਨਦਾ ਹੋਇਆ ਪਰਮਾਤਮਾ ਅੱਗੇ ਅਰਦਾਸ ਕਰਨ ਲੱਗਿਆ, ਮੱਥਾ ਟੇਕਣ ਲੱਗਿਆ। ਪਰ ਕਿਤੇ ਨਾ ਕਿਤੇ ਹਾਲਾਤ ਇਸ ਤਰ੍ਹਾਂ ਦੇ ਸੀ ਖੇਡ ਦੌਰਾਨ, ਕਿਉਂਕਿ ਅਸੀਂ ਪਹਿਲਾਂ ਵੀ ਬਹੁਤ ਵਾਰ ਦੇਖਿਆ ਕਿ ਖਿਡਾਰੀ ਜਾਂ ਤਾਂ ਨਸ਼ਿਆਂ ਦਾ ਸ਼ਿਕਾਰ ਹੁੰਦੇ ਆ ਜਾਂ ਗੋਲੀਆਂ ਦਾ ਸ਼ਿਕਾਰ ਹੋ ਜਾਂਦੇ ਆ। ਜਿਸ ਦੌਰਾਨ ਪਿਛਲੇ ਦਿਨੀ ਅਸੀਂ ਸਭ ਨੇ ਦੇਖਿਆ ਕਿ ਕਬੱਡੀ ਖਿਡਾਰੀ ਨੂੰ ਜਿਸ ਤਰੀਕੇ ਨਾਲ ਗੋਲੀਆਂ ਮਾਰੀਆਂ ਗਈਆਂ, ਸੰਦੀਪ ਨੰਗਲ ਅੰਬੀਆਂ ਸਾਡੇ ਤੋਂ ਦੂਰ ਹੋ ਗਿਆ ਤੇ ਉਸ ਤੋਂ ਬਾਅਦ ਸੱਟਾਂ ਵੀ ਇੱਕ ਇਸੇ ਤਰ੍ਹਾਂ ਦੀ ਸਥਿਤੀ ਰੱਖਦੀਆਂ ਕਿ ਕਬੱਡੀ ਖਿਡਾਰੀਆਂ ਵਾਸਤੇ ਬਹੁਤ ਮੰਦਭਾਗੀਆਂ ਸਾਬਤ ਹੋ ਸਕਦੀਆਂ ਤੇ ਇਸੇ ਤਰੀਕੇ ਨਾਲ ਆਸਟ੍ਰੇਲੀਆ ਦੀਆਂ 34ਵੀਆਂ ਸਿੱਖ ਖੇਡਾਂ ਜੋ ਕਿ ਕੌਫ ਹਾਰਬਰ ਦੇ ਵਿੱਚ ਹੋ ਰਹੀਆਂ ਸਨ, ਇਸ ਦੌਰਾਨ ਗੋਲਡੀ ਗਾਗੋਵਾਲ ਨੂੰ ਗੰਭੀਰ ਸੱਟ ਦਾ ਜਿਹੜਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਐਂਬੂਲੈਂਸ
बुलाई गई, सेहत कर्मी बुलाए गए ते इस खिडारी नूं मुढ़ली सहायता देण तो बाद हस्पताल लई रवाना कर दिता गया। पूरे मैदान दे विच सन्नाटा छा गया। एक बार जिहड़ा ग्राउंड चीकां नाल ते कबड्डी कबड्डी नाल गूंज रहा सी, उस ग्राउंड दे विच पूरी तरह नाल शांति छा गई, चुप छा गई ते इस खिडारी लई दर्शकों के नाल नाल सारे ही कबड्डी खिडारी परमात्मा अगे अरदास कर रहे सन। लगभग सारे ही खिडारियां दियां अखां नम नज़र आ रही सी। नाल नाल जे दर्शकों की गल करिए तो दर्शक भी एक सदमे दे विच जाप रहे सन। लगातार कमेंटेटरां वल्लों ये बेनती की जा रही सी कि इस खिडारी की मदद की जाए, इस खिडारी की सहायता की जाए। पंजाबियों का सदका इस गल तो दिखता कि इस मैदान विच खड़े खड़े ही लगभग 40,600 के करीब जिहड़ा डॉलर है उस खिडारी वास्ते, गोल्डी गागोवाल वास्ते पंजाबियों ने अपनी खुल दिली दिखाउंदियां होइयां उसकी झोली पा दिता, उसकी मदद लई खड़िया खड़िया ही दे दिता। सो ये कबड्डी दे वो पल सी जिस पल पूरा ग्राउंड जिस समय चीकां नाल गूंज रहा सी, कबड्डी कबड्डी कर रहा सी, तां इस खिडारी दे फाइनल मैच दे विच जदों कि कुछ क समां ही बाकी सी इस दे विच इस तरह की घटना का वापर जाना कबड्डी वास्ते, कबड्डी खिडारी वास्ते ते उन्हां दर्शकों वास्ते जिहड़े दर्शक मैदान दे विच कबड्डी का आनंद लैण लई पहुंचे सन, जिहड़े दर्शक कबड्डी नूं देखण वास्ते पहुंचे सन, उन्हां वास्ते एक बड़ी वड्डी घटना हो निबड़िया। जिवें कि असीं सारे ही जानते हैं कि 34वीं सिख खेडां आस्ट्रेलिया दे विच चल रही ने ते इस दौरान एक बड़ी ही मंदभागी घटना वापर गई। इस घटना दे विच एक कबड्डी खिडारी जिसका नाम गोल्डी गागोवाल दस्या जा रहा, उस दी लत्त टुट गई है। खेड बड़े ही रोमांचक दौर दे विच चल रही सी। फाइनल मुकाबला कबड्डी का चल रहा सी तां इस मुकाबले दौरान गोल्डी गागोवाल अपनी रेड पा रहा सी। फाइनल मुकाबले की रेड पाई जा रही सी। पाला जलालपुरिया जिहड़ा कि बहुत वधिया खिलाड़ी है, उस दे वल्लों जफ्फा लाउण की कोशिश की जा रही सी तां इस दौरान दोने खिडारी आपस दे विच जद्दो जहद करदे नज़र आ रहे सी। तां इस दौरान मैदान दे विच एक जोरदार खड़ाक होया ते जिहड़ा कि पाले विच खड़े सारे खिडारियां नूं सुनिया ते सारे खिडारियां ने उस परमात्मा अगे अरदास करनी शुरू कर दित्ती, परमात्मा अगे हथ बन्नने शुरू कर दिते ते पता लग्या कि गोल्डी गागोवाल दी लत्त दा जोरदार जराका पै गया ते लत्त टुट गई। खिडारी मैदान दे विच उत्थे ही ढह ढेरी हो गया। पाला जलालपुरिया भी किते ना किते अपने आप नूं इस गल दा गुनाहगार मनदा होया परमात्मा अगे अरदास करन लग्या, मत्था टेकण लग्या। पर किते ना किते हालात इस तरह दे सी खेड दौरान, क्योंकि असीं पहलां भी बहुत वार देखिया कि खिडारी जां तां नशिਆਂ ਦਾ शिकार हुंदे है जां गोलियां ਦਾ शिकार हो जाते हैं। जिस दौरान पिछले दिनी असीं सब ने देखा कि कबड्डी खिडारी नूं जिस तरीके नाल गोलियां मारियां गईयां, संदीप नंगल अंबिया साडे तो दूर हो गया तो उस तो बाद सट्टां भी एक इसे तरह की स्थिति रखदियां कि कबड्डी खिडारियां वास्ते बहुत मंदभागियां साबित हो सकदियां ते इसे तरीके नाल आस्ट्रेलिया दियां 34वीं सिख खेडां जो कि कॉफ हार्बर दे विच हो रही सन, इस दौरान गोल्डी गागोवाल नूं गंभीर सੱਟ ਦਾ ਜਿਹੜਾ सामना करना पिया। उस तो बाद एंबूलेंस बुलाई गई, सेहत कर्मी बुलाए गए ते इस खिडारी नूं मुढ़ली सहायता देण तो बाद हस्पताल लई रवाना कर दिता गया। पूरे मैदान दे विच सन्नाटा छा गया। एक बार जिहड़ा ग्राउंड
ਚੀਕਾਂ ਨਾਲ ਤੇ ਕਬੱਡੀ ਕਬੱਡੀ ਨਾਲ ਗੂੰਜ ਰਿਹਾ ਸੀ। ਉਸ ਗਰਾਊਂਡ ਦੇ ਵਿੱਚ ਪੂਰੀ ਤਰ੍ਹਾਂ ਨਾਲ ਸ਼ਾਂਤੀ ਛਾ ਗਈ, ਚੁੱਪ ਛਾ ਗਈ ਤੇ ਇਸ ਖਿਡਾਰੀ ਲਈ ਦਰਸ਼ਕਾਂ ਦੇ ਨਾਲ ਸਾਰੇ ਹੀ ਕਬੱਡੀ ਖਿਡਾਰੀ ਪ੍ਰਮਾਤਮਾ ਅੱਗੇ ਅਰਦਾਸ ਕਰ ਰਹੇ ਸਨ। ਲਗਭਗ ਸਾਰੇ ਹੀ ਖਿਡਾਰੀਆਂ ਦੀਆਂ ਅੱਖਾਂ ਨਮ ਨਜ਼ਰ ਆ ਰਹੀਆਂ ਸੀ। ਨਾਲ ਜੇ ਦਰਸ਼ਕਾਂ ਦੀ ਗੱਲ ਕਰੀਏ ਤਾਂ ਦਰਸ਼ਕ ਵੀ ਇੱਕ ਸਦਮੇ ਦੇ ਵਿੱਚ ਜਾਪ ਰਹੇ ਸਨ। ਲਗਾਤਾਰ ਕਮੈਂਟੇਟਰਾਂ ਵੱਲੋਂ ਇਹ ਬੇਨਤੀ ਕੀਤੀ ਜਾ ਰਹੀ ਸੀ ਕਿ ਇਸ ਖਿਡਾਰੀ ਦੀ ਮਦਦ ਕੀਤੀ ਜਾਵੇ, ਇਸ ਖਿਡਾਰੀ ਦੀ ਸਹਾਇਤਾ ਕੀਤੀ ਜਾਵੇ। ਪੰਜਾਬੀਆਂ ਦਾ ਸਦਕਾ ਇਸ ਗੱਲ ਤੋਂ ਦਿਖਦਾ ਕਿ ਇਸ ਮੈਦਾਨ ਵਿੱਚ ਖੜੇ ਹੀ ਲਗਭਗ 40,600 ਦੇ ਕਰੀਬ ਜਿਹੜਾ ਡਾਲਰ ਹੈ ਉਸ ਖਿਡਾਰੀ ਵਾਸਤੇ, ਗੋਲਡੀ ਗਾਗੋਵਾਲ ਵਾਸਤੇ ਪੰਜਾਬੀਆਂ ਨੇ ਆਪਣੀ ਖੁੱਲ੍ਹਦਿਲੀ ਦਿਖਾਉਂਦਿਆਂ ਹੋਇਆਂ ਉਸ ਦੀ ਝੋਲੀ ਪਾ ਦਿੱਤਾ, ਉਸ ਦੀ ਮਦਦ ਲਈ ਖੜਿਆ ਹੀ ਦੇ ਦਿੱਤਾ। ਸੋ ਇਹ ਕਬੱਡੀ ਦੇ ਉਹ ਪਲ ਸੀ ਜਿਸ ਪਲ ਪੂਰਾ ਗਰਾਊਂਡ ਜਿਸ ਸਮੇਂ ਚੀਕਾਂ ਨਾਲ ਗੂੰਜ ਰਿਹਾ ਸੀ, ਕਬੱਡੀ ਕਰ ਰਿਹਾ ਸੀ, ਤਾਂ ਇਸ ਖਿਡਾਰੀ ਦੇ ਫਾਈਨਲ ਮੈਚ ਦੇ ਵਿੱਚ ਜਦੋਂ ਕਿ ਕੁਝ ਕੁ ਸਮਾਂ ਹੀ ਬਾਕੀ ਸੀ ਇਸ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਦਾ ਵਾਪਰ ਜਾਣਾ ਕਬੱਡੀ ਵਾਸਤੇ, ਕਬੱਡੀ ਖਿਡਾਰੀ ਵਾਸਤੇ ਤੇ ਉਹਨਾਂ ਦਰਸ਼ਕਾਂ ਵਾਸਤੇ ਜਿਹੜੇ ਦਰਸ਼ਕ ਮੈਦਾਨ ਦੇ ਵਿੱਚ ਕਬੱਡੀ ਦਾ ਆਨੰਦ ਲੈਣ ਲਈ ਪਹੁੰਚੇ ਸਨ, ਜਿਹੜੇ ਦਰਸ਼ਕ ਕਬੱਡੀ ਨੂੰ ਦੇਖਣ ਵਾਸਤੇ ਪਹੁੰਚੇ ਸਨ, ਉਹਨਾਂ ਵਾਸਤੇ ਇੱਕ ਬੜੀ ਵੱਡੀ ਘਟਨਾ ਹੋ ਨਿਬੜਿਆ। ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ 34ਵੀਆਂ ਸਿੱਖ ਖੇਡਾਂ ਆਸਟ੍ਰੇਲੀਆ ਦੇ ਵਿੱਚ ਚੱਲ ਰਹੀਆਂ ਨੇ ਤੇ ਇਸ ਦੌਰਾਨ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰ ਗਈ। ਇਸ ਘਟਨਾ ਦੇ ਵਿੱਚ ਇੱਕ ਕਬੱਡੀ ਖਿਡਾਰੀ ਜਿਸ ਦਾ ਨਾਮ ਗੋਲਡੀ ਗਾਗੋਵਾਲ ਦੱਸਿਆ ਜਾ ਰਿਹਾ, ਉਸ ਦੀ ਲੱਤ ਟੁੱਟ ਗਈ ਹੈ। ਖੇਡ ਬੜੇ ਹੀ ਰੋਮਾਂਚਕ ਦੌਰ ਦੇ ਵਿੱਚ ਚੱਲ ਰਹੀ ਸੀ। ਫਾਈਨਲ ਮੁਕਾਬਲਾ ਕਬੱਡੀ ਦਾ ਚੱਲ ਰਿਹਾ ਸੀ ਤਾਂ ਇਸ ਮੁਕਾਬਲੇ ਦੌਰਾਨ ਗੋਲਡੀ ਗਾਗੋਵਾਲ ਆਪਣੀ ਰੇਡ ਪਾ ਰਿਹਾ ਸੀ। ਫਾਈਨਲ ਮੁਕਾਬਲੇ ਦੀ ਰੇਡ ਪਾਈ ਜਾ ਰਹੀ ਸੀ। ਪਾਲਾ ਜਲਾਲਪੁਰੀਆ ਜਿਹੜਾ ਕਿ ਬਹੁਤ ਵਧੀਆ ਖਿਡਾਰੀ ਆ, ਉਸ ਦੇ ਵੱਲੋਂ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਇਸ ਦੌਰਾਨ ਦੋਨੇ ਖਿਡਾਰੀ ਆਪਸ ਦੇ ਵਿੱਚ ਜੱਦੋ ਜਹਿਦ ਕਰਦੇ ਨਜ਼ਰ ਆ ਰਹੇ ਸੀ ਤਾਂ ਇਸ ਦੌਰਾਨ ਮੈਦਾਨ ਦੇ ਵਿੱਚ ਇੱਕ ਜ਼ੋਰਦਾਰ ਖੜਾਕ ਹੋਇਆ ਤੇ ਜਿਹੜਾ ਕਿ ਪਾਲੇ ਵਿੱਚ ਖੜੇ ਸਾਰੇ ਖਿਡਾਰੀਆਂ ਨੂੰ ਸੁਣਿਆ ਤੇ ਸਾਰੇ ਖਿਡਾਰੀਆਂ ਨੇ ਉਸ ਪਰਮਾਤਮਾ ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ, ਪਰਮਾਤਮਾ ਅੱਗੇ ਹੱਥ ਬੰਨਣੇ ਸ਼ੁਰੂ ਕਰ ਦਿੱਤੇ ਤੇ ਪਤਾ ਲੱਗਿਆ ਕਿ ਗੋਲਡੀ ਗਾਗੋਵਾਲ ਦੀ ਲੱਤ ਦਾ ਜ਼ੋਰਦਾਰ ਜਰਾਕਾ ਪੈ ਗਿਆ ਤੇ ਲੱਤ ਟੁੱਟ ਗਈ। ਖਿਡਾਰੀ ਮੈਦਾਨ ਦੇ ਵਿੱਚ ਉੱਥੇ ਹੀ ਢਹਿ ਢੇਰੀ ਹੋ ਗਿਆ। ਪਾਲਾ ਜਲਾਲਪੁਰੀਆ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਸ ਗੱਲ ਦਾ ਗੁਨਾਹਗਾਰ ਮੰਨਦਾ ਹੋਇਆ ਪਰਮਾਤਮਾ ਅੱਗੇ ਅਰਦਾਸ ਕਰਨ ਲੱਗਿਆ, ਮੱਥਾ ਟੇਕਣ ਲੱਗਿਆ। ਪਰ ਕਿਤੇ ਨਾ ਕਿਤੇ ਹਾਲਾਤ ਇਸ ਤਰ੍ਹਾਂ ਦੇ ਸੀ ਖੇਡ ਦੌਰਾਨ, ਕਿਉਂਕਿ ਅਸੀਂ ਪਹਿਲਾਂ ਵੀ ਬਹੁਤ ਵਾਰ ਦੇਖਿਆ ਕਿ ਖਿਡਾਰੀ ਜਾਂ ਤਾਂ ਨਸ਼ਿਆਂ ਦਾ ਸ਼ਿਕਾਰ ਹੁੰਦੇ ਆ ਜਾਂ ਗੋਲੀਆਂ ਦਾ ਸ਼ਿਕਾਰ ਹੋ ਜਾਂਦੇ ਆ। ਜਿਸ ਦੌਰਾਨ ਪਿਛਲੇ ਦਿਨੀ ਅਸੀਂ ਸਭ ਨੇ ਦੇਖਿਆ ਕਿ ਕਬੱਡੀ ਖਿਡਾਰੀ ਨੂੰ ਜਿਸ ਤਰੀਕੇ ਨਾਲ ਗੋਲੀਆਂ ਮਾਰੀਆਂ ਗਈਆਂ, ਸੰਦੀਪ ਨੰਗਲ ਅੰਬੀਆਂ ਸਾਡੇ ਤੋਂ ਦੂਰ ਹੋ ਗਿਆ ਤੇ ਉਸ ਤੋਂ ਬਾਅਦ ਸੱਟਾਂ ਵੀ ਇੱਕ ਇਸੇ ਤਰ੍ਹਾਂ ਦੀ ਸਥਿਤੀ ਰੱਖਦੀਆਂ ਕਿ ਕਬੱਡੀ ਖਿਡਾਰੀਆਂ ਵਾਸਤੇ ਬਹੁਤ ਮੰਦਭਾਗੀਆਂ ਸਾਬਤ ਹੋ ਸਕਦੀਆਂ ਤੇ ਇਸੇ ਤਰੀਕੇ ਨਾਲ ਆਸਟ੍ਰੇਲੀਆ ਦੀਆਂ 34ਵੀਆਂ ਸਿੱਖ ਖੇਡਾਂ ਜੋ ਕਿ ਕੌਫ ਹਾਰਬਰ ਦੇ ਵਿੱਚ ਹੋ ਰਹੀਆਂ ਸਨ, ਇਸ ਦੌਰਾਨ ਗੋਲਡੀ ਗਾਗੋਵਾਲ ਨੂੰ ਗੰਭੀਰ ਸੱਟ ਦਾ ਜਿਹੜਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾਈ ਗਈ, ਸਿਹਤ ਕਰਮੀ ਬੁਲਾਏ ਗਏ ਤੇ ਇਸ ਖਿਡਾਰੀ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਹਸਪਤਾਲ ਲਈ ਰਵਾਨਾ ਕਰ ਦਿੱਤਾ ਗਿਆ। ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਗਿਆ। ਇੱਕ ਵਾਰ ਜਿਹੜਾ ਗਰਾਊਂਡ ਚੀਕਾਂ ਨਾਲ ਤੇ ਕਬੱਡੀ ਨਾਲ ਗੂੰਜ ਰਿਹਾ ਸੀ, ਉਸ ਗਰਾਊਂਡ ਦੇ ਵਿੱਚ ਪੂਰੀ ਤਰ੍ਹਾਂ ਨਾਲ ਸ਼ਾਂਤੀ ਛਾ ਗਈ, ਚੁੱਪ ਛਾ ਗਈ ਤੇ ਇਸ ਖਿਡਾਰੀ ਲਈ ਦਰਸ਼ਕਾਂ ਦੇ ਨਾਲ ਸਾਰੇ ਹੀ ਕਬੱਡੀ ਖਿਡਾਰੀ ਪਰਮਾਤਮਾ ਅੱਗੇ
ਅਰਦਾਸ ਕਰ ਰਹੇ ਸਨ। ਲਗਭਗ ਸਾਰੇ ਹੀ ਖਿਡਾਰੀਆਂ ਦੀਆਂ ਅੱਖਾਂ ਨਮ ਨਜ਼ਰ ਆ ਰਹੀਆਂ ਸੀ। ਨਾਲ ਜੇ ਦਰਸ਼ਕਾਂ ਦੀ ਗੱਲ ਕਰੀਏ ਤਾਂ ਦਰਸ਼ਕ ਵੀ ਇੱਕ ਸਦਮੇ ਦੇ ਵਿੱਚ ਜਾਪ ਰਹੇ ਸਨ। ਲਗਾਤਾਰ ਕਮੈਂਟੇਟਰਾਂ ਵੱਲੋਂ ਇਹ ਬੇਨਤੀ ਕੀਤੀ ਜਾ ਰਹੀ ਸੀ ਕਿ ਇਸ ਖਿਡਾਰੀ ਦੀ ਮਦਦ ਕੀਤੀ ਜਾਵੇ, ਇਸ ਖਿਡਾਰੀ ਦੀ ਸਹਾਇਤਾ ਕੀਤੀ ਜਾਵੇ। ਪੰਜਾਬੀਆਂ ਦਾ ਸਦਕਾ ਇਸ ਗੱਲ ਤੋਂ ਦਿਖਦਾ ਕਿ ਇਸ ਮੈਦਾਨ ਵਿੱਚ ਖੜੇ ਖੜੇ ਹੀ ਲਗਭਗ 40,600 ਦੇ ਕਰੀਬ ਜਿਹੜਾ ਡਾਲਰ ਹੈ ਉਸ ਖਿਡਾਰੀ ਵਾਸਤੇ, ਗੋਲਡੀ ਗਾਗੋਵਾਲ ਵਾਸਤੇ ਪੰਜਾਬੀਆਂ ਨੇ ਆਪਣੀ ਖੁੱਲ੍ਹਦਿਲੀ ਦਿਖਾਉਂਦਿਆਂ ਹੋਇਆਂ ਉਸ ਦੀ ਝੋਲੀ ਪਾ ਦਿੱਤਾ, ਉਸ ਦੀ ਮਦਦ ਲਈ ਖੜਿਆ ਹੀ ਦੇ ਦਿੱਤਾ। ਸੋ ਇਹ ਕਬੱਡੀ ਦੇ ਉਹ ਪਲ ਸੀ ਜਿਸ ਪਲ ਪੂਰਾ ਗਰਾਊਂਡ ਜਿਸ ਸਮੇਂ ਚੀਕਾਂ ਨਾਲ ਗੂੰਜ ਰਿਹਾ ਸੀ, ਕਬੱਡੀ ਕਬੱਡੀ ਕਰ ਰਿਹਾ ਸੀ, ਤਾਂ ਇਸ ਖਿਡਾਰੀ ਦੇ ਫਾਈਨਲ ਮੈਚ ਦੇ ਵਿੱਚ ਜਦੋਂ ਕਿ ਕੁਝ ਕੁ ਸਮਾਂ ਹੀ ਬਾਕੀ ਸੀ ਇਸ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਦਾ ਵਾਪਰ ਜਾਣਾ ਕਬੱਡੀ ਵਾਸਤੇ, ਕਬੱਡੀ ਖਿਡਾਰੀ ਵਾਸਤੇ ਤੇ ਉਹਨਾਂ ਦਰਸ਼ਕਾਂ ਵਾਸਤੇ ਜਿਹੜੇ ਦਰਸ਼ਕ ਮੈਦਾਨ ਦੇ ਵਿੱਚ ਕਬੱਡੀ ਦਾ ਆਨੰਦ ਲੈਣ ਲਈ ਪਹੁੰਚੇ ਸਨ, ਜਿਹੜੇ ਦਰਸ਼ਕ ਕਬੱਡੀ ਨੂੰ ਦੇਖਣ ਵਾਸਤੇ ਪਹੁੰਚੇ ਸਨ, ਉਹਨਾਂ ਵਾਸਤੇ ਇੱਕ ਬੜੀ ਵੱਡੀ ਘਟਨਾ ਹੋ ਨਿਬੜਿਆ। ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ 34ਵੀਆਂ ਸਿੱਖ ਖੇਡਾਂ ਆਸਟ੍ਰੇਲੀਆ ਦੇ ਵਿੱਚ ਚੱਲ ਰਹੀਆਂ ਨੇ ਤੇ ਇਸ ਦੌਰਾਨ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰ ਗਈ। ਇਸ ਘਟਨਾ ਦੇ ਵਿੱਚ ਇੱਕ ਕਬੱਡੀ ਖਿਡਾਰੀ ਜਿਸ ਦਾ ਨਾਮ ਗੋਲਡੀ ਗਾਗੋਵਾਲ ਦੱਸਿਆ ਜਾ ਰਿਹਾ, ਉਸ ਦੀ ਲੱਤ ਟੁੱਟ ਗਈ ਹੈ। ਖੇਡ ਬੜੇ ਹੀ ਰੋਮਾਂਚਕ ਦੌਰ ਦੇ ਵਿੱਚ ਚੱਲ ਰਹੀ ਸੀ। ਫਾਈਨਲ ਮੁਕਾਬਲਾ ਕਬੱਡੀ ਦਾ ਚੱਲ ਰਿਹਾ ਸੀ ਤਾਂ ਇਸ ਮੁਕਾਬਲੇ ਦੌਰਾਨ ਗੋਲਡੀ ਗਾਗੋਵਾਲ ਆਪਣੀ ਰੇਡ ਪਾ ਰਿਹਾ ਸੀ। ਫਾਈਨਲ ਮੁਕਾਬਲੇ ਦੀ ਰੇਡ ਪਾਈ ਜਾ ਰਹੀ ਸੀ। ਪਾਲਾ ਜਲਾਲਪੁਰੀਆ ਜਿਹੜਾ ਕਿ ਬਹੁਤ ਵਧੀਆ ਖਿਡਾਰੀ ਆ, ਉਸ ਦੇ ਵੱਲੋਂ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਇਸ ਦੌਰਾਨ ਦੋਨੇ ਖਿਡਾਰੀ ਆਪਸ ਦੇ ਵਿੱਚ ਜੱਦੋ ਜਹਿਦ ਕਰਦੇ ਨਜ਼ਰ ਆ ਰਹੇ ਸੀ ਤਾਂ ਇਸ ਦੌਰਾਨ ਮੈਦਾਨ ਦੇ ਵਿੱਚ ਇੱਕ ਜ਼ੋਰਦਾਰ ਖੜਾਕ ਹੋਇਆ ਤੇ ਜਿਹੜਾ ਕਿ ਪਾਲੇ ਵਿੱਚ ਖੜੇ ਸਾਰੇ ਖਿਡਾਰੀਆਂ ਨੂੰ ਸੁਣਿਆ ਤੇ ਸਾਰੇ ਖਿਡਾਰੀਆਂ ਨੇ ਉਸ ਪਰਮਾਤਮਾ ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ, ਪਰਮਾਤਮਾ ਅੱਗੇ ਹੱਥ ਬੰਨਣੇ ਸ਼ੁਰੂ ਕਰ ਦਿੱਤੇ ਤੇ ਪਤਾ ਲੱਗਿਆ ਕਿ ਗੋਲਡੀ ਗਾਗੋਵਾਲ ਦੀ ਲੱਤ ਦਾ ਜ਼ੋਰਦਾਰ ਜਰਾਕਾ ਪੈ ਗਿਆ ਤੇ ਲੱਤ ਟੁੱਟ ਗਈ। ਖਿਡਾਰੀ ਮੈਦਾਨ ਦੇ ਵਿੱਚ ਉੱਥੇ ਹੀ ਢਹਿ ਢੇਰੀ ਹੋ ਗਿਆ। ਪਾਲਾ ਜਲਾਲਪੁਰੀਆ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਸ ਗੱਲ ਦਾ ਗੁਨਾਹਗਾਰ ਮੰਨਦਾ ਹੋਇਆ ਪਰਮਾਤਮਾ ਅੱਗੇ ਅਰਦਾਸ ਕਰਨ ਲੱਗਿਆ, ਮੱਥਾ ਟੇਕਣ ਲੱਗਿਆ। ਪਰ ਕਿਤੇ ਨਾ ਕਿਤੇ ਹਾਲਾਤ ਇਸ ਤਰ੍ਹਾਂ ਦੇ ਸੀ ਖੇਡ ਦੌਰਾਨ, ਕਿਉਂਕਿ ਅਸੀਂ ਪਹਿਲਾਂ ਵੀ ਬਹੁਤ ਵਾਰ ਦੇਖਿਆ ਕਿ ਖਿਡਾਰੀ ਜਾਂ ਤਾਂ ਨਸ਼ਿਆਂ ਦਾ ਸ਼ਿਕਾਰ ਹੁੰਦੇ ਆ ਜਾਂ ਗੋਲੀਆਂ ਦਾ ਸ਼ਿਕਾਰ ਹੋ ਜਾਂਦੇ ਆ। ਜਿਸ ਦੌਰਾਨ ਪਿਛਲੇ ਦਿਨੀ ਅਸੀਂ ਸਭ ਨੇ ਦੇਖਿਆ ਕਿ ਕਬੱਡੀ ਖਿਡਾਰੀ ਨੂੰ ਜਿਸ ਤਰੀਕੇ ਨਾਲ ਗੋਲੀਆਂ ਮਾਰੀਆਂ ਗਈਆਂ, ਸੰਦੀਪ ਨੰਗਲ ਅੰਬੀਆਂ ਸਾਡੇ ਤੋਂ ਦੂਰ ਹੋ ਗਿਆ ਤੇ ਉਸ ਤੋਂ ਬਾਅਦ ਸੱਟਾਂ ਵੀ ਇੱਕ ਇਸੇ ਤਰ੍ਹਾਂ ਦੀ ਸਥਿਤੀ ਰੱਖਦੀਆਂ ਕਿ ਕਬੱਡੀ ਖਿਡਾਰੀਆਂ ਵਾਸਤੇ ਬਹੁਤ ਮੰਦਭਾਗੀਆਂ ਸਾਬਤ ਹੋ ਸਕਦੀਆਂ ਤੇ ਇਸੇ ਤਰੀਕੇ ਨਾਲ ਆਸਟ੍ਰੇਲੀਆ ਦੀਆਂ 34ਵੀਆਂ ਸਿੱਖ ਖੇਡਾਂ ਜੋ ਕਿ ਕੌਫ ਹਾਰਬਰ ਦੇ ਵਿੱਚ ਹੋ ਰਹੀਆਂ ਸਨ, ਇਸ ਦੌਰਾਨ ਗੋਲਡੀ ਗਾਗੋਵਾਲ ਨੂੰ ਗੰਭੀਰ ਸੱਟ ਦਾ ਜਿਹੜਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾਈ ਗਈ, ਸਿਹਤ ਕਰਮੀ ਬੁਲਾਏ ਗਏ ਤੇ ਇਸ ਖਿਡਾਰੀ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਹਸਪਤਾਲ ਲਈ ਰਵਾਨਾ ਕਰ ਦਿੱਤਾ ਗਿਆ। ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਗਿਆ। ਇੱਕ ਵਾਰ ਜਿਹੜਾ ਗਰਾਊਂਡ ਚੀਕਾਂ ਨਾਲ ਤੇ ਕਬੱਡੀ ਨਾਲ ਗੂੰਜ ਰਿਹਾ ਸੀ, ਉਸ ਗਰਾਊਂਡ ਦੇ ਵਿੱਚ ਪੂਰੀ ਤਰ੍ਹਾਂ ਨਾਲ ਸ਼ਾਂਤੀ ਛਾ ਗਈ, ਚੁੱਪ ਛਾ ਗਈ ਤੇ ਇਸ ਖਿਡਾਰੀ ਲਈ ਦਰਸ਼ਕਾਂ ਦੇ ਨਾਲ ਸਾਰੇ ਹੀ ਕਬੱਡੀ ਖਿਡਾਰੀ ਪਰਮਾਤਮਾ ਅੱਗੇ ਅਰਦਾਸ ਕਰ ਰਹੇ ਸਨ। ਲਗਭਗ ਸਾਰੇ ਹੀ ਖਿਡਾਰੀਆਂ ਦੀਆਂ ਅੱਖਾਂ ਨਮ ਨਜ਼ਰ ਆ ਰਹੀਆਂ ਸੀ। ਨਾਲ ਜੇ ਦਰਸ਼ਕਾਂ ਦੀ ਗੱਲ ਕਰੀਏ ਤਾਂ ਦਰਸ਼ਕ ਵੀ ਇੱਕ ਸਦਮੇ ਦੇ ਵਿੱਚ ਜਾਪ ਰਹੇ ਸਨ। ਲਗਾਤਾਰ ਕਮੈਂਟੇਟਰਾਂ ਵੱਲੋਂ
ਇਹ ਬੇਨਤੀ ਕੀਤੀ ਜਾ ਰਹੀ ਸੀ ਕਿ ਇਸ ਖਿਡਾਰੀ ਦੀ ਮਦਦ ਕੀਤੀ ਜਾਵੇ, ਇਸ ਖਿਡਾਰੀ ਦੀ ਸਹਾਇਤਾ ਕੀਤੀ ਜਾਵੇ। ਪੰਜਾਬੀਆਂ ਦਾ ਸਦਕਾ ਇਸ ਗੱਲ ਤੋਂ ਦਿਖਦਾ ਕਿ ਇਸ ਮੈਦਾਨ ਵਿੱਚ ਖੜੇ ਖੜੇ ਹੀ ਲਗਭਗ 40,600 ਦੇ ਕਰੀਬ ਜਿਹੜਾ ਡਾਲਰ ਹੈ ਉਸ ਖਿਡਾਰੀ ਵਾਸਤੇ, ਗੋਲਡੀ ਗਾਗੋਵਾਲ ਵਾਸਤੇ ਪੰਜਾਬੀਆਂ ਨੇ ਆਪਣੀ ਖੁੱਲ੍ਹਦਿਲੀ ਦਿਖਾਉਂਦਿਆਂ ਹੋਇਆਂ ਉਸ ਦੀ ਝੋਲੀ ਪਾ ਦਿੱਤਾ, ਉਸ ਦੀ ਮਦਦ ਲਈ ਖੜਿਆ ਖੜਿਆ ਹੀ ਦੇ ਦਿੱਤਾ। ਸੋ ਇਹ ਕਬੱਡੀ ਦੇ ਉਹ ਪਲ ਸੀ ਜਿਸ ਪਲ ਪੂਰਾ ਗਰਾਊਂਡ ਜਿਸ ਸਮੇਂ ਚੀਕਾਂ ਨਾਲ ਗੂੰਜ ਰਿਹਾ ਸੀ, ਕਬੱਡੀ ਕਬੱਡੀ ਕਰ ਰਿਹਾ ਸੀ, ਤਾਂ ਇਸ ਖਿਡਾਰੀ ਦੇ ਫਾਈਨਲ ਮੈਚ ਦੇ ਵਿੱਚ ਜਦੋਂ ਕਿ ਕੁਝ ਕੁ ਸਮਾਂ ਹੀ ਬਾਕੀ ਸੀ ਇਸ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਦਾ ਵਾਪਰ ਜਾਣਾ ਕਬੱਡੀ ਵਾਸਤੇ, ਕਬੱਡੀ ਖਿਡਾਰੀ ਵਾਸਤੇ ਤੇ ਉਹਨਾਂ ਦਰਸ਼ਕਾਂ ਵਾਸਤੇ ਜਿਹੜੇ ਦਰਸ਼ਕ ਮੈਦਾਨ ਦੇ ਵਿੱਚ ਕਬੱਡੀ ਦਾ ਆਨੰਦ ਲੈਣ ਲਈ ਪਹੁੰਚੇ ਸਨ, ਜਿਹੜੇ ਦਰਸ਼ਕ ਕਬੱਡੀ ਨੂੰ ਦੇਖਣ ਵਾਸਤੇ ਪਹੁੰਚੇ ਸਨ, ਉਹਨਾਂ ਵਾਸਤੇ ਇੱਕ ਬੜੀ ਵੱਡੀ ਘਟਨਾ ਹੋ ਨਿਬੜਿਆ। ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ 34ਵੀਆਂ ਸਿੱਖ ਖੇਡਾਂ ਆਸਟ੍ਰੇਲੀਆ ਦੇ ਵਿੱਚ ਚੱਲ ਰਹੀਆਂ ਨੇ ਤੇ ਇਸ ਦੌਰਾਨ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰ ਗਈ। ਇਸ ਘਟਨਾ ਦੇ ਵਿੱਚ ਇੱਕ ਕਬੱਡੀ ਖਿਡਾਰੀ ਜਿਸ ਦਾ ਨਾਮ ਗੋਲਡੀ ਗਾਗੋਵਾਲ ਦੱਸਿਆ ਜਾ ਰਿਹਾ, ਉਸ ਦੀ ਲੱਤ ਟੁੱਟ ਗਈ ਹੈ। ਖੇਡ ਬੜੇ ਹੀ ਰੋਮਾਂਚਕ ਦੌਰ ਦੇ ਵਿੱਚ ਚੱਲ ਰਹੀ ਸੀ। ਫਾਈਨਲ ਮੁਕਾਬਲਾ ਕਬੱਡੀ ਦਾ ਚੱਲ ਰਿਹਾ ਸੀ ਤਾਂ ਇਸ ਮੁਕਾਬਲੇ ਦੌਰਾਨ ਗੋਲਡੀ ਗਾਗੋਵਾਲ ਆਪਣੀ ਰੇਡ ਪਾ ਰਿਹਾ ਸੀ। ਫਾਈਨਲ ਮੁਕਾਬਲੇ ਦੀ ਰੇਡ ਪਾਈ ਜਾ ਰਹੀ ਸੀ। ਪਾਲਾ ਜਲਾਲਪੁਰੀਆ ਜਿਹੜਾ ਕਿ ਬਹੁਤ ਵਧੀਆ ਖਿਡਾਰੀ ਆ, ਉਸ ਦੇ ਵੱਲੋਂ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਇਸ ਦੌਰਾਨ ਦੋਨੇ ਖਿਡਾਰੀ ਆਪਸ ਦੇ ਵਿੱਚ ਜੱਦੋ ਜਹਿਦ ਕਰਦੇ ਨਜ਼ਰ ਆ ਰਹੇ ਸੀ ਤਾਂ ਇਸ ਦੌਰਾਨ ਮੈਦਾਨ ਦੇ ਵਿੱਚ ਇੱਕ ਜ਼ੋਰਦਾਰ ਖੜਾਕ ਹੋਇਆ ਤੇ ਜਿਹੜਾ ਕਿ ਪਾਲੇ ਵਿੱਚ ਖੜੇ ਸਾਰੇ ਖਿਡਾਰੀਆਂ ਨੂੰ ਸੁਣਿਆ ਤੇ ਸਾਰੇ ਖਿਡਾਰੀਆਂ ਨੇ ਉਸ ਪਰਮਾਤਮਾ ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ, ਪਰਮਾਤਮਾ ਅੱਗੇ ਹੱਥ ਬੰਨਣੇ ਸ਼ੁਰੂ ਕਰ ਦਿੱਤੇ ਤੇ ਪਤਾ ਲੱਗਿਆ ਕਿ ਗੋਲਡੀ ਗਾਗੋਵਾਲ ਦੀ ਲੱਤ ਦਾ ਜ਼ੋਰਦਾਰ ਜਰਾਕਾ ਪੈ ਗਿਆ ਤੇ ਲੱਤ ਟੁੱਟ ਗਈ। ਖਿਡਾਰੀ ਮੈਦਾਨ ਦੇ ਵਿੱਚ ਉੱਥੇ ਹੀ ਢਹਿ ਢੇਰੀ ਹੋ ਗਿਆ। ਪਾਲਾ ਜਲਾਲਪੁਰੀਆ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਸ ਗੱਲ ਦਾ ਗੁਨਾਹਗਾਰ ਮੰਨਦਾ ਹੋਇਆ ਪਰਮਾਤਮਾ ਅੱਗੇ ਅਰਦਾਸ ਕਰਨ ਲੱਗਿਆ, ਮੱਥਾ ਟੇਕਣ ਲੱਗਿਆ। ਪਰ ਕਿਤੇ ਨਾ ਕਿਤੇ ਹਾਲਾਤ ਇਸ ਤਰ੍ਹਾਂ ਦੇ ਸੀ ਖੇਡ ਦੌਰਾਨ, ਕਿਉਂਕਿ ਅਸੀਂ ਪਹਿਲਾਂ ਵੀ ਬਹੁਤ ਵਾਰ ਦੇਖਿਆ ਕਿ ਖਿਡਾਰੀ ਜਾਂ ਤਾਂ ਨਸ਼ਿਆਂ ਦਾ ਸ਼ਿਕਾਰ ਹੁੰਦੇ ਆ ਜਾਂ ਗੋਲੀਆਂ ਦਾ ਸ਼ਿਕਾਰ ਹੋ ਜਾਂਦੇ ਆ। ਜਿਸ ਦੌਰਾਨ ਪਿਛਲੇ ਦਿਨੀ ਅਸੀਂ ਸਭ ਨੇ ਦੇਖਿਆ ਕਿ ਕਬੱਡੀ ਖਿਡਾਰੀ ਨੂੰ ਜਿਸ ਤਰੀਕੇ ਨਾਲ ਗੋਲੀਆਂ ਮਾਰੀਆਂ ਗਈਆਂ, ਸੰਦੀਪ ਨੰਗਲ ਅੰਬੀਆਂ ਸਾਡੇ ਤੋਂ ਦੂਰ ਹੋ ਗਿਆ ਤੇ ਉਸ ਤੋਂ ਬਾਅਦ ਸੱਟਾਂ ਵੀ ਇੱਕ ਇਸੇ ਤਰ੍ਹਾਂ ਦੀ ਸਥਿਤੀ ਰੱਖਦੀਆਂ ਕਿ ਕਬੱਡੀ ਖਿਡਾਰੀਆਂ ਵਾਸਤੇ ਬਹੁਤ ਮੰਦਭਾਗੀਆਂ ਸਾਬਤ ਹੋ ਸਕਦੀਆਂ ਤੇ ਇਸੇ ਤਰੀਕੇ ਨਾਲ ਆਸਟ੍ਰੇਲੀਆ ਦੀਆਂ 34ਵੀਆਂ ਸਿੱਖ ਖੇਡਾਂ ਜੋ ਕਿ ਕੌਫ ਹਾਰਬਰ ਦੇ ਵਿੱਚ ਹੋ ਰਹੀਆਂ ਸਨ, ਇਸ ਦੌਰਾਨ ਗੋਲਡੀ ਗਾਗੋਵਾਲ ਨੂੰ ਗੰਭੀਰ ਸੱਟ ਦਾ ਜਿਹੜਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾਈ ਗਈ, ਸਿਹਤ ਕਰਮੀ ਬੁਲਾਏ ਗਏ ਤੇ ਇਸ ਖਿਡਾਰੀ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਹਸਪਤਾਲ ਲਈ ਰਵਾਨਾ ਕਰ ਦਿੱਤਾ ਗਿਆ। ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਗਿਆ। ਇੱਕ ਵਾਰ ਜਿਹੜਾ ਗਰਾਊਂਡ ਚੀਕਾਂ ਨਾਲ ਤੇ ਕਬੱਡੀ ਕਬੱਡੀ ਨਾਲ ਗੂੰਜ ਰਿਹਾ ਸੀ, ਉਸ ਗਰਾਊਂਡ ਦੇ ਵਿੱਚ ਪੂਰੀ ਤਰ੍ਹਾਂ ਨਾਲ ਸ਼ਾਂਤੀ ਛਾ ਗਈ, ਚੁੱਪ ਛਾ ਗਈ ਤੇ ਇਸ ਖਿਡਾਰੀ ਲਈ ਦਰਸ਼ਕਾਂ ਦੇ ਨਾਲ ਨਾਲ ਸਾਰੇ ਹੀ ਕਬੱਡੀ ਖਿਡਾਰੀ ਪਰਮਾਤਮਾ ਅੱਗੇ ਅਰਦਾਸ ਕਰ ਰਹੇ ਸਨ। ਲਗਭਗ ਸਾਰੇ ਹੀ ਖਿਡਾਰੀਆਂ ਦੀਆਂ ਅੱਖਾਂ ਨਮ ਨਜ਼ਰ ਆ ਰਹੀਆਂ ਸੀ। ਨਾਲ ਜੇ ਦਰਸ਼ਕਾਂ ਦੀ ਗੱਲ ਕਰੀਏ ਤਾਂ ਦਰਸ਼ਕ ਵੀ ਇੱਕ ਸਦਮੇ ਦੇ ਵਿੱਚ ਜਾ ਪਏ ਸਨ। ਲਗਾਤਾਰ ਕਮੈਂਟੇਟਰਾਂ ਵੱਲੋਂ ਇਹ ਬੇਨਤੀ ਕੀਤੀ ਜਾ ਰਹੀ ਸੀ ਕਿ ਇਸ ਖਿਡਾਰੀ ਦੀ ਮਦਦ ਕੀਤੀ ਜਾਵੇ, ਇਸ ਖਿਡਾਰੀ ਦੀ ਸਹਾਇਤਾ ਕੀਤੀ ਜਾਵੇ। ਪੰਜਾਬੀਆਂ ਦਾ ਸਦਕਾ ਇਸ ਗੱਲ ਤੋਂ ਦਿਖਦਾ ਕਿ ਇਸ ਮੈਦਾਨ ਵਿੱਚ ਖੜੇ ਖੜੇ ਹੀ
लगभग 40,600 ਦੇ ਕਰੀਬ ਜਿਹੜਾ ਡਾਲਰ ਹੈ ਉਸ ਖਿਡਾਰੀ ਵਾਸਤੇ, ਗੋਲਡੀ ਗਾਗੋਵਾਲ ਵਾਸਤੇ ਪੰਜਾਬੀਆਂ ਨੇ ਆਪਣੀ ਖੁੱਲ੍ਹਦਿਲੀ ਦਿਖਾਉਂਦਿਆਂ ਹੋਇਆਂ ਉਸ ਦੀ ਝੋਲੀ ਪਾ ਦਿੱਤਾ, ਉਸ ਦੀ ਮਦਦ ਲਈ ਖੜਿਆ ਹੀ ਦੇ ਦਿੱਤਾ। ਸੋ ਇਹ ਕਬੱਡੀ ਦੇ ਉਹ ਪਲ ਸੀ ਜਿਸ ਪਲ ਪੂਰਾ ਗਰਾਊਂਡ ਜਿਸ ਸਮੇਂ ਚੀਕਾਂ ਨਾਲ ਗੂੰਜ ਰਿਹਾ ਸੀ, ਕਬੱਡੀ ਕਬੱਡੀ ਕਰ ਰਿਹਾ ਸੀ, ਤਾਂ ਇਸ ਖਿਡਾਰੀ ਦੇ ਫਾਈਨਲ ਮੈਚ ਦੇ ਵਿੱਚ ਜਦੋਂ ਕਿ ਕੁਝ ਕੁ ਸਮਾਂ ਹੀ ਬਾਕੀ ਸੀ ਇਸ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਦਾ ਵਾਪਰ ਜਾਣਾ ਕਬੱਡੀ ਵਾਸਤੇ, ਕਬੱਡੀ ਖਿਡਾਰੀ ਵਾਸਤੇ ਤੇ ਉਹਨਾਂ ਦਰਸ਼ਕਾਂ ਵਾਸਤੇ ਜਿਹੜੇ ਦਰਸ਼ਕ ਮੈਦਾਨ ਦੇ ਵਿੱਚ ਕਬੱਡੀ ਦਾ ਆਨੰਦ ਲੈਣ ਲਈ ਪਹੁੰਚੇ ਸਨ, ਜਿਹੜੇ ਦਰਸ਼ਕ ਕਬੱਡੀ ਨੂੰ ਦੇਖਣ ਵਾਸਤੇ ਪਹੁੰਚੇ ਸਨ, ਉਹਨਾਂ ਵਾਸਤੇ ਇੱਕ ਬੜੀ ਵੱਡੀ ਘਟਨਾ ਹੋ ਨਿਬੜਿਆ। ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ 34ਵੀਆਂ ਸਿੱਖ ਖੇਡਾਂ ਆਸਟ੍ਰੇਲੀਆ ਦੇ ਵਿੱਚ ਚੱਲ ਰਹੀਆਂ ਨੇ ਤੇ ਇਸ ਦੌਰਾਨ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰ ਗਈ। ਇਸ ਘਟਨਾ ਦੇ ਵਿੱਚ ਇੱਕ ਕਬੱਡੀ ਖਿਡਾਰੀ ਜਿਸ ਦਾ ਨਾਮ ਗੋਲਡੀ ਗਾਗੋਵਾਲ ਦੱਸਿਆ ਜਾ ਰਿਹਾ, ਉਸ ਦੀ ਲੱਤ ਟੁੱਟ ਗਈ ਹੈ। ਖੇਡ ਬੜੇ ਹੀ ਰੋਮਾਂਚਕ ਦੌਰ ਦੇ ਵਿੱਚ ਚੱਲ ਰਹੀ ਸੀ। ਫਾਈਨਲ ਮੁਕਾਬਲਾ ਕਬੱਡੀ ਦਾ ਚੱਲ ਰਿਹਾ ਸੀ ਤਾਂ ਇਸ ਮੁਕਾਬਲੇ ਦੌਰਾਨ ਗੋਲਡੀ ਗਾਗੋਵਾਲ ਆਪਣੀ ਰੇਡ ਪਾ ਰਿਹਾ ਸੀ। ਫਾਈਨਲ ਮੁਕਾਬਲੇ ਦੀ ਰੇਡ ਪਾਈ ਜਾ ਰਹੀ ਸੀ। ਪਾਲਾ ਜਲਾਲਪੁਰੀਆ ਜਿਹੜਾ ਕਿ ਬਹੁਤ ਵਧੀਆ ਖਿਡਾਰੀ ਆ, ਉਸ ਦੇ ਵੱਲੋਂ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਇਸ ਦੌਰਾਨ ਦੋਨੇ ਖਿਡਾਰੀ ਆਪਸ ਦੇ ਵਿੱਚ ਜੱਦੋ ਜਹਿਦ ਕਰਦੇ ਨਜ਼ਰ ਆ ਰਹੇ ਸੀ ਤਾਂ ਇਸ ਦੌਰਾਨ ਮੈਦਾਨ ਦੇ ਵਿੱਚ ਇੱਕ ਜ਼ੋਰਦਾਰ ਖੜਾਕ ਹੋਇਆ ਤੇ ਜਿਹੜਾ ਕਿ ਪਾਲੇ ਵਿੱਚ ਖੜੇ ਸਾਰੇ ਖਿਡਾਰੀਆਂ ਨੂੰ ਸੁਣਿਆ ਤੇ ਸਾਰੇ ਖਿਡਾਰੀਆਂ ਨੇ ਉਸ ਪਰਮਾਤਮਾ ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ, ਪਰਮਾਤਮਾ ਅੱਗੇ ਹੱਥ ਬੰਨਣੇ ਸ਼ੁਰੂ ਕਰ ਦਿੱਤੇ ਤੇ ਪਤਾ ਲੱਗਿਆ ਕਿ ਗੋਲਡੀ ਗਾਗੋਵਾਲ ਦੀ ਲੱਤ ਦਾ ਜ਼ੋਰਦਾਰ ਜਰਾਕਾ ਪੈ ਗਿਆ ਤੇ ਲੱਤ ਟੁੱਟ ਗਈ। ਖਿਡਾਰੀ ਮੈਦਾਨ ਦੇ ਵਿੱਚ ਉੱਥੇ ਹੀ ਢਹਿ ਢੇਰੀ ਹੋ ਗਿਆ। ਪਾਲਾ ਜਲਾਲਪੁਰੀਆ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਸ ਗੱਲ ਦਾ ਗੁਨਾਹਗਾਰ ਮੰਨਦਾ ਹੋਇਆ ਪਰਮਾਤਮਾ ਅੱਗੇ ਅਰਦਾਸ ਕਰਨ ਲੱਗਿਆ, ਮੱਥਾ ਟੇਕਣ ਲੱਗਿਆ। ਪਰ ਕਿਤੇ ਨਾ ਕਿਤੇ ਹਾਲਾਤ ਇਸ ਤਰ੍ਹਾਂ ਦੇ ਸੀ ਖੇਡ ਦੌਰਾਨ, ਕਿਉਂਕਿ ਅਸੀਂ ਪਹਿਲਾਂ ਵੀ ਬਹੁਤ ਵਾਰ ਦੇਖਿਆ ਕਿ ਖਿਡਾਰੀ ਜਾਂ ਤਾਂ ਨਸ਼ਿਆਂ ਦਾ ਸ਼ਿਕਾਰ ਹੁੰਦੇ ਆ ਜਾਂ ਗੋਲੀਆਂ ਦਾ ਸ਼ਿਕਾਰ ਹੋ ਜਾਂਦੇ ਆ। ਜਿਸ ਦੌਰਾਨ ਪਿਛਲੇ ਦਿਨੀ ਅਸੀਂ ਸਭ ਨੇ ਦੇਖਿਆ ਕਿ ਕਬੱਡੀ ਖਿਡਾਰੀ ਨੂੰ ਜਿਸ ਤਰੀਕੇ ਨਾਲ ਗੋਲੀਆਂ ਮਾਰੀਆਂ ਗਈਆਂ, ਸੰਦੀਪ ਨੰਗਲ ਅੰਬੀਆਂ ਸਾਡੇ ਤੋਂ ਦੂਰ ਹੋ ਗਿਆ ਤੇ ਉਸ ਤੋਂ ਬਾਅਦ ਸੱਟਾਂ ਵੀ ਇੱਕ ਇਸੇ ਤਰ੍ਹਾਂ ਦੀ ਸਥਿਤੀ ਰੱਖਦੀਆਂ ਕਿ ਕਬੱਡੀ ਖਿਡਾਰੀਆਂ ਵਾਸਤੇ ਬਹੁਤ ਮੰਦਭਾਗੀਆਂ ਸਾਬਤ ਹੋ ਸਕਦੀਆਂ ਤੇ ਇਸੇ ਤਰੀਕੇ ਨਾਲ ਆਸਟ੍ਰੇਲੀਆ ਦੀਆਂ 34ਵੀਆਂ ਸਿੱਖ ਖੇਡਾਂ ਜੋ ਕਿ ਕੌਫ ਹਾਰਬਰ ਦੇ ਵਿੱਚ ਹੋ ਰਹੀਆਂ ਸਨ, ਇਸ ਦੌਰਾਨ ਗੋਲਡੀ ਗਾਗੋਵਾਲ ਨੂੰ ਗੰਭੀਰ ਸੱਟ ਦਾ ਜਿਹੜਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾਈ ਗਈ, ਸਿਹਤ ਕਰਮੀ ਬੁਲਾਏ ਗਏ ਤੇ ਇਸ ਖਿਡਾਰੀ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਹਸਪਤਾਲ ਲਈ ਰਵਾਨਾ ਕਰ ਦਿੱਤਾ ਗਿਆ। ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਗਿਆ। ਇੱਕ ਵਾਰ ਜਿਹੜਾ ਗਰਾਊਂਡ ਚੀਕਾਂ ਨਾਲ ਤੇ ਕਬੱਡੀ ਨਾਲ ਗੂੰਜ ਰਿਹਾ ਸੀ, ਉਸ ਗਰਾਊਂਡ ਦੇ ਵਿੱਚ ਪੂਰੀ ਤਰ੍ਹਾਂ ਨਾਲ ਸ਼ਾਂਤੀ ਛਾ ਗਈ, ਚੁੱਪ ਛਾ ਗਈ ਤੇ ਇਸ ਖਿਡਾਰੀ ਲਈ ਦਰਸ਼ਕਾਂ ਦੇ ਨਾਲ ਸਾਰੇ ਹੀ ਕਬੱਡੀ ਖਿਡਾਰੀ ਪਰਮਾਤਮਾ ਅੱਗੇ ਅਰਦਾਸ ਕਰ ਰਹੇ ਸਨ। ਲਗਭਗ ਸਾਰੇ ਹੀ ਖਿਡਾਰੀਆਂ ਦੀਆਂ ਅੱਖਾਂ ਨਮ ਨਜ਼ਰ ਆ ਰਹੀਆਂ ਸੀ। ਨਾਲ ਜੇ ਦਰਸ਼ਕਾਂ ਦੀ ਗੱਲ ਕਰੀਏ ਤਾਂ ਦਰਸ਼ਕ ਵੀ ਇੱਕ ਸਦਮੇ ਦੇ ਵਿੱਚ ਜਾਪ ਰਹੇ ਸਨ। ਲਗਾਤਾਰ ਕਮੈਂਟੇਟਰਾਂ ਵੱਲੋਂ ਇਹ ਬੇਨਤੀ ਕੀਤੀ ਜਾ ਰਹੀ ਸੀ ਕਿ ਇਸ ਖਿਡਾਰੀ ਦੀ ਮਦਦ ਕੀਤੀ ਜਾਵੇ, ਇਸ ਖਿਡਾਰੀ ਦੀ ਸਹਾਇਤਾ ਕੀਤੀ ਜਾਵੇ। ਪੰਜਾਬੀਆਂ ਦਾ ਸਦਕਾ ਇਸ ਗੱਲ ਤੋਂ ਦਿਖਦਾ ਕਿ ਇਸ ਮੈਦਾਨ ਵਿੱਚ ਖੜੇ ਹੀ ਲਗਭਗ 40,600 ਦੇ ਕਰੀਬ ਜਿਹੜਾ ਡਾਲਰ ਹੈ ਉਸ ਖਿਡਾਰੀ ਵਾਸਤੇ, ਗੋਲਡੀ ਗਾਗੋਵਾਲ ਵਾਸਤੇ ਪੰਜਾਬੀਆਂ ਨੇ ਆਪਣੀ ਖੁੱਲ੍ਹਦਿਲੀ ਦਿਖਾਉਂਦਿਆਂ ਹੋਇਆਂ ਉਸ ਦੀ ਝੋਲੀ ਪਾ ਦਿੱਤਾ, ਉਸ ਦੀ ਮਦਦ ਲਈ ਖੜਿਆ ਹੀ ਦੇ ਦਿੱਤਾ।
ਸੋ ਇਹ ਕਬੱਡੀ ਦੇ ਉਹ ਪਲ ਸੀ ਜਿਸ ਪਲ ਪੂਰਾ ਗਰਾਊਂਡ ਜਿਸ ਸਮੇਂ ਚੀਕਾਂ ਨਾਲ ਗੂੰਜ ਰਿਹਾ ਸੀ, ਕਬੱਡੀ ਕਬੱਡੀ ਕਰ ਰਿਹਾ ਸੀ, ਤਾਂ ਇਸ ਖਿਡਾਰੀ ਦੇ ਫਾਈਨਲ ਮੈਚ ਦੇ ਵਿੱਚ ਜਦੋਂ ਕਿ ਕੁਝ ਕੁ ਸਮਾਂ ਹੀ ਬਾਕੀ ਸੀ ਇਸ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਦਾ ਵਾਪਰ ਜਾਣਾ ਕਬੱਡੀ ਵਾਸਤੇ, ਕਬੱਡੀ ਖਿਡਾਰੀ ਵਾਸਤੇ ਤੇ ਉਹਨਾਂ ਦਰਸ਼ਕਾਂ ਵਾਸਤੇ ਜਿਹੜੇ ਦਰਸ਼ਕ ਮੈਦਾਨ ਦੇ ਵਿੱਚ ਕਬੱਡੀ ਦਾ ਆਨੰਦ ਲੈਣ ਲਈ ਪਹੁੰਚੇ ਸਨ, ਜਿਹੜੇ ਦਰਸ਼ਕ ਕਬੱਡੀ ਨੂੰ ਦੇਖਣ ਵਾਸਤੇ ਪਹੁੰਚੇ ਸਨ, ਉਹਨਾਂ ਵਾਸਤੇ ਇੱਕ ਬੜੀ ਵੱਡੀ ਘਟਨਾ ਹੋ ਨਿਬੜਿਆ। ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ 34ਵੀਆਂ ਸਿੱਖ ਖੇਡਾਂ ਆਸਟ੍ਰੇਲੀਆ ਦੇ ਵਿੱਚ ਚੱਲ ਰਹੀਆਂ ਨੇ ਤੇ ਇਸ ਦੌਰਾਨ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰ ਗਈ। ਇਸ ਘਟਨਾ ਦੇ ਵਿੱਚ ਇੱਕ ਕਬੱਡੀ ਖਿਡਾਰੀ ਜਿਸ ਦਾ ਨਾਮ ਗੋਲਡੀ ਗਾਗੋਵਾਲ ਦੱਸਿਆ ਜਾ ਰਿਹਾ, ਉਸ ਦੀ ਲੱਤ ਟੁੱਟ ਗਈ ਹੈ। ਖੇਡ ਬੜੇ ਹੀ ਰੋਮਾਂਚਕ ਦੌਰ ਦੇ ਵਿੱਚ ਚੱਲ ਰਹੀ ਸੀ। ਫਾਈਨਲ ਮੁਕਾਬਲਾ ਕਬੱਡੀ ਦਾ ਚੱਲ ਰਿਹਾ ਸੀ ਤਾਂ ਇਸ ਮੁਕਾਬਲੇ ਦੌਰਾਨ ਗੋਲਡੀ ਗਾਗੋਵਾਲ ਆਪਣੀ ਰੇਡ ਪਾ ਰਿਹਾ ਸੀ। ਫਾਈਨਲ ਮੁਕਾਬਲੇ ਦੀ ਰੇਡ ਪਾਈ ਜਾ ਰਹੀ ਸੀ। ਪਾਲਾ ਜਲਾਲਪੁਰੀਆ ਜਿਹੜਾ ਕਿ ਬਹੁਤ ਵਧੀਆ ਖਿਡਾਰੀ ਆ, ਉਸ ਦੇ ਵੱਲੋਂ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਇਸ ਦੌਰਾਨ ਦੋਨੇ ਖਿਡਾਰੀ ਆਪਸ ਦੇ ਵਿੱਚ ਜੱਦੋ ਜਹਿਦ ਕਰਦੇ ਨਜ਼ਰ ਆ ਰਹੇ ਸੀ ਤਾਂ ਇਸ ਦੌਰਾਨ ਮੈਦਾਨ ਦੇ ਵਿੱਚ ਇੱਕ ਜ਼ੋਰਦਾਰ ਖੜਾਕ ਹੋਇਆ ਤੇ ਜਿਹੜਾ ਕਿ ਪਾਲੇ ਵਿੱਚ ਖੜੇ ਸਾਰੇ ਖਿਡਾਰੀਆਂ ਨੂੰ ਸੁਣਿਆ ਤੇ ਸਾਰੇ ਖਿਡਾਰੀਆਂ ਨੇ ਉਸ ਪਰਮਾਤਮਾ ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ, ਪਰਮਾਤਮਾ ਅੱਗੇ ਹੱਥ ਬੰਨਣੇ ਸ਼ੁਰੂ ਕਰ ਦਿੱਤੇ ਤੇ ਪਤਾ ਲੱਗਿਆ ਕਿ ਗੋਲਡੀ ਗਾਗੋਵਾਲ ਦੀ ਲੱਤ ਦਾ ਜ਼ੋਰਦਾਰ ਜਰਾਕਾ ਪੈ ਗਿਆ ਤੇ ਲੱਤ ਟੁੱਟ ਗਈ। ਖਿਡਾਰੀ ਮੈਦਾਨ ਦੇ ਵਿੱਚ ਉੱਥੇ ਹੀ ਢਹਿ ਢੇਰੀ ਹੋ ਗਿਆ। ਪਾਲਾ ਜਲਾਲਪੁਰੀਆ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਸ ਗੱਲ ਦਾ ਗੁਨਾਹਗਾਰ ਮੰਨਦਾ ਹੋਇਆ ਪਰਮਾਤਮਾ ਅੱਗੇ ਅਰਦਾਸ ਕਰਨ ਲੱਗਿਆ, ਮੱਥਾ ਟੇਕਣ ਲੱਗਿਆ। ਪਰ ਕਿਤੇ ਨਾ ਕਿਤੇ ਹਾਲਾਤ ਇਸ ਤਰ੍ਹਾਂ ਦੇ ਸੀ ਖੇਡ ਦੌਰਾਨ, ਕਿਉਂਕਿ ਅਸੀਂ ਪਹਿਲਾਂ ਵੀ ਬਹੁਤ ਵਾਰ ਦੇਖਿਆ ਕਿ ਖਿਡਾਰੀ ਜਾਂ ਤਾਂ ਨਸ਼ਿਆਂ ਦਾ ਸ਼ਿਕਾਰ ਹੁੰਦੇ ਆ ਜਾਂ ਗੋਲੀਆਂ ਦਾ ਸ਼ਿਕਾਰ ਹੋ ਜਾਂਦੇ ਆ। ਜਿਸ ਦੌਰਾਨ ਪਿਛਲੇ ਦਿਨੀ ਅਸੀਂ ਸਭ ਨੇ ਦੇਖਿਆ ਕਿ ਕਬੱਡੀ ਖਿਡਾਰੀ ਨੂੰ ਜਿਸ ਤਰੀਕੇ ਨਾਲ ਗੋਲੀਆਂ ਮਾਰੀਆਂ ਗਈਆਂ, ਸੰਦੀਪ ਨੰਗਲ ਅੰਬੀਆਂ ਸਾਡੇ ਤੋਂ ਦੂਰ ਹੋ ਗਿਆ ਤੇ ਉਸ ਤੋਂ ਬਾਅਦ ਸੱਟਾਂ ਵੀ ਇੱਕ ਇਸੇ ਤਰ੍ਹਾਂ ਦੀ ਸਥਿਤੀ ਰੱਖਦੀਆਂ ਕਿ ਕਬੱਡੀ ਖਿਡਾਰੀਆਂ ਵਾਸਤੇ ਬਹੁਤ ਮੰਦਭਾਗੀਆਂ ਸਾਬਤ ਹੋ ਸਕਦੀਆਂ ਤੇ ਇਸੇ ਤਰੀਕੇ ਨਾਲ ਆਸਟ੍ਰੇਲੀਆ ਦੀਆਂ 34ਵੀਆਂ ਸਿੱਖ ਖੇਡਾਂ ਜੋ ਕਿ ਕੌਫ ਹਾਰਬਰ ਦੇ ਵਿੱਚ ਹੋ ਰਹੀਆਂ ਸਨ, ਇਸ ਦੌਰਾਨ ਗੋਲਡੀ ਗਾਗੋਵਾਲ ਨੂੰ ਗੰਭੀਰ ਸੱਟ ਦਾ ਜਿਹੜਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾਈ ਗਈ, ਸਿਹਤ ਕਰਮੀ ਬੁਲਾਏ ਗਏ ਤੇ ਇਸ ਖਿਡਾਰੀ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਹਸਪਤਾਲ ਲਈ ਰਵਾਨਾ ਕਰ ਦਿੱਤਾ ਗਿਆ। ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਗਿਆ। ਇੱਕ ਵਾਰ ਜਿਹੜਾ ਗਰਾਊਂਡ ਚੀਕਾਂ ਨਾਲ ਤੇ ਕਬੱਡੀ ਨਾਲ ਗੂੰਜ ਰਿਹਾ ਸੀ, ਉਸ ਗਰਾਊਂਡ ਦੇ ਵਿੱਚ ਪੂਰੀ ਤਰ੍ਹਾਂ ਨਾਲ ਸ਼ਾਂਤੀ ਛਾ ਗਈ, ਚੁੱਪ ਛਾ ਗਈ ਤੇ ਇਸ ਖਿਡਾਰੀ ਲਈ ਦਰਸ਼ਕਾਂ ਦੇ ਨਾਲ ਸਾਰੇ ਹੀ ਕਬੱਡੀ ਖਿਡਾਰੀ ਪਰਮਾਤਮਾ ਅੱਗੇ ਅਰਦਾਸ ਕਰ ਰਹੇ ਸਨ। ਲਗਭਗ ਸਾਰੇ ਹੀ ਖਿਡਾਰੀਆਂ ਦੀਆਂ ਅੱਖਾਂ ਨਮ ਨਜ਼ਰ ਆ ਰਹੀਆਂ ਸੀ। ਨਾਲ ਜੇ ਦਰਸ਼ਕਾਂ ਦੀ ਗੱਲ ਕਰੀਏ ਤਾਂ ਦਰਸ਼ਕ ਵੀ ਇੱਕ ਸਦਮੇ ਦੇ ਵਿੱਚ ਜਾਪ ਰਹੇ ਸਨ। ਲਗਾਤਾਰ ਕਮੈਂਟੇਟਰਾਂ ਵੱਲੋਂ ਇਹ ਬੇਨਤੀ ਕੀਤੀ ਜਾ ਰਹੀ ਸੀ ਕਿ ਇਸ ਖਿਡਾਰੀ ਦੀ ਮਦਦ ਕੀਤੀ ਜਾਵੇ, ਇਸ ਖਿਡਾਰੀ ਦੀ ਸਹਾਇਤਾ ਕੀਤੀ ਜਾਵੇ। ਪੰਜਾਬੀਆਂ ਦਾ ਸਦਕਾ ਇਸ ਗੱਲ ਤੋਂ ਦਿਖਦਾ ਕਿ ਇਸ ਮੈਦਾਨ ਵਿੱਚ ਖੜੇ ਹੀ ਲਗਭਗ 40,600 ਦੇ ਕਰੀਬ ਜਿਹੜਾ ਡਾਲਰ ਹੈ ਉਸ ਖਿਡਾਰੀ ਵਾਸਤੇ, ਗੋਲਡੀ ਗਾਗੋਵਾਲ ਵਾਸਤੇ ਪੰਜਾਬੀਆਂ ਨੇ ਆਪਣੀ ਖੁੱਲ੍ਹਦਿਲੀ ਦਿਖਾਉਂਦਿਆਂ ਹੋਇਆਂ ਉਸ ਦੀ ਝੋਲੀ ਪਾ ਦਿੱਤਾ, ਉਸ ਦੀ ਮਦਦ ਲਈ ਖੜਿਆ ਹੀ ਦੇ ਦਿੱਤਾ। ਸੋ ਇਹ ਕਬੱਡੀ ਦੇ ਉਹ ਪਲ ਸੀ ਜਿਸ ਪਲ ਪੂਰਾ ਗਰਾਊਂਡ ਜਿਸ ਸਮੇਂ ਚੀਕਾਂ ਨਾਲ ਗੂੰਜ ਰਿਹਾ ਸੀ, ਕਬੱਡੀ ਕਰ ਰਿਹਾ ਸੀ, ਤਾਂ ਇਸ ਖਿਡਾਰੀ ਦੇ
ਫਾਈਨਲ ਮੈਚ ਦੇ ਵਿੱਚ ਜਦੋਂ ਕਿ ਕੁਝ ਕੁ ਸਮਾਂ ਹੀ ਬਾਕੀ ਸੀ ਇਸ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਦਾ ਵਾਪਰ ਜਾਣਾ ਕਬੱਡੀ ਵਾਸਤੇ, ਕਬੱਡੀ ਖਿਡਾਰੀ ਵਾਸਤੇ ਤੇ ਉਹਨਾਂ ਦਰਸ਼ਕਾਂ ਵਾਸਤੇ ਜਿਹੜੇ ਦਰਸ਼ਕ ਮੈਦਾਨ ਦੇ ਵਿੱਚ ਕਬੱਡੀ ਦਾ ਆਨੰਦ ਲੈਣ ਲਈ ਪਹੁੰਚੇ ਸਨ, ਜਿਹੜੇ ਦਰਸ਼ਕ ਕਬੱਡੀ ਨੂੰ ਦੇਖਣ ਵਾਸਤੇ ਪਹੁੰਚੇ ਸਨ, ਉਹਨਾਂ ਵਾਸਤੇ ਇੱਕ ਬੜੀ ਵੱਡੀ ਘਟਨਾ ਹੋ ਨਿਬੜਿਆ। ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ 34ਵੀਆਂ ਸਿੱਖ ਖੇਡਾਂ ਆਸਟ੍ਰੇਲੀਆ ਦੇ ਵਿੱਚ ਚੱਲ ਰਹੀਆਂ ਨੇ ਤੇ ਇਸ ਦੌਰਾਨ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰ ਗਈ। ਇਸ ਘਟਨਾ ਦੇ ਵਿੱਚ ਇੱਕ ਕਬੱਡੀ ਖਿਡਾਰੀ ਜਿਸ ਦਾ ਨਾਮ ਗੋਲਡੀ ਗਾਗੋਵਾਲ ਦੱਸਿਆ ਜਾ ਰਿਹਾ, ਉਸ ਦੀ ਲੱਤ ਟੁੱਟ ਗਈ ਹੈ। ਖੇਡ ਬੜੇ ਹੀ ਰੋਮਾਂਚਕ ਦੌਰ ਦੇ ਵਿੱਚ ਚੱਲ ਰਹੀ ਸੀ। ਫਾਈਨਲ ਮੁਕਾਬਲਾ ਕਬੱਡੀ ਦਾ ਚੱਲ ਰਿਹਾ ਸੀ ਤਾਂ ਇਸ ਮੁਕਾਬਲੇ ਦੌਰਾਨ ਗੋਲਡੀ ਗਾਗੋਵਾਲ ਆਪਣੀ ਰੇਡ ਪਾ ਰਿਹਾ ਸੀ। ਫਾਈਨਲ ਮੁਕਾਬਲੇ ਦੀ ਰੇਡ ਪਾਈ ਜਾ ਰਹੀ ਸੀ। ਪਾਲਾ ਜਲਾਲਪੁਰੀਆ ਜਿਹੜਾ ਕਿ ਬਹੁਤ ਵਧੀਆ ਖਿਡਾਰੀ ਆ, ਉਸ ਦੇ ਵੱਲੋਂ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਇਸ ਦੌਰਾਨ ਦੋਨੇ ਖਿਡਾਰੀ ਆਪਸ ਦੇ ਵਿੱਚ ਜੱਦੋ ਜਹਿਦ ਕਰਦੇ ਨਜ਼ਰ ਆ ਰਹੇ ਸੀ ਤਾਂ ਇਸ ਦੌਰਾਨ ਮੈਦਾਨ ਦੇ ਵਿੱਚ ਇੱਕ ਜ਼ੋਰਦਾਰ ਖੜਾਕ ਹੋਇਆ ਤੇ ਜਿਹੜਾ ਕਿ ਪਾਲੇ ਵਿੱਚ ਖੜੇ ਸਾਰੇ ਖਿਡਾਰੀਆਂ ਨੂੰ ਸੁਣਿਆ ਤੇ ਸਾਰੇ ਖਿਡਾਰੀਆਂ ਨੇ ਉਸ ਪਰਮਾਤਮਾ ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ, ਪਰਮਾਤਮਾ ਅੱਗੇ ਹੱਥ ਬੰਨਣੇ ਸ਼ੁਰੂ ਕਰ ਦਿੱਤੇ ਤੇ ਪਤਾ ਲੱਗਿਆ ਕਿ ਗੋਲਡੀ ਗਾਗੋਵਾਲ ਦੀ ਲੱਤ ਦਾ ਜ਼ੋਰਦਾਰ ਜਰਾਕਾ ਪੈ ਗਿਆ ਤੇ ਲੱਤ ਟੁੱਟ ਗਈ। ਖਿਡਾਰੀ ਮੈਦਾਨ ਦੇ ਵਿੱਚ ਉੱਥੇ ਹੀ ਢਹਿ ਢੇਰੀ ਹੋ ਗਿਆ। ਪਾਲਾ ਜਲਾਲਪੁਰੀਆ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਸ ਗੱਲ ਦਾ ਗੁਨਾਹਗਾਰ ਮੰਨਦਾ ਹੋਇਆ ਪਰਮਾਤਮਾ ਅੱਗੇ ਅਰਦਾਸ ਕਰਨ ਲੱਗਿਆ, ਮੱਥਾ ਟੇਕਣ ਲੱਗਿਆ। ਪਰ ਕਿਤੇ ਨਾ ਕਿਤੇ ਹਾਲਾਤ ਇਸ ਤਰ੍ਹਾਂ ਦੇ ਸੀ ਖੇਡ ਦੌਰਾਨ, ਕਿਉਂਕਿ ਅਸੀਂ ਪਹਿਲਾਂ ਵੀ ਬਹੁਤ ਵਾਰ ਦੇਖਿਆ ਕਿ ਖਿਡਾਰੀ ਜਾਂ ਤਾਂ ਨਸ਼ਿਆਂ ਦਾ ਸ਼ਿਕਾਰ ਹੁੰਦੇ ਆ ਜਾਂ ਗੋਲੀਆਂ ਦਾ ਸ਼ਿਕਾਰ ਹੋ ਜਾਂਦੇ ਆ। ਜਿਸ ਦੌਰਾਨ ਪਿਛਲੇ ਦਿਨੀ ਅਸੀਂ ਸਭ ਨੇ ਦੇਖਿਆ ਕਿ ਕਬੱਡੀ ਖਿਡਾਰੀ ਨੂੰ ਜਿਸ ਤਰੀਕੇ ਨਾਲ ਗੋਲੀਆਂ ਮਾਰੀਆਂ ਗਈਆਂ, ਸੰਦੀਪ ਨੰਗਲ ਅੰਬੀਆਂ ਸਾਡੇ ਤੋਂ ਦੂਰ ਹੋ ਗਿਆ ਤੇ ਉਸ ਤੋਂ ਬਾਅਦ ਸੱਟਾਂ ਵੀ ਇੱਕ ਇਸੇ ਤਰ੍ਹਾਂ ਦੀ ਸਥਿਤੀ ਰੱਖਦੀਆਂ ਕਿ ਕਬੱਡੀ ਖਿਡਾਰੀਆਂ ਵਾਸਤੇ ਬਹੁਤ ਮੰਦਭਾਗੀਆਂ ਸਾਬਤ ਹੋ ਸਕਦੀਆਂ ਤੇ ਇਸੇ ਤਰੀਕੇ ਨਾਲ ਆਸਟ੍ਰੇਲੀਆ ਦੀਆਂ 34ਵੀਆਂ ਸਿੱਖ ਖੇਡਾਂ ਜੋ ਕਿ ਕੌਫ ਹਾਰਬਰ ਦੇ ਵਿੱਚ ਹੋ ਰਹੀਆਂ ਸਨ, ਇਸ ਦੌਰਾਨ ਗੋਲਡੀ ਗਾਗੋਵਾਲ ਨੂੰ ਗੰਭੀਰ ਸੱਟ ਦਾ ਜਿਹੜਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾਈ ਗਈ, ਸਿਹਤ ਕਰਮੀ ਬੁਲਾਏ ਗਏ ਤੇ ਇਸ ਖਿਡਾਰੀ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਹਸਪਤਾਲ ਲਈ ਰਵਾਨਾ ਕਰ ਦਿੱਤਾ ਗਿਆ। ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਗਿਆ। ਇੱਕ ਵਾਰ ਜਿਹੜਾ ਗਰਾਊਂਡ ਚੀਕਾਂ ਨਾਲ ਤੇ ਕਬੱਡੀ ਨਾਲ ਗੂੰਜ ਰਿਹਾ ਸੀ, ਉਸ ਗਰਾਊਂਡ ਦੇ ਵਿੱਚ ਪੂਰੀ ਤਰ੍ਹਾਂ ਨਾਲ ਸ਼ਾਂਤੀ ਛਾ ਗਈ, ਚੁੱਪ ਛਾ ਗਈ ਤੇ ਇਸ ਖਿਡਾਰੀ ਲਈ ਦਰਸ਼ਕਾਂ ਦੇ ਨਾਲ ਸਾਰੇ ਹੀ ਕਬੱਡੀ ਖਿਡਾਰੀ ਪਰਮਾਤਮਾ ਅੱਗੇ ਅਰਦਾਸ ਕਰ ਰਹੇ ਸਨ। ਲਗਭਗ ਸਾਰੇ ਹੀ ਖਿਡਾਰੀਆਂ ਦੀਆਂ ਅੱਖਾਂ ਨਮ ਨਜ਼ਰ ਆ ਰਹੀਆਂ ਸੀ। ਨਾਲ ਜੇ ਦਰਸ਼ਕਾਂ ਦੀ ਗੱਲ ਕਰੀਏ ਤਾਂ ਦਰਸ਼ਕ ਵੀ ਇੱਕ ਸਦਮੇ ਦੇ ਵਿੱਚ ਜਾਪ ਰਹੇ ਸਨ। ਲਗਾਤਾਰ ਕਮੈਂਟੇਟਰਾਂ ਵੱਲੋਂ ਇਹ ਬੇਨਤੀ ਕੀਤੀ ਜਾ ਰਹੀ ਸੀ ਕਿ ਇਸ ਖਿਡਾਰੀ ਦੀ ਮਦਦ ਕੀਤੀ ਜਾਵੇ, ਇਸ ਖਿਡਾਰੀ ਦੀ ਸਹਾਇਤਾ ਕੀਤੀ ਜਾਵੇ। ਪੰਜਾਬੀਆਂ ਦਾ ਸਦਕਾ ਇਸ ਗੱਲ ਤੋਂ ਦਿਖਦਾ ਕਿ ਇਸ ਮੈਦਾਨ ਵਿੱਚ ਖੜੇ ਹੀ ਲਗਭਗ 40,600 ਦੇ ਕਰੀਬ ਜਿਹੜਾ ਡਾਲਰ ਹੈ ਉਸ ਖਿਡਾਰੀ ਵਾਸਤੇ, ਗੋਲਡੀ ਗਾਗੋਵਾਲ ਵਾਸਤੇ ਪੰਜਾਬੀਆਂ ਨੇ ਆਪਣੀ ਖੁੱਲ੍ਹਦਿਲੀ ਦਿਖਾਉਂਦਿਆਂ ਹੋਇਆਂ ਉਸ ਦੀ ਝੋਲੀ ਪਾ ਦਿੱਤਾ, ਉਸ ਦੀ ਮਦਦ ਲਈ ਖੜਿਆ ਹੀ ਦੇ ਦਿੱਤਾ। ਸੋ ਇਹ ਕਬੱਡੀ ਦੇ ਉਹ ਪਲ ਸੀ ਜਿਸ ਪਲ ਪੂਰਾ ਗਰਾਊਂਡ ਜਿਸ ਸਮੇਂ ਚੀਕਾਂ ਨਾਲ ਗੂੰਜ ਰਿਹਾ ਸੀ, ਕਬੱਡੀ ਕਰ ਰਿਹਾ ਸੀ, ਤਾਂ ਇਸ ਖਿਡਾਰੀ ਦੇ ਫਾਈਨਲ ਮੈਚ ਦੇ ਵਿੱਚ ਜਦੋਂ ਕਿ ਕੁਝ ਕੁ ਸਮਾਂ ਹੀ ਬਾਕੀ ਸੀ ਇਸ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਦਾ ਵਾਪਰ ਜਾਣਾ ਕਬੱਡੀ ਵਾਸਤੇ, ਕਬੱਡੀ ਖਿਡਾਰੀ ਵਾਸਤੇ ਤੇ ਉਹਨਾਂ ਦਰਸ਼ਕਾਂ ਵਾਸਤੇ
ਜਿਹੜੇ ਦਰਸ਼ਕ ਮੈਦਾਨ ਦੇ ਵਿੱਚ ਕਬੱਡੀ ਦਾ ਆਨੰਦ ਲੈਣ ਲਈ ਪਹੁੰਚੇ ਸਨ, ਜਿਹੜੇ ਦਰਸ਼ਕ ਕਬੱਡੀ ਨੂੰ ਦੇਖਣ ਵਾਸਤੇ ਪਹੁੰਚੇ ਸਨ, ਉਹਨਾਂ ਵਾਸਤੇ ਇੱਕ ਬੜੀ ਵੱਡੀ ਘਟਨਾ ਹੋ ਨਿਬੜਿਆ। ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ 34ਵੀਆਂ ਸਿੱਖ ਖੇਡਾਂ ਆਸਟ੍ਰੇਲੀਆ ਦੇ ਵਿੱਚ ਚੱਲ ਰਹੀਆਂ ਨੇ ਤੇ ਇਸ ਦੌਰਾਨ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰ ਗਈ। ਇਸ ਘਟਨਾ ਦੇ ਵਿੱਚ ਇੱਕ ਕਬੱਡੀ ਖਿਡਾਰੀ ਜਿਸ ਦਾ ਨਾਮ ਗੋਲਡੀ ਗਾਗੋਵਾਲ ਦੱਸਿਆ ਜਾ ਰਿਹਾ, ਉਸ ਦੀ ਲੱਤ ਟੁੱਟ ਗਈ ਹੈ। ਖੇਡ ਬੜੇ ਹੀ ਰੋਮਾਂਚਕ ਦੌਰ ਦੇ ਵਿੱਚ ਚੱਲ ਰਹੀ ਸੀ। ਫਾਈਨਲ ਮੁਕਾਬਲਾ ਕਬੱਡੀ ਦਾ ਚੱਲ ਰਿਹਾ ਸੀ ਤਾਂ ਇਸ ਮੁਕਾਬਲੇ ਦੌਰਾਨ ਗੋਲਡੀ ਗਾਗੋਵਾਲ ਆਪਣੀ ਰੇਡ ਪਾ ਰਿਹਾ ਸੀ। ਫਾਈਨਲ ਮੁਕਾਬਲੇ ਦੀ ਰੇਡ ਪਾਈ ਜਾ ਰਹੀ ਸੀ। ਪਾਲਾ ਜਲਾਲਪੁਰੀਆ ਜਿਹੜਾ ਕਿ ਬਹੁਤ ਵਧੀਆ ਖਿਡਾਰੀ ਆ, ਉਸ ਦੇ ਵੱਲੋਂ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਇਸ ਦੌਰਾਨ ਦੋਨੇ ਖਿਡਾਰੀ ਆਪਸ ਦੇ ਵਿੱਚ ਜੱਦੋ ਜਹਿਦ ਕਰਦੇ ਨਜ਼ਰ ਆ ਰਹੇ ਸੀ ਤਾਂ ਇਸ ਦੌਰਾਨ ਮੈਦਾਨ ਦੇ ਵਿੱਚ ਇੱਕ ਜ਼ੋਰਦਾਰ ਖੜਾਕ ਹੋਇਆ ਤੇ ਜਿਹੜਾ ਕਿ ਪਾਲੇ ਵਿੱਚ ਖੜੇ ਸਾਰੇ ਖਿਡਾਰੀਆਂ ਨੂੰ ਸੁਣਿਆ ਤੇ ਸਾਰੇ ਖਿਡਾਰੀਆਂ ਨੇ ਉਸ ਪਰਮਾਤਮਾ ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ। ਪਰਮਾਤਮਾ ਅੱਗੇ ਹੱਥ ਬੰਨਣੇ ਸ਼ੁਰੂ ਕਰ ਦਿੱਤੇ ਤੇ ਪਤਾ ਲੱਗਿਆ ਕਿ ਗੋਲਡੀ ਗਾਗੋਵਾਲ ਦੀ ਲੱਤ ਦਾ ਜ਼ੋਰਦਾਰ ਜਰਾਕਾ ਪੈ ਗਿਆ ਤੇ ਲੱਤ ਟੁੱਟ ਗਈ। ਖਿਡਾਰੀ ਮੈਦਾਨ ਦੇ ਵਿੱਚ ਉੱਥੇ ਹੀ ਢਹਿ ਢੇਰੀ ਹੋ ਗਿਆ। ਪਾਲਾ ਜਲਾਲਪੁਰੀਆ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਸ ਗੱਲ ਦਾ ਗੁਨਾਹਗਾਰ ਮੰਨਦਾ ਹੋਇਆ ਪਰਮਾਤਮਾ ਅੱਗੇ ਅਰਦਾਸ ਕਰਨ ਲੱਗਿਆ, ਮੱਥਾ ਟੇਕਣ ਲੱਗਿਆ। ਪਰ ਕਿਤੇ ਨਾ ਕਿਤੇ ਹਾਲਾਤ ਇਸ ਤਰ੍ਹਾਂ ਦੇ ਸੀ ਖੇਡ ਦੌਰਾਨ, ਕਿਉਂਕਿ ਅਸੀਂ ਪਹਿਲਾਂ ਵੀ ਬਹੁਤ ਵਾਰ ਦੇਖਿਆ ਕਿ ਖਿਡਾਰੀ ਜਾਂ ਤਾਂ ਨਸ਼ਿਆਂ ਦਾ ਸ਼ਿਕਾਰ ਹੁੰਦੇ ਆ ਜਾਂ ਗੋਲੀਆਂ ਦਾ ਸ਼ਿਕਾਰ ਹੋ ਜਾਂਦੇ ਆ। ਜਿਸ ਦੌਰਾਨ ਪਿਛਲੇ ਦਿਨੀ ਅਸੀਂ ਸਭ ਨੇ ਦੇਖਿਆ ਕਿ ਕਬੱਡੀ ਖਿਡਾਰੀ ਨੂੰ ਜਿਸ ਤਰੀਕੇ ਨਾਲ ਗੋਲੀਆਂ ਮਾਰੀਆਂ ਗਈਆਂ, ਸੰਦੀਪ ਨੰਗਲ ਅੰਬੀਆਂ ਸਾਡੇ ਤੋਂ ਦੂਰ ਹੋ ਗਿਆ ਤੇ ਉਸ ਤੋਂ ਬਾਅਦ ਸੱਟਾਂ ਵੀ ਇੱਕ ਇਸੇ ਤਰ੍ਹਾਂ ਦੀ ਸਥਿਤੀ ਰੱਖਦੀਆਂ ਕਿ ਕਬੱਡੀ ਖਿਡਾਰੀਆਂ ਵਾਸਤੇ ਬਹੁਤ ਮੰਦਭਾਗੀਆਂ ਸਾਬਤ ਹੋ ਸਕਦੀਆਂ। ਤੇ ਇਸੇ ਤਰੀਕੇ ਨਾਲ ਆਸਟ੍ਰੇਲੀਆ ਦੀਆਂ 34ਵੀਆਂ ਸਿੱਖ ਖੇਡਾਂ ਜੋ ਕਿ ਕੌਫ ਹਾਰਬਰ ਦੇ ਵਿੱਚ ਹੋ ਰਹੀਆਂ ਸਨ, ਇਸ ਦੌਰਾਨ ਗੋਲਡੀ ਗਾਗੋਵਾਲ ਨੂੰ ਗੰਭੀਰ ਸੱਟ ਦਾ ਜਿਹੜਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾਈ ਗਈ, ਸਿਹਤ ਕਰਮੀ ਬੁਲਾਏ ਗਏ ਤੇ ਇਸ ਖਿਡਾਰੀ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਹਸਪਤਾਲ ਲਈ ਰਵਾਨਾ ਕਰ ਦਿੱਤਾ ਗਿਆ। ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਗਿਆ। ਇੱਕ ਵਾਰ ਜਿਹੜਾ ਗਰਾਊਂਡ ਚੀਕਾਂ ਨਾਲ ਤੇ ਕਬੱਡੀ ਕਬੱਡੀ ਨਾਲ ਗੂੰਜ ਰਿਹਾ ਸੀ, ਉਸ ਗਰਾਊਂਡ ਦੇ ਵਿੱਚ ਪੂਰੀ ਤਰ੍ਹਾਂ ਨਾਲ ਸ਼ਾਂਤੀ ਛਾ ਗਈ, ਚੁੱਪ ਛਾ ਗਈ ਤੇ ਇਸ ਖਿਡਾਰੀ ਲਈ ਦਰਸ਼ਕਾਂ ਦੇ ਨਾਲ ਨਾਲ ਸਾਰੇ ਹੀ ਕਬੱਡੀ ਖਿਡਾਰੀ ਪਰਮਾਤਮਾ ਅੱਗੇ ਅਰਦਾਸ ਕਰ ਰਹੇ ਸਨ। ਲਗਭਗ ਸਾਰੇ ਹੀ ਖਿਡਾਰੀਆਂ ਦੀਆਂ ਅੱਖਾਂ ਨਮ ਨਜ਼ਰ ਆ ਰਹੀਆਂ ਸੀ। ਨਾਲ ਜੇ ਦਰਸ਼ਕਾਂ ਦੀ ਗੱਲ ਕਰੀਏ ਤਾਂ ਦਰਸ਼ਕ ਵੀ ਇੱਕ ਸਦਮੇ ਦੇ ਵਿੱਚ ਜਾਪ ਰਹੇ ਸਨ। ਲਗਾਤਾਰ ਕਮੈਂਟੇਟਰਾਂ ਵੱਲੋਂ ਇਹ ਬੇਨਤੀ ਕੀਤੀ ਜਾ ਰਹੀ ਸੀ ਕਿ ਇਸ ਖਿਡਾਰੀ ਦੀ ਮਦਦ ਕੀਤੀ ਜਾਵੇ, ਇਸ ਖਿਡਾਰੀ ਦੀ ਸਹਾਇਤਾ ਕੀਤੀ ਜਾਵੇ। ਪੰਜਾਬੀਆਂ ਦਾ ਸਦਕਾ ਇਸ ਗੱਲ ਤੋਂ ਦਿਖਦਾ ਕਿ ਇਸ ਮੈਦਾਨ ਵਿੱਚ ਖੜੇ ਖੜੇ ਹੀ ਲਗਭਗ 40,600 ਦੇ ਕਰੀਬ ਜਿਹੜਾ ਡਾਲਰ ਹੈ ਉਸ ਖਿਡਾਰੀ ਵਾਸਤੇ, ਗੋਲਡੀ ਗਾਗੋਵਾਲ ਵਾਸਤੇ ਪੰਜਾਬੀਆਂ ਨੇ ਆਪਣੀ ਖੁੱਲ੍ਹਦਿਲੀ ਦਿਖਾਉਂਦਿਆਂ ਹੋਇਆਂ ਉਸ ਦੀ ਝੋਲੀ ਪਾ ਦਿੱਤਾ, ਉਸ ਦੀ ਮਦਦ ਲਈ ਖੜਿਆ ਖੜਿਆ ਹੀ ਦੇ ਦਿੱਤਾ। ਸੋ ਇਹ ਕਬੱਡੀ ਦੇ ਉਹ ਪਲ ਸੀ ਜਿਸ ਪਲ ਪੂਰਾ ਗਰਾਊਂਡ ਜਿਸ ਸਮੇਂ ਚੀਕਾਂ ਨਾਲ ਗੂੰਜ ਰਿਹਾ ਸੀ, ਕਬੱਡੀ ਕਬੱਡੀ ਕਰ ਰਿਹਾ ਸੀ, ਤਾਂ ਇਸ ਖਿਡਾਰੀ ਦੇ ਫਾਈਨਲ ਮੈਚ ਦੇ ਵਿੱਚ ਜਦੋਂ ਕਿ ਕੁਝ ਕੁ ਸਮਾਂ ਹੀ ਬਾਕੀ ਸੀ ਇਸ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਦਾ ਵਾਪਰ ਜਾਣਾ ਕਬੱਡੀ ਵਾਸਤੇ, ਕਬੱਡੀ ਖਿਡਾਰੀ ਵਾਸਤੇ ਤੇ ਉਹਨਾਂ ਦਰਸ਼ਕਾਂ ਵਾਸਤੇ ਜਿਹੜੇ ਦਰਸ਼ਕ ਮੈਦਾਨ ਦੇ ਵਿੱਚ ਕਬੱਡੀ ਦਾ ਆਨੰਦ ਲੈਣ ਲਈ ਪਹੁੰਚੇ ਸਨ, ਜਿਹੜੇ ਦਰਸ਼ਕ ਕਬੱਡੀ ਨੂੰ ਦੇਖਣ ਵਾਸਤੇ ਪਹੁੰਚੇ ਸਨ, ਉਹਨਾਂ ਵਾਸਤੇ ਇੱਕ ਬੜੀ ਵੱਡੀ ਘਟਨਾ ਹੋ ਨਿਬੜਿਆ।
ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ 34ਵੀਆਂ ਸਿੱਖ ਖੇਡਾਂ ਆਸਟ੍ਰੇਲੀਆ ਦੇ ਵਿੱਚ ਚੱਲ ਰਹੀਆਂ ਨੇ ਤੇ ਇਸ ਦੌਰਾਨ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰ ਗਈ। ਇਸ ਘਟਨਾ ਦੇ ਵਿੱਚ ਇੱਕ ਕਬੱਡੀ ਖਿਡਾਰੀ ਜਿਸ ਦਾ ਨਾਮ ਗੋਲਡੀ ਗਾਗੋਵਾਲ ਦੱਸਿਆ ਜਾ ਰਿਹਾ, ਉਸ ਦੀ ਲੱਤ ਟੁੱਟ ਗਈ ਹੈ। ਖੇਡ ਬੜੇ ਹੀ ਰੋਮਾਂਚਕ ਦੌਰ ਦੇ ਵਿੱਚ ਚੱਲ ਰਹੀ ਸੀ। ਫਾਈਨਲ ਮੁਕਾਬਲਾ ਕਬੱਡੀ ਦਾ ਚੱਲ ਰਿਹਾ ਸੀ ਤਾਂ ਇਸ ਮੁਕਾਬਲੇ ਦੌਰਾਨ ਗੋਲਡੀ ਗਾਗੋਵਾਲ ਆਪਣੀ ਰੇਡ ਪਾ ਰਿਹਾ ਸੀ। ਫਾਈਨਲ ਮੁਕਾਬਲੇ ਦੀ ਰੇਡ ਪਾਈ ਜਾ ਰਹੀ ਸੀ। ਪਾਲਾ ਜਲਾਲਪੁਰੀਆ ਜਿਹੜਾ ਕਿ ਬਹੁਤ ਵਧੀਆ ਖਿਡਾਰੀ ਆ, ਉਸ ਦੇ ਵੱਲੋਂ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਇਸ ਦੌਰਾਨ ਦੋਨੇ ਖਿਡਾਰੀ ਆਪਸ ਦੇ ਵਿੱਚ ਜੱਦੋ ਜਹਿਦ ਕਰਦੇ ਨਜ਼ਰ ਆ ਰਹੇ ਸੀ ਤਾਂ ਇਸ ਦੌਰਾਨ ਮੈਦਾਨ ਦੇ ਵਿੱਚ ਇੱਕ ਜ਼ੋਰਦਾਰ ਖੜਾਕ ਹੋਇਆ ਤੇ ਜਿਹੜਾ ਕਿ ਪਾਲੇ ਵਿੱਚ ਖੜੇ ਸਾਰੇ ਖਿਡਾਰੀਆਂ ਨੂੰ ਸੁਣਿਆ ਤੇ ਸਾਰੇ ਖਿਡਾਰੀਆਂ ਨੇ ਉਸ ਪਰਮਾਤਮਾ ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ। ਪਰਮਾਤਮਾ ਅੱਗੇ ਹੱਥ ਬੰਨਣੇ ਸ਼ੁਰੂ ਕਰ ਦਿੱਤੇ ਤੇ ਪਤਾ ਲੱਗਿਆ ਕਿ ਗੋਲਡੀ ਗਾਗੋਵਾਲ ਦੀ ਲੱਤ ਦਾ ਜ਼ੋਰਦਾਰ ਜਰਾਕਾ ਪੈ ਗਿਆ ਤੇ ਲੱਤ ਟੁੱਟ ਗਈ। ਖਿਡਾਰੀ ਮੈਦਾਨ ਦੇ ਵਿੱਚ ਉੱਥੇ ਹੀ ਢਹਿ ਢੇਰੀ ਹੋ ਗਿਆ। ਪਾਲਾ ਜਲਾਲਪੁਰੀਆ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਸ ਗੱਲ ਦਾ ਗੁਨਾਹਗਾਰ ਮੰਨਦਾ ਹੋਇਆ ਪਰਮਾਤਮਾ ਅੱਗੇ ਅਰਦਾਸ ਕਰਨ ਲੱਗਿਆ, ਮੱਥਾ ਟੇਕਣ ਲੱਗਿਆ। ਪਰ ਕਿਤੇ ਨਾ ਕਿਤੇ ਹਾਲਾਤ ਇਸ ਤਰ੍ਹਾਂ ਦੇ ਸੀ ਖੇਡ ਦੌਰਾਨ, ਕਿਉਂਕਿ ਅਸੀਂ ਪਹਿਲਾਂ ਵੀ ਬਹੁਤ ਵਾਰ ਦੇਖਿਆ ਕਿ ਖਿਡਾਰੀ ਜਾਂ ਤਾਂ ਨਸ਼ਿਆਂ ਦਾ ਸ਼ਿਕਾਰ ਹੁੰਦੇ ਆ ਜਾਂ ਗੋਲੀਆਂ ਦਾ ਸ਼ਿਕਾਰ ਹੋ ਜਾਂਦੇ ਆ। ਜਿਸ ਦੌਰਾਨ ਪਿਛਲੇ ਦਿਨੀ ਅਸੀਂ ਸਭ ਨੇ ਦੇਖਿਆ ਕਿ ਕਬੱਡੀ ਖਿਡਾਰੀ ਨੂੰ ਜਿਸ ਤਰੀਕੇ ਨਾਲ ਗੋਲੀਆਂ ਮਾਰੀਆਂ ਗਈਆਂ, ਸੰਦੀਪ ਨੰਗਲ ਅੰਬੀਆਂ ਸਾਡੇ ਤੋਂ ਦੂਰ ਹੋ ਗਿਆ ਤੇ ਉਸ ਤੋਂ ਬਾਅਦ ਸੱਟਾਂ ਵੀ ਇੱਕ ਇਸੇ ਤਰ੍ਹਾਂ ਦੀ ਸਥਿਤੀ ਰੱਖਦੀਆਂ ਕਿ ਕਬੱਡੀ ਖਿਡਾਰੀਆਂ ਵਾਸਤੇ ਬਹੁਤ ਮੰਦਭਾਗੀਆਂ ਸਾਬਤ ਹੋ ਸਕਦੀਆਂ। ਤੇ ਇਸੇ ਤਰੀਕੇ ਨਾਲ ਆਸਟ੍ਰੇਲੀਆ ਦੀਆਂ 34ਵੀਆਂ ਸਿੱਖ ਖੇਡਾਂ ਜੋ ਕਿ ਕੌਫ ਹਾਰਬਰ ਦੇ ਵਿੱਚ ਹੋ ਰਹੀਆਂ ਸਨ, ਇਸ ਦੌਰਾਨ ਗੋਲਡੀ ਗਾਗੋਵਾਲ ਨੂੰ ਗੰਭੀਰ ਸੱਟ ਦਾ ਜਿਹੜਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾਈ ਗਈ, ਸਿਹਤ ਕਰਮੀ ਬੁਲਾਏ ਗਏ ਤੇ ਇਸ ਖਿਡਾਰੀ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਹਸਪਤਾਲ ਲਈ ਰਵਾਨਾ ਕਰ ਦਿੱਤਾ ਗਿਆ। ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਗਿਆ। ਇੱਕ ਵਾਰ ਜਿਹੜਾ ਗਰਾਊਂਡ ਚੀਕਾਂ ਨਾਲ ਤੇ ਕਬੱਡੀ ਕਬੱਡੀ ਨਾਲ ਗੂੰਜ ਰਿਹਾ ਸੀ, ਉਸ ਗਰਾਊਂਡ ਦੇ ਵਿੱਚ ਪੂਰੀ ਤਰ੍ਹਾਂ ਨਾਲ ਸ਼ਾਂਤੀ ਛਾ ਗਈ, ਚੁੱਪ ਛਾ ਗਈ ਤੇ ਇਸ ਖਿਡਾਰੀ ਲਈ ਦਰਸ਼ਕਾਂ ਦੇ ਨਾਲ ਨਾਲ ਸਾਰੇ ਹੀ ਕਬੱਡੀ ਖਿਡਾਰੀ ਪਰਮਾਤਮਾ ਅੱਗੇ ਅਰਦਾਸ ਕਰ ਰਹੇ ਸਨ। ਲਗਭਗ ਸਾਰੇ ਹੀ ਖਿਡਾਰੀਆਂ ਦੀਆਂ ਅੱਖਾਂ ਨਮ ਨਜ਼ਰ ਆ ਰਹੀਆਂ ਸੀ। ਨਾਲ ਜੇ ਦਰਸ਼ਕਾਂ ਦੀ ਗੱਲ ਕਰੀਏ ਤਾਂ ਦਰਸ਼ਕ ਵੀ ਇੱਕ ਸਦਮੇ ਦੇ ਵਿੱਚ ਜਾਪ ਰਹੇ ਸਨ। ਲਗਾਤਾਰ ਕਮੈਂਟੇਟਰਾਂ ਵੱਲੋਂ ਇਹ ਬੇਨਤੀ ਕੀਤੀ ਜਾ ਰਹੀ ਸੀ ਕਿ ਇਸ ਖਿਡਾਰੀ ਦੀ ਮਦਦ ਕੀਤੀ ਜਾਵੇ, ਇਸ ਖਿਡਾਰੀ ਦੀ ਸਹਾਇਤਾ ਕੀਤੀ ਜਾਵੇ। ਪੰਜਾਬੀਆਂ ਦਾ ਸਦਕਾ ਇਸ ਗੱਲ ਤੋਂ ਦਿਖਦਾ ਕਿ ਇਸ ਮੈਦਾਨ ਵਿੱਚ ਖੜੇ ਖੜੇ ਹੀ ਲਗਭਗ 40,600 ਦੇ ਕਰੀਬ ਜਿਹੜਾ ਡਾਲਰ ਹੈ ਉਸ ਖਿਡਾਰੀ ਵਾਸਤੇ, ਗੋਲਡੀ ਗਾਗੋਵਾਲ ਵਾਸਤੇ ਪੰਜਾਬੀਆਂ ਨੇ ਆਪਣੀ ਖੁੱਲ੍ਹਦਿਲੀ ਦਿਖਾਉਂਦਿਆਂ ਹੋਇਆਂ ਉਸ ਦੀ ਝੋਲੀ ਪਾ ਦਿੱਤਾ, ਉਸ ਦੀ ਮਦਦ ਲਈ ਖੜਿਆ ਖੜਿਆ ਹੀ ਦੇ ਦਿੱਤਾ। ਸੋ ਇਹ ਕਬੱਡੀ ਦੇ ਉਹ ਪਲ ਸੀ ਜਿਸ ਪਲ ਪੂਰਾ ਗਰਾਊਂਡ ਜਿਸ ਸਮੇਂ ਚੀਕਾਂ ਨਾਲ ਗੂੰਜ ਰਿਹਾ ਸੀ, ਕਬੱਡੀ ਕਬੱਡੀ ਕਰ ਰਿਹਾ ਸੀ, ਤਾਂ ਇਸ ਖਿਡਾਰੀ ਦੇ ਫਾਈਨਲ ਮੈਚ ਦੇ ਵਿੱਚ ਜਦੋਂ ਕਿ ਕੁਝ ਕੁ ਸਮਾਂ ਹੀ ਬਾਕੀ ਸੀ ਇਸ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਦਾ ਵਾਪਰ ਜਾਣਾ ਕਬੱਡੀ ਵਾਸਤੇ, ਕਬੱਡੀ ਖਿਡਾਰੀ ਵਾਸਤੇ ਤੇ ਉਹਨਾਂ ਦਰਸ਼ਕਾਂ ਵਾਸਤੇ ਜਿਹੜੇ ਦਰਸ਼ਕ ਮੈਦਾਨ ਦੇ ਵਿੱਚ ਕਬੱਡੀ ਦਾ ਆਨੰਦ ਲੈਣ ਲਈ ਪਹੁੰਚੇ ਸਨ, ਜਿਹੜੇ ਦਰਸ਼ਕ ਕਬੱਡੀ ਨੂੰ ਦੇਖਣ ਵਾਸਤੇ ਪਹੁੰਚੇ ਸਨ, ਉਹਨਾਂ ਵਾਸਤੇ ਇੱਕ ਬੜੀ ਵੱਡੀ ਘਟਨਾ ਹੋ ਨਿਬੜਿਆ। ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ 34ਵੀਆਂ ਸਿੱਖ ਖੇਡਾਂ ਆਸਟ੍ਰੇਲੀਆ ਦੇ ਵਿੱਚ ਚੱਲ ਰਹੀਆਂ ਨੇ ਤੇ ਇਸ ਦੌਰਾਨ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰ ਗਈ। ਇਸ ਘਟਨਾ ਦੇ ਵਿੱਚ ਇੱਕ ਕਬੱਡੀ ਖਿਡਾਰੀ
ਜਿਸ ਦਾ ਨਾਮ ਗੋਲਡੀ ਗਾਗੋਵਾਲ ਦੱਸਿਆ ਜਾ ਰਿਹਾ, ਉਸ ਦੀ ਲੱਤ ਟੁੱਟ ਗਈ ਹੈ। ਖੇਡ ਬੜੇ ਹੀ ਰੋਮਾਂਚਕ ਦੌਰ ਦੇ ਵਿੱਚ ਚੱਲ ਰਹੀ ਸੀ। ਫਾਈਨਲ ਮੁਕਾਬਲਾ ਕਬੱਡੀ ਦਾ ਚੱਲ ਰਿਹਾ ਸੀ ਤਾਂ ਇਸ ਮੁਕਾਬਲੇ ਦੌਰਾਨ ਗੋਲਡੀ ਗਾਗੋਵਾਲ ਆਪਣੀ ਰੇਡ ਪਾ ਰਿਹਾ ਸੀ। ਫਾਈਨਲ ਮੁਕਾਬਲੇ ਦੀ ਰੇਡ ਪਾਈ ਜਾ ਰਹੀ ਸੀ। ਪਾਲਾ ਜਲਾਲਪੁਰੀਆ ਜਿਹੜਾ ਕਿ ਬਹੁਤ ਵਧੀਆ ਖਿਡਾਰੀ ਆ, ਉਸ ਦੇ ਵੱਲੋਂ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਇਸ ਦੌਰਾਨ ਦੋਨੇ ਖਿਡਾਰੀ ਆਪਸ ਦੇ ਵਿੱਚ ਜੱਦੋ ਜਹਿਦ ਕਰਦੇ ਨਜ਼ਰ ਆ ਰਹੇ ਸੀ ਤਾਂ ਇਸ ਦੌਰਾਨ ਮੈਦਾਨ ਦੇ ਵਿੱਚ ਇੱਕ ਜ਼ੋਰਦਾਰ ਖੜਾਕ ਹੋਇਆ ਤੇ ਜਿਹੜਾ ਕਿ ਪਾਲੇ ਵਿੱਚ ਖੜੇ ਸਾਰੇ ਖਿਡਾਰੀਆਂ ਨੂੰ ਸੁਣਿਆ ਤੇ ਸਾਰੇ ਖਿਡਾਰੀਆਂ ਨੇ ਉਸ ਪਰਮਾਤਮਾ ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ। ਪਰਮਾਤਮਾ ਅੱਗੇ ਹੱਥ ਬੰਨਣੇ ਸ਼ੁਰੂ ਕਰ ਦਿੱਤੇ ਤੇ ਪਤਾ ਲੱਗਿਆ ਕਿ ਗੋਲਡੀ ਗਾਗੋਵਾਲ ਦੀ ਲੱਤ ਦਾ ਜ਼ੋਰਦਾਰ ਜਰਾਕਾ ਪੈ ਗਿਆ ਤੇ ਲੱਤ ਟੁੱਟ ਗਈ। ਖਿਡਾਰੀ ਮੈਦਾਨ ਦੇ ਵਿੱਚ ਉੱਥੇ ਹੀ ਢਹਿ ਢੇਰੀ ਹੋ ਗਿਆ। ਪਾਲਾ ਜਲਾਲਪੁਰੀਆ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਸ ਗੱਲ ਦਾ ਗੁਨਾਹਗਾਰ ਮੰਨਦਾ ਹੋਇਆ ਪਰਮਾਤਮਾ ਅੱਗੇ ਅਰਦਾਸ ਕਰਨ ਲੱਗਿਆ, ਮੱਥਾ ਟੇਕਣ ਲੱਗਿਆ। ਪਰ ਕਿਤੇ ਨਾ ਕਿਤੇ ਹਾਲਾਤ ਇਸ ਤਰ੍ਹਾਂ ਦੇ ਸੀ ਖੇਡ ਦੌਰਾਨ, ਕਿਉਂਕਿ ਅਸੀਂ ਪਹਿਲਾਂ ਵੀ ਬਹੁਤ ਵਾਰ ਦੇਖਿਆ ਕਿ ਖਿਡਾਰੀ ਜਾਂ ਤਾਂ ਨਸ਼ਿਆਂ ਦਾ ਸ਼ਿਕਾਰ ਹੁੰਦੇ ਆ ਜਾਂ ਗੋਲੀਆਂ ਦਾ ਸ਼ਿਕਾਰ ਹੋ ਜਾਂਦੇ ਆ। ਜਿਸ ਦੌਰਾਨ ਪਿਛਲੇ ਦਿਨੀ ਅਸੀਂ ਸਭ ਨੇ ਦੇਖਿਆ ਕਿ ਕਬੱਡੀ ਖਿਡਾਰੀ ਨੂੰ ਜਿਸ ਤਰੀਕੇ ਨਾਲ ਗੋਲੀਆਂ ਮਾਰੀਆਂ ਗਈਆਂ, ਸੰਦੀਪ ਨੰਗਲ ਅੰਬੀਆਂ ਸਾਡੇ ਤੋਂ ਦੂਰ ਹੋ ਗਿਆ ਤੇ ਉਸ ਤੋਂ ਬਾਅਦ ਸੱਟਾਂ ਵੀ ਇੱਕ ਇਸੇ ਤਰ੍ਹਾਂ ਦੀ ਸਥਿਤੀ ਰੱਖਦੀਆਂ ਕਿ ਕਬੱਡੀ ਖਿਡਾਰੀਆਂ ਵਾਸਤੇ ਬਹੁਤ ਮੰਦਭਾਗੀਆਂ ਸਾਬਤ ਹੋ ਸਕਦੀਆਂ। ਤੇ ਇਸੇ ਤਰੀਕੇ ਨਾਲ ਆਸਟ੍ਰੇਲੀਆ ਦੀਆਂ 34ਵੀਆਂ ਸਿੱਖ ਖੇਡਾਂ ਜੋ ਕਿ ਕੌਫ ਹਾਰਬਰ ਦੇ ਵਿੱਚ ਹੋ ਰਹੀਆਂ ਸਨ, ਇਸ ਦੌਰਾਨ ਗੋਲਡੀ ਗਾਗੋਵਾਲ ਨੂੰ ਗੰਭੀਰ ਸੱਟ ਦਾ ਜਿਹੜਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾਈ ਗਈ, ਸਿਹਤ ਕਰਮੀ ਬੁਲਾਏ ਗਏ ਤੇ ਇਸ ਖਿਡਾਰੀ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਹਸਪਤਾਲ ਲਈ ਰਵਾਨਾ ਕਰ ਦਿੱਤਾ ਗਿਆ। ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਗਿਆ। ਇੱਕ ਵਾਰ ਜਿਹੜਾ ਗਰਾਊਂਡ ਚੀਕਾਂ ਨਾਲ ਤੇ ਕਬੱਡੀ ਕਬੱਡੀ ਨਾਲ ਗੂੰਜ ਰਿਹਾ ਸੀ, ਉਸ ਗਰਾਊਂਡ ਦੇ ਵਿੱਚ ਪੂਰੀ ਤਰ੍ਹਾਂ ਨਾਲ ਸ਼ਾਂਤੀ ਛਾ ਗਈ, ਚੁੱਪ ਛਾ ਗਈ ਤੇ ਇਸ ਖਿਡਾਰੀ ਲਈ ਦਰਸ਼ਕਾਂ ਦੇ ਨਾਲ ਨਾਲ ਸਾਰੇ ਹੀ ਕਬੱਡੀ ਖਿਡਾਰੀ ਪਰਮਾਤਮਾ ਅੱਗੇ ਅਰਦਾਸ ਕਰ ਰਹੇ ਸਨ। ਲਗਭਗ ਸਾਰੇ ਹੀ ਖਿਡਾਰੀਆਂ ਦੀਆਂ ਅੱਖਾਂ ਨਮ ਨਜ਼ਰ ਆ ਰਹੀਆਂ ਸੀ। ਨਾਲ ਜੇ ਦਰਸ਼ਕਾਂ ਦੀ ਗੱਲ ਕਰੀਏ ਤਾਂ ਦਰਸ਼ਕ ਵੀ ਇੱਕ ਸਦਮੇ ਦੇ ਵਿੱਚ ਜਾਪ ਰਹੇ ਸਨ। ਲਗਾਤਾਰ ਕਮੈਂਟੇਟਰਾਂ ਵੱਲੋਂ ਇਹ ਬੇਨਤੀ ਕੀਤੀ ਜਾ ਰਹੀ ਸੀ ਕਿ ਇਸ ਖਿਡਾਰੀ ਦੀ ਮਦਦ ਕੀਤੀ ਜਾਵੇ, ਇਸ ਖਿਡਾਰੀ ਦੀ ਸਹਾਇਤਾ ਕੀਤੀ ਜਾਵੇ। ਪੰਜਾਬੀਆਂ ਦਾ ਸਦਕਾ ਇਸ ਗੱਲ ਤੋਂ ਦਿਖਦਾ ਕਿ ਇਸ ਮੈਦਾਨ ਵਿੱਚ ਖੜੇ ਖੜੇ ਹੀ ਲਗਭਗ 40,600 ਦੇ ਕਰੀਬ ਜਿਹੜਾ ਡਾਲਰ ਹੈ ਉਸ ਖਿਡਾਰੀ ਵਾਸਤੇ, ਗੋਲਡੀ ਗਾਗੋਵਾਲ ਵਾਸਤੇ ਪੰਜਾਬੀਆਂ ਨੇ ਆਪਣੀ ਖੁੱਲ੍ਹਦਿਲੀ ਦਿਖਾਉਂਦਿਆਂ ਹੋਇਆਂ ਉਸ ਦੀ ਝੋਲੀ ਪਾ ਦਿੱਤਾ, ਉਸ ਦੀ ਮਦਦ ਲਈ ਖੜਿਆ ਹੀ ਦੇ ਦਿੱਤਾ। ਸੋ ਇਹ ਕਬੱਡੀ ਦੇ ਉਹ ਪਲ ਸੀ ਜਿਸ ਪਲ ਪੂਰਾ ਗਰਾਊਂਡ ਜਿਸ ਸਮੇਂ ਚੀਕਾਂ ਨਾਲ ਗੂੰਜ ਰਿਹਾ ਸੀ, ਕਬੱਡੀ ਕਬੱਡੀ ਕਰ ਰਿਹਾ ਸੀ, ਤਾਂ ਇਸ ਖਿਡਾਰੀ ਦੇ ਫਾਈਨਲ ਮੈਚ ਦੇ ਵਿੱਚ ਜਦੋਂ ਕਿ ਕੁਝ ਕੁ ਸਮਾਂ ਹੀ ਬਾਕੀ ਸੀ ਇਸ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਦਾ ਵਾਪਰ ਜਾਣਾ ਕਬੱਡੀ ਵਾਸਤੇ, ਕਬੱਡੀ ਖਿਡਾਰੀ ਵਾਸਤੇ ਤੇ ਉਹਨਾਂ ਦਰਸ਼ਕਾਂ ਵਾਸਤੇ ਜਿਹੜੇ ਦਰਸ਼ਕ ਮੈਦਾਨ ਦੇ ਵਿੱਚ ਕਬੱਡੀ ਦਾ ਆਨੰਦ ਲੈਣ ਲਈ ਪਹੁੰਚੇ ਸਨ, ਜਿਹੜੇ ਦਰਸ਼ਕ ਕਬੱਡੀ ਨੂੰ ਦੇਖਣ ਵਾਸਤੇ ਪਹੁੰਚੇ ਸਨ, ਉਹਨਾਂ ਵਾਸਤੇ ਇੱਕ ਬੜੀ ਵੱਡੀ ਘਟਨਾ ਹੋ ਨਿਬੜਿਆ। ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ 34ਵੀਆਂ ਸਿੱਖ ਖੇਡਾਂ ਆਸਟ੍ਰੇਲੀਆ ਦੇ ਵਿੱਚ ਚੱਲ ਰਹੀਆਂ ਨੇ ਤੇ ਇਸ ਦੌਰਾਨ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰ ਗਈ। ਇਸ ਘਟਨਾ ਦੇ ਵਿੱਚ ਇੱਕ ਕਬੱਡੀ ਖਿਡਾਰੀ ਜਿਸ ਦਾ ਨਾਮ ਗੋਲਡੀ ਗਾਗੋਵਾਲ ਦੱਸਿਆ ਜਾ ਰਿਹਾ, ਉਸ ਦੀ ਲੱਤ ਟੁੱਟ ਗਈ ਹੈ। ਖੇਡ ਬੜੇ ਹੀ ਰੋਮਾਂਚਕ ਦੌਰ ਦੇ ਵਿੱਚ ਚੱਲ ਰਹੀ ਸੀ। ਫਾਈਨਲ ਮੁਕਾਬਲਾ ਕਬੱਡੀ ਦਾ ਚੱਲ ਰਿਹਾ ਸੀ ਤਾਂ ਇਸ ਮੁਕਾਬਲੇ ਦੌਰਾਨ
ਗੋਲਡੀ ਗਾਗੋਵਾਲ ਆਪਣੀ ਰੇਡ ਪਾ ਰਿਹਾ ਸੀ। ਫਾਈਨਲ ਮੁਕਾਬਲੇ ਦੀ ਰੇਡ ਪਾਈ ਜਾ ਰਹੀ ਸੀ। ਪਾਲਾ ਜਲਾਲਪੁਰੀਆ ਜਿਹੜਾ ਕਿ ਬਹੁਤ ਵਧੀਆ ਖਿਡਾਰੀ ਆ, ਉਸ ਦੇ ਵੱਲੋਂ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ। ਤਾਂ ਇਸ ਦੌਰਾਨ ਦੋਨੇ ਖਿਡਾਰੀ ਆਪਸ ਦੇ ਵਿੱਚ ਜੱਦੋ ਜਹਿਦ ਕਰਦੇ ਨਜ਼ਰ ਆ ਰਹੇ ਸੀ। ਤਾਂ ਇਸ ਦੌਰਾਨ मैदान ਦੇ ਵਿੱਚ ਇੱਕ ਜ਼ੋਰਦਾਰ ਖੜਾਕ ਹੋਇਆ ਤੇ ਜਿਹੜਾ ਕਿ ਪਾਲੇ ਵਿੱਚ ਖੜੇ ਸਾਰੇ ਖਿਡਾਰੀਆਂ ਨੂੰ ਸੁਣਿਆ ਤੇ ਸਾਰੇ ਖਿਡਾਰੀਆਂ ਨੇ ਉਸ परमात्मा ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ। परमात्मा ਅੱਗੇ ਹੱਥ ਬੰਨਣੇ ਸ਼ੁਰੂ ਕਰ ਦਿੱਤੇ ਤੇ ਪਤਾ ਲੱਗਿਆ ਕਿ ਗੋਲਡੀ ਗਾਗੋਵਾਲ ਦੀ ਲੱਤ ਦਾ ਜ਼ੋਰਦਾਰ ਜਰਾਕਾ ਪੈ ਗਿਆ ਤੇ ਲੱਤ ਟੁੱਟ ਗਈ। ਖਿਡਾਰੀ मैदान ਦੇ ਵਿੱਚ ਉੱਥੇ ਹੀ ਢਹਿ ਢੇਰੀ ਹੋ ਗਿਆ। ਪਾਲਾ ਜਲਾਲਪੁਰੀਆ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਸ ਗੱਲ ਦਾ ਗੁਨਾਹਗਾਰ ਮੰਨਦਾ ਹੋਇਆ परमात्मा ਅੱਗੇ ਅਰਦਾਸ ਕਰਨ ਲੱਗਿਆ, ਮੱਥਾ ਟੇਕਣ ਲੱਗਿਆ। ਪਰ ਕਿਤੇ ਨਾ ਕਿਤੇ ਹਾਲਾਤ ਇਸ ਤਰ੍ਹਾਂ ਦੇ ਸੀ ਖੇਡ ਦੌਰਾਨ, ਕਿਉਂਕਿ ਅਸੀਂ ਪਹਿਲਾਂ ਵੀ ਬਹੁਤ ਵਾਰ ਦੇਖਿਆ ਕਿ ਖਿਡਾਰੀ ਜਾਂ ਤਾਂ ਨਸ਼ਿਆਂ ਦਾ ਸ਼ਿਕਾਰ ਹੁੰਦੇ ਆ ਜਾਂ ਗੋਲੀਆਂ ਦਾ ਸ਼ਿਕਾਰ ਹੋ ਜਾਂਦੇ ਆ। ਜਿਸ ਦੌਰਾਨ ਪਿਛਲੇ ਦਿਨੀ ਅਸੀਂ ਸਭ ਨੇ ਦੇਖਿਆ ਕਿ कबड्डी खिडारी ਨੂੰ जिस तरीके नाल गोलियां मारिया गई, संदीप नंगल अंबिया साडे तो दूर हो गया। तो उस तो बाद सट्टां भी एक इसे तरह की स्थिति रखदियां कि कबड्डी खिडारियां वास्ते बहुत मंदभागियां साबित हो सकदियां। ते इसे तरीके नाल आस्ट्रेलिया दियां 34वां सिख खेडां जो कि कॉफ हार्बर दे विच हो रही सन, इस दौरान गोल्डी गैगोवाल ਨੂੰ गंभीर सट का जोड़ा सामना करना पिया। उस तो बाद एंबूलेंस बुलाई गई, सेहत कर्मी बुलाए गए तो इस खिडारी नूं मुढ़ली सहायता देण तो बाद हस्पताल लई रवाना कर दिता गया। पूरे मैदान दे विच सन्नाटा छा गया। एक बार जिहड़ा ग्राउंड चीकां नाल ते कबड्डी कबड्डी नाल गूंज रहा सी, उस ग्राउंड दे विच पूरी तरह नाल शांति छा गई, चुप छा गई। ते इस खिडारी लई दर्शकों के नाल नाल सारे ही कबड्डी खिडारी परमात्मा अगे अरदास कर रहे सन। लगभग सारे ही खिडारियां दियां अखां नम नज़र आ रही सी। नाल नाल जे दर्शकों की गल करिए तो दर्शक भी एक सदमे दे विच जाप रहे सन। लगातार कमेंटेटरां वल्लों ये बेनती की जा रही सी कि इस खिडारी की मदद की जाए, इस खिडारी की सहायता की जाए। पंजाबियों का सदका इस गल तो दिखता कि इस मैदान विच खड़े खड़े ही लगभग 40,600 के करीब जिहड़ा डॉलर है उस खिडारी वास्ते, गोल्डी गैगोवाल वास्ते पंजाबियों ने अपनी खुल दिली दिखाउंदियां होइयां उसकी झोली पा दिता, उसकी मदद लई खड़िया खड़िया ही दे दिता। सो ये कबड्डी दे वो पल सी जिस पल पूरा ग्राउंड जिस समय चीकां नाल गूंज रहा सी, कबड्डी कबड्डी कर रहा सी, तां इस खिडारी दे फाइनल मैच दे विच जदों कि कुछ क समा ही बाकी सी इस तरह की घटना का वापर जाना कबड्डी वास्ते, कबड्डी खिडारी वास्ते ते उन्हां दर्शकों वास्ते ਜਿਹੜੇ दर्शक मैदान ਦੇ ਵਿੱਚ कबड्डी ਦਾ आनंद ਲੈਣ ਲਈ ਪਹੁੰਚੇ ਸਨ, ਜਿਹੜੇ दर्शक कबड्डी ਨੂੰ ਦੇਖਣ ਵਾਸਤੇ ਪਹੁੰਚੇ ਸਨ, ਉਹਨਾਂ ਵਾਸਤੇ ਇੱਕ ਬੜੀ ਵੱਡੀ ਘਟਨਾ ਹੋ ਨਿਬੜਿਆ। ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ 34ਵੀਆਂ ਸਿੱਖ ਖੇਡਾਂ ਆਸਟ੍ਰੇਲੀਆ ਦੇ ਵਿੱਚ ਚੱਲ ਰਹੀਆਂ ਨੇ ਤੇ ਇਸ ਦੌਰਾਨ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰ ਗਈ। ਇਸ ਘਟਨਾ ਦੇ ਵਿੱਚ ਇੱਕ ਕਬੱਡੀ ਖਿਡਾਰੀ ਜਿਸ ਦਾ ਨਾਮ ਗੋਲਡੀ ਗੈਗੋਵਾਲ ਦੱਸਿਆ ਜਾ ਰਿਹਾ, ਉਸ ਦੀ ਲੱਤ ਟੁੱਟ ਗਈ ਹੈ। ਖੇਡ ਬੜੇ ਹੀ ਰੋਮਾਂਚਕ ਦੌਰ ਦੇ ਵਿੱਚ ਚੱਲ ਰਹੀ ਸੀ। ਫਾਈਨਲ ਮੁਕਾਬਲਾ ਕਬੱਡੀ ਦਾ ਚੱਲ ਰਿਹਾ ਸੀ ਤਾਂ ਇਸ ਮੁਕਾਬਲੇ ਦੌਰਾਨ ਗੋਲਡੀ ਗੈਗੋਵਾਲ ਆਪਣੀ ਰੇਡ ਪਾ ਰਿਹਾ ਸੀ। ਫਾਈਨਲ ਮੁਕਾਬਲੇ ਦੀ ਰੇਡ ਪਾਈ ਜਾ ਰਹੀ ਸੀ। ਪਾਲਾ ਜਲਾਲਪੁਰੀਆ ਜਿਹੜਾ ਕਿ ਬਹੁਤ ਵਧੀਆ ਖਿਡਾਰੀ ਆ, ਉਸ ਦੇ ਵੱਲੋਂ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਇਸ ਦੌਰਾਨ
ਦੋਨੇ ਖਿਡਾਰੀ ਆਪਸ ਦੇ ਵਿੱਚ ਜੱਦੋ ਜਹਿਦ ਕਰਦੇ ਨਜ਼ਰ ਆ ਰਹੇ ਸੀ। ਤਾਂ ਇਸ ਦੌਰਾਨ ਮੈਦਾਨ ਦੇ ਵਿੱਚ ਇੱਕ ਜ਼ੋਰਦਾਰ ਖੜਾਕ ਹੋਇਆ ਤੇ ਜਿਹੜਾ ਕਿ ਪਾਲੇ ਵਿੱਚ ਖੜੇ ਸਾਰੇ ਖਿਡਾਰੀਆਂ ਨੂੰ ਸੁਣਿਆ ਤੇ ਸਾਰੇ ਖਿਡਾਰੀਆਂ ਨੇ ਉਸ ਪਰਮਾਤਮਾ ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ। ਪਰਮਾਤਮਾ ਅੱਗੇ ਹੱਥ ਬੰਨਣੇ ਸ਼ੁਰੂ ਕਰ ਦਿੱਤੇ ਤੇ ਪਤਾ ਲੱਗਿਆ ਕਿ ਗੋਲਡੀ ਗਾਗੋਵਾਲ ਦੀ ਲੱਤ ਦਾ ਜ਼ੋਰਦਾਰ ਜਰਾਕਾ ਪੈ ਗਿਆ ਤੇ ਲੱਤ ਟੁੱਟ ਗਈ। ਖਿਡਾਰੀ ਮੈਦਾਨ ਦੇ ਵਿੱਚ ਉੱਥੇ ਹੀ ਢਹਿ ਢੇਰੀ ਹੋ ਗਿਆ। ਪਾਲਾ ਜਲਾਲਪੁਰੀਆ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਸ ਗੱਲ ਦਾ ਗੁਨਾਹਗਾਰ ਮੰਨਦਾ ਹੋਇਆ ਪਰਮਾਤਮਾ ਅੱਗੇ ਅਰਦਾਸ ਕਰਨ ਲੱਗਿਆ, ਮੱਥਾ ਟੇਕਣ ਲੱਗਿਆ। ਪਰ ਕਿਤੇ ਨਾ ਕਿਤੇ ਹਾਲਾਤ ਇਸ ਤਰ੍ਹਾਂ ਦੇ ਸੀ ਖੇਡ ਦੌਰਾਨ, ਕਿਉਂਕਿ ਅਸੀਂ ਪਹਿਲਾਂ ਵੀ ਬਹੁਤ ਵਾਰ ਦੇਖਿਆ ਕਿ ਖਿਡਾਰੀ ਜਾਂ ਤਾਂ ਨਸ਼ਿਆਂ ਦਾ ਸ਼ਿਕਾਰ ਹੁੰਦੇ ਆ ਜਾਂ ਗੋਲੀਆਂ ਦਾ ਸ਼ਿਕਾਰ ਹੋ ਜਾਂਦੇ ਆ। ਜਿਸ ਦੌਰਾਨ ਪਿਛਲੇ ਦਿਨੀ ਅਸੀਂ ਸਭ ਨੇ ਦੇਖਿਆ ਕਿ ਕਬੱਡੀ ਖਿਡਾਰੀ ਨੂੰ ਜਿਸ ਤਰੀਕੇ ਨਾਲ ਗੋਲੀਆਂ ਮਾਰੀਆਂ ਗਈਆਂ, ਸੰਦੀਪ ਨੰਗਲ ਅੰਬੀਆਂ ਸਾਡੇ ਤੋਂ ਦੂਰ ਹੋ ਗਿਆ ਤੇ ਉਸ ਤੋਂ ਬਾਅਦ ਸੱਟਾਂ ਵੀ ਇੱਕ ਇਸੇ ਤਰ੍ਹਾਂ ਦੀ ਸਥਿਤੀ ਰੱਖਦੀਆਂ ਕਿ ਕਬੱਡੀ ਖਿਡਾਰੀਆਂ ਵਾਸਤੇ ਬਹੁਤ ਮੰਦਭਾਗੀਆਂ ਸਾਬਤ ਹੋ ਸਕਦੀਆਂ। ਤੇ ਇਸੇ ਤਰੀਕੇ ਨਾਲ ਆਸਟ੍ਰੇਲੀਆ ਦੀਆਂ 34ਵੀਆਂ ਸਿੱਖ ਖੇਡਾਂ ਜੋ ਕਿ ਕੌਫ ਹਾਰਬਰ ਦੇ ਵਿੱਚ ਹੋ ਰਹੀਆਂ ਸਨ, ਇਸ ਦੌਰਾਨ ਗੋਲਡੀ ਗਾਗੋਵਾਲ ਨੂੰ ਗੰਭੀਰ ਸੱਟ ਦਾ ਜਿਹੜਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾਈ ਗਈ, ਸਿਹਤ ਕਰਮੀ ਬੁਲਾਏ ਗਏ ਤੇ ਇਸ ਖਿਡਾਰੀ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਹਸਪਤਾਲ ਲਈ ਰਵਾਨਾ ਕਰ ਦਿੱਤਾ ਗਿਆ। ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਗਿਆ। ਇੱਕ ਵਾਰ ਜਿਹੜਾ ਗਰਾਊਂਡ ਚੀਕਾਂ ਨਾਲ ਤੇ ਕਬੱਡੀ ਕਬੱਡੀ ਨਾਲ ਗੂੰਜ ਰਿਹਾ ਸੀ, ਉਸ ਗਰਾਊਂਡ ਦੇ ਵਿੱਚ ਪੂਰੀ ਤਰ੍ਹਾਂ ਨਾਲ ਸ਼ਾਂਤੀ ਛਾ ਗਈ, ਚੁੱਪ ਛਾ ਗਈ ਤੇ ਇਸ ਖਿਡਾਰੀ ਲਈ ਦਰਸ਼ਕਾਂ ਦੇ ਨਾਲ ਨਾਲ ਸਾਰੇ ਹੀ ਕਬੱਡੀ ਖਿਡਾਰੀ ਪਰਮਾਤਮਾ ਅੱਗੇ ਅਰਦਾਸ ਕਰ ਰਹੇ ਸਨ। ਲਗਭਗ ਸਾਰੇ ਹੀ ਖਿਡਾਰੀਆਂ ਦੀਆਂ ਅੱਖਾਂ ਨਮ ਨਜ਼ਰ ਆ ਰਹੀਆਂ ਸੀ। ਨਾਲ ਜੇ ਦਰਸ਼ਕਾਂ ਦੀ ਗੱਲ ਕਰੀਏ ਤਾਂ ਦਰਸ਼ਕ ਵੀ ਇੱਕ ਸਦਮੇ ਦੇ ਵਿੱਚ ਜਾਪ ਰਹੇ ਸਨ। ਲਗਾਤਾਰ ਕਮੈਂਟੇਟਰਾਂ ਵੱਲੋਂ ਇਹ ਬੇਨਤੀ ਕੀਤੀ ਜਾ ਰਹੀ ਸੀ ਕਿ ਇਸ ਖਿਡਾਰੀ ਦੀ ਮਦਦ ਕੀਤੀ ਜਾਵੇ, ਇਸ ਖਿਡਾਰੀ ਦੀ ਸਹਾਇਤਾ ਕੀਤੀ ਜਾਵੇ। ਪੰਜਾਬੀਆਂ ਦਾ ਸਦਕਾ ਇਸ ਗੱਲ ਤੋਂ ਦਿਖਦਾ ਕਿ ਇਸ ਮੈਦਾਨ ਵਿੱਚ ਖੜੇ ਖੜੇ ਹੀ ਲਗਭਗ 40,600 ਦੇ ਕਰੀਬ ਜਿਹੜਾ ਡਾਲਰ ਹੈ ਉਸ ਖਿਡਾਰੀ ਵਾਸਤੇ, ਗੋਲਡੀ ਗਾਗੋਵਾਲ ਵਾਸਤੇ ਪੰਜਾਬੀਆਂ ਨੇ ਆਪਣੀ ਖੁੱਲ੍ਹ ਦਿਲੀ ਦਿਖਾਉਂਦਿਆਂ ਹੋਇਆਂ ਉਸ ਦੀ ਝੋਲੀ ਪਾ ਦਿੱਤਾ, ਉਸ ਦੀ ਮਦਦ ਲਈ ਖੜਿਆ ਹੀ ਦੇ ਦਿੱਤਾ। ਸੋ ਇਹ ਕਬੱਡੀ ਦੇ ਉਹ ਪਲ ਸੀ ਜਿਸ ਪਲ ਪੂਰਾ ਗਰਾਊਂਡ ਜਿਸ ਸਮੇਂ ਚੀਕਾਂ ਨਾਲ ਗੂੰਜ ਰਿਹਾ ਸੀ, ਕਬੱਡੀ ਕਬੱਡੀ ਕਰ ਰਿਹਾ ਸੀ, ਤਾਂ ਇਸ ਖਿਡਾਰੀ ਦੇ ਫਾਈਨਲ ਮੈਚ ਦੇ ਵਿੱਚ ਜਦੋਂ ਕਿ ਕੁਝ ਕੁ ਸਮਾਂ ਹੀ ਬਾਕੀ ਸੀ ਇਸ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਦਾ ਵਾਪਰ ਜਾਣਾ ਕਬੱਡੀ ਵਾਸਤੇ, ਕਬੱਡੀ ਖਿਡਾਰੀ ਵਾਸਤੇ ਤੇ ਉਹਨਾਂ ਦਰਸ਼ਕਾਂ ਵਾਸਤੇ ਜਿਹੜੇ ਦਰਸ਼ਕ ਮੈਦਾਨ ਦੇ ਵਿੱਚ ਕਬੱਡੀ ਦਾ ਆਨੰਦ ਲੈਣ ਲਈ ਪਹੁੰਚੇ ਸਨ, ਜਿਹੜੇ ਦਰਸ਼ਕ ਕਬੱਡੀ ਨੂੰ ਦੇਖਣ ਵਾਸਤੇ ਪਹੁੰਚੇ ਸਨ, ਉਹਨਾਂ ਵਾਸਤੇ ਇੱਕ ਬੜੀ ਵੱਡੀ ਘਟਨਾ ਹੋ ਨਿਬੜਿਆ। ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ 34ਵੀਆਂ ਸਿੱਖ ਖੇਡਾਂ ਆਸਟ੍ਰੇਲੀਆ ਦੇ ਵਿੱਚ ਚੱਲ ਰਹੀਆਂ ਨੇ ਤੇ ਇਸ ਦੌਰਾਨ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰ ਗਈ। ਇਸ ਘਟਨਾ ਦੇ ਵਿੱਚ ਇੱਕ ਕਬੱਡੀ ਖਿਡਾਰੀ ਜਿਸ ਦਾ ਨਾਮ ਗੋਲਡੀ ਗਾਗੋਵਾਲ ਦੱਸਿਆ ਜਾ ਰਿਹਾ, ਉਸ ਦੀ ਲੱਤ ਟੁੱਟ ਗਈ ਹੈ। ਖੇਡ ਬੜੇ ਹੀ ਰੋਮਾਂਚਕ ਦੌਰ ਦੇ ਵਿੱਚ ਚੱਲ ਰਹੀ ਸੀ। ਫਾਈਨਲ ਮੁਕਾਬਲਾ ਕਬੱਡੀ ਦਾ ਚੱਲ ਰਿਹਾ ਸੀ ਤਾਂ ਇਸ ਮੁਕਾਬਲੇ ਦੌਰਾਨ ਗੋਲਡੀ ਗਾਗੋਵਾਲ ਆਪਣੀ ਰੇਡ ਪਾ ਰਿਹਾ ਸੀ। ਫਾਈਨਲ ਮੁਕਾਬਲੇ ਦੀ ਰੇਡ ਪਾਈ ਜਾ ਰਹੀ ਸੀ। ਪਾਲਾ ਜਲਾਲਪੁਰੀਆ ਜਿਹੜਾ ਕਿ ਬਹੁਤ ਵਧੀਆ ਖਿਡਾਰੀ ਆ, ਉਸ ਦੇ ਵੱਲੋਂ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਇਸ ਦੌਰਾਨ ਦੋਨੇ ਖਿਡਾਰੀ ਆਪਸ ਦੇ ਵਿੱਚ ਜੱਦੋ ਜਹਿਦ ਕਰਦੇ ਨਜ਼ਰ ਆ ਰਹੇ ਸੀ। ਤਾਂ ਇਸ ਦੌਰਾਨ ਮੈਦਾਨ ਦੇ ਵਿੱਚ ਇੱਕ ਜ਼ੋਰਦਾਰ ਖੜਾਕ ਹੋਇਆ ਤੇ ਜਿਹੜਾ ਕਿ
ਪਾਲੇ ਵਿੱਚ ਖੜੇ ਸਾਰੇ ਖਿਡਾਰੀਆਂ ਨੂੰ ਸੁਣਿਆ ਤੇ ਸਾਰੇ ਖਿਡਾਰੀਆਂ ਨੇ ਉਸ ਪਰਮਾਤਮਾ ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ। ਪਰਮਾਤਮਾ ਅੱਗੇ ਹੱਥ ਬੰਨਣੇ ਸ਼ੁਰੂ ਕਰ ਦਿੱਤੇ ਤੇ ਪਤਾ ਲੱਗਿਆ ਕਿ ਗੋਲਡੀ ਗਾਗੋਵਾਲ ਦੀ ਲੱਤ ਦਾ ਜ਼ੋਰਦਾਰ ਜਰਾਕਾ ਪੈ ਗਿਆ ਤੇ ਲੱਤ ਟੁੱਟ ਗਈ। ਖਿਡਾਰੀ ਮੈਦਾਨ ਦੇ ਵਿੱਚ ਉੱਥੇ ਹੀ ਢਹਿ ਢੇਰੀ ਹੋ ਗਿਆ। ਪਾਲਾ ਜਲਾਲਪੁਰੀਆ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਸ ਗੱਲ ਦਾ ਗੁਨਾਹਗਾਰ ਮੰਨਦਾ ਹੋਇਆ ਪਰਮਾਤਮਾ ਅੱਗੇ ਅਰਦਾਸ ਕਰਨ ਲੱਗਿਆ, ਮੱਥਾ ਟੇਕਣ ਲੱਗਿਆ। ਪਰ ਕਿਤੇ ਨਾ ਕਿਤੇ ਹਾਲਾਤ ਇਸ ਤਰ੍ਹਾਂ ਦੇ ਸੀ ਖੇਡ ਦੌਰਾਨ, ਕਿਉਂਕਿ ਅਸੀਂ ਪਹਿਲਾਂ ਵੀ ਬਹੁਤ ਵਾਰ ਦੇਖਿਆ ਕਿ ਖਿਡਾਰੀ ਜਾਂ ਤਾਂ ਨਸ਼ਿਆਂ ਦਾ ਸ਼ਿਕਾਰ ਹੁੰਦੇ ਆ ਜਾਂ ਗੋਲੀਆਂ ਦਾ ਸ਼ਿਕਾਰ ਹੋ ਜਾਂਦੇ ਆ। ਜਿਸ ਦੌਰਾਨ ਪਿਛਲੇ ਦਿਨੀ ਅਸੀਂ ਸਭ ਨੇ ਦੇਖਿਆ ਕਿ ਕਬੱਡੀ ਖਿਡਾਰੀ ਨੂੰ ਜਿਸ ਤਰੀਕੇ ਨਾਲ ਗੋਲੀਆਂ ਮਾਰੀਆਂ ਗਈਆਂ, ਸੰਦੀਪ ਨੰਗਲ ਅੰਬੀਆਂ ਸਾਡੇ ਤੋਂ ਦੂਰ ਹੋ ਗਿਆ ਤੇ ਉਸ ਤੋਂ ਬਾਅਦ ਸੱਟਾਂ ਵੀ ਇੱਕ ਇਸੇ ਤਰ੍ਹਾਂ ਦੀ ਸਥਿਤੀ ਰੱਖਦੀਆਂ ਕਿ ਕਬੱਡੀ ਖਿਡਾਰੀਆਂ ਵਾਸਤੇ ਬਹੁਤ ਮੰਦਭਾਗੀਆਂ ਸਾਬਤ ਹੋ ਸਕਦੀਆਂ। ਤੇ ਇਸੇ ਤਰੀਕੇ ਨਾਲ ਆਸਟ੍ਰੇਲੀਆ ਦੀਆਂ 34ਵੀਆਂ ਸਿੱਖ ਖੇਡਾਂ ਜੋ ਕਿ ਕੌਫ ਹਾਰਬਰ ਦੇ ਵਿੱਚ ਹੋ ਰਹੀਆਂ ਸਨ, ਇਸ ਦੌਰਾਨ ਗੋਲਡੀ ਗਾਗੋਵਾਲ ਨੂੰ ਗੰਭੀਰ ਸੱਟ ਦਾ ਜਿਹੜਾ ਸਾਹਮਣਾ ਕਰਨਾ ਪਿਆ। ਉਸ ਤੋਂ ਬਾਅਦ ਐਂਬੂਲੈਂਸ ਬੁਲਾਈ ਗਈ, ਸਿਹਤ ਕਰਮੀ ਬੁਲਾਏ ਗਏ ਤੇ ਇਸ ਖਿਡਾਰੀ ਨੂੰ ਮੁੱਢਲੀ ਸਹਾਇਤਾ ਦੇਣ ਤੋਂ ਬਾਅਦ ਹਸਪਤਾਲ ਲਈ ਰਵਾਨਾ ਕਰ ਦਿੱਤਾ ਗਿਆ। ਪੂਰੇ ਮੈਦਾਨ ਦੇ ਵਿੱਚ ਸਨਾਟਾ ਛਾ ਗਿਆ। ਇੱਕ ਵਾਰ ਜਿਹੜਾ ਗਰਾਊਂਡ ਚੀਕਾਂ ਨਾਲ ਤੇ ਕਬੱਡੀ ਕਬੱਡੀ ਨਾਲ ਗੂੰਜ ਰਿਹਾ ਸੀ, ਉਸ ਗਰਾਊਂਡ ਦੇ ਵਿੱਚ ਪੂਰੀ ਤਰ੍ਹਾਂ ਨਾਲ ਸ਼ਾਂਤੀ ਛਾ ਗਈ, ਚੁੱਪ ਛਾ ਗਈ ਤੇ ਇਸ ਖਿਡਾਰੀ ਲਈ ਦਰਸ਼ਕਾਂ ਦੇ ਨਾਲ ਨਾਲ ਸਾਰੇ ਹੀ ਕਬੱਡੀ ਖਿਡਾਰੀ ਪਰਮਾਤਮਾ ਅੱਗੇ ਅਰਦਾਸ ਕਰ ਰਹੇ ਸਨ। ਲਗਭਗ ਸਾਰੇ ਹੀ ਖਿਡਾਰੀਆਂ ਦੀਆਂ ਅੱਖਾਂ ਨਮ ਨਜ਼ਰ ਆ ਰਹੀਆਂ ਸੀ। ਨਾਲ ਜੇ ਦਰਸ਼ਕਾਂ ਦੀ ਗੱਲ ਕਰੀਏ ਤਾਂ ਦਰਸ਼ਕ ਵੀ ਇੱਕ ਸਦਮੇ ਦੇ ਵਿੱਚ ਜਾਪ ਰਹੇ ਸਨ। ਲਗਾਤਾਰ ਕਮੈਂਟੇਟਰਾਂ ਵੱਲੋਂ ਇਹ ਬੇਨਤੀ ਕੀਤੀ ਜਾ ਰਹੀ ਸੀ ਕਿ ਇਸ ਖਿਡਾਰੀ ਦੀ ਮਦਦ ਕੀਤੀ ਜਾਵੇ, ਇਸ ਖਿਡਾਰੀ ਦੀ ਸਹਾਇਤਾ ਕੀਤੀ ਜਾਵੇ। ਪੰਜਾਬੀਆਂ ਦਾ ਸਦਕਾ ਇਸ ਗੱਲ ਤੋਂ ਦਿਖਦਾ ਕਿ ਇਸ ਮੈਦਾਨ ਵਿੱਚ ਖੜੇ ਖੜੇ ਹੀ ਲਗਭਗ 40,600 ਦੇ ਕਰੀਬ ਜਿਹੜਾ ਡਾਲਰ ਹੈ ਉਸ ਖਿਡਾਰੀ ਵਾਸਤੇ, ਗੋਲਡੀ ਗਾਗੋਵਾਲ ਵਾਸਤੇ ਪੰਜਾਬੀਆਂ ਨੇ ਆਪਣੀ ਖੁੱਲ੍ਹਦਿਲੀ ਦਿਖਾਉਂਦਿਆਂ ਹੋਇਆਂ ਉਸ ਦੀ ਝੋਲੀ ਪਾ ਦਿੱਤਾ, ਉਸ ਦੀ ਮਦਦ ਲਈ ਖੜਿਆ ਹੀ ਦੇ ਦਿੱਤਾ। ਸੋ ਇਹ ਕਬੱਡੀ ਦੇ ਉਹ ਪਲ ਸੀ ਜਿਸ ਪਲ ਪੂਰਾ ਗਰਾਊਂਡ ਜਿਸ ਸਮੇਂ ਚੀਕਾਂ ਨਾਲ ਗੂੰਜ ਰਿਹਾ ਸੀ, ਕਬੱਡੀ ਕਬੱਡੀ ਕਰ ਰਿਹਾ ਸੀ, ਤਾਂ ਇਸ ਖਿਡਾਰੀ ਦੇ ਫਾਈਨਲ ਮੈਚ ਦੇ ਵਿੱਚ ਜਦੋਂ ਕਿ ਕੁਝ ਕੁ ਸਮਾਂ ਹੀ ਬਾਕੀ ਸੀ ਇਸ ਦੇ ਵਿੱਚ ਇਸ ਤਰ੍ਹਾਂ ਦੀ ਘਟਨਾ ਦਾ ਵਾਪਰ ਜਾਣਾ ਕਬੱਡੀ ਵਾਸਤੇ, ਕਬੱਡੀ ਖਿਡਾਰੀ ਵਾਸਤੇ ਤੇ ਉਹਨਾਂ ਦਰਸ਼ਕਾਂ ਵਾਸਤੇ ਜਿਹੜੇ ਦਰਸ਼ਕ ਮੈਦਾਨ ਦੇ ਵਿੱਚ ਕਬੱਡੀ ਦਾ ਆਨੰਦ ਲੈਣ ਲਈ ਪਹੁੰਚੇ ਸਨ, ਜਿਹੜੇ ਦਰਸ਼ਕ ਕਬੱਡੀ ਨੂੰ ਦੇਖਣ ਵਾਸਤੇ ਪਹੁੰਚੇ ਸਨ, ਉਹਨਾਂ ਵਾਸਤੇ ਇੱਕ ਬੜੀ ਵੱਡੀ ਘਟਨਾ ਹੋ ਨਿਬੜਿਆ। ਜਿਵੇਂ ਕਿ ਅਸੀਂ ਸਾਰੇ ਹੀ ਜਾਣਦੇ ਹਾਂ ਕਿ 34ਵੀਆਂ ਸਿੱਖ ਖੇਡਾਂ ਆਸਟ੍ਰੇਲੀਆ ਦੇ ਵਿੱਚ ਚੱਲ ਰਹੀਆਂ ਨੇ ਤੇ ਇਸ ਦੌਰਾਨ ਇੱਕ ਬੜੀ ਹੀ ਮੰਦਭਾਗੀ ਘਟਨਾ ਵਾਪਰ ਗਈ। ਇਸ ਘਟਨਾ ਦੇ ਵਿੱਚ ਇੱਕ ਕਬੱਡੀ ਖਿਡਾਰੀ ਜਿਸ ਦਾ ਨਾਮ ਗੋਲਡੀ ਗਾਗੋਵਾਲ ਦੱਸਿਆ ਜਾ ਰਿਹਾ, ਉਸ ਦੀ ਲੱਤ ਟੁੱਟ ਗਈ ਹੈ। ਖੇਡ ਬੜੇ ਹੀ ਰੋਮਾਂਚਕ ਦੌਰ ਦੇ ਵਿੱਚ ਚੱਲ ਰਹੀ ਸੀ। ਫਾਈਨਲ ਮੁਕਾਬਲਾ ਕਬੱਡੀ ਦਾ ਚੱਲ ਰਿਹਾ ਸੀ ਤਾਂ ਇਸ ਮੁਕਾਬਲੇ ਦੌਰਾਨ ਗੋਲਡੀ ਗਾਗੋਵਾਲ ਆਪਣੀ ਰੇਡ ਪਾ ਰਿਹਾ ਸੀ। ਫਾਈਨਲ ਮੁਕਾਬਲੇ ਦੀ ਰੇਡ ਪਾਈ ਜਾ ਰਹੀ ਸੀ। ਪਾਲਾ ਜਲਾਲਪੁਰੀਆ ਜਿਹੜਾ ਕਿ ਬਹੁਤ ਵਧੀਆ ਖਿਡਾਰੀ ਆ, ਉਸ ਦੇ ਵੱਲੋਂ ਜੱਫਾ ਲਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਤਾਂ ਇਸ ਦੌਰਾਨ ਦੋਨੇ ਖਿਡਾਰੀ ਆਪਸ ਦੇ ਵਿੱਚ ਜੱਦੋ ਜਹਿਦ ਕਰਦੇ ਨਜ਼ਰ ਆ ਰਹੇ ਸੀ ਤਾਂ ਇਸ ਦੌਰਾਨ ਮੈਦਾਨ ਦੇ ਵਿੱਚ ਇੱਕ ਜ਼ੋਰਦਾਰ ਖੜਾਕ ਹੋਇਆ ਤੇ ਜਿਹੜਾ ਕਿ ਪਾਲੇ ਵਿੱਚ ਖੜੇ ਸਾਰੇ ਖਿਡਾਰੀਆਂ ਨੂੰ ਸੁਣਿਆ ਤੇ ਸਾਰੇ ਖਿਡਾਰੀਆਂ ਨੇ ਉਸ ਪਰਮਾਤਮਾ ਅੱਗੇ ਅਰਦਾਸ ਕਰਨੀ ਸ਼ੁਰੂ ਕਰ ਦਿੱਤੀ, ਪਰਮਾਤਮਾ ਅੱਗੇ ਹੱਥ ਬੰਨਣੇ ਸ਼ੁਰੂ ਕਰ ਦਿੱਤੇ ਤੇ ਪਤਾ ਲੱਗਿਆ ਕਿ ਗੋਲਡੀ ਗਾਗੋਵਾਲ ਦੀ ਲੱਤ ਦਾ ਜ਼ੋਰਦਾਰ
ਜਰਾਕਾ ਪੈ ਗਿਆ ਤੇ ਲੱਤ ਟੁੱਟ ਗਈ। ਖਿਡਾਰੀ ਮੈਦਾਨ ਦੇ ਵਿੱਚ ਉੱਥੇ ਹੀ ਢਹਿ ਢੇਰੀ ਹੋ ਗਿਆ। ਪਾਲਾ ਜਲਾਲਪੁਰੀਆ ਵੀ ਕਿਤੇ ਨਾ ਕਿਤੇ ਆਪਣੇ ਆਪ ਨੂੰ ਇਸ ਗੱਲ ਦਾ ਗੁਨਾਹਗਾਰ ਮੰਨਦਾ ਹੋਇਆ परमात्मा अगे अरदास करन लग्या, मत्था टेकन लग्या। पर किते ना किते हालात इस तरह के सी खेड दौरान, क्योंकि असी पहला भी बहुत बार देखा कि खिडारी जां तां नशियां दा शिकार हुंदे आ जां गोलियां दा शिकार हो जाते हैं। जिस दौरान पिछले दिनी असी सब ने देखा कि कबड्डी खिडारी नूं जिस तरीके नाल गोलियां मारियां गईयां, संदीप नंगल अंबियां साडे तो दूर हो गया। तो उस तो बाद सट्टां भी एक इसे तरह की स्थिति रखदियां कि कबड्डी खिडारियां वास्ते बहुत मंदभागीआं साबित हो सकदियां। ते इसे तरीके नाल आस्ट्रेलिया दीआं 34वां सिख खेडां जो कि कॉफ हार्बर दे विच हो रही सन, इस दौरान गोल्डी गागोवाल नूं गंभीर सੱਟ ਦਾ ਜਿਹੜਾ सामना करना पिया। उस तो बाद एंबूलेंस बुलाई गई, सेहत कर्मी बुलाए गए ते इस खिडारी नूं मुढ़ली सहायता देण तो बाद हस्पताल लई रवाना कर दिता गया। पूरे मैदान दे विच सन्नाटा छा गया। एक बार जिहड़ा ग्राउंड चीकां नाल ते कबड्डी कबड्डी नाल गूंज रहा सी, उस ग्राउंड दे विच पूरी तरह नाल शांति छा गई, चुप छा गई। ते इस खिडारी लई दर्शकों के नाल सारे ही कबड्डी खिडारी परमात्मा अगे अरदास कर रहे सन। लगभग सारे ही खिडारियां दियां अखां नम नज़र आ रही सी। नाल जे दर्शकों की गल करिए तो दर्शक भी एक सदमे दे विच जा रहे सन। लगातार कमेंटेटरां वल्लों ये बेनती की जा रही सी कि इस खिडारी की मदद की जाए, इस खिडारी की सहायता की जाए। पंजाबियों का सदका इस गल तो दिखता कि इस मैदान विच खड़े खड़े ही लगभग 40,600 के करीब जिहड़ा डॉलर है उस खिडारी वास्ते, गोल्डी गागोवाल वास्ते पंजाबियों ने अपनी खुल दिली दिखाउंदियां होइयां उसकी झोली पा दिता, उसकी मदद लई खड़िया खड़िया ही दे दिता। सो ये कबड्डी दे वो पल सी जिस पल पूरा ग्राउंड जिस समय चीकां नाल गूंज रहा सी, कबड्डी कबड्डी कर रहा सी, तां इस खिडारी दे फाइनल मैच दे विच जदों कि कुछ क समां ही बाकी सी इस तरह की घटना का वापर जाना कबड्डी वास्ते, कबड्डी खिडारी वास्ते ते उन्हां दर्शकों वास्ते जिहड़े दर्शक मैदान दे विच कबड्डी का आनंद लैण लई पहुंचे सन, जिहड़े दर्शक कबड्डी नूं देखण वास्ते पहुंचे सन, उन्हां वास्ते एक बड़ी वड्डी घटना हो निबड़िया। जिवें कि असी सारे ही जानते हैं कि 34वां सिख खेडां आस्ट्रेलिया दे विच चल रही ने ते इस दौरान एक बड़ी ही मंदभागी घटना वापर गई। इस घटना दे विच एक कबड्डी खिडारी जिसका नाम गोल्डी गागोवाल दस्या जा रहा, उस दी लत्त टुट गई है। खेड बड़े ही रोमांचक दौर दे विच चल रही सी। फाइनल मुकाबला कबड्डी का चल रहा सी तां इस मुकाबले दौरान गोल्डी गागोवाल अपनी रेड पा रहा सी। फाइनल मुकाबले की रेड पाई जा रही सी। पाला जलालपुरीया जिहड़ा कि बहुत वधिया खिलाड़ी आ, उस दे वल्लों जफ्फा लाउण की कोशिश की जा रही सी। तां इस दौरान दोने खिडारी आपस दे विच जद्दो जहद करते नज़र आ रहे सी। तां इस दौरान मैदान दे विच एक जोरदार खड़ाक होया ते जिहड़ा कि पाले विच खड़े सारे खिडारियां नूं सुनिया ते सारे खिडारियां ने उस परमात्मा अगे अरदास करनी शुरू कर दित्ती, परमात्मा अगे हथ बन्नने शुरू कर दिते ते पता लग्या कि गोल्डी गागोवाल दी लत्त दा जोरदार जराका पै गया ते लत्त टुट गई। खिडारी मैदान दे विच उत्थे ही ढह ढेरी हो गया। पाला जलालपुरीया भी किते ना किते अपने आप नूं इस गल दा गुनाहगार मनदा होया
परमात्मा अगे अरदास करन लग्या, मत्था टेकन लग्या। पर किते ना किते हालात इस तरह के सी खेड दौरान, क्योंकि असी पहला भी बहुत बार देखा कि खिडारी जां तां नशियां दा शिकार हुंदे आ जां गोलियां दा शिकार हो जाते हैं। जिस दौरान पिछले दिनी असी सब ने देखा कि कबड्डी खिडारी नूं जिस तरीके नाल गोलियां मारियां गईयां, संदीप नंगल अंबिया साडे तो दूर हो गया, तो उस तो बाद सट्टां भी एक इसे तरह की स्थिति रखदियां कि कबड्डी खिडारियां वास्ते बहुत मंदभागियां साबित हो सकदियां। ते इसे तरीके नाल आस्ट्रेलिया दियां 34वीं सिख खेडां जो कि कॉफ हार्बर दे विच हो रही सन, इस दौरान गोल्डी गागोवाल नूं गंभीर सੱਟ ਦਾ ਜਿਹੜਾ सामना करना पिया। उस तो बाद एंबूलेंस बुलाई गई, सेहत कर्मी बुलाए गए तो इस खिडारी नूं मुढ़ली सहायता देने तो बाद हस्पताल लई रवाना कर दिता गया। पूरे मैदान दे विच सन्नाटा छा गया। एक बार जिहड़ा ग्राउंड चीकां नाल ते कबड्डी कबड्डी नाल गूंज रहा सी, उस ग्राउंड दे विच पूरी तरह नाल शांति छा गई, चुप छा गई। ते इस खिडारी लई दर्शकों के नाल नाल सारे ही कबड्डी खिडारी परमात्मा अगे अरदास कर रहे सन। लगभग सारे ही खिडारियां दियां अखां नम नज़र आ रही सी। नाल जे दर्शकों की गल करिए तो दर्शक भी एक सदमे दे विच जा रहे सन। लगातार कमेंटेटरां वल्लों ये बेनती की जा रही सी कि इस खिडारी की मदद की जाए, इस खिडारी की सहायता की जाए। पंजाबियों का सदका इस गल तो दिखता कि इस मैदान विच खड़े खड़े ही लगभग 40,600 के करीब जिहड़ा डॉलर है उस खिडारी वास्ते, गोल्डी गागोवाल वास्ते पंजाबियों ने अपनी खुल दिली दिखाउंदियां होइयां उस दी झोली पा दिता, उस दी मदद लई खड़िया खड़िया ही दे दिता। सो ये कबड्डी दे वो पल सी जिस पल पूरा ग्राउंड जिस समय चीकां नाल गूंज रहा सी, कबड्डी कबड्डी कर रहा सी, तां इस खिडारी दे फाइनल मैच दे विच जदों कि कुछ क समां ही बाकी सी इस दे विच इस तरह की घटना का वापर जाना कबड्डी वास्ते, कबड्डी खिडारी वास्ते ते उन्हां दर्शकों वास्ते जिहड़े दर्शक मैदान दे विच कबड्डी का आनंद लैण लई पहुंचे सन, जिहड़े दर्शक कबड्डी नूं देखण वास्ते पहुंचे सन, उन्हां वास्ते एक बड़ी वड्डी घटना हो निबड़िया। जिवें कि असीं सारे ही जानते हैं कि 34वीं सिख खेडां आस्ट्रेलिया दे विच चल रही ने ते इस दौरान एक बड़ी ही मंदभागी घटना वापर गई। इस घटना दे विच एक कबड्डी खिडारी जिसका नाम गोल्डी गागोवाल दस्या जा रहा, उस दी लत्त टुट गई है। खेड बड़े ही रोमांचक दौर दे विच चल रही सी। फाइनल मुकाबला कबड्डी का चल रहा सी तां इस मुकाबले दौरान गोल्डी गागोवाल अपनी रेड पा रहा सी। फाइनल मुकाबले की रेड पाई जा रही सी। पाला जलालपुरिया जिहड़ा कि बहुत वधिया खिलाड़ी आ, उस दे वल्लों जफ्फा लाउण की कोशिश की जा रही सी। तां इस दौरान दोने खिडारी आपस दे विच जद्दोजहद करदे नज़र आ रहे सी। तां इस दौरान मैदान दे विच एक जोरदार खड़ाक होया ते जिहड़ा कि पाले विच खड़े सारे खिडारियां नूं सुनिया ते सारे खिडारियां ने उस परमात्मा अगे अरदास करनी शुरू कर दित्ती, परमात्मा अगे हथ बन्नने शुरू कर दिते ते पता लग्या कि गोल्डी गागोवाल दी लत्त दा जोरदार जराका पै गया ते लत्त टुट गई। खिडारी मैदान दे विच उत्थे ही ढह ढेरी हो गया। पाला जलालपुरिया भी किते ना किते अपने आप नूं इस गल दा गुनाहगार मनदा होया परमात्मा अगे अरदास करन लग्या, मत्था टेकन लग्या। पर किते ना किते हालात इस तरह दे सी खेड दौरान, क्योंकि असी पहला भी बहुत बार देखा कि खिडारी जां तां नशियां दा शिकार हुंदे आ जां गोलियां दा शिकार हो जाते हैं। जिस दौरान
ਪਿਛਲੇ ਦਿਨੀ ਅਸੀਂ ਸਭ ਨੇ ਦੇਖਿਆ ਕਿ ਕਬੱਡੀ ਖਿਡਾਰੀ ਨੂੰ ਜਿਸ ਤਰੀਕੇ ਨਾਲ ਗੋਲੀਆਂ ਮਾਰੀਆਂ ਗਈਆਂ, ਸੰਦੀਪ ਨੰਗਲ ਅੰਬੀਆਂ ਸਾਡੇ ਤੋਂ ਦੂਰ ਹੋ ਗਿਆ ਤੇ ਉਸ ਤੋਂ ਬਾਅਦ ਸੱਟਾਂ ਵੀ ਇੱਕ ਇਸੇ ਤਰ੍ਹਾਂ ਦੀ ਸਥਿਤੀ ਰੱਖਦੀਆਂ ਕਿ ਕਬੱਡੀ ਖਿਡਾਰੀਆਂ ਵਾਸਤੇ ਬਹੁਤ ਮੰਦਭਾਗੀਆਂ ਸਾਬਤ ਹੋ ਸਕਦੀਆਂ। ਤੇ ਇਸੇ ਤਰੀਕੇ ਨਾਲ ਆਸਟ੍ਰੇਲੀਆ ਦੀਆਂ 34ਵੀਆਂ ਸਿੱਖ ਖੇਡਾਂ ਜੋ ਕਿ ਕੌਫ ਹਾਰਬਰ ਦੇ ਵਿੱਚ ਹੋ ਰਹੀਆਂ ਸਨ, ਇਸ ਦੌਰਾਨ ਗੋਲਡੀ ਗਾਗੋਵਾਲ